किस वाका कोई आखण, जय अज भूला होई। नानक आपै करे कराए, नामै नाम समावणिया। माज महला तीजा। आपै रंगै सै सुभाए, गुर कै शब्द हर रंग चढ़ाए। ਮਨ ਤਨ ਰਤਾ ਰਸਨਾ ਰੰਗ, ਚਲੂਲੀ ਪੈ ਪਾਏ ਰੰਗ ਚੜਾਵਣਿਆ। ਹਉ ਵਾਰੀ ਜਿਉ ਵਾਰੀ, ਨਿਰਭਉ ਮਨ ਵਸਾਵਣਿਆ। ਗੁਰ ਕਿਰਪਾ ਤੇ ਹਰ ਨਿਰਭਉ ਧਿਆਇਆ, ਬਿਗ ਭਉ ਜਲ ਸਬਦ ਤਰਾਵਣਿਆ। ਰਾਹਉ ਮਨ ਮੁਖ ਮੁਗਧ ਕਰੈ ਚਤਰਾਈ, ਨਾਤਾ ਤੋਤਾ ਥਾਏ ਨ ਪਾਈ। ਜੇਹਾ ਆਇਆ ਤੇਹਾ ਜਾਸੀ, ਕਰਿਓ ਗੁਣ ਪਛੋਤਾਵਣਿਆ। ਮਨ ਮੁਖ ਅੰਧੈ ਕਿਛੂ ਨਾ ਸੂਝੈ, ਮਰਨ ਲਿਖਾਏ ਆਏ ਨਹੀਂ ਬੂਝੈ। ਮਨ ਮੁਖ ਕਰਮ ਕਰੈ ਨਹੀਂ ਪਾਏ, ਬਿਨ ਨਾਵੈ ਜਨਮ ਗਵਾਵਣਿਆ। ਸਚ ਕਰਨੀ ਸ਼ਬਦ ਹੈ ਸਾਰ, ਪੂਰਾ ਗੁਰ ਪਾਈਐ ਮੁਖ ਦੁਆਰ। ਅਣ ਦਿਨ ਬਾਣੀ ਸ਼ਬਦ ਸੁਣਾਏ, ਸੱਚ ਰਾਤੈ ਰੰਗ ਰੰਗਾਵਣਿਆ। ਰਸਨਾ ਹਰ ਰਸ ਰਾਤੀ ਰੰਗ ਲਾਏ, ਮਨ ਤਨ ਮੋਇਆ ਸਹਿ ਸੁਭਾਏ। ਸਹਿਜ ਪ੍ਰੀਤਮ ਪਿਆਰਾ ਪਾਇਆ, ਸਹਿਜ ਸਹਿਜ ਮਿਲਾਵਣਿਆ। ਜਿਸ ਅੰਦਰ ਰੰਗ ਸੋਈ ਗੁਣ ਗਾਵੈ, ਗੁਰ ਕੈ ਸ਼ਬਦ ਸਹਿਜੈ ਸੁਖ ਪਾਉ ਸਮਾਵੈ। ਹਉ ਬਲਿਹਾਰੀ ਸਦਾ ਤਨ ਵਿਟੋ, ਗੁਰ ਸੇਵਾ ਚਿਤ ਲਾਵਣਿਆ। ਸੱਚਾ ਸੱਚੋ ਸੱਚ ਭਤੀਜੈ, ਗੁਰ ਪ੍ਰਸਾਦੀ ਅੰਦਰ ਪੀਜੈ। ਬੈਸ ਸੁਤਾਨ ਹਰ ਗੁਣ ਗਾਵੈ, ਆਪੈ ਕਰ ਸਤ ਮਨਾਵਣਿਆ। ਜਿਸਨੋ ਨਦਰ ਕਰੇ ਸੋ ਪਾਏ, ਗੁਰ ਪ੍ਰਸਾਦੀ ਹਉ ਮੈਂ ਜਾਏ। ਨਾਨਕ ਨਾਮ ਵਸੈ ਮਨ ਅੰਤਰ, ਦਰ ਸੱਚੈ ਸੁਭਾ ਪਾਵਣਿਆ। ਮਾਝ ਮਹਲਾ ਤੀਜਾ। ਸਤਿਗੁਰ ਸੇਵਿਆ ਵੱਡੀ ਵਡਿਆਈ, ਹਰਿ ਜੀ ਅਚਿੰਤ ਵਸੈ ਮਨ ਆਈ। ਹਰਿ ਜੀਉ ਸਫਲਿਓ ਬਿਰਖ ਹੈ, ਅੰਮ੍ਰਿਤ ਜਿਨ ਪੀਤਾ ਤਿਸ ਤਿਕਾ ਲਹਾਵਣਿਆ। ਹਉ ਵਾਰੀ ਜਿਉ ਵਾਰੀ, ਸੱਚ ਸੰਗਤ ਮੇਲ ਮਿਲਾਵਣਿਆ। ਹਰ ਸਤ ਸੰਗਤ ਆਪੈ ਮਿਲੈ, ਗੁਰ ਸ਼ਬਦੀ ਹਰ ਗੁਣ ਗਾਵਣਿਆ। ਰਹਾਉ ਸਤਿਗੁਰ ਸੇਵੀ ਸਬਦ ਸੁਹਾਇਆ, ਜਿਨ ਹਰਿ ਕਾ ਨਾਮ ਮਨ ਵਸਾਇਆ। ਹਰ ਨਿਰਮਲ ਹਉਮੈ ਮੈਲ ਗਵਾਏ, ਹਰਿ ਸੱਚੈ ਸੋਭਾ ਪਾਵਣਿਆ। ਬਿਨ ਗੁਰ ਨਾਮ ਨ ਪਾਇਆ ਜਾਏ, ਸਿਧ ਸਾਧ ਕਰੈ ਬਿਲ ਲਾਏ। ਬਿਨ ਗੁਰ ਸੇਵੈ ਸੁਖ ਨ ਹੋਵੀ, ਪੂਰਾ ਭਾਗ ਗੁਰ ਪਾਵਣਿਆ। ਇਹ ਮਨ ਆੜਸੀ ਕੋਈ ਗੁਰਮੁਖ ਵੇਖੈ, ਮੂਰਛਾ ਨਾ ਲੱਗੈ ਜਾਂ ਹਉਮੈ ਸੁਖੈ। ਅਨਹਦ ਬਾਣੀ ਨਿਰਮਲ ਸ਼ਬਦ ਵਜਾਏ, ਗੁਰ ਸ਼ਬਦ ਸੱਚ ਸਮਾਵਣਿਆ। ਬਿਨ ਸਤਿਗੁਰ ਕੈ ਨਾ ਦੇਖਿਆ ਜਾਏ, ਗੁਰ ਕਿਰਪਾ ਕਰ ਆਪ ਦਿੱਤਾ ਦਿਖਾਏ। ਆਪੇ ਆਪ ਆਪ ਮਿਲ ਰਿਹਾ, ਸਹਿਜ ਸਹਿਜ ਸਮਾਵਣਿਆ। ਗੁਰਮੁਖ ਹੋਵੈ ਸੋ ਇਕ ਸਿਉ, ਲਿਵ ਲਾਏ ਦੂਜੈ ਭਰਮ ਗੁਰ ਸ਼ਬਦ ਜਲਾਏ। ਕਾਇਆ ਅੰਦਰ ਵਣਜ ਕਰੇ ਵਪਾਰਾ, ਨਾਮ ਨਿਧਾਨ ਸਚ ਪਾਵਣਿਆ। ਗੁਰਮੁਖ ਕਰਨੀ ਹਰ ਕੀਰਤ ਸਾਰ, ਗੁਰਮੁਖ ਪਾਏ ਮੋਖ ਦੁਆਰ।
ਅਨ ਦਿਨ ਰੰਗ ਰਤਾ ਗੁਣ ਗਾਵੇ, ਅੰਦਰ ਮੈਲ ਬੁਲਾਵਣਿਆ। ਸਤਿਗੁਰ ਦਾਤਾ ਮਿਲੇ ਮਿਲਾਇਆ, ਪੂਰੇ ਭਾਗ ਮਨ ਸ਼ਬਦ ਵਸਾਇਆ। ਨਾਨਕ ਨਾਮ ਮਿਲੇ ਵਡਿਆਈ, ਹਰ ਸੱਚੇ ਕੈ ਗੁਣ ਗਾਵਣਿਆ। ਮਾਝ ਮਹਲਾ ਤੀਜਾ। ਆਪ ਵੰਜਾਏ ਤਾਂ ਸਭ ਕਿਛ ਪਾਏ, ਗੁਰ ਸ਼ਬਦੀ ਸੱਚੀ ਲਿਵ ਲਾਏ। ਸੱਚ ਵਣਜੈ ਸੱਚ ਸੰਗ੍ਰਹਿ, ਸੱਚ ਵਪਾਰ ਕਰਾਵਣਿਆ। ਹਾਂ ਵਾਰੀ ਜਿਉ ਵਾਰੀ, ਹਰ ਗੁਣ ਅਨੰਦਨ ਗਾਵਣਿਆ। ਹਾਂ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ ਰਹਾਉ। ਵੇਲਾ ਵਕਤ ਸੱਚ ਸੁਹਾਇਆ, ਜਿਤ ਸੱਚਾ ਮੇਰੇ ਮਨ ਪਾਇਆ। ਸੱਚੈ ਸੇਵਿਆ ਸੱਚ ਵਡਿਆਈ, ਗੁਰ ਕਿਰਪਾ ਤੇ ਸੱਚ ਪਾਵਣਿਆ। ਭਾਉ ਪੂਜਨ ਸਤਿਗੁਰ ਟੁੱਟੈ ਪਾਏ, ਅਨਰਾ ਚੁਕੈ ਹਰ ਰਸ ਮਨ ਵਸਾਏ। ਸੱਚ ਸੰਤੋਖ ਹੈ ਸੁਖ ਬਾਣੀ, ਪੂਰਾ ਗੁਰ ਤੇ ਪਾਵਣਿਆ। ਸਤਿਗੁਰ ਨਾ ਸੇਵੈ ਮੂਰਖ ਅੰਧ ਗਵਾਰਾ, ਫਿਰ ਹੋਏ ਕਿਤੋਂ ਪਾਇਨ ਮੁਖ ਦੁਆਰਾ। ਮਰ ਮਰ ਜੰਮੈ ਫਿਰ ਆਵੈ, ਜਮਦਰ ਬਾਧੈ ਝੋਟਾ ਖਾਵਣਿਆ। ਸ਼ਬਦ ਸਾਧ ਜਾਣੈ ਤਾਈ ਆਪ ਪਛਾਣੈ, ਨਿਰਮਲ ਬਾਣੀ ਸ਼ਬਦ ਵਖਾਣੈ। ਸੱਚੈ ਸੇਵ ਸਦਾ ਸੁਖ ਪਾਇਨ, ਨਾਨਕ ਨਾਮ ਮਨ ਵਸਾਵਣਿਆ। ਸੇ ਤਾਨ ਸੁਹਾਇਆ ਜੋ ਹਰ ਮਨ ਪਾਇਆ, ਸਤ ਸੰਗਤ ਬੈ ਹਰ ਗੁਣ ਗਾਇਆ। ਅਣਦਿਨ ਹਰ ਸਲਾਏ ਸਾਚਾ, ਨਿਰਮਲ ਨਾਦ ਵਜਾਵਣਿਆ। ਮਰਮ ਖੋਟੀ ਰਾਸ ਖੋਟਾ ਪਸਾਰਾ, ਕੂੜ ਕਮਾਵਣ ਦੁਖ ਲਾਗੈ ਭਾਰਾ। ਪਰ ਮੈਂ ਭੂਲੈ ਫਿਰਨ ਦਿਨ ਰਾਤੀ, ਮਰ ਜਨਮੈ ਜਨਮ ਗਵਾਵਣਿਆ। ਸੱਚਾ ਸਾਹਿਬ ਮੈਂ ਅਤ ਪਿਆਰਾ, ਪੂਰਾ ਗੁਰ ਕੈ ਸ਼ਬਦ ਆਧਾਰਾ। ਸਭ ਮੈਂ ਵਰਤ ਏਕੋ ਸੋਈ, ਗੁਰਮੁਖ ਸੋਭਾ ਪਾਵਣਿਆ। ਹਉ ਵਾਰੀ ਜੀਉ ਵਾਰੀ, ਨਿਰੰਕਾਰੀ ਨਾਮ ਧਿਆਵਣਿਆ। ਤਿਸ ਰੂਪ ਨ ਰੇਖਿਆ ਕੜ ਕੜ ਦੇਖਿਆ, ਗੁਰਮੁਖ ਲਖ ਲਖਾਵਣਿਆ ਰਹਾਉ। ਤੂੰ ਦਇਆਲ ਕਿਰਪਾਲ ਪ੍ਰਭ ਸੋਈ, ਤੁਧ ਬਿਨ ਦੂਜਾ ਅਵਰ ਨ ਕੋਈ। ਗੁਰ ਪ੍ਰਸਾਦ ਕਰੇ ਨਾਮ ਦੇਵੈ, ਨਾਮੋ ਨਾਮ ਸਮਾਵਣਿਆ। ਤੂੰ ਆਪੇ ਸੱਚਾ ਸਿਰਜਣਹਾਰਾ, ਭਗਤੀ ਭਰੇ ਤੇਰੀ ਭੰਡਾਰਾ। ਗੁਰਮੁਖ ਨਾਮ ਮਿਲੈ ਮਨ ਭੀਜੈ, ਸਹਿਜ ਸਮਾਧ ਲਗਾਵਣਿਆ। ਅਣਦਨ ਗੁਣ ਗਾਵਾ ਪ੍ਰਭ ਤੇਰੇ, ਤੁਧ ਸਲਾਹੀ ਪ੍ਰੀਤਮ ਮੇਰੇ। ਤੁਧ ਬਿਨ ਅਵਰ ਨ ਕੋਈ ਜਾਚਾ, ਗੁਰ ਪ੍ਰਸਾਦੀ ਤੂੰ ਪਾਵਣਿਆ। ਅਗਮ ਅਗੋਚਰ ਮਿਤ ਨਹੀਂ ਪਾਈ, ਆਪਣੀ ਕਿਰਪਾ ਕਰੈ ਤੂੰ ਲੈ ਮਲਾਈ। ਪੂਰੇ ਗੁਰ ਕੈ ਸ਼ਬਦ ਧਿਆਈਐ, ਸ਼ਬਦ ਸੇਵ ਸੁਖ ਪਾਵਣਿਆ। ਰਸਨਾ ਗੁਣਵੰਤੀ ਗੁਣ ਗਾਵੈ, ਨਾਮ ਸਲਾਹੇ ਸੱਚੇ ਭਾਵੈ। ਗੁਰਮੁਖ ਸਦਾ ਰਹੈ ਰੰਗ ਰਾਤੀ, ਮਿਲ ਸੱਚੇ ਸੋਭਾ ਪਾਵਣਿਆ। ਮਨ ਮੋਹ ਕਰਮ ਕਰੇ ਹੰਕਾਰੀ, ਜੂਐ ਜਨਮ ਸਭ ਬਾਜੀ ਹਾਰੀ। ਅੰਤਰ ਲੋ ਮਹਾਂ ਗੁਬਾਰਾ, ਫਿਰ ਆਵਣ ਜਾਵਣਿਆ। ਆਪੇ ਕਰਤਾ ਦੇ ਵਡਿਆਈ, ਜਿਨ ਕੋ ਆਪ ਲਿਖ ਤੁਰ ਪਾਈ। ਨਾਨਕ ਨਾਮ ਮਿਲੈ ਪਉ ਭੰਜਨ, ਗੁਰ ਸ਼ਬਦੀ ਸੁਖ ਪਾਵਣਿਆ। ਮਾਝ ਮਹੱਲਾ ਪੰਜਵਾਂ ਘਰ ਪਹਿਲਾ। ਅੰਤਰ ਅਲਖ ਨ ਜਾਈ ਲਖਿਆ, ਨਾਮ ਰਤਨ ਲੈ ਗੁੱਜਾ ਰੱਖਿਆ। ਅਗਮ ਅਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਲਖਾਵਣਿਆ। ਹਉ ਵਾਰੀ ਜੀਉ ਵਾਰੀ, ਕਲ ਮੈਂ ਨਾਮ ਸੁਹਾਵਣਿਆ।
ਸੰਤ ਪਿਆਰੇ ਸੱਚਾ ਤਾਰੇ, ਵਡਭਾਗੀ ਦਰਸ਼ਨ ਪਾਵਣਿਆ ਰਹਾਉ। ਸਾਧਕ ਸਿੱਧ ਜਿਸੈ ਕੋ ਫਿਰਦੇ, ਬ੍ਰਹਮੇ ਇੰਦਰ ਧਿਆਇ ਨ ਹਿਰਦੇ। ਕੋਟ ਤੇ ਤੀਸਾ ਖੂਜੈ ਤਾਕੋ, ਗੁਰ ਮਿਲ ਹਿਰਦੈ ਗਾਵਣਿਆ। ਆਠ ਪੈਰ ਤੋ ਜਾਪੇ ਪਵਨਾ, ਧਰਤੀ ਸੇਵਕ ਪਾਇਕ ਚਰਨ। ਖਾਣੀ ਬਾਣੀ ਸਰਬ ਨਵਾਸੀ, ਸਭਨਾ ਕੈ ਮਨ ਭਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਿੰਜਾਪੈ। ਜਿਨ ਪੀਆ ਸੋਈ ਤ੍ਰਿਪਤਾਸੇ, ਸੱਚਾ ਸੱਚ ਅਗਾਵਣਿਆ। ਤਿਸ ਘਰ ਸਹਿਜਾ ਸੋਈ ਸੁਹੇਲਾ, ਆਨੰਦ ਬਿਨੋਦ ਕਰੇ ਸਦਕੀਲਾ। ਸੋ ਧਨਵੰਤਾ ਸੋ ਵਡ ਸਾਹਾ, ਜੋ ਗੁਰ ਚਰਨੀ ਮਨ ਲਾਵਣਿਆ। ਪਹਿਲੋ ਦੇ ਤੈ ਰਿਜਕ ਸੰਭਾਹਾ, ਪਿਛੋ ਦੇ ਤੈ ਜੰਤ ਉਪਾਹਾ। ਤਉ ਜੀਵੜ ਦਾਤਾ ਅਵਰ ਨ ਸੁਆਮੀ, ਲਵੈ ਨ ਕੋਈ ਲਾਵਣਿਆ। ਜਿਸ ਤੂੰ ਤੁਠਾ ਸੋ ਤੋ ਧਿਆਏ, ਸਾਜਨਾ ਕਾ ਮੰਤਰ ਕੁਮਾਈ। ਆਪ ਤਰੈ ਸਗਲੇ ਕੁਲ ਤਾਰੇ, ਤਹਿ ਦਰਗਹਿ ਠਾਕ ਨ ਪਾਵਣਿਆ। ਤੂੰ ਵੱਡਾ ਤੂੰ ਊਚੋ ਊਚਾ, ਤੂੰ ਬੇਅੰਤ ਅਤਮ ਊਚੋ ਮੂਚਾ। ਹਉ ਕੁਰਬਾਨੀ ਤੇਰੇ ਵੰਝਾਂ, ਨਾਨਕ ਦਾਤ ਸਾਵਣਿਆ। ਮਾਝ ਮਹੱਲਾ ਪੰਜਵਾਂ। ਕੌਣ ਸੋ ਮੁਕਤਾ ਕੌਣ ਸੋ ਜੁਗਤਾ, ਕੌਣ ਸੋ ਗਿਆਨੀ ਕੌਣ ਸੋ ਭਗਤਾ। ਕੌਣ ਸੋ ਗ੍ਰਹੀ ਕੌਣ ਅਦਾਸੀ, ਕੌਣ ਸੋ ਕੀਮਤ ਪਾਏ ਜੀਓ। ਕਿਨ ਬਿਦ ਵਾਦਾ ਕਿਨ ਬਿਦ ਛੂਟਾ, ਕਿਨ ਬਿਦ ਆਵਣ ਜਾਵਣ ਟੂਟਾ। ਕੌਣ ਕਰਮ ਕੌਣ ਨੇ ਕਰਮਾ, ਕੌਣ ਸੋ ਕਹਿ ਕਹਾਏ ਜੀਓ। ਕੌਣ ਸੋ ਸੁਖੀਆ ਕੌਣ ਸੋ ਦੁਖੀਆ, ਕੌਣ ਸੋ ਸਨਮੁਖ ਕੌਣ ਵਿਮੁਖੀਆ। ਕਿਨ ਬਿਦ ਮਿਲੀਐ ਕਿਨ ਬਿਦ ਵਿਛਰੈ, ਇਹ ਬਿਦ ਕੌਣ ਪ੍ਰਗਟਾਏ ਜੀਓ। ਕੌਣ ਸੋ ਅਖਰ ਜ ਧਾਵਤ ਰਹਿਤਾ, ਕੌਣ ਉਪਦੇਸ ਜਿਤ ਦੁਖ ਸੁਖ ਸਮ ਸਹਿਤਾ। ਕੌਣ ਸੋ ਚਾਲ ਜਿਤ ਪਾਰ ਬ੍ਰਹਮ ਧਿਆਏ, ਕਿਨ ਬਿਦ ਕੀਰਤਨ ਗਾਏ ਜੀਓ। ਗੁਰਮੁਖ ਮੁਗਤਾ ਗੁਰਮੁਖ ਜੁਗਤਾ, ਗੁਰਮੁਖ ਗਿਆਨੀ ਗੁਰਮੁਖ ਭਗਤਾ। ਧਨ ਗਿਰਹੀ ਉਦਾਸੀ ਗੁਰਮੁਖ, ਗੁਰਮੁਖ ਕੀਮਤ ਪਾਏ ਜੀਓ। ਹਉ ਮੈਂ ਵਾਧਾ ਗੁਰਮੁਖ ਛੂਟਾ, ਗੁਰਮੁਖ ਆਮਨ ਜਾਮਨ ਟੂਟਾ। ਗੁਰਮੁਖ ਕਰਮ ਗੁਰਮੁਖ ਨਿਹ ਕਰਮਾ, ਗੁਰਮੁਖ ਕਰੇ ਸੋ ਭਾਏ ਜੀਓ। ਗੁਰਮੁਖ ਸੁਖੀਆ ਮਨਮੁਖ ਦੁਖੀਆ, ਗੁਰਮੁਖ ਸਨਮੁਖ ਮਨਮੁਖ ਵਿਮੁਖੀਆ। ਗੁਰਮੁਖ ਮਿਲੀਐ ਮਨਮੁਖ ਵਿਛਰੈ, ਗੁਰਮੁਖ ਬਿਦ ਪ੍ਰਗਟਾਏ ਜੀਓ। ਗੁਰਮੁਖ ਅਖਰ ਜ ਧਾਵਤ ਰਹਿਤਾ, ਗੁਰਮੁਖ ਉਪਦੇਸ ਦੁਖ ਸੁਖ ਸਮ ਸਹਿਤਾ। ਗੁਰਮੁਖ ਚਾਲ ਜਿਤ ਪਾਰ ਬ੍ਰਹਮ ਧਿਆਏ, ਗੁਰਮੁਖ ਕੀਰਤਨ ਗਾਏ ਜੀਓ। ਸਗਲੀ ਬਣਤ ਬਣਾਈ ਆਪੇ, ਆਪੇ ਕਰੇ ਕਰਾਏ ਥਾਪੇ। ਇਕ ਸ ਤੇ ਹੋਇਓ ਅਨੰਤਾ, ਨਾਨਕ ਏਕ ਸਮਾਏ ਸਮਾਏ ਜੀਓ। ਮਾਝ ਮਹੱਲਾ ਪੰਜਵਾਂ। ਪ੍ਰਭ ਅਬਨਾਸੀ ਤਾ ਕਿਆ ਕਾੜਾ, ਹਰ ਭਗਵੰਤਾ ਤਾ ਜਨ ਖਰਾ ਸੁਖਾਲਾ। ਜੀ ਪ੍ਰਾਣ ਮਾਨ ਸੁਖ ਦਾਤਾ, ਤੂੰ ਕਰੈ ਸੋਈ ਸੁਖ ਪਾਵਣਿਆ। ਹਉ ਵਾਰੀ ਜੀਉ ਵਾਰੀ, ਗੁਰਮੁਖ ਮਨ ਤਨ ਭਾਵਣਿਆ। ਤੂੰ ਮੇਰਾ ਪਰਬਤ ਤੂੰ ਮੇਰਾ ਓਲਾ, ਤੁਮ ਸੰਗ ਲਵੈ ਨਾ ਲਾਵਣਿਆ ਰਹਾਉ। ਤੇਰਾ ਕੀਤਾ ਜਿਸ ਲਾਗੈ ਮੀਠਾ, ਘਟ ਘਟ ਪਾਰ ਬ੍ਰਹਮ ਤਿਨ ਜਨ ਡੀਠਾ। ਥਾਨ ਥਨੰਤਰ ਤੂੰ ਹੈ ਏਕੋ ਇੱਕ ਵਰਤਾਵਣਿਆ। ਸਗਲ ਮਨੋਰਥ ਤੂੰ ਦੇ ਮਨਹਾਰਾ, ਭਗਤੀ ਭਾਏ ਭਰੇ ਭੰਡਾਰਾ। ਦਇਆ ਧਾਰ ਰਾਖੇ ਤੁਧ ਸੇਈ, ਪੂਰੇ ਕਰਮ ਸਮਾਵਣਿਆ। ਅੰਧਕੂਪ ਤੇ ਕੰਡਾ ਚਾੜੇ, ਕਰ ਕਿਰਪਾ ਦਾਸ ਨਦਰ ਨਿਹਾਲੇ। ਗੁਣ ਗਾਵੇ ਪੂਰਨ ਅਬਨਾਸੀ, ਕਹਿ ਸੰਤੋਟ ਨਾ ਆਵਣਿਆ। ਇੱਥੇ ਉਥੈ ਤੂੰ ਹੈ ਰਖਵਾਲਾ, ਮਾਤ ਗਰਭ ਮੈਂ ਤੁਮ ਹੀ ਪਾਲਾ। ਮਾਇਆ ਅਗਨ ਨਾ ਪੂਹੈ ਤਿਨ ਕੋ, ਰੰਗ ਰਤੀ ਗੁਣ ਗਾਵਣਿਆ।
ਕਿਆ ਗੁਣ ਤੇਰੇ ਆਖ ਸੁਮਾਲੀ, ਮਨ ਤਨ ਅੰਤਰ ਤੁਧ ਨਦਰ ਨਿਹਾਲੀ। ਤੂੰ ਮੇਰਾ ਮੀਤ ਸਾਜਣ ਮੇਰਾ ਸੁਆਮੀ, ਤੁਧ ਬਿਨ ਅਵਰ ਨ ਜਾਣਨਿਆ। ਜਿਸ ਕੋ ਤੂੰ ਪ੍ਰਭ ਭਇਆ ਸਹਾਈ, ਤਿਸ ਤਤੀ ਵਾਉ ਨਾ ਲੱਗੈ ਕਾਈ। ਤੂੰ ਸਾਹਿਬ ਸਰਨ ਸੁਖ ਦਾਤਾ, ਸਤ ਸੰਗਤ ਜਪ ਪ੍ਰਗਟਾਵਣਿਆ। ਤੂੰ ਊਚ ਆਥਾ ਅਪਾਰ ਅਮੋਲਾ, ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ। ਤੂੰ ਮੀਰਾ ਸਾਚੀ ਠੁਕਰਾਈ, ਨਾਨਕ ਬਲ ਬਲ ਜਾਵਣਿਆ। ਮਾਝ ਮਹੱਲਾ ਪੰਜਵਾਂ, ਘਰ ਦੂਜਾ। ਨਿਤ ਨਿਤ ਦਾਈ ਸੰਭਾਲੀਐ, ਮੂਲ ਨ ਮਨੋ ਵਸਾਰੀਐ ਰਹਾਉ। ਸੰਤਾਂ ਸੰਗਤ ਪਾਈਐ, ਜਿਤ ਜਮ ਕੈ ਪੰਥ ਨ ਜਾਈਐ। ਤੋਸਾ ਹਰ ਕਾ ਨਾਮ ਲੈ, ਤੇਰੇ ਕੁਲੈ ਨ ਲਾਗੈ ਗਾਲ ਜੀਓ। ਜੋ ਸਿਮਰੰਦੇ ਸਾਈਐ, ਨਰਕ ਨ ਸੇਈ ਪਾਈਐ। ਤਤੀ ਵਾਉ ਨ ਲਾਗਾਈ, ਜਨ ਮਨ ਬੂਠਾ ਆਏ ਜੀਓ। ਸੇਈ ਸੁੰਦਰ ਸੋਹਣੇ, ਸਾਧ ਸੰਗ ਜਨ ਬਹਿਣੇ। ਹਰ ਧਨ ਜਿਨੀ ਸੰਜਿਆ, ਸੇਈ ਗੰਭੀਰ ਅਪਾਰ ਜੀਉ। ਹਰ ਅਮਿਓ ਰਸਾਇਣ ਪੀਵੀਐ, ਮੋਹਿ ਡਿਠੈ ਜਨ ਕੈ ਜੀਵੀਐ। ਕਾਰਜ ਸਭ ਸਵਾਰ ਲੈ, ਨਿਤ ਪੂਜੋ ਗੁਰ ਕੇ ਪਾਵ ਜੀਉ। ਜੋ ਹਰ ਕੀਤਾ ਆਪਣਾ, ਤਿਨਹਿ ਗੁਸਾਈ ਜਾਪਣਾ। ਸੋ ਸੂਰਾ ਪ੍ਰਧਾਨ, ਸੋ ਮਸਤਕ ਜਿਸ ਦਾ ਭਾਗ ਜੀਉ। ਮਨ ਮੰਦੇ ਪ੍ਰਭ ਅਵਗਾਈਆ, ਇਹ ਰਸ ਭੋਗਣ ਪਾਤ ਸਾਈਆ। ਮੰਦਾ ਮੂਲ ਨ ਉਪਜਿਓ, ਤਰੇ ਸੱਚੀ ਕਾਰੈ ਲਾਗ ਜੀਓ। ਕਰਤਾ ਮਨ ਵਸਾਇਆ, ਜਨਮੈ ਕਾਫਲ ਪਾਇਆ। ਮਨ ਪਾਵੰਦਾ ਕੰਤ ਹਰ ਤੇਰਾ, ਥਿਰ ਹੋਆ ਸੁਹਾਗ ਜੀਓ। ਅਟਲ ਪਦਾਰਥ ਪਾਇਆ, ਪੈ ਭੰਜਨ ਕੀ ਸਰਨਾਇਆ। ਲਾਏ ਅੰਚਲ ਨਾਨਕ ਤਾਰਿਅਨ, ਜਿੱਤਾ ਜਨਮ ਅਪਾਰ ਜੀਉ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਾਝ ਮਹੱਲਾ ਪੰਜਵਾਂ, ਘਰ ਤੀਜਾ। ਹਰ ਜਪ ਜਪੇ ਮਨ ਧੀਰੇ ਰਹਾਉ। ਸਿਮਰ ਸਿਮਰ ਗੁਰਦੇਵ, ਮਿਟ ਗਏ ਭੈ ਦੂਰੇ। ਸ਼ਰਨ ਆਵੈ ਪਾਰ ਬ੍ਰਹਮ ਕੀ, ਤਾ ਫਿਰ ਕਾਹੇ ਝੂਰੇ। ਚਰਨ ਸੇਵ ਸੰਤ ਸਾਧ ਕੇ, ਸਗਲ ਮਨੋਰਥ ਪੂਰੇ। ਘਟ ਘਟ ਏਕ ਵਰਤਦਾ, ਜਲ ਥਲ ਮਹੀਲ ਪੂਰੇ। ਪਾਪ ਵਿਨਾਸ਼ਨ ਸੇਵਿਆ, ਪਵਿੱਤਰ ਸੰਤਨ ਕੀ ਧੂਰੇ। ਸਭ ਛਡਾਈ ਖਸਮ ਆਪ, ਹਰ ਜਪ ਭਈ ਠਰੂਰੇ। ਕਰਤਾ ਕੀਆ ਤਪਾਵ, ਸੋ ਦੁਸ਼ਟ ਮੂਏ ਹੋਏ ਮੂਰੇ। ਨਾਨਕ ਰਤਾ ਸਚ ਨਾਏ, ਹਰ ਵੇਖੈ ਸਦਾ ਹਜ਼ੂਰੇ। 12 ਮਾਹ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੀ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭਰਮੇ, ਥਕ ਆਈ ਪ੍ਰਭ ਕੀ ਸਾਮ। ਭੇਣ ਦੁਧੈ ਤੇ ਬਾਹਰੀ, ਕਿਤੈ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ, ਉਪਜੈ ਨਾਹੀ ਧਾਮ। ਹਰ ਨਹ ਨ ਮਿਲਿਐ ਸਾਜਨ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਪਾਠ ਨਗਰ ਸੀ ਗਰਾਮ। ਸਰਬ ਸਿਗਾਰ ਤਮੋਲ ਰਸ, ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸਜਣ ਸਭ ਜਾਮ। ਨਾਨਕ ਕੀ ਬੇਨੰਤੀਆ, ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਚੇਤ ਗੋਵਿੰਦ ਅਰਾਧੀਐ, ਹੋਵੈ ਆਨੰਦ ਕਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਪਨਾ। ਜਨ ਪਾਇਆ ਪ੍ਰਭ ਆਪਣਾ, ਆਏ ਤਿਸੈ ਘਨਾ। ਇਕ ਖਿਨ ਤਿਸ ਬਿਨ ਜੀਵਨਾ, ਬਿਰਥਾ ਜਨਮ ਜਨਾ। ਜਲ ਥਲ ਮਹੀਲ ਪੂਰਿਆ, ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨਾ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵੈ ਸੋ ਪ੍ਰਭੂ, ਤਿਨਾ ਪਾਗ ਮਨਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਲਾਏ ਸੋ ਪ੍ਰਭੂ, ਤਿਸ ਕੈ ਪਾਏ ਲਗਾ। ਵੈਸਾਖ ਧੀਨ ਕਿਉ ਵਾਡੀਐ, ਵਿਸਾਖ ਧੀਨ ਕਿਉ ਵਾਡੀਆ। ਜਿਨਾ ਪ੍ਰੇਮ ਵਿਸ਼ੋਹ,
ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗਤਣਾ ਹਰ ਅਬਨਾਸੀਓ। ਪਲਚ ਪਲਚ ਸਗਲੀ ਮੂਈ ਝੂਠੈ ਤੰਦੈ ਮੋਹ। ਇੱਕ ਸਹਰ ਕੇ ਨਾਮ ਬਿਨ ਅੱਗੇ ਲਈਐ ਖੋਏ। ਦਾਈ ਵਸਾਰ ਵਗੁਚਨਾ ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਹਰ ਜੇਠ ਜੜੰਦਾ ਲੂੜੀਐ ਜਿਸ ਅੱਗੇ ਸਭ ਨੀਵਨ। ਹਰ ਸੱਜਣ ਦਾਮਨ ਲੱਗਿਆ ਕਿਸੇ ਨ ਦੇਈ ਬੰਨ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਰੰਗ ਸਭ ਨਾਰਾਇਣ ਜੇਤੀ ਮਨ ਪਾਵਨ। ਜੋ ਹਰ ਲੋੜੇ ਸੋ ਕਰੇ ਸੇਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧਨ। ਆਪਨ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਹਰ ਜੇਠ ਰੰਗੀਲਾ ਤੇ ਤਣੀ ਜਿਸ ਕੈ ਭਾਗ ਮਥਨ। ਅਸਾੜ ਤਪੰਦਾ ਤਿਸ ਲੱਗੈ ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ ਮਾਨ ਸੰਦੀ ਆਸ। ਦੂਏ ਪਾਏ ਬਗੁਚੀਐ ਗਲ ਪਈ ਸੋ ਜਮ ਕੀ ਫਾਸ। ਜੇ ਹਾਂ ਬੀਜੈ ਸੋ ਲੁਣੈ ਮਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਰਾਸ। ਜਿਨ ਕਉ ਸਾਧੂ ਭੇਟੀਐ ਸੋ ਦਰਗਾ ਹੋਈ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਈ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ। ਆਸਾੜ ਸੋਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੂੜਾ ਵਿਆ ਦਿਸਣ ਸਭੇ ਸ਼ਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਵਣ ਤੈਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਨਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਹਾਰ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨਹਾਰ। ਸਾਮਣ ਤਿਨਾ ਸੁਹਾਗਣੀ ਜਨ ਰਾਮ ਨਾਮ ਉਰਹਾਰ। ਭਾਦੋ ਭਰਮ ਪੁਲਾਣੀਆਂ ਦੂਜੈ ਲੱਗਾ ਹੇਤ। ਲੱਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇ ਬਿਨਸੀ ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਣ ਦੂਤ ਜਮ ਕਿਸੇ ਨ ਦੇਣੀ ਭੇਤ। ਛੱਡ ਖੜੋ ਤੇ ਖਿਣੇ ਮਾਹੇ ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਣ ਕਪੇ ਸਿਆਹੋ ਹੋਆ ਸੇਤ। ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋ ਨਰਕ ਨ ਪਾਈਐ ਗੁਰ ਰੱਖਣ ਵਾਲਾ ਹੇਤ। ਆਉ ਸੁਨ ਪ੍ਰੇਮ ਅਮਾਹੜਾ ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਨ ਕੈ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ। ਆਪ ਤਿਆਗ ਬੇਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਲਾਈਆ ਸੇ ਵਿਛੜ ਕਤੈ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਨਾਏ। ਅਸੂ ਸੁਖੀ ਵਸੰਦੀਆ ਜਿਨਾ ਮਇਆ ਹਰ ਰਾਏ। ਕਤ ਕਰਮ ਕਮਾਵਣੇ ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਵੇ ਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਖਿਣ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ। ਕੀਤਾ ਕਿਛੂ ਨਾ ਹੋਵਈ ਲਿਖਿਆ ਤੁਰ ਸੰਜੋਗ। ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲੇ ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ
ਬਿਨਸੈ ਸਭੇ ਸੋਚ। ਮੰਗਰ ਮਾਏ ਸੁਹੰਦੀਆ ਹਰ ਪ੍ਰਸੰਗ ਬੈਠੜੀਆ। ਤਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ। ਸਾਜਨਾ ਤੇ ਬਾਹਰੀ ਸੇ ਰਹਿਣ ਅਕੇਲੜੀਆ। ਤਿਨ ਦੁੱਖ ਨ ਕਬਹੂ ਉਤਰੈ ਸੇ ਜਮ ਕੈ ਵਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆ। ਨਾਨਕ ਬਾਛੈ ਧੂੜ ਤੈਨ ਪ੍ਰਭ ਸਰਨੀ ਦਰ ਪੜੀਆ। ਅੰਤਰ ਅਲਖ ਨਾ ਜਾਈ ਲਕਿਆ ਨਾਮ ਰਤਨ ਲੈ ਗੁੱਜਾ ਰਖਿਆ। ਅਕਥ ਅਗੋਚਰ ਸਭ ਤੇ ਉੱਚਾ ਗੁਰ ਕੇ ਸ਼ਬਦ ਲਖਾਵਣਿਆ। ਹੋਂ ਵਾਰੀ ਜੀਉ ਵਾਰੀ ਕਲਮੈ ਨਾਮ ਸੁਣਾਵਣਿਆ। ਸੰਤ ਪਿਆਰੇ ਸੱਚੇ ਥਾਰੇ ਵਡਭਾਗੀ ਦਰਸ਼ਨ ਪਾਵਣਿਆ। ਰਹਾਉ ਸਾਧਕ ਸਿੱਧ ਜਿਸੈ ਕੋ ਫਿਰਦੈ ਬ੍ਰਹਮੈ ਇੰਦਰ ਧਿਆਇਨ ਹਿਰਦੈ। ਕੋਟ ਤਤੀਸਾ ਖੋਜੈ ਤਾਕੋ ਗੁਰ ਬਿਨ ਹਿਰਦੈ ਗਾਵਣਿਆ। ਆਠ ਪੈਰ ਤੁਧ ਜਾਪੈ ਪਵਨਾ ਧਰਤੀ ਸਿਵਕ ਪਾਇਨ ਚਰਨ ਪਾਇਕ ਚਰਨਾ। ਖਾਣੀ ਬਾਣੀ ਸਭ ਨਿਵਾਸੀ ਸਭਨਾ ਕੇ ਮਨ ਭਾਵਣਿਆ। ਸਾਚਾ ਸਾਹਿਬ ਗੁਰਮੁਖ ਜਾਪੈ ਪੂਰਾ ਗੁਰ ਕੈ ਸ਼ਬਦ ਸਜਾਪੈ। ਜਿਨ ਪੀਆ ਸਈ ਤ੍ਰਿਪਤਸ ਸੱਚੇ ਸੱਚ ਅਗਾਵਣਿਆ। ਤਿਸ ਘਰ ਸਹਿ ਸਜਾ ਸੋਈ ਸੁਹੇਲਾ ਅਰਧ ਬਨੋਦ ਕਰੈ ਸਭ ਕੇਲਾ। ਸੇ ਤਨਵੰਤ ਸੇ ਵਡ ਸਾਹਾ ਜੋ ਗੁਰ ਚਰਣੀ ਮਨ ਲਾਵਣਿਆ। ਪਹਿਲੋਂ ਦੇ ਤੈ ਰਿਜਕ ਸੰਭਾਹਾ ਪਿਛੋਂ ਦੇ ਤੈ ਜੰਤ ਉਪਾਹਾ। ਤੁਧ ਜੇ ਵਡ ਦਾਤਾ ਅਵਰ ਨਾ ਸੁਆਮੀ ਲਵੇ ਨਾ ਕੋਈ ਲਾਵਣਿਆ। ਜਿਸ ਤੂੰ ਟੁੱਟਾ ਸੇ ਤੁਧ ਧਿਆਏ ਸਾਧ ਜਿਨਾ ਕਾ ਮੰਤਰ ਕਮਾਏ। ਆਪ ਤਰੈ ਸਗਲੇ ਕੁਲ ਤਾਰੇ ਤਿਸ ਦਰਗਹਿ ਠਾਕ ਨਾ ਪਾਵਣਿਆ। ਤੂੰ ਵੱਡਾ ਤੂੰ ਉੱਚੋ ਉੱਚਾ ਤੂੰ ਬੇਅੰਤ ਅਤਿ ਮੁਚੋ ਮੁਚਾ। ਹੋਂ ਕੁਰਬਾਨ ਜਾਈ ਤੇਰੇ ਵੰਜਾ ਨਾਨਕ ਦਾਸ ਦਸਾਵਣਿਆ। ਤੂੰ ਵੱਡਾ ਤੂੰ ਉੱਚੋ ਉੱਚਾ ਤੂੰ ਬੇਅੰਤ ਅਤਿ ਮੁਚੋ ਮੁਚਾ। ਹੋਂ ਕੁਰਬਾਨੀ ਤੇਰੇ ਵੰਜਾ ਨਾਨਕ ਦਾਸ ਦਸਾਵਣਿਆ। ਮਾਝ ਮਹੱਲਾ ਪੰਜਵਾ। ਕੌਣ ਸੋ ਮੁਕਤਾ ਕੌਣ ਸੋ ਜੁਗਤਾ ਕੌਣ ਸੋ ਗਿਆਨੀ ਕੌਣ ਸੋ ਭਗਤਾ। ਕੌਣ ਸੋ ਗ੍ਰਹੀ ਕੌਣ ਉਦਾਸੀ ਕੌਣ ਸੋ ਕੀਮਤ ਪਾਏ ਜੀਓ। ਕਿਨ ਬਿਦ ਬਾਧਾ ਕਿਨ ਬਿਦ ਛੂਟਾ ਕਿਨ ਬਿਦ ਆਵਣ ਜਾਵਣ ਟੂਟਾ। ਕੌਣ ਕਰਮ ਕੌਣ ਨੇ ਕਰਮਾ ਕੌਣ ਸੋ ਕਹੇ ਕਹਾਏ ਜੀਓ। ਕੌਣ ਸੋ ਸੁਖੀਆ ਕੌਣ ਸੋ ਦੁਖੀਆ ਕੌਣ ਸੋ ਸਰਮ ਕੌਣ ਵਿਮੁਖੀਆ। ਕਿਨ ਬਿਦ ਮਿਲੀਐ ਕਿਨ ਬਿਦ ਵਿਛਰੈ ਇਹ ਬਿਦ ਕੌਣ ਪ੍ਰਗਟਾਏ ਜੀਓ। ਕੌਣ ਸੋ ਅੱਖਰ ਜਿਤ ਤਾਵਤ ਰਹਿਤਾ ਕੌਣ ਉਪਦੇਸ਼ ਜਿਤ ਦੁਖ ਸੁਖ ਸਮ ਸਹਿਤਾ। ਕੌਣ ਸੋ ਚਾਲ ਜਿਤ ਪਾਰ ਬ੍ਰਹਮ ਤੇ ਆਏ ਕਿਨ ਬਿਦ ਕੀਰਤਨ ਗਾਏ ਜੀਓ। ਗੁਰਮੁਖ ਮੁਕਤਾ ਗੁਰਮੁਖ ਜੁਗਤਾ ਗੁਰਮੁਖ ਗਿਆਨੀ ਗੁਰਮੁਖ ਭਗਤਾ। ਧਨ ਗ੍ਰਹੀ ਉਦਾਸੀ ਗੁਰਮੁਖ ਗੁਰਮੁਖ ਕੀਮਤ ਪਾਏ ਜੀਓ। ਹਉਮੈ ਬਾਧਾ ਗੁਰਮੁਖ ਛੂਟਾ ਗੁਰਮੁਖ ਆਵਣ ਜਾਵਣ ਟੂਟਾ। ਗੁਰਮੁਖ ਕਰਮ ਗੁਰਮੁਖ ਨੇ ਕਰਮਾ ਗੁਰਮੁਖ ਕਰੇ ਸੋ ਸੁਭਾਏ ਜੀਓ।
ਗੁਰਮੁਖ ਸੁਖੀਆ ਮਨ ਮੁਖ ਦੁਖੀਆ, ਗੁਰਮੁਖ ਸਨਮੁਖ ਮਨ ਮੁਖ ਬੇਮੁਖੀਆ। ਗੁਰਮੁਖ ਮਿਲਿਐ ਮਨ ਮੁਖ ਵਿਚਰੈ, ਗੁਰਮੁਖ ਬਿਦ ਪ੍ਰਗਟਾਏ ਜੀਓ। ਗੁਰਮੁਖ ਅੱਖਰ ਜਿਤ ਧਾਵਤ ਰਹਿਤਾ, ਗੁਰਮੁਖ ਉਪਦੇਸ਼ ਦੁਖ ਸੁਖ ਸਮ ਸਹਿਤਾ। ਗੁਰਮੁਖ ਚਾਲ ਜਿਤ ਪਾਰ ਬ੍ਰਹਮ ਤੇ ਆਏ, ਗੁਰਮੁਖ ਕੀਰਤਨ ਗਾਏ ਜੀਓ। ਸਗਲੀ ਬਣਤ ਬਣਾਈ ਆਪੈ, ਆਪੈ ਕਰੇ ਕਰਾਏ ਤਾਪੈ। ਇਕ ਸਤੇ ਹੋਇਓ ਅਨੰਤਾ, ਨਾਨਕ ਇਕ ਸਮਾਏ ਸਮਾਏ ਜੀਓ। ਮਾਝ ਮਹੱਲਾ ਪੰਜਵਾ। ਪ੍ਰਭ ਅਬਿਨਾਸੀ ਤਾਂ ਕਿਆ ਕਾੜ, ਹਰ ਭਗਵੰਤ ਤਾਂ ਜਨ ਕਰਾ ਸੁਖਾਲਾ। ਜੀ ਪ੍ਰਾਨ ਮਾਨ ਸੋ ਦਾਤਾ, ਤੂੰ ਕਰੇ ਸੋਈ ਸੁਖ ਪਾਵਣਿਆ। ਪੌੜੀ ਸਤਿਗੁਰ ਸੇਵਨ ਸੰਗ ਭਰਮ ਚੁਕਾਈਐ, ਸਤਿਗੁਰ ਆਖੈ ਕਾਰ ਸੁਕਾਰ ਕਮਾਈਐ। ਸਤਿਗੁਰ ਹੋਏ ਦਿਆਲ ਤਾਂ ਨਾਮ ਤੇ ਆਈਐ, ਲਾਹਾ ਭਗਤ ਸੂਸਾਰ ਗੁਰਮੁਖ ਪਾਈਐ। ਮਨਮੁਖ ਕੂੜ ਗੁਬਾਰ ਕੂੜ ਕਮਾਈਐ, ਸੱਚੇ ਦੇ ਦਰ ਜਾਏ ਸੱਚ ਸਮਾਈਐ। ਸੱਚੈ ਅੰਦਰ ਮਹਿਲ ਸੱਚ ਬੁਲਾਈਐ, ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਐ। ਸ਼ਲੋਕ ਮਹੱਲਾ ਪਹਿਲਾ। ਕਲ ਕਾਤੀ ਰਾਜੇ ਕਾ ਸਾਈ, ਧਰਮ ਪੰਖ ਕਰ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀ, ਕਹਿ ਚੜਿਆ। ਹਉ ਭਾਲ ਬਕੁਨੀ ਹੋਈ, ਅੰਧੇਰੇ ਰਾਹ ਨ ਕੋਈ। ਵਿੱਚ ਹਉਮੈ ਕਾਰ ਦੁਖ ਰੋਈ, ਕਉ ਨਾਨਕ ਕਿਨ ਬਿਦਗਤ ਹੋਈ। ਮਹੱਲਾ ਤੀਜਾ। ਕਲ ਕੀਰਤ ਪ੍ਰਗਟ ਚਾਨਣ ਸੰਸਾਰ, ਗੁਰਮੁਖ ਕੋਈ ਉਤਰੈ ਪਾਰ। ਜਿਸਨੂੰ ਨਾਦਰ ਕਰੇ ਤਿਸ ਦੇਵੈ, ਨਾਨਕ ਗੁਰਮੁਖ ਰਤਨ ਸੋ ਲੇਵੈ। ਪੌੜੀ ਭਗਤਾਂ ਤੈ ਸੰਸਾਰੀਆਂ, ਜੋੜ ਕਦੇ ਨਾ ਆਇਆ। ਕਰਤਾ ਆਪ ਭੁੱਲ ਹੈ, ਨਾ ਭੁੱਲੈ ਕਿਸੇ ਦਾ ਭੁਲਾਇਆ। ਭਗਤ ਆਪੇ ਮੇਲਿਆਨ, ਜਿਨੀ ਸੱਚੋ ਸੱਚ ਕਮਾਇਆ। ਸਹਿ ਸਾਰੀ ਆਪ ਖੁਆਏ ਨੇ, ਜਿਨੀ ਕੂੜ ਬੋਲ ਬੋਲ ਬਿਖ ਖਾਇਆ। ਚੱਲਨ ਸਾਰ ਨਾ ਜਾਣਨੀ, ਕਾਮ ਕ੍ਰੋਧ ਵਿਸ ਵਧਾਇਆ। ਭਗਤ ਕਰਨ ਹਰ ਚਾਕਰੀ, ਜਿਨ ਅਣ ਦਿਨ ਨਾਮ ਧਿਆਇਆ। ਦਾਸਨ ਦਾਸ ਹੋਏ ਕੈ, ਜਿਨੀ ਵਿੱਚੋਂ ਆਪ ਗਵਾਇਆ। ਉਹ ਨਾ ਖਸਮੈ ਕੈ ਦਰ, ਮੁਖ ਉਜਲੈ ਸੱਚੇ ਸ਼ਬਦ ਸੁਹਾਇਆ। ਸ਼ਲੋਕ ਮਹੱਲਾ ਪਹਿਲਾ। ਸਬਾਹੀ ਸਲਾਹਾ, ਜਿਨ ਧਿਆਇਆ ਇਕ ਮਨ। ਸਈ ਪੂਰੇ ਸ਼ਾਹ, ਵਖਤੈ ਉਪਰ ਲੜ ਮੁਏ। ਦੂਜੈ ਬਹੁ ਤੇਰਾ, ਮਨ ਕੀਆਂ ਮਤੀ ਖਿੰਡੀਆਂ। ਬਹੁਤ ਪੈ ਅਸਗਾਹ, ਗੋਤੇ ਖਾਹੇ ਨ ਨਿਕਲੈ। ਤੀਜੈ ਮੁਹੀ ਗਰਾ, ਭੁਖ ਤਿਖਾ ਧੋਏ ਪੌਕੀਆ। ਖਾਂਦਾ ਹੋਏ ਸੁਆਪੀ, ਖਾਣੇ ਸੂ ਦੋਸਤੀ। ਚੌਥੇ ਆਈ ਉਂਗ, ਅੱਖੀ ਮੀਟ ਪਵਾਰ ਗਿਆ। ਪੀ ਉਠ ਰਚਾਇਣ ਬਾਦ, ਸਹਿ ਵਰਿਆਂ ਕੀ ਪਿੜ ਬੱਧੀ। ਸਭੇ ਵੇਲਾ ਵਖਤ, ਸਭ ਜੇ ਅੱਠੀ ਪਉ ਹੋਏ। ਨਾਨਕ ਸਾਹਿਬ ਮਨ ਵਸੈ, ਸੱਚਾ ਨਾਵਨ ਹੋਏ। ਮਹੱਲਾ ਦੂਜਾ। ਸਈ ਪੂਰੇ ਸ਼ਾਹ, ਜਿਨੀ ਪੂਰਾ ਪਾਇਆ। ਅੱਠੀ ਬੇਪਰਵਾਹ, ਰਹਿਨ ਅਕਿਤੇ ਰੰਗ। ਦਰਸ਼ਨ ਰੂਪ ਥਾ, ਬਿਰਲੇ ਪਾਈਐ। ਕਰਮ ਪੂਰੇ ਪੂਰਾ, ਗੁਰ ਪੂਰਾ ਜਾ ਕਾ ਬੋਲ। ਨਾਨਕ ਪੂਰਾ ਜੇ ਕਰੇ, ਘਟੈ ਨਾਹੀ ਤੋਲ। ਪੌੜੀ ਜਾ ਤੂੰ ਤਾਂ ਕਿਆ ਹੋਰ ਮੈਂ, ਸੱਚ ਸੁਨਾਇਆ। ਮੁੱਠੀ ਤੰਦੈ ਚੋਰ, ਮਹਿਲ ਨਾ ਪਾਈਐ। ਇਨੈ ਚਿਤ ਕਠੋਰ, ਸੇਵ ਗਵਾਈਐ। ਜਿਤ ਘਟ ਸੱਚ ਨ ਪਾਏ, ਸੋ ਭੰਨ ਕਢਾਈਐ। ਕਿਉ ਕਰ ਪੂਰੈ ਬਾਟ, ਤੋਲ ਤੁਲਾਈਐ। ਕੋਈ ਨ ਆਖੈ ਘਟ, ਹਉਮੈ ਜਾਈਐ। ਲਈਅਨ ਖਰੇ ਪਰਖ ਦਰ ਬਿਨਾਈਐ। ਸੌਦਾ ਏਕਤ ਹਟ, ਪੂਰੈ ਗੁਰ ਪਾਈਐ। ਸ਼ਲੋਕ ਮਹੱਲਾ ਦੂਜਾ। ਅੱਠੀ ਪੈਰੀ ਅੱਠ ਖੰਡ, ਨਾਵਾ ਖੰਡ ਸਰੀਰ। ਤਿਸ ਵਿੱਚ ਨੌ ਨਿਧ, ਨਾਮ ਏਕ। ਫੂਲੈ ਗੁਣੀ ਗਹੀਰ। ਕਰਮ ਬੰਤੀ ਸਲਾਹਿਆ, ਨਾਨਕ ਕਰ ਗੁਰ ਪੀਰ। ਚੌਥੇ ਪਹਿਰ ਸਵਾ ਕੈ, ਸੁਤੀਆਂ ਉਪਜੈ ਚਾਉ। ਤਿਨ ਦਰਿਆਵਾਂ ਸੂ ਦੋਸਤੀ, ਮਨ ਮੁਖ ਸੱਚਾ ਨਾਉ। ਉਥੈ ਅੰਮ੍ਰਿਤ ਵੰਡੀਐ, ਕਰਮੀ ਹੋਏ ਪਸਾਉ।
ਕੰਚਨ ਕਾਇਆ ਕਸੀਐ ਬੰਨੀ ਚੜੈ ਚੜਾਓ, ਜੇ ਹੋਵੈ ਨਦਰ ਸਰਾਫ ਕੀ ਬੋੜ ਨ ਪਾਈ ਤਾਉ। ਸੱਤੀ ਪੈਰੀ ਸਤ ਭਲਾ ਬਈਐ ਪੜਿਆ ਪਾਸ, ਉਥੇ ਪਾਪ ਪੁੰਨ ਵਿਚਾਰੀਐ ਕੂੜੈ ਕੱਟੈ ਰਾਸ। ਉਥੈ ਖੋਟੇ ਸੱਟੀਐ ਕਰੈ ਕੀਚੈ ਸਾਵਾਸ, ਬੋਲਣ ਬਾਦਲ ਨਾਨਕਾ ਦੁਖ ਸੁਖ ਖਸਮੈ ਪਾਸ। ਮਹੱਲਾ ਦੂਜਾ। ਪੌਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਪ ਦਿਵਸ ਰਾਤ ਦੋਈ ਦਾਏ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਬਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗੈ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਹੋਰ ਕੀਤੀ ਛੁੱਟੀ ਨਾਲ। ਪੌੜੀ। ਸੱਚਾ ਭੋਜਨ ਪਾਓ ਸਤਿਗੁਰ ਦੱਸਿਆ, ਸੱਚੇ ਹੀ ਪਤਿਆਏ ਸੱਚ ਵਿਗਸਿਆ। ਸੱਚੈ ਕੋਟ ਗਿਰਾਏ ਨਿਜ ਕਰ ਵਸਿਆ, ਸਤਿਗੁਰ ਤੁਠੈ ਨਾਉ ਪ੍ਰੇਮ ਰਸਿਆ। ਸੱਚੈ ਦਾ ਦੀਵਾਨ ਕੂੜ ਨਾ ਜਾਈਐ, ਝੂਠੋ ਝੂਠ ਬਖਾਨ ਸੂ ਮਹਿਲ ਖਵਾਈਐ। ਸੱਚੈ ਸ਼ਬਦ ਨਿਸ਼ਾਨ ਠਾਕ ਨਾ ਪਾਈਐ, ਸੱਚ ਸੁਣ ਬੁੱਝ ਬਖਾਨ ਮਹਿਲ ਬੁਲਾਈਐ। ਸਲੋਕ ਮਹੱਲਾ ਪਹਿਲਾ। ਪੈਰਾਗਣ ਹਿਵੈ ਕਰ ਬਾਦਾ, ਭੋਜਨ ਸਾਰ ਕਰਾਈ, ਸਗਲੇ ਦੁਖ ਪਾਣੀ ਕਰ ਪੀਮਾ, ਧਰਤੀ ਹੱਕ ਚਲਾਈ। ਧਰਤ ਰਾਜੀ ਅੰਬੜ ਤੋਲੀ, ਪਿਛੈ ਟੰਕ ਚੜਾਈ, ਏਵੜ ਬਾਦਾ ਮਾਵਾ ਨਾਹੀ, ਸਭ ਸਹਿ ਨੱਥ ਚਲਾਈ। ਏਤਾ ਤਾਨ ਹੋਵਾ ਮਨ ਅੰਦਰ, ਕਰ ਪੇ ਅੱਖ ਕਰਾਈ, ਦੇਵੜ ਸਾਹਿਬ ਤੇ ਵੜ ਦਾਤੀ, ਦੇ ਦੇ ਕਰੇ ਰਜਾਈ। ਨਾਨਕ ਨਦਰ ਕਰੇ ਜਿਸ ਉੱਪਰ, ਸੱਚ ਨਾਮ ਵਡਿਆਈ। ਮਹੱਲਾ ਦੂਜਾ। ਆਖਣ ਆਖਣ ਰੱਜਿਆ, ਸੁਣਨ ਰੱਜੇ ਕੰਨ, ਅੱਖੀਂ ਦੇਖਣ ਰੱਜੀਆਂ, ਗੁਣ ਗਾ ਕੇ ਇੱਕ ਵਨ। ਭੁਖਿਆ ਭੁੱਖ ਨਾ ਉਤਰੈ, ਗੱਲੀ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰੱਜੈ ਜਾਂ, ਗੁਣ ਕੈ ਗੁਣੀ ਸਮਾਏ। ਪੌੜੀ। ਬਿਨ ਸੱਚੇ ਸਭ ਕੂੜ ਕੂੜ ਕਮਾਈਐ, ਬਿਨ ਸੱਚੇ ਕੁੜਿਆਰ ਬੰਨ ਚਲਾਈਐ। ਬਿਨ ਸੱਚੇ ਤਨ ਸਾਰ ਸਾਰ ਰਲਾਈਐ, ਬਿਨ ਸੱਚੇ ਸਭ ਭੁੱਖ ਜੇ ਪੈ ਜੇ ਖਾਈਐ। ਬਿਨ ਸੱਚੇ ਦਰਬਾਰ ਕੂੜ ਨ ਪਾਈਐ, ਕੂੜੇ ਲਾਲਚ ਲੱਗ ਮਹਿਲ ਖਵਾਈਐ। ਸਭ ਜਗ ਠੱਗਿਓ ਠੱਗ ਆਈਐ ਜਾਈਐ, ਧਨ ਮੈਂ ਤ੍ਰਿਸ਼ਨਾ ਅੱਗ ਸ਼ਬਦ ਬੁਝਾਈਐ। ਲੋਕ ਮਹੱਲਾ ਪਹਿਲਾ। ਨਾਨਕ ਗੁਰ ਸੰਤੋਖ ਰੁਖ ਧਰਮ, ਫੁੱਲ ਫਲ ਗਿਆਨ, ਰਾਸ ਰਸਿਆ ਹਰਿਆ, ਸਦਾ ਪੱਕੈ ਕਰਮ ਧਿਆਨ। ਪਤ ਕੇ ਸਾਧ ਖਾਂਦਾ ਲਹੇ, ਦਾਨਾ ਕੈ ਸਿਰ ਦਾਨ। ਮਹੱਲਾ ਪਹਿਲਾ। ਸੋਹੇ ਨੇ ਕਾ ਬਿਰਖ ਪਤ ਪਰਵਾਲਾ, ਫੁੱਲ ਜਵੇਹਰ ਲਾਲ, ਤਿਤ ਫਲ ਰਤਨ ਲੱਗੈ, ਮੁਖ ਪਖਤ ਹਿਰਦੈ ਹਿਰਦੈ ਨਿਹਾਲ। ਨਾਨਕ ਕਰਮ ਹੋਵੈ ਮੁਖ ਮਸਤਕ, ਲਿਖਿਆ ਹੋਵੈ ਲੇਖ। 68 ਤੀਰਥ ਗੁਰ ਕੀ ਚਰਨੀ, ਪੂਜੈ ਸਦਾ ਬਸੇਖ। ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅੱਗ, ਪਵੈ ਦੱਜੈ ਨਾਨਕਾ, ਤਰੀਐ ਕਰਮੀ ਲਗ। ਪੌੜੀ। ਜੀ ਬਦਿਆਂ ਮਰ ਮਾਰ ਨਾ ਪਛੋਤਾਈਐ, ਝੂਠਾ ਇਹ ਸੰਸਾਰ ਕਿਨ ਸਮਝਾਈਐ। ਸੱਚ ਨਾ ਧਰੇ ਪਿਆਰ ਧੰਦੈ ਧਾਈਐ, ਕਾਲ ਬੁਰਾ ਖੈ ਕਾਲ ਸਿਰ ਦੁਨਿਆਈਐ। ਹੁਕਮੀ ਸਿਰ ਜੰਦਾਰ ਮਾਰੈ ਦਾਈਐ, ਆਪੇ ਦੇ ਪਿਆਰ ਮਨ ਬਸਾਈਐ। ਮੋਤ ਨ ਚਸਾ ਬਿਲਮ ਭਰੀਐ ਪਾਈਐ, ਗੁਰ ਪ੍ਰਸਾਦੀ ਬੂਝ ਸੱਚ ਸਮਾਈਐ। ਸ਼ਲੋਕ ਮਹੱਲਾ ਪਹਿਲਾ। ਤੁਮੀ ਤੁਮਾ ਬਿਸ ਆਖਤ, ਧੂਰਾ ਨਿਮ ਫਲ, ਮਨਮੁਖ ਬਸੈ ਤਿਸ ਜਿਸ, ਤੂੰ ਚਿਤਨ ਆਵਹੀ। ਨਾਨਕ ਕਹੀਐ ਕਿਸ, ਹੰਡਨ ਕਰਮਾ ਬਾਹਰੇ। ਮਹੱਲਾ ਪਹਿਲਾ। ਮਤ ਪਖੇਰੂ ਕਿਰਤ ਸਾਥ, ਕਬ ਉੱਤਮ ਕਬ ਨੀਚ, ਕਬ ਚੰਦਨ ਕਬ ਅੱਖ ਡਾਲ, ਕਬ ਉੱਚੀ ਪਰੀਤ। ਨਾਨਕ ਹੁਕਮ ਚਲਾਈਐ, ਸਹਿਬ ਲੱਗੀ ਰੀਤ। ਪੌੜੀ। ਕੇਤੇ ਕਹੈ ਬਖਾਣ
ਕਹਿ ਜਾਵਣਾ। ਦੇਵ ਕਹਿ ਬਖਿਆਣ ਅੰਤ ਨਾ ਪਾਵਣਾ। ਪੜੀਐ ਨਾਹੀ ਭੇਦ ਬੂਝੀਐ ਭਾਵਨਾ। ਖੜ ਦਰਸ਼ਨ ਕੈ ਭੇਖ ਕਿਸੇ ਸੱਚ ਸਮਾਵਣਾ। ਸੱਚਾ ਪੁਰਖ ਅਲਖ ਸ਼ਬਦ ਸੁਹਾਵਣਾ। ਮੰਨੇ ਨੌ ਬਿਸੰਖ ਦਰਗਹਿ ਪਾਵਨਾ। ਖਾਲਕ ਕਉ ਆਦੇਸ਼ ਢਾਡੀ ਗਾਵਣਾ। ਨਾਨਕ ਜੁਗ ਜੁਗ ਏਕ ਮਨ ਬਸਾਵਣਾ। ਸਲੋਕ ਮਹੱਲਾ ਦੂਜਾ। ਮੰਤਰੀ ਹੋਏ ਅਠੂਹਿਆ ਨਾਗੀ ਲੱਗੈ ਜਾਏ। ਆਪਣਾ ਹੱਥੀ ਆਪਣੇ ਦੇ ਕੂਚਾ ਪੇ ਲਾਏ। ਹੁਕਮ ਪਿਆ ਤੁਰ ਖਸਮ ਕਾ ਅਤੀ ਹੂੰ ਧੱਕਾ ਖਾਏ। ਗੁਰਮੁਖ ਸਿਉ ਮਨ ਮੁਖੜੈ ਡੁੱਬੈ। ਹੱਕ ਨਿਆਏ ਦੋਹਾਂ ਸਿਰਿਆਂ ਆਪੇ ਖਸਮ ਵੇਖੈ। ਕਰ ਵਿਉ ਪਾਏ ਨਾਨਕੇ ਵੈ ਜਾਣੀਐ। ਸਭ ਕੁਝ ਤਿਥ ਰਜਾਏ। ਮਹੱਲਾ ਦੂਜਾ। ਨਾਨਕ ਪਰਖੇ ਆਪ ਕੋ ਤਾਂ ਪਾਰਖ ਜਾਣ। ਰੋਗ ਦਾਰੂ ਦੋਵੇਂ ਬੂਝੇ ਤਾਂ ਬੈਦ ਸੁਜਾਨ। ਬਾਟ ਨਾ ਕਰੀ ਮਾਮਲਾ ਜਾਣੇ ਮਹਿਮਾਨ। ਮੂਲ ਜਾਣ ਗੱਲਾਂ ਕਰੇ ਹਾਨ ਲਾਏ ਹਾਨ। ਲੱਭ ਨਾ ਚੱਲੇ ਸੱਚ ਰਹਿ ਸੋ ਬਿਸਤ ਪਰਮਾਨ। ਸਰਤਨ ਦੇ ਅਗਾਸ ਕੋ ਕਿਉ ਪਹੁੰਚੇ ਬਾਣ। ਅੱਗੇ ਹੋਏ ਅਗੰਮ ਹੈ ਬਾਹੇ ਦੜ ਜਾਣ। ਪੌੜੀ ਨਾਰੀ ਪੁਰਖ ਪਿਆਰ ਪ੍ਰੇਮ ਸ਼ਿੰਗਾਰਿਆ। ਕਰਨ ਭਗਤ ਦਿਨ ਰਾਤ ਨਾਰੇ ਨਿਵਾਰਿਆ। ਮੈਲਾ ਮੱਝ ਨਿਵਾਸ ਸ਼ਬਦ ਸੁਵਾਰਿਆ। ਸੱਚ ਕਹਿਣ ਅਰਦਾਸ ਸੇ ਵਿਚਾਰਿਆ। ਸੋਹਣ ਕਦਮੇ ਪਾਸ ਹੁਕਮ ਸਿਧਾਰਿਆ। ਸਖੀ ਕਹਿਣ ਅਰਦਾਸ ਮਨੋ ਪਿਆਰਿਆ। ਬਣ ਨਾਵੇਂ ਤਿਰਗਵਾਸ ਪਿਟ ਨਾ ਜੀਵਿਆ। ਸ਼ਬਦ ਸਵਾਰੇ ਸੇ ਅੰਮ੍ਰਿਤ ਪੀਵਿਆ। ਸ਼ਲੋਕ ਮਹੱਲਾ ਪਹਿਲਾ। ਮਾਰੂ ਮੀਨਾ ਤਿਪਤਿਆ ਕੀ ਲੈ ਨ ਭੁਖ। ਰਾਜਾ ਰਾਜ ਨ ਤਿਪਤਿਆ ਸੈਨ ਨੂੰ ਕਰੇਗ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ। ਮਹੱਲਾ ਦੂਜਾ। ਨੇਫ ਲਿੰਗ ਤਸ ਜਨਮ ਸਜਾਵਤ ਬ੍ਰਾਹਮਣਾ ਬਿੰਦ ਤੇ। ਸਾਰੰਗ ਸੰਸਾਰ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ ਕਹੋ ਨਾਨਕ ਵਿਚਾਰ। ਕਰ ਕਤੇ ਬਾਸੈ ਜਿਨੀ ਕਲ ਰਖੀ ਤਾਰ। ਪੌੜੀ ਖਸਮੈ ਕੇ ਦਰਬਾਰ ਢਾਡੀ ਬਸਿਆ। ਸਚ ਕਮ ਕਲਾਨ ਕਮਲ ਵਿਗਸਿਆ। ਕਸਮੋਂ ਪੂਰਾ ਪਾਏ ਮਨੋ ਰਸਿਆ। ਦੁਸ਼ਮਨ ਕੱਢੇ ਮਾਰ ਜਨਮ ਸਰਸਿਆ। ਸੱਚਾ ਸਤਿਗੁਰ ਸੇਵਨ ਸੱਚਾ ਮਾਰਗ ਦਸਿਆ। ਸੱਚਾ ਸ਼ਬਦ ਵਿਚਾਰ ਕਾਲ ਵਿਦੁਸਿਆ। ਢਾਡੀ ਕਥੇ ਅਕਥ ਸ਼ਬਦ ਸਵਾਰਿਆ। ਨਾਨਕ ਗੁਣ ਗੈ ਰਾਸ ਹਉ ਜੂ ਮਿਲੇ ਪਿਆਰਿਆ। ਸਲੋਕ ਮਹੱਲਾ ਪਹਿਲਾ। ਖਤਿਉ ਜੰਮੇ ਖੱਤੇ ਕਰਨਾ ਖਤਿਆਂ ਵਿੱਚ ਪਾਏ। ਧੋਤੇ ਮੁੱਲ ਨਾ ਉਤਰੇ ਜੇ ਸੋ ਤੋ ਗੁਣ ਪਾਏ। ਨਾਨਕ ਬਖਸ਼ੇ ਬਖਸ਼ੀਆਂ ਨਾਹੇ ਤਪਾਹੀ ਪਾਏ। ਮਹੱਲਾ ਪਹਿਲਾ। ਨਾਨਕ ਬੋਲਣ ਚੱਖਣਾ ਦੁਖ ਛੱਡ ਮੰਗੀਐ ਸੁਖ। ਸੁਖ ਦੁਖ ਦੋਇ ਕਰ ਕੱਪੜੇ ਪਹਿਰੇ ਜਾਏ ਮਨੁੱਖ। ਜਿੱਥੇ ਬੋਲਣ ਹਾਰਿਆ ਤਿੱਥੇ ਚੰਗੀ ਚੁਪ ਪੌੜੀ। ਚਾਰੇ ਕੁੰਡਾ ਦੇਖ ਅੰਦਰ ਭਾਲਿਆ। ਸੱਚ ਪਰਖ ਲਖ ਸਿਰ ਨਿਹਾਲਿਆ। ਉਜੜ ਉਲੇਰਾ ਗੁਰ ਵੇਖਾ ਲਿਆ। ਸਤਿਗੁਰ ਸੱਚੇ ਬਾ ਸੱਚ ਸੰਭਾਲਿਆ। ਪਾਇਆ ਰਤਨ ਘਰਾ ਦੀਵਾ ਬਾਲਿਆ। ਸੱਚੇ ਸ਼ਬਦ ਸਲਾਹੇ ਸੁਖੀਏ ਸੱਚ ਬਾਲਿਆ। ਨਿਡਰ ਡਰ ਲੱਗ ਗਰਭ ਸੇ ਗਾਲਿਆ। ਨਾਮੋ ਪੁੱਲਾ ਜਗ ਫਿਰੇ ਬੇਤਾਲਿਆ। ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਜੰਮੇ ਪੈ ਮਰੈ ਪੀਪੋ ਮਰਨ ਮਨ ਮੈਂ ਹੋਏ। ਨਾਨਕ ਭੈ ਵਿੱਚ ਜੇ ਮਰੇ ਸੈਲਾ ਆਇਆ ਸੋਈ। ਮਹੱਲਾ ਤੀਜਾ। ਪੈ ਬਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ। ਨਾਨਕ ਭੈ ਬਿਨ ਜੇ ਮਰੈ ਮੋਹੇ ਕਾਲੇ ਉੱਠ ਜਾਏ। ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ। ਸਤਿਗੁਰ ਹੋਏ ਦਿਆਲ ਨ ਕਬਹੁ ਚੂਰੀਏ। ਸਤਿਗੁਰ ਹੋਏ ਦਿਆਲ ਤਾਂ ਸੁਖ ਦੁੱਖ ਨ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਗਮਾਣੀਐ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ। ਸਤਿਗੁਰ ਹੋਏ ਦਿਆਲ ਤਾਂ ਸਦੀ ਸੁਖ ਦਿਆ। ਸਤਿਗੁਰ ਹੋਏ ਦਿਆਲ ਤਾਂ ਨਾਮ ਪਾਇਆ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਸਿਰ ਕੋਇ ਪਿਨ ਮਲਵਾਣੀ ਝੂਠਾ ਮੰਗੋ ਖਾਈ। ਬੋਲ ਪਈਐ ਮੂੰਹ ਲੈਣ ਵੜਾਸਾ ਪਾਣੀ। ਦੇਖ ਸਗਾਈ ਭੇਡਾਂ ਵਾਂਗੀ ਸਿਰ ਕੋਇਨ ਭਰੀ। ਮਹੱਲਾ ਦੂਜਾ। ਦੇਂਦੇ ਤਾਮੁ ਦਿੱਤਾ ਚੰਗਾ ਮਨ ਐਸਾ ਜਾਣੀਐ। ਦੀਵਾ ਮੁਖ ਤਿਕਤਾਉ ਪਾਈ। ਸੁਰਤ ਮਤ ਚਤੁਰਾਈ ਤਾਂ ਕੀ ਕਿਆ ਕਰਿਆ ਵਖਾਣੀਐ। ਅੰਤਰ ਬਹਿ ਕੇ ਕਰਮ ਕਮਾਵੈ ਸੋਚਾ ਗੁੰਡੀ ਜਾਣੀਐ। ਜੇ ਧਰਮ ਕਮਾਵੈ ਧਰਮ ਤਾਉ ਹੋਵੈ। ਪਾਪ ਕਮਾਣੇ ਪਾਪੀ ਜਾਣੀਐ। ਤੂੰ ਆਪੇ ਖੀਰ ਕਰੈ ਸੋ ਕਰਤੈ ਕਿਆ। ਦੂਜਾ ਆਗ ਵਖਾਣੀਐ। ਜਿਚੜ ਤੇਰੀ ਜੋਤ ਤਿਚੜ ਜੋਤੀ ਵਿੱਚ ਤੂੰ। ਬੋਲੇ ਬਿਨ ਜੋਤੀ ਕੋਈ ਕਿਛ। ਕਰਿਓ ਆਪ ਜਗਤ ਉਪਾਇ ਕਹਿ ਤੁਧਿ ਆਪੇ ਧੰਦੇ ਲਾਇਆ।
ਮੂਟ ਗੋਲੀ ਪਾਏ ਕਹਿ ਤੁਧ ਆਪੋ ਜਤ ਕੁਆਇਆ। ਤਿਸ ਨਾਇ ਅੰਦਰ ਅਗਨ ਹੈ ਨੈਤ ਉਤੈ ਭੁਖ ਤਿਹਾਇਆ। ਸਹਿਸਾ ਇਸ ਸੰਸਾਰ ਹੈ ਮਰ ਜਮੈ ਆਇਆ ਜਾਇਆ। ਬਿਨ ਸਤਿਗੁਰ ਮੋਹ ਨਾ ਟੁੱਟਈ ਸਭ ਥੱਕਿਆ ਕਰਮ ਕਮਾਇਆ। ਗੁਰਮਤੀ ਨਾਮ ਤੇ ਆਈਐ ਸੁਖ ਰੱਜਾ ਜਾ ਤੁਧ ਪਾਇਆ। ਕੁਲ ਉਦਾਰੇ ਆਪਣਾ ਧਨ ਜਣੇ ਦੀ ਮਾਇਆ। ਸੋਭਾ ਸੁਰਤ ਸੁਹਾਵਣੀ ਜਿਨ ਹਰ ਸਿੱਧੀ ਚਿਤ ਲਾਇਆ। ਸਲੋਕ ਮਹੱਲਾ ਦੂਜਾ। ਅੱਖੀ ਬਾਝੋਂ ਵੇਖਣਾ ਬਿਨ ਕੰਨਾ ਸੁਣਨਾ। ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ। ਜੀਭੇ ਬਾਝੋਂ ਬੋਲਣਾ ਇਉ ਜੀਵਤ ਮਰਨਾ। ਨਾਨਕ ਗੁਣ ਪਛਾਣ ਕੇ ਤਉ ਕਸਮੈ ਮਿਲਣਾ। ਮਹੱਲਾ ਦੂਜਾ। ਦਿਸੈ ਸੁਣੀਐ ਜਾਣੀਐ ਸਉ ਨਾ ਪਾਇਆ ਜਾਏ। ਰੌਲਾ ਟੁੰਡਾ ਅੰਦਲਾ ਕਿਉਂ ਗਲ ਲੱਗੈ ਤਾਏ। ਪੈ ਕੇ ਚਰਨ ਕਰ ਭਾਵ ਕੈ ਲੋੜ ਸੁਰਤ ਕਰੇ। ਨਾਨਕ ਸਿਆਣੀਐ ਇਵ ਕੰਤ ਮਿਲਾਵਾ ਹੋਏ ਪੌੜੀ। ਸਦਾ ਸਦਾ ਤੂੰ ਇੱਕ ਹੈ ਤੁਧ ਦੂਜਾ ਖੇਲ ਰਚਾਇਆ। ਹਉਮੈ ਗਰਭ ਉਪਾਇ ਕੈ ਲੋਭ ਅੰਤਰ ਜਨਤਾ ਪਾਇਆ। ਜਿਉ ਪਾਵੈ ਤਿਉ ਰੱਖ ਤੂੰ ਸਭ ਕਰੇ ਤੇਰਾ ਕਰਾਇਆ। ਇਕ ਨਾ ਬਖਸ਼ੈ ਮਿਲ ਲੈ ਗੁਰਮਤੀ ਤੁਧੈ ਲਾਇਆ। ਇੱਕ ਖੜੇ ਕਰੇ ਤੇਰੀ ਚੱਕਰੀ ਵਿੜਨਾ ਮੈਂ ਹੋਰ ਨਾ ਪਾਇਆ। ਹੋਰ ਕਾਰ ਵਿਕਾਰ ਹੈ ਇੱਕ ਸੱਚੀ ਕਾਰੀ ਲਾਇਆ। ਉਤ ਰਤ ਕੁਟੰਬ ਹੈ ਇੱਕ ਲਿਪਤ ਰਹੇ ਜੀ ਤੁਧ ਪਾਇਆ। ਓਏ ਅੰਦਰੋਂ ਬਾਹਰੋਂ ਨਿਰਮਲੈ ਸੱਚੇ ਨਾਇ ਸਮਾਇਆ। ਸਲੋਕ ਮਹੱਲਾ ਪਹਿਲਾ। ਸੋਇਨੇ ਕੈ ਪਰਬਤ ਗੁਫਾ ਕਰੀ ਕੈ ਪਾਣੀ ਪਿਆਲ। ਕਹਿ ਵਿੱਚ ਧਰਤੀ ਕਹਿ ਆਕਾਸੀ ਉੜਦ ਰਹਾ ਸਿਰ ਪਾਰ। ਪੁਰ ਕਰ ਕਾਇਆ ਕੱਪੜ ਪੈਰਾ ਧੋਆ ਸਦਾ ਕਾਰ। ਬਕਰਤਾ ਪਿਅਲਾ ਕਾਲਾ ਬੇਦਾ ਕਰੀ ਪੁਕਾਰ। ਹੋਏ ਕੁਚੀਲ ਰਹਾ ਮਨ ਧਾਰੀ ਦੁਰਮਤ ਮਨ ਵੇਕਾਰ। ਨਾਹੋ ਨਾਮੈ ਨਾਹੋ ਹੋਆ ਨਾਨਕ ਸ਼ਬਦ ਵਿਚਾਰ ਮਹੱਲਾ ਪਹਿਲਾ। ਵਸਤਰ ਪਖਰ ਪਖਲ ਕਾਇਆ ਆਪੈ ਸੰਜਮ ਹੋਵੈ। ਅੰਤਰ ਮੈਲ ਲਗੀ ਨ ਜਾਣੇ ਬਾਹਰੋਂ ਮਲ ਮਲ ਧੋਵੈ। ਅੰਧਾ ਭੂਲ ਪਿਆ ਜਮ ਜਾਲੈ ਵਸਤ ਪਰਾਈ ਆਪਣੀ ਕਰ ਜਾਣੈ। ਹਉਮੈ ਵਿੱਚ ਦੁਖ ਘਾਲੈ। ਗੌੜੀ ਮਹੱਲਾ ਪਹਿਲਾ ਦੱਖਣੀ। ਸੁਣ ਸੁਣ ਬੁਝੇ ਮਾਨੇ ਨਾਉ ਤਾਂ ਕੇ ਸਤਬਲ ਹਾਰੇ ਜਾਉ। ਵਾਪ ਭੁਲਾਏ ਠੌਰ ਨਾ ਠਾਉ ਤੂੰ ਸਮਝਾਵੇਂ ਮੇਲ ਮਲਾਉ। ਨਾ ਮਿਲੇ ਚੱਲੇ ਮੈਂ ਨਾਲ ਬਿਨ ਨਾਵੇਂ ਬਾਦੀ ਸਭ ਕਾਲ। ਰਹਾਉ ਖੇਤੀ ਵਣਜ ਨਾਵੇਂ ਕੀ ਓਟ ਪਾਪੁਨ ਬੀਜ ਕੀ ਪੋਟਾ। ਕਾਮ ਕ੍ਰੋਧ ਜੀ ਮੈਂ ਚੋਟ ਨਾਮ ਅਨੁਸਾਰ ਚੱਲੇ ਮਨ ਖੋਟ। ਸਾਚੇ ਗੁਰ ਕੀ ਸਾਚੀ ਸੀਖ ਤਨ ਮਨ ਸੀਤਲ ਸਾਜ ਪ੍ਰੀਖ। ਜਲ ਪ੍ਰੈਨ ਰਸ ਕਮਲ ਪ੍ਰੀਖ ਸ਼ਬਦ ਤੇ ਮੀਠੇ ਰਸ ਈਖ। ਹੁਕਮ ਸੰਜੋਗੀ ਗੜ 10 ਦਵਾਰ ਪੰਚ ਵਸੇ ਮਿਲ ਜੋਤ ਅਪਾਰ। ਆਪ ਤੁਲੇ ਆਪੇ ਵਣਜਾਰ ਨਾਨਕ ਨਾਮ ਸਵਾਰਨ ਹਾਰ। ਗੌੜੀ ਮਹੱਲਾ ਪਹਿਲਾ। ਜਾਤੋ ਜਾਏ ਕਹਾਂ ਤੇ ਆਵੇ ਕਹਿ ਉਪਜੇ ਕਹਿ ਜਾਏ ਸਮਾਵੈ। ਕਿਉ ਬਾਧਿਓ ਕਿਉ ਮੁਕਤੀ ਪਾਵੈ ਕਿਉ ਅਬਨਾਸੀ ਸਹਿ ਸਮਾਵੇ। ਨਾਮ ਹਿਰਦੇ ਅੰਮ੍ਰਿਤ ਮੁਖ ਨਾਮ ਨਰ ਹਰ ਨਾਮ ਨਰ ਹਰ ਨਿਹਕਾਮ। ਰਹਾਉ ਸਹਿਜੇ ਆਵੇ ਸਹਿਜੇ ਜਾਏ ਮਨ ਤੇ ਉਪਜੇ ਮਨ ਮਾਹੇ ਸਮਾਏ। ਗੁਰਮੁਖ ਮੁਕਤ ਬੰਧ ਨ ਪਾਏ ਸ਼ਬਦ ਵਿਚਾਰ ਛੁਟੇ ਹਰ ਨਾਏ। ਤਰਵਰ ਪੰਖੀ ਬਹੁ ਨਿਸਬਾਸ ਸੁਖ ਦੁਖੀਆ ਮਨ ਮੋਹ ਵਿਨਾਸ਼।
ਸਾਜ ਬਿਹਾਗ ਤਕੇ ਆਗਾਸ, ਦੈ ਦਿਸ ਤਾਵੈ ਕਰਮ ਲਿਖਿਆਸ। ਨਾਮ ਸੰਜੋਗੇ ਗੋਇਲ ਥਾਟ, ਕਾਮ ਕ੍ਰੋਧ ਫੁਟੇ ਬਿਖਮਾਟ। ਬਿਨ ਵੱਖਰ ਸੁਨੋ ਘਰ ਹਾਟ, ਗੁਰ ਮਿਲ ਖੋਲੇ ਬੱਜਰ ਕਪਾਟ। ਸਾਧ ਮਿਲੈ ਪੂਰਬ ਸੰਜੋਗ, ਸਚ ਰਹਿ ਪੂਰੇ ਹਰ ਲੋਗ। ਮਨ ਤਨ ਦੇ ਲੈ ਸਹਿ ਸੁਭਾਏ, ਨਾਨਕ ਤਿਨ ਕੈ ਲਾਗੂ ਪਾਏ। ਗੌੜੀ ਮਹੱਲਾ ਪਹਿਲਾ। ਕਾਮ ਕ੍ਰੋਧ ਮਾਇਆ ਮੈਂ ਚੀਤ, ਝੂਠ ਵਿਕਾਰ ਜਾਗੇ ਹਿਤ ਚੀਤ। ਪੂੰਜੀ ਪਾਪ ਲੋਕੀ ਕੀਤ, ਤਰ ਤਾਰੀ ਮਨ ਨਾਮ ਸੁਜੀਤ। ਵਾਹ ਵਾਹ ਸਚੇ ਮੈਂ ਤੇਰੀ ਟੇਕ, ਹਉ ਪਾਪੀ ਤੂੰ ਨਿਰਮਲ ਏਕ। ਰਹਾਉ ਅਗਨ ਪਾਣੀ ਬੋਲੇ ਭੜ ਵਾਓ, ਜਿਹਵਾ ਇੰਦਰੀ ਏਕ ਸਵਾਓ। ਦਿਸ਼ਟ ਬਿਕਾਰੀ ਨਾਹੀ ਭਾਉ ਭਾਉ, ਆਪ ਮਾਰੇ ਤਾਂ ਪਾਏ ਨਾਉ। ਸ਼ਬਦ ਮਰੇ ਫਿਰ ਮਰਨ ਨਾ ਹੋਏ, ਬਿਨ ਮੋਏ ਕਿਉ ਪੂਰਾ ਹੋਏ। ਪਰ ਪੰਚ ਵਿਆਪ ਰਹਿਆ ਮਨ ਦੋਏ, ਥਿਰ ਨਾਰਾਇਣ ਕਰੇ ਸੋ ਹੋਏ। ਬਹੁਥ ਚੜੋ ਜਾਂ ਆਵੇ ਵਾਰ, ਠਾਕੇ ਬੋਹਿਤ ਦਰਗੇ ਮਾਰ। ਸੱਚ ਸਲਾਹੀ ਧਨ ਗੁਰਦੁਆਰ, ਨਾਨਕ ਦਰ ਕਰੇ ਕੰਕਾਰ। ਗੌੜੀ ਮਹੱਲਾ ਪਹਿਲਾ। ਉਲਟਿਓ ਕਮਲ ਬ੍ਰਹਮ ਵਿਚਾਰ, ਅੰਮ੍ਰਿਤ ਧਾਰ ਗਗਨ ਦਸ ਦੁਆਰ। ਤ੍ਰੈ ਪਵਨ ਬੇਦ ਆਪ ਮਰਾਰ, ਰੇ ਮਨ ਮੇਰੇ ਭਰਮ ਨ ਕੀਜੇ। ਮਨ ਮਾਨਿਐ ਅੰਮ੍ਰਿਤ ਰਸ ਪੀਜੇ। ਰਹਾਉ ਜਨਮ ਜੀਤ ਮਰਨ ਮਨ ਮਾਨਿਆ, ਆਪ ਮੁਵਾ ਮਨ ਮਨ ਤੇ ਜਾਣਿਆ। ਨਜ਼ਰ ਭਈ ਘਰ ਘਰ ਤੇ ਜਾਣਿਆ, ਜਤ ਸਤ ਤੀਰਥ ਮੱਜਨ ਨਾਮ। ਅਦਿਕ ਬਿਥਾਰ ਕਰੂੰ ਕਿਸ ਕਾਮ, ਨਰ ਨਾਰਾਇਣ ਅੰਤਰ ਜਾਮ। ਆਨ ਮਨੋ ਤਉ ਪਰ ਕਰ ਜਾਉ, ਨੇ ਕਿਸ ਜਾਚੋ ਨਾਹੀ ਕੋ ਥਾਉ। ਨਾਹੀ ਕੋ ਥਾਉ ਨਾਨਕ ਗੁਰਮਤਿ ਸਹਿਜ ਸਮਾਉ। ਗੌੜੀ ਮਹੱਲਾ ਪਹਿਲਾ। ਸਤਿਗੁਰ ਮਿਲੈ ਸੁਮਰਨ ਦਿਖਾਏ, ਮਰਨ ਰਹਿਨ ਰਸ ਅੰਤਰ ਭਾਏ। ਗੁਰ ਗਰਭ ਨਿਵਾਰ ਗਗਨ ਪੁਰ ਜਾਇ ਪਾਏ, ਮਰਨ ਲਿਖਾਇਆ ਨਹੀਂ ਰਹਿਣਾ। ਹਰ ਜਪ ਜਾਪ ਰਹਿਨ ਹਰ ਸਰਨਾ। ਰਹਾਉ ਸਤਿਗੁਰ ਮਿਲੈ ਤਾਂ ਦੁਬਦਾ ਭਾਗੇ, ਕਮਲ ਬਗਾਸ ਮਨ ਹਰ ਪ੍ਰਭ ਲਾਗੇ। ਜੀਵਤ ਮਰੇ ਮਹਾਰਸ ਆਗੇ, ਸਤਿਗੁਰ ਮਿਲਿਆ ਸਚ ਸੰਜਮ ਸੂਚਾ। ਗੁਰ ਕੀ ਪੌੜੀ ਉੱਚੋ ਉੱਚਾ, ਕਰਮ ਮਿਲੈ ਜਮ ਕਾ ਪਉ ਮੂਚਾ। ਗੁਰ ਮਿਲਿਆ ਮਿਲ ਅੰਕ ਸਮਾਇਆ, ਕਰ ਕਿਰਪਾ ਕਰ ਮਹਿਲ ਦਿਖਾਇਆ। ਨਾਨਕ ਹਉਮੈ ਮਾਰ ਮਲਾਇਆ। ਗੌੜੀ ਮਹੱਲਾ ਪਹਿਲਾ। ਕਿਰਤ ਪਿਆ ਨ ਮੇਟੇ ਕੋਏ, ਕਿਆ ਜਾਣਾ ਕਿਆ ਆਗੇ ਹੋਏ। ਜੋ ਤਿਸ ਭਾਣਾ ਸੋਈ ਹੁਆ, ਵਰਨ ਕਰਨੇ ਵਾਲਾ ਦੁਆ। ਨਾ ਜਾਣਾ ਕਰਮ ਕੇਵਡ ਤੇਰੀ ਦਾਤ, ਕਰਮ ਧਰਮ ਤੇਰੇ ਨਾਮ ਕੀ ਜਾਤ। ਰਹਾਉ ਤੂੰ ਏਵਡ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਪੁੰਡਾਰ। ਕੀਆ ਗਰਭ ਨ ਆਵੇ ਰਾਸ, ਜਿਉ ਪਿੰਡ ਸਭ ਤੇਰੇ ਪਾਸ। ਤੂੰ ਮਾਰ ਜਿਵਾਲੇ ਬਖਸ਼ ਮਲਾਏ, ਜਿਉ ਭਾਵੈ ਤਿਉ ਨਾਮ ਜਪਾਏ। ਤੂੰ ਦਾਨਾ ਬੀਨਾ ਸਾਚਾ ਸਿਰ ਮੇਰਾ, ਗੁਰਮਤਿ ਦੇ ਭਰੋਸੇ ਤੇਰੇ। ਤਨ ਮੈਂ ਮੈਲ ਨਾਹੀ ਮਨ ਰਾਤਾ, ਗੁਰ ਬਚਨੀ ਸੱਚ ਸ਼ਬਦ ਪਛਾਤਾ। ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਨਾਈ। ਗੌੜੀ ਮਹੱਲਾ ਪਹਿਲਾ। ਜਿਨ ਅਕਥ ਕਹਾਇਆ ਪਿਓ ਪੀ ਆਇਆ, ਅਨਪੈ ਵਿਸਰੇ ਨਾਮ ਸਮਾਇਆ। ਕਿਆ ਡਰੀਏ ਡਰ ਡਰੇ ਸੁਮਨਾ, ਪੂਰੇ ਗੁਰ ਕੈ ਸ਼ਬਦ ਪਛਾਨਾ। ਰਹਾਉ ਕਿਸ ਨਰ ਰਾਮ ਹਿਰਦੇ ਹਾਰ ਰਾਸ, ਸਹਿਜ ਸੁਭਾਏ ਮਿਲੇ ਸਾਬਾਸ। ਜਾਹੇ ਸਵਾਰੇ ਸਾਜ ਬਿਆਲ, ਏਤੇ ਉਤ ਮਨ ਮੁਖ ਬੰਦੇ ਕਾਲ। ਅਹਨਸ ਰਾਮ ਹਿਰਦੇ ਸੇ ਪੂਰੇ, ਨਾਨਕ ਨਾਰਾਮ ਮਿਲੇ ਭ੍ਰਮ ਦੂਰੇ। ਗੌੜੀ ਮਹੱਲਾ ਪਹਿਲਾ। ਜਨਮ ਮਰੇ ਤ੍ਰੈ ਗੁਣ ਬਿਸਥਾ, ਹਿਤਕਾਰ ਚਾਰੇ ਬੇਦ ਕਥੇ ਆਕਾਰ। ਤੀਨ ਅਵਸਥਾ ਕਹੇ ਵਖਿਆਨ, ਤੁਰੀ ਅਵਸਥਾ ਸਤਿਗੁਰ ਤੇ ਹਰ ਜਾਣ। ਰਾਮ ਭਗਤ ਗੁਰ ਸੇਵਾ ਤਰਨਾ, ਬਾਹੁੜ ਜਨਮ ਨਾ ਹੋਏ ਹੈ ਮਰਨਾ। ਰਹਾਉ ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸਾਸਤ ਪੰਡਤ ਮੁਖ ਸੋਈ।
ਬਿਨ ਗੁਰ ਬਿਨ ਗੁਰ ਅਰਥ ਵਿਚਾਰ ਨ ਪਾਇਆ। ਮੁਕਤ ਪਦਾਰਥ ਭਗਤ ਹਰ ਪਾਇਆ। ਜਾ ਕੇ ਹਿਰਦੇ ਵਸਿਆ ਹਰ ਸੋਈ। ਗੁਰਮੁਖ ਭਗਤ ਪ੍ਰਾਪਤ ਹੋਈ। ਹਰ ਕੇ ਭਗਤ ਮੁਕਤ ਆਨੰਦ। ਗੁਰਮਤਿ ਪਾਏ ਪਰਮਾਨੰਦ। ਜਿਨ ਪਾਇਆ ਗੁਰ ਦੇਖ ਦਿਖਾਇਆ। ਆਸਾ ਮਾਹਿ ਨਿਰਾਸ ਬੁਝਾਇਆ। ਦੀਨਾਨਾਥ ਸਰਬ ਸੁਖ ਦਾਤਾ। ਨਾਨਕ ਹਰ ਚਰਣੀ ਮਨ ਰਾਤਾ। ਗੌੜੀ ਚੇਤੀ ਮਹੱਲਾ ਪਹਿਲਾ। ਅੰਮ੍ਰਿਤ ਕਾਇਆ ਰਹੇ ਸੁਖਾਲੀ। ਬਾਜੀ ਏ ਸੰਸਾਰੋ ਲੱਭ ਲੋ ਮੁਝ ਕੂੜ ਕਮਾਵੇਂ। ਬਹੁਤ ਉਠਾਵੇਂ ਭਾਰੋ। ਤੂੰ ਕਾਇਆ ਮੈਂ ਰੁਲਦੀ ਦੇਖੀ। ਜਿਉ ਤਾਰਿਓ ਪ੍ਰਸ਼ਾਰੋ। ਸੁਣ ਸੁਣ ਸਿੱਖ ਹਮਾਰੀ ਸੋਕਰ। ਸੁਣ ਸੁਣ ਸਿੱਖ ਹਮਾਰੀ ਸੋਕਰਤ ਕੀ ਤਰ ਸੀ ਮੇਰੇ ਜੀਆੜੇ। ਬਾਹੁਰ ਨ ਆਵੇ ਵਾਰੀ ਰਹਾਓ। ਹਉ ਤੁਧ ਆਖਾਂ ਮੇਰੀ ਕਾਇਆ। ਤੂੰ ਸੁਣ ਸਿੱਖ ਹਮਾਰੀ। ਨਿੰਦਾ ਚਿੰਦਾ ਕਰੇ ਪਰਾਈ। ਝੂਠੇ ਲਾਏ ਤਬਾਰੀ। ਬੇਲ ਪਰਾਈ ਜੋ ਹੈ ਜੀਅੜੇ। ਕਰੇ ਚੋਰੀ ਬੁਰਿਆਰੀ। ਹੰਸ ਚੱਲਿਆ ਤੂੰ ਪਿੱਛੇ ਰਹੀਏ। ਛੁੱਟੜ ਹੋਈਏ ਨਾਰੀ। ਤੂੰ ਕਾਇਆ ਰਹੀਏ ਸੁਪਨੰਤਰ। ਤੁਧ ਕਿਆ ਕਰਮ ਕਮਾਇਆ ਕਰ ਚੋਰੀ। ਮੈਂ ਜਾਂ ਕਿਸ ਲੀਆ ਤਾਂ ਮਨ ਭਲਾ ਪਾਇਆ। ਹਲਤ ਨ ਸੋਭਾ ਪਲਤ ਨ ਟੋਈ। ਅਹਿਲਾ ਜਨਮ ਗਵਾਇਆ। ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ। ਮੇਰੀ ਬਾਤ ਨ ਪੁੱਛੈ ਕੋਈ ਰਹਾਓ। ਤਾਜੀ ਤੁਰਕੀ ਸੋਏ ਨਾ ਰੂਪਾ। ਕੱਪੜ ਕੇਰੇ ਭਾਰਾ। ਕਿਸ ਹੀ ਨਾਲ ਨ ਚੱਲੈ ਨਾਨਕ। ਝੜ ਝੜ ਪਏ ਗਵਾਰਾ। ਪੂਜਾ ਮੇਵਾ ਮੈਂ ਸਭ ਕਿਸ ਚਾਖਿਆ। ਇੱਕ ਅੰਮ੍ਰਿਤ ਨਾਮ ਤੁਮਾਰਾ। ਦੇ ਦੇ ਨੀਮ ਦਿਵਾਲੀ ਉਸਾਰੀ। ਭਸ ਮੰਦਰ ਕੀ ਢੇਰੀ। ਸੰਚੇ ਸੰਚ ਨ ਦੇਈ ਕੇ ਸਹੀ। ਅੰਧ ਜਾਣੇ ਸਭ ਮੇਰੀ। ਸੋਇਨ ਲੰਕਾ ਸੋਇਨ ਮਾੜੀ। ਸੰਪੈ ਕਿਸੇ ਨ ਕੇਰੀ। ਸੁਣ ਮੂਰਖ ਮਨ ਆ ਜਾਣਾ। ਹੋਗ ਤਿਸੇ ਕਾ ਭਾਣਾ ਰਹਾਓ। ਸਾਹੋ ਹਮਾਰਾ ਠਾਕਰ ਭਾਰਾ। ਹਮ ਤਿਸ ਕੇ ਮਨਿਆਰੇ। ਜੀਉ ਪਿੰਡ ਸਭ ਰਾਸ ਤਿਸੇ ਕੀ। ਮਾਰ ਆਪੇ ਜੀ ਵਾਲੇ। ਗੌੜੀ ਚੇਤੀ ਮਹੱਲਾ ਪਹਿਲਾ। ਅਵਰ ਪੰਚ ਹਮ ਏਕ ਜਣਾ। ਕਿਉ ਰੱਖੋ ਕਾਰਬਾਰ ਮਣਾ। ਮਾਰੇ ਲੂਟੇ ਨੀਤ ਨੀਤ। ਕਿਸ ਆਗੇ ਕਰੀ ਪੁਕਾਰ ਜਣਾ। ਸ੍ਰੀ ਰਾਮ ਨਾਮਾ ਉਚਰ ਮਣਾ। ਆਗੇ ਜਮ ਦਲ ਬਿਖਮ ਪਕਣਾ ਰਹਾਓ। ਉਸਾਰ ਮੜੋਲੀ ਰਾਖੇ ਦੁਆਰਾ। ਪੀਤਰ ਬੈਠੀ ਸਾਤਨਾ। ਅੰਮ੍ਰਿਤ ਕੇਲ ਕਰੇ ਨਿਤ ਕਾਮਣ। ਅਵਰ ਲੁਟੇਨ ਸੋ ਪੰਚ ਜਨਾ। ਢਾਹੇ ਮੜੋਲੀ ਲੂਟਿਆ ਦੇਹੁਰਾ। ਸਾਤਨ ਪਕੜੀ ਏਕ ਜਨਾ। ਜਮ ਡੰਡਾ ਗਲ ਸੰਗਲ ਪੜਿਆ। ਭਾਗ ਗਏ ਸੇ ਪੰਚ ਜਨਾ। ਕਾਮਨ ਲੋੜੇ ਸੋਇ ਨਾ ਰੂਪਾ। ਮਿੱਤਰ ਲੁੜੇਨ ਸੋ ਖਾਦਾ ਤਾ। ਨਾਨਕ ਪਾਪ ਕਰੇ ਤਿਨ ਕਾਰਨ। ਜਾਸੀ ਜੰਪਰ ਬਾਧਾ ਤਾ। ਬਾਧਾ ਤਾ। ਗੌੜੀ ਚੇਤੀ ਮਹੱਲਾ ਪਹਿਲਾ। ਮੁੰਦਰਾਂ ਤੇ ਕਰ ਭੀਟਰ ਮੁੰਦਰਾਂ। ਖਾਇਆ ਕੀਜੇ ਖਿੰਥਾ ਤਾ। ਪੰਚ ਚਲੇ ਵਸ ਕੀਜੇ ਰਾਵਲ। ਇਹ ਮਨ ਕੀਜੇ ਡੰਡਾ ਤਾ। ਜੋਗ ਜੁਗ ਤੇ ਵਪਾਵਸਤਾ। ਏਕ ਸ਼ਬਦ ਦੂਜਾ ਹੋਰ ਨਾਸਤ। ਕੰਧ ਮੂਲ ਮਨ ਲਾਵਸਤਾ ਰਹੋ। ਮੂੰਡ ਬੰਡਾਏ ਜੇ ਗੁਰ ਪਾਈਏ। ਹਮ ਗੁਰ ਕੀਨੀ ਗੰਗਾ ਤਾ। ਤੇਰਾ ਭਵਨ ਤਾਰਨ ਹਰ ਸੁਆਮੀ। ਏਕ ਨ ਚੇਤ ਸੰਦਾਸਾ। ਕਰ ਪਟੰਬ ਗੱਲੀ ਮਨ ਲਾਵਸ। ਸੰਸਾ ਮੂਲ ਨ ਜਾਵਸਤਾ। ਏਕ ਸਚਰਨੀ ਜੇ ਚਿਤ ਲਾਵੇ। ਲੱਭ ਲੋਭ ਕੀ ਧਾਵਸਤਾ। ਜਪਸ ਨਿਰੰਜਨ ਰਚਿ ਮਣਾ। ਕਾਹੇ ਬੋਲੇ ਜੋਗੀ ਕਵਟ ਗਣਾ। ਰਹੋ ਕਾਇਆ ਕਮਲੀ ਹੰਸੇ ਆਣੀ। ਵਿਆਣਾ ਮੇਰੀ ਮੇਰੀ ਕਰਤ ਵਿਹਾਣੀ ਤਾ। ਪ੍ਰਣਵਤ ਨਾਨਕ ਨਾਗੀ ਦਾਜੇ। ਫਿਰ ਪਾਛੇ ਪਸਤਾਣੀ ਤਾ। ਗੌੜੀ ਚੇਤੀ ਮਹੱਲਾ ਪਹਿਲਾ। ਔਖਦ ਮੂ ਮੰਤਰ ਮੂਲ ਮਨੇਕੇ। ਜੇ ਕਰ ਦ੍ਰਿੜ ਚਿਤ ਕੀਜੇ ਰੇ। ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ ਲੀਜੇ ਰੇ।
ਮਨ ਏਕੋ ਸਹਿ ਭਾਈ ਰੇ, ਤੇਰੇ ਤੀਨ ਗੁਣਾ ਸੰਸਾਰ ਸਮਾਵੈ। ਲਖਨ ਲਖਨਾ ਜਾਈ ਰੇ ਰਹਾਓ, ਸ਼ੱਕਰ ਖੰਡ ਮਾਇਆ ਤਨ ਮਿੱਠੀ, ਹਮਤ ਪੰਡ ਉਚਾਈ ਰੇ। ਰਾਤ ਅੰਧੇਰੀ ਸੂਝਸ ਨਾਹੀ, ਲਾਜ ਟੂਕ ਸਮੂਸਾ ਭਾਈ ਰੇ। ਮਨ ਮੁਖ ਕਰੇ ਤੇ ਤਾਂ ਦੁਖ ਲਾਗੇ, ਗੁਰਮੁਖ ਮਿਲੇ ਵਡਾਈ ਰੇ। ਜੋ ਤਿਨ ਕੀਆ ਸੋਈ ਹੋਵਾ, ਕਿਰਤ ਨਾ ਮੇਟਿਆ ਜਾਈ ਰੇ। ਸੁਬਰ ਭਰੇ ਨਾ ਹੋਵੇ ਊਣੇ, ਜੋ ਰਾਤੇ ਰੰਗ ਲਾਈ ਰੇ। ਤਿਨ ਕੇ ਪੰਕ ਹੋਵੇ ਜੇ ਨਾਨਕ, ਤਉ ਮੂੜਾ ਕਿਸ ਪਾਈ ਰੇ। ਗੌੜੀ ਚੇਤੀ ਮਹਲਾ ਪਹਿਲਾ। ਕਤ ਕੀ ਮਾਈ ਬਾਪ ਕਤ ਕੇਰਾ, ਕਿੱਦੂ ਥਾਮ ਹਮ ਆਏ। ਅਗਨ ਬਿੰਬ ਜਲ ਭੀਤਰ ਨਿਪਜੈ, ਕਾਹੇ ਕੰਮ ਯੋ ਪਾਏ। ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਕਹੇ ਨ ਜਾਨੀ ਔਗਣ ਮੇਰੇ ਰਹਾਓ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਪਾਏ। ਕੇਤੇ ਨਾਗ ਕੁਲੀ ਮਹਿ ਆਏ, ਕੇਤੇ ਪੰਖ ਉਡਾਏ। ਹੱਟ ਪਟਨ ਬਿਜ ਮੰਦਰ ਪੰਨੇ, ਘਰ ਚੋਰੀ ਘਰ ਆਵੈ। ਅੱਗੋਂ ਦੇਖੈ ਪਿੱਛੋਂ ਦੇਖੇ, ਤੁਝ ਤੇ ਕਹਾਂ ਛਪਾਵੈ। ਤਟ ਤੀਰਥਮ ਨਵਖੰਡ ਦੇਖੇ, ਹੱਟ ਪਟਨ ਬਾਜ਼ਾਰਾ। ਲੈ ਕੇ ਤੱਕੜੀ ਤੋਲਣ ਲਾਗਾ, ਘਟਹੀ ਮੈਂ ਮਨਿਆਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਸ ਮੇਰੇ ਉਪਾਵ, ਡੁੱਬਦੇ ਪੱਥਰ ਤਾਰੇ। ਜੀਆੜਾ ਗਣ ਬਰਾਬਰ ਤਪੇ, ਭੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜਿਸ ਕੀ ਬਾਣੀ ਤਿਸ ਮਾਹਿ ਸਮਾਣੀ, ਤੇਰੀ ਕਥ ਕਥਾ ਗੁਰ ਸ਼ਬਦ ਬਖਾਣੀ ਰਹਾਉ। ਜੈ ਸਤਿਗੁਰ ਤੈ ਸਤ ਸੰਗਤ ਬਣਾਈ, ਜੈ ਸਤਿਗੁਰ ਸਹਜੇ ਹਰ ਗੁਣ ਗਾਈ। ਜੈ ਸਤਿਗੁਰ ਤਾਹਾਂ ਹੋਮੈ ਸ਼ਬਦ ਜਲਾਈ, ਗੁਰਮੁਖ ਸੇਵਾ ਮਹਿਲੀ ਥਾਉ ਪਾਈ। ਗੁਰਮੁਖ ਅੰਤਰ ਹਰ ਨਾਮ ਵਸਾਏ, ਗੁਰਮੁਖ ਭਗਤ ਹਰ ਨਾਮ ਸਮਾਏ। ਆਪ ਦਾਤ ਕਰੇ ਦਾਤਾਰ, ਪੂਰੇ ਸਤਿਗੁਰ ਸਿਉ ਲੱਗੈ ਪਿਆਰ। ਨਾਨਕ ਨਾਮ ਰਤੇ ਤਨ ਕਉ ਜੈਕਾਰ, ਗੌੜੀ ਗੁਆਰੀ ਮਹੱਲਾ ਤੀਜਾ। ਏਕਸ ਤੇ ਸਭ ਰੂਪ ਹੈ ਰੰਗਾ, ਪੌਣ ਪਾਣੀ ਬਸੰਤਰ ਸਭ ਸਹਿ ਲੰਗਾ। ਪੈਨ ਪੈਨ ਵੇਖੈ ਹਾਰ ਪ੍ਰਭ ਰੰਗਾ, ਏਕ ਆਚਰਜ ਏਕੋ ਹੈ ਸੋਈ। ਗੁਰਮ ਬਚਾਰੇ ਬਿਰਲਾ ਕੋਈ ਰਹਾਉ, ਸਹਿਜ ਪਵੈ ਪ੍ਰਭ ਸਭਨੀ ਥਾਈ। ਕਹਾ ਗੋਵਤ ਪ੍ਰਗਟ ਪ੍ਰਭ ਬਣਤ ਬਣਾਈ, ਆਪੇ ਸੁਤਿਆ ਦੇ ਜਗਾਈ। ਤਿਸ ਕੀ ਕੀਮਤ ਕਿਨੇ ਨਾ ਹੋਈ, ਕਹੈ ਕਹੈ ਕਥਨ ਕਹੈ ਸਭ ਕੋਈ। ਗੁਰ ਸ਼ਬਦ ਸਮਾਵੈ ਬੁਝੈ ਹਰ ਸੋਈ, ਸੁਣ ਸੁਣ ਵੇਖੈ ਸ਼ਬਦ ਮਲਾਏ। ਵੱਡੀ ਵਡਿਆਈ ਗੁਰ ਸੇਵਾ ਤੇ ਪਾਏ, ਨਾਨਕ ਨਾਮ ਰਤੇ ਹਰ ਨਾਮ ਸਮਾਏ। ਗੌੜੀ ਗੁਆਰੇਰੀ ਮਹੱਲਾ ਤੀਜਾ। ਮਨਮੁਖ ਸੂਤਾ ਮਾਇਆ ਮੋਹ ਪਿਆਰ, ਗੁਰਮੁਖ ਜਾਗੇ ਗੁਣ ਗਿਆਨ ਵਿਚਾਰ। ਸੇ ਜਨ ਜਾਗੈ ਜਨ ਰਾਮ ਨਾਮ ਪਿਆਰ, ਸਹਜੇ ਜਾਗੈ ਸਵੈ ਨ ਕੋਏ। ਪੂਰੇ ਗੁਰ ਤੈ ਬੂਝੈ ਜਨ ਕੋਏ ਰਹਾਉ, ਅਸੰਤ ਅਨਾੜੀ ਕਦੇ ਨ ਬੁਝੈ। ਕਥਨੀ ਕਰੈ ਤੈ ਮਾਇਆ ਨਾਲ ਲੁਝੈ, ਅੰਧ ਅਗਿਆਨੀ ਕਦੇ ਨ ਸੀਝੈ। ਇਸ ਜੁਗ ਮੈਂ ਰਾਮ ਨਾਮ ਨਿਸਤਾਰਾ, ਬਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਆਪ ਤਰੈ ਸਗਲੇ ਕੁਲ ਉਦਾਰਾ, ਇਸ ਕਲ ਜੁਗ ਮੈਂ ਕਰਮ ਧਰਮ ਨਾ ਕੋਈ।
ਕਲੀ ਕਾ ਜਨਮ ਚੰਡਾਲ ਕੈ ਕਰ ਹੋਈ। ਨਾਨਕ ਨਾ ਬਿਨਾ ਕੋ ਮੁਕਤ ਨਾ ਹੋਈ। ਗੌੜੀ ਮਹੱਲਾ ਤੀਜਾ ਗਵਾਰੇਰੀ। ਸੱਚਾ ਅਮਰ ਸੱਚਾ ਪਾਤਸ਼ਾਹ, ਮਨ ਸਾਚੇ ਰਾਤੈ ਹਰ ਬੇਪਰਵਾਹ। ਸੱਚੇ ਮਹਲ ਸਚ ਨਾਮ ਸਮਾਹੋ, ਸੁਣ ਮਨ ਮੇਰੇ ਸ਼ਬਦ ਵਿਚਾਰ। ਰਾਮ ਜਪੋ ਪਵ ਜਲ ਉਤਰਹੁ ਪਾਰ ਰਹਾਉ। ਭਰਮੈ ਆਵੈ ਭਰਮੈ ਜਾਏ, ਇਹੋ ਜਗ ਜਨਮਿਆ ਦੂਜੇ ਪਾਏ। ਮਨ ਮੁਖ ਨਾ ਚੇਤੈ ਆਵੈ ਜਾਏ, ਆਪ ਭੁਲਾ ਤਾਂ ਪ੍ਰਭ ਆਪ ਭੁਲਾਇਆ। ਇਹੋ ਜਿਉ ਵਡਾਣੀ ਚਾਕਰੀ ਲਾਇਆ, ਮਹਾ ਦੁਖ ਖੱਟੇ ਵਿਰਥਾ ਜਨਮ ਗਵਾਇਆ। ਕਿਰਪਾ ਕਰ ਸਤਿਗੁਰੂ ਮਿਲਾਏ, ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ। ਨਾਨਕ ਨਾ ਜਪੇ ਨੌ ਨੌ ਨਿਧ ਪਾਏ। ਗੌੜੀ ਗਵਾਰੀ ਮਹੱਲਾ ਤੀਜਾ। ਜਿਨ੍ਹਾਂ ਗੁਰਮੁਖ ਧਿਆਇਆ, ਤਨ ਪੁੱਛੋ ਜਾਏ। ਗੁਰ ਸੇਵਾ ਤੇ ਮਨ ਪਤੀ ਆਏ, ਸੇ ਧਨਵੰਤ ਹਰ ਨਾਮ ਕਮਾਏ। ਪੂਰੇ ਗੁਰ ਤੇ ਸੋਝੀ ਪਾਏ, ਹਰ ਹਰ ਨਾਮ ਜਪੋ ਮੇਰੇ ਭਾਈ। ਗੁਰਮੁਖ ਸੇਵਾ ਹਰ ਕਾਲ ਥਾਏ ਪਾਈ। ਰਹਾਉ ਆਪ ਪਛਾਣੇ ਮਨ ਨਿਰਮਲ ਹੋਏ, ਜੀਵਨ ਮੁਕਤ ਹਰ ਪਾਵੈ ਸੋਏ। ਹਰ ਗੁਣ ਗਾਵੇ ਮਤ ਊਤਮ ਹੋਏ, ਸਹਜੇ ਸਹਜ ਸਮਾਵੈ ਸੋਏ। ਦੂਜੇ ਪਾਏ ਨਾ ਸੇਵਿਆ ਜਾਏ, ਹਉ ਮੈਂ ਮਾਇਆ ਮਹਾ ਵਿਖ ਖਾਏ। ਪੁੱਤ ਕਟੰਬ ਗ੍ਰਹਿ ਮੋਹਿਆ ਮਾਏ, ਮਨ ਮੁਖ ਅੰਧਾ ਆਵੇ ਜਾਏ। ਹਰ ਹਰ ਨਾਮ ਦੇਵੇ ਜਨ ਸੋਏ, ਆਂਦਨ ਭਗਤ ਗੁਰ ਸ਼ਬਦੀ ਹੋਏ। ਗੁਰਮਤਿ ਵਿਰਲਾ ਬੂਝੈ ਕੋਏ, ਨਾਨਕ ਨਾਮ ਸਮਾਵੈ ਸੋਏ। ਗੌੜੀ ਗਵਾਰੇਰੀ ਮਹੱਲਾ ਤੀਜਾ। ਗੁਰ ਸੇਵਾ ਜੁਗ ਚਾਰੇ ਹੋਈ, ਪੂਰਾ ਜਨ ਕਾਰ ਕਮਾਵੈ ਕੋਈ। ਅਖੁੱਟ ਨਾਮ ਧਨ ਹਰ ਤੋਟ ਨਾ ਹੋਈ, ਇੱਥੇ ਸਦਾ ਸੁਖ ਦਰ ਸੋਭਾ ਹੋਈ। ਇਹ ਮਨ ਮੇਰੇ ਭਰਮ ਨ ਕੀਜੈ, ਗੁਰਮੁਖ ਸੇਵਾ ਅੰਮ੍ਰਿਤ ਪੀਜੈ ਰਹਾਉ। ਸਤਿਗੁਰ ਸੇਵੈ ਸੇ ਮਹਾਂਪੁਰਖ ਸੰਸਾਰੈ, ਆਪ ਉਦਰੈ ਕੁਲ ਸਗਲ ਨਿਸਤਾਰੇ। ਹਰ ਕਾ ਨਾਮ ਰਖੇ ਔਰ ਤਾਰੇ, ਨਾਮ ਰਤੇ ਪਵਜਲ ਉਤਰੇ ਪਾਰੇ। ਸਤਿਗੁਰ ਸੇਵੈ ਸਦਾ ਮਨ ਦਾਸਾ, ਹੋਮੈ ਮਾਰ ਕਮਲ ਪਰਗਾਸਾ। ਅਨਹਦ ਵਾਜੇ ਨਿਜ ਕਰ ਵਾਸਾ, ਨਾਮ ਰਤੇ ਕਰ ਮਾਹਿ ਉਦਾਸਾ। ਸਤਿਗੁਰ ਸੇਵੈ ਤਨ ਕੀ ਸੱਚੀ ਬਾਣੀ, ਜੁਗ ਜੁਗ ਭਗਤੀ ਆਖ ਵਖਾਣੀ। ਆਂਦਨ ਜਪੈ ਹਰ ਸਾਰੰਗ ਪਾਣੀ, ਨਾਨਕ ਨਾਮ ਰਤੇ ਨਹਿ ਕੇਵਲ ਨਿਰਵਾਣੀ। ਗੌੜੀ ਗਵਾਰੇਰੀ ਮਹੱਲਾ ਤੀਜਾ। ਸਤਿਗੁਰ ਮਿਲੇ ਬੜ ਭਾਗ ਸੰਜੋਗ, ਹਿਰਦੇ ਨਾਮ ਨਿਤ ਹਰ ਰਸ ਭੋਗ। ਗੁਰਮੁਖ ਪ੍ਰਾਣੀ ਹਰ ਨਾਮ ਧਿਆਏ, ਗੁਰਮੁਖ ਪ੍ਰਾਣੀ ਨਾਮ ਹਰ ਧਿਆਏ। ਜਨਮ ਜੀਤ ਲਾਹਾ ਨਾਮ ਪਾਏ ਰਹਾਉ, ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ। ਗੁਰ ਕਿਰਪਾ ਤੇ ਕੰਨੈ ਵਿਰਲੇ ਚਖ ਡੀਠਾ। ਕਰਮ ਕਾਂਡ ਬਹੁ ਕਰੇ ਅਚਾਰ, ਬੈਨ ਆਵੇ ਤ੍ਰਿਗ ਤ੍ਰਿਗ ਹੰਕਾਰ। ਬੰਧਨ ਬਾਂਧਿਓ ਮਾਇਆ ਫਾਸ, ਜਨ ਨਾਨਕ ਛੁਟੈ ਗੁਰ ਪ੍ਰਗਾਸ। ਮਹੱਲਾ ਤੀਜਾ। ਗੌੜੀ ਵੈਰਾਗਣ। ਜੈਸੀ ਧਰਤੀ ਉਪਰ ਮੇਘਲਾ, ਬਸਤ ਹੈ ਕਿਆ ਧਰਤੀ ਮਦੇ ਪਾਣੀ ਨਾਹੀ। ਜੈਸੇ ਧਰਤੀ ਮਦੇ ਪਾਣੀ ਪਰਗਾਸਿਆ, ਮੈਨ ਪੱਗਾ ਵਸਰਤ ਫਰਾਹੀ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕੁਛ ਕਰਤ ਹੈ ਸੋਈ ਕੋਈ ਹੈ ਰੇ। ਤੈਸੇ ਜਾਹੇ ਸਮਾਹੀ ਰਹਾਉ, ਐਸਰੀ ਪੁਰਖ ਹੋਏ ਕਹਿ ਕਿਆ ਹੋਏ ਕਰਮ ਕਮਾਹੀ।
नाना रूप सदा है तेरे, तुझ ही माह समाही। इतने जन्म भूल परे से, जा पाया ता भूलै नाही। जा का कारज सोई पुर जाने, जे गुर कै शब्द समाही। तेरा शब्द तू है आपे भरम कहाही। नानक तत तस्यों मिलया, पुनर्प जन्म ना होआही। गौड़ी वैरागण महला तीजा, सब जग काले वस है, वांदा दूजे पाए। हਉ मैं कर्म कमावदे, मन मुख मिले सजाए। मेरे मन गुर चरनी चित लाए। गुरमुख नाम निधान लै, दरगे लय छड़ाए रहाओ। 184 परम दय, मन हठ आवे जाए। गुर का शब्द न चीन्यो, फिर जोनी पाए। गुरमुख आप पछाणिया, हर नाम बसिया मन आए। आंदन भगति रत्या, हर नामै सुख समाए। मन शब्द मरे प्रतीत होए, हो मैं तजे बकार। जन नानक करमी पायन, हर नामा भगत भंडार। गौड़ी बैरागण महला तीजा, पीड़े दिन 4 है, हर हर लिख पाया। शोभावंती नार है, गुरमुख गुण गाया। पेव कड़े गुण संभलै, साहुरे वास पाया। गुरमुख सहज समाणिया, हर हर मन पाया। सुसरे पईए परवसै, कहो कैत विद पाइय। आप निरंजन आलख है, आपे मलाइय रहाओ। आपे ही प्रभ दे मत, हर नाम ध्याइय। बड़ भागी सतगुर मिलै, मुख अमृत पाइय। होमै दवदा बिन सजाए, सहजे सुख समाइय। सभे आपे आप वरतदा, आपे नाय लाइय। मन मुख गर्भ ना पायो, अज्ञान अयाणे। सतगुर सेवा ना करै, फिर पछताणे। गर्भ जोनी वास पाएंदे, गर्भ गल जाने। मेरे करते एवे भावदा, मन मुख परमाणे। मेरे हर प्रभ लेख लिखाया, तुर मासक पूरा। हर हर नाम ध्याया, भेटिया गुर सूरा। मेरा पिता माता हर नाम है, हर वंद पवीरा। हर हर बख्श मलाए प्रभु, जन नानक कीरा। गौड़ी वैरागण महला तीजा, सतगुर ते ज्ञान पाया। हर तत्त विचारा, मत मलीन प्रगट भई। जप नाम मुरारा, सह सख्त मटाइया चूका अंधियारा। तुर खसम जन को लिखिया, तन हर नाम प्यारा। तन कहत विद पाइये संत जनों, जिस दे हों जीवा। हर बिन चसा न जीवती, गुर मेलो हर रस पीवा रहाओ। हों हर गुण गावा नित, हर सुनी हर हर गत कीनी। हर रस गुर ते पाया, मेरा मन तन लीनी। तन तन गुर सतपुरख है, जन भगत हर दीनी। जिस गुर ते हर पाया, सो गुर हम कीनी। गुण दाता हर राय है, हम अवगण आरे। पापी पाथर डूबदे, गुरमत हर तारे। तू गुण दाता नरमला, हम अवगुण आरे। हर शरणागत राख लेहो, मूढ़ मुग्ध निस्तारे। सहज आनंद सदा गुरमति, हर हर मन ध्याया। सज्जन हर प्रभ पाया, कर सुहेला गाया। हर दया धार प्रभ बेनती, हर हर चिताया। जन नानक मंगै धूड़ तन, जिन्ना सतगुर पाया। गौड़ी ग्वारी महला चौथा, चौथा चौप दे। एक ओंकार सतगुर प्रसाद। पंडित सिमर शास्त्र सिमरत पढ़िया, जोगी गोरख गोरख करया। मैं मूर्ख हर हर जप पढ़िया, ना जाना क्या गत राम हमारी। हर भज मन मेरे तर, भव जल तू तारी रहाओ। सन्यासी बभूत लाए दे सवारी, पार त्रै त्याग करी ब्रह्मचारी।
ਮੈਂ ਮੂਰਖ ਹਰ ਆਸ ਤੁਮਾਰੀ, ਖਤਰੀ ਕਰਮ ਘਰੇ ਸੂਰਤਣ ਪਾਵੈ, ਸੂਦ ਵੈਸ ਪਰ ਕਰਤ ਕਮਾਵੈ। ਮੈਂ ਮੂਰਖ ਹਰ ਨਾਮ ਛਡਾਵੈ, ਹਰ ਤੇਰੀ ਸਿਹਟ ਤੂੰ ਆਪ ਰਿਹਾ ਸਮਾਈ। ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਦਲੇ ਹਰ ਟੇਕ ਟਕਾਈ। ਗੌੜੀ ਗੁਆਰੜੀ ਮਹੱਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਰ ਕੀ, ਪੰਜ ਮੈਲ ਸਾਧੂ ਸੰਗਤ ਜਨ ਕੀ। ਤਰ ਭਾਵ ਜਲ ਆਕਥ ਕਥਾ ਸੁਨ ਹਰ ਕੀ, ਗੋਬਿੰਦ ਸਤ ਸੰਗਤ ਮਿਲਾਏ। ਹਰ ਰਸ ਰਸਨਾ ਰਾਮ ਗੁਣ ਗਾਏ ਰਹਾਉ, ਜੋ ਜਨ ਧਿਆਵੇ ਹਰ ਹਰ ਨਾਮਾ। ਤਨ ਦਾਸਨ ਦਾਸ ਕਰੋ ਹਮ ਰਾਮਾ, ਜਨ ਕੀ ਸੇਵਾ ਉਤਮ ਕਾਮਾ। ਜੋ ਹਰ ਕੀ ਹਰ ਕਥਾ ਸੁਨਾਵੈ, ਸੋ ਜਨ ਹਮਰੇ ਮਨ ਚਿਤੇ ਭਾਵੈ। ਜਨ ਪਗ ਰੇਣ ਬੜ ਪਾਗੀ ਪਾਵੈ, ਸੰਤ ਜਨਾਂ ਸਿਉ ਪ੍ਰੀਤ ਬਨ ਆਈ। ਜਨ ਕੋ ਲਿਖਤ ਲਿਖਿਆ ਤੁਰ ਪਾਈ, ਤੇ ਜਨ ਨਾਨਕ ਨਾਮ ਸਮਾਈ। ਗੌੜੀ ਗੁਆਰੜੀ ਮਹੱਲਾ ਚੌਥਾ। ਮਾਤਾ ਪ੍ਰੀਤ ਘਰੇ ਪੁੱਤ ਖਾਈ। ਗੌੜੀ ਬਰਾਗਣ ਮਹੱਲਾ ਚੌਥਾ। ਨਿਤ ਨਿਤ ਦਿਨ ਰਾਤ ਲਾਲਚ ਕਰੇ, ਭਰਮੇ ਪਰਮਾਇਆ। ਬੇਕਾਰ ਫਿਰੇ ਬੇਕਾਰਿਆ, ਸਿਰ ਭਾਰੀ ਉਠਾਇਆ। ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੈ ਕੰਮ ਹਰ ਲਾਇਆ। ਮੇਰੇ ਰਾਮ ਤੋੜ ਬੰਧਨ ਮਾਇਆ, ਘਰ ਕੇ ਕਮ ਲਾਏ। ਨਿਤ ਹਰ ਗੁਣ ਗਾਵੇ, ਹਰ ਨਾਮ ਸਮਾਏ ਰਹਾਉ। ਨਰ ਪ੍ਰਾਣੀ ਚਾਕਰੀ ਕਰੇ, ਨਰਪਤ ਰਾਜੇ ਅਰਥ ਸਭ ਮਾਇਆ। ਕੈ ਬੰਦੇ ਕੈ ਡਾਂ ਲੈ ਕੇ, ਨਰਪਤ ਮਰ ਜਾਇਆ। ਧੰਨ ਧੰਨ ਸੇਵਾ ਸਫਲ ਸਤਿਗੁਰ ਕੀ, ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਨਿਤ ਸੌਦਾ ਸੂਦ ਕੀਚੇ, ਬਹੁ ਭਾਂਤ ਕਰ ਮਾਇਆ। ਕਹਿ ਤਾਈ ਜਾਂ ਲਾਹਾ ਦੇ ਤਾਂ ਸੁਖ ਮਣੇ, ਟੋਟੈ ਮਰ ਜਾਈ। ਜੋ ਗੁਣ ਸਾਂਝੇ ਗੁਰ ਸਿਉ ਕਰੈ, ਨਿਤ ਨਿਤ ਸੁਖ ਪਾਈ। ਜਿਤਨੀ ਭੂਖ ਅੰਨ ਰਸ ਸਾਧ ਹੈ, ਤਿਤਨੀ ਭੂਖ ਫਿਰ ਲਾਗੇ। ਜਿਸ ਹਰ ਆਪ ਕਿਰਪਾ ਕਰੇ, ਸੋ ਵੇਚੇ ਸਿਰ ਗੁਰ ਆਗੈ। ਜਨ ਨਾਨਕ ਹਰ ਰਸ ਤ੍ਰਿਪਤਿਆ, ਫਿਰ ਭੂਖ ਨਾ ਲਾਗੇ। ਗੌੜੀ ਬੈਰਾਗਣ ਮਹੱਲਾ ਚੌਥਾ। ਹਮਰੇ ਮਨ ਚਿਤ ਹਰ ਆਸ ਨਿਤ, ਕਿਉਂ ਦੇਖਾਂ ਹਰ ਦਰਸ ਤੁਮਾਰਾ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਮੇਰੇ ਰਾਮ ਹਮ ਪਾਪੀ ਸਰਨ ਪਰੇ ਹਰ ਦਵਾਰ। ਮਤ ਨਿਰਗੁਣ ਹਮ ਮੈਲੇ, ਕਬਹੂ ਆਪਣੀ ਕਿਰਪਾ ਧਾਰ ਰਹਾਉ। ਹਮਰੇ ਅਵਗੁਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨ ਆਵੈ। ਤੂੰ ਗੁਣਵੰਤਾ ਹਰ ਹਰ ਦਿਆਲ, ਹਰ ਆਪੇ ਬਖਸ਼ ਲੈਹੇ ਹਰ ਪਾਵੇ। ਹਮ ਅਪਰਾਧੀ ਰਾਖੇ ਗੁਰ ਸੰਗਤੀ, ਉਪਦੇਸ਼ ਦਿਓ ਹਰ ਨਾਮ ਛਡਾਵੈ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛੁਡਾਈ। ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਦਪ ਮੇਰਾ ਸਖਾ ਸਹਾਈ। ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ, ਸਾ ਬਿਦ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ। ਗੌੜੀ ਬੈਰਾਗਣ ਮਹੱਲਾ ਚੌਥਾ। ਕੰਚਨ ਨਾਰੀ ਮੈਂ ਜੀਉ ਲੁਭਤ ਹੈ, ਮੋਹ ਮਿੱਠਾ ਮਾਇਆ। ਘਰ ਮੰਦਰ ਘੋੜੇ ਖੁਸ਼ੀ, ਮਨ ਅਨ ਰਸ ਲਾਇਆ। ਹਰ ਪ੍ਰਭ ਚੇਤਨ ਆਵਈ, ਕਿਉਂ ਛੁੱਟਾ ਮੇਰੇ ਹਰ ਆਇਆ। ਮੇਰੇ ਰਾਮ ਇਹ ਨੀਚ ਕਰਮ ਹਰ ਮੇਰੇ,
ਗੁਣ ਦਾਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗਣ ਸਾ ਮੇਰੇ ਰਹਾਉ। ਕਿਸ ਰੂਪ ਨਹੀਂ ਕਿਸ ਜਾਤ ਨਹੀਂ, ਕਿਸ ਢੰਗ ਨ ਮੇਰਾ। ਕਿਆ ਮੂੰਹ ਲੈ ਬੋਲੇ ਗੁਣ ਬਿਹੂਣ, ਨਾਮ ਜਪਿਆ ਨਾ ਤੇਰਾ। ਹਮ ਪਾਪੀ ਸੰਗ ਗੁਰ ਉਬਰੇ, ਪੁੰਨ ਸਤਿਗੁਰ ਕੇਰਾ। ਸਭ ਜੀਓ ਪਿੰਡ ਮੁਖ ਨੱਕ ਦੀਆ, ਵਰਤਨ ਕੋ ਪਾਣੀ ਅਨ ਖਾਣਾ। ਕੱਪੜ ਪਹਿਨਣ ਦੀਆ, ਰਸ ਅੰਨ ਪੁਗਾਣੀ। ਜਨ ਦੀਏ ਸੋ ਚਿੱਤ ਨ ਆਵਈ, ਪਸ਼ੂ ਹਉ ਕਰ ਜਾਣੀ। ਸਭ ਕੀਤਾ ਤੇਰਾ ਵਰਤਦਾ, ਤੂੰ ਅੰਤਰ ਜਾਮੀ। ਹਮ ਜੰਤ ਵਿਚਾਰੇ ਕਿਆ ਕਰਹਿ, ਸਭ ਖੇਲ ਤੁਮ ਸੁਆਮੀ। ਜਨ ਨਾਨਕ ਹਾਟ ਵਿਹਾਜਿਆ, ਹਰ ਗੁਲਮ ਗੁਲਾਮੀ। ਗੌੜੀ ਬੈਰਾਗਣ ਮਹੱਲਾ ਚੌਥਾ। ਜਿਉ ਜਨਨੀ ਸੁਤ ਜਨ ਪਾਲਤੀ, ਰਾਖੇ ਨਦਰ ਮਯਾਰ। ਅੰਤਰ ਬਾਹਰ ਮੁਖ ਦੇ ਗਰਾਸ, ਖਿਨ ਖਿਨ ਪੋਚਾਰ। ਤਿਉ ਸਤਿਗੁਰ ਗੁਰ ਸਿਖ ਰਾਖਦਾ, ਹਰ ਪ੍ਰੀਤ ਪਿਆਰ। ਮੇਰੇ RAM ਹਮ ਬਾਰਕ ਹਰ ਪ੍ਰਭ ਕਹਿ ਇਆਣੇ। ਧੰਨ ਧੰਨ ਗੁਰੂ ਗੁਰ ਸਤਿਗੁਰ ਪਾਂਦਾ, ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ ਰਹਾਉ। ਜੈਸੀ ਜੈਸੀ ਗਗਨ ਫਰੰਤੀ ਉਡਤੀ, ਕੱਪੜੇ ਬਾਗੇ ਵਾਲੀ। ਉਹ ਰਾਖੇ ਚੀਤ ਪਿੱਛੇ ਵਿੱਚ ਵਚਰੇ, ਨਿਤ ਹਿਰਦੇ ਸਾਰ ਸੁਮਾਲੀ। ਤਿਉ ਸਤਿਗੁਰ ਸਿੱਖ ਪ੍ਰੀਤ, ਹਰ ਹਰ ਕੀ ਗੁਰ ਸਿੱਖ ਰਖੇ ਜੀ ਨਾਲੀ। ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੇ ਰਸਨਾ ਮਾਸ ਰਤ ਕੇਰੀ। ਕੋਈ ਜਾਣੂ ਮਾਸ ਕਾਤੀ ਕੇ ਕਿਸ ਹੱਥ ਹੈ, ਸਭ ਵਸ ਗਤ ਹੈ ਹਰ ਕੇਰੀ। ਤਿਉ ਸੰਤ ਜਨਾ ਕੀ ਨਰ ਨਿੰਦਾ ਕਰਹਿ, ਹਰ ਰਾਖੇ ਪੈਜ ਜਨ ਕੇਰੀ। ਭਾਈ ਮਤ ਕੋਈ ਜਾਣੂ, ਕਿਸੀ ਕੇ ਕਿਸ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰ ਤਸਾਬ, ਸਭ ਹਰ ਕੇ ਵਸ ਹੈ। ਕੋਈ ਲਾਗ ਨ ਸਕੇ ਬਿਨ ਹਰ ਕਾ ਲਾਇਆ। ਐਸਾ ਹਰ ਨਾਮ ਮਨ ਚਿਤ ਨਿਤ ਧਿਆਵੋ, ਜਨ ਨਾਨਕ ਜੋ ਅੰਤੇ ਅਵਸਰ ਲੈ ਛੁਡਾਇਆ। ਗੌੜੀ ਬੈਰਾਗਣ ਮਹੱਲਾ ਚੌਥਾ। ਜਿਸ ਮਿਲਿਆ ਮਨ ਹੋਇ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਦਾ ਬਿਨ ਸਜਾਏ, ਹਰ ਪਰਮ ਪਦ ਲਹੀਏ। ਮੇਰਾ ਸਤਿਗੁਰ ਪਿਆਰਾ ਕਿਤ ਬਿਦ ਮਿਲੈ, ਹਉ ਖਿਨ ਖਿਨ ਕਰੀ ਨਮਸਕਾਰ। ਮੇਰਾ ਗੁਰ ਪੂਰਾ ਕਿਉ ਮਿਲੈ ਰਹਾਉ, ਕਰ ਕਿਰਪਾ ਹਰ ਮਿਲਿਆ। ਮੇਰਾ ਸਤਿਗੁਰ ਪੂਰਾ, ਇਸ ਪੁਨੀ ਜਨ ਕੇਰੀਆਂ ਲੈ ਸਤਿਗੁਰ ਧੂੜਾ। ਹਰ ਭਗਤ ਦ੍ਰਿੜਾਵੇ, ਹਰ ਭਗਤ ਸੁਣੇ, ਤੇ ਸਤਿਗੁਰ ਮਿਲੀਐ। ਟੋਟਾ ਮੂਲ ਨ ਆਵੀ, ਹਰ ਲਾਭ ਨਿਤ ਦ੍ਰਿੜੀਐ। ਜਿਸ ਕੋਰ ਦੇ ਵਗਾਸੈ, ਪਉ ਦੂਜਾ ਨਾਹੀ। ਨਾਨਕ ਤਿਸ ਗੁਰ ਮੇਲ ਉਧਰੇ, ਹਰ ਗੁਣ ਗਾਵਾਹੀ। ਮਹੱਲਾ ਚੌਥਾ। ਗੌੜੀ ਪੂਰਬੀ। ਹਰ ਦਇਆਲ ਦਇਆ ਪ੍ਰਭ ਕੀਨੀ, ਮੇਰੇ ਮਨ ਤਨ ਮੁਖ ਹਰ ਬੋਲੀ। ਗੁਰਮੁਖ ਰੰਗ ਪਇਤ ਗੂੜਾ, ਹਰ ਰੰਗ ਭੀਨੀ ਮੇਰੀ ਚੋਲੀ। ਆਪਣੇ ਹਰ ਪ੍ਰਭ ਕੀ ਹੋ ਗੋਲੀ, ਜਬ ਹਮ ਹਰ ਸੇਤੀ ਮਨ ਮਾਨਿਆ। ਕਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ ਕਰੋ ਕਰੋ ਬਵੇਕ ਸੰਤ ਜਨ ਪਾਈ, ਖੋਜ ਹਿਰਦੇ ਦੇਖ ਟੰਡੋਲੀ। ਹਰ ਹਰ ਰੂਪ ਸਭ ਜੋਤ ਸਬਾਈ, ਹਰ ਨਿਕਟ ਵਸੈ ਹਰ ਕੋਲੀ। ਹਰ ਹਰ ਨਿਕਟ ਵਸੇ ਸਭ ਜਗ ਕੈ, ਅਪਰੰਪਰ ਪੁਰਖ ਅਤੁਲੀ। ਹਰ ਹਰ ਪ੍ਰਗਟ ਕੀਓ ਗੁਰ ਪੂਰੇ, ਸਿਰ ਵੇਚਿਓ ਗੁਰ ਪੈ ਮੋਲੀ। ਹਰ ਜੀ ਅੰਤਰ ਬਾਹਰ ਤੁਮ ਸਰਨਾਗਤ, ਤੁਮ ਅਵਡ ਪੁਰਖ ਵਡੋਲੀ। ਜਨ ਨਾਨਕ ਅਨਦਿਨ ਹਰ ਦੁਖ ਗਾਵੇ। ਮਹੱਲਾ ਚੌਥਾ। ਜਗ ਜੀਵਨ ਬ੍ਰਹਮ ਸੁਆਮੀ, ਜਗਦੀਸ਼ਰ ਪ੍ਰਖ ਬਦਾਤੇ। ਜਿਸ ਮਾਰਗ ਤੋਂ ਪ੍ਰੇਮ ਸੁਆਮੀ, ਇਹ ਮਾਰਗ ਹਮ ਜਾਤੇ।
राम मेरा मन हस्य तीरथ संत संगत मिल राम रस पाया। हर रामे नाम सुमते रहो। हर नाम हर हर जग अवगत। हर नाम रस सत जिनके पाप दुख सब से गुणमत राम रस खाते। जिनको लिखत लिखे तुर मस्तक ते गुरसन तो सर नाते। धर्मत मैल गई सब तिनकी जो राम नाम रंग राते। राम तुम आपे आप ठाक तुझे अवर न दाते। जा नानक नए नाम लह जी जिवे हज पिए हर कृपा ते। घोड़ी पूर्वी महला चौथा करो कृपा जग जीवन दाते। मेरा मन हास्य तीराते सतगुर बचन दियो सत निर्मल। जप हर हर नाम मन साचे। राम मेरा मन सन बेद लियो हर साचे। ये काल के मुँह जगत सब ग्रसिया सतगुर के बचन हर हम बारे। रहाओ जिनको प्रीत नहीं हस्यति दे सागत मूढ़ नर गाते। जिनको जन्म मरण नत पारी विश्विष्टा मर मर पाते। तुम दयाल सन प्रभ तालक मोको दीजे नाम हरे हर जाचे। हर के नाम दा सम कीजे मन नित कर कर नाचे। आपे सावड प्रभ स्वामी अमर जारे हथां च। मेरा मत जियो रा सब तेरी जाना नानक के सा प्रभ साचे। घोड़ी पूर्वी महला चौथा तुम दया सर्व दुख भंजन। एक बिनो सुनो दे काने जिसे तुम जाने स्वामी सो सतगुर मेल मेरा प्राणे। राम हम सतगुर पार ब्रह्म कर माने। हम ओढ़ मोह दोस्त मत होते गुरु सतगुर के बचन हर हम जाने। राहो जितने रास अनरस हम देखे सत्य तने फीक पखाने। हर का नाम अमृत रस चाख्या मैं सतगुर मीठ रस गाने। जिनको गुरु सतगुर ने पेटिया ते साखत मोड़ दीवाने। जिनके कर्म ही तुर पाए देख दीपक मोहे पहचाने। जिनको तो तुम दया कर मेलो ते हर हम सेव लगाने। जा नानक हर जप प्रगटे मत गुर मत नाम समाने। घोड़ी पूर्वी महला चौथा मेरे मन सो प्रभु सदा नाल है। स्वामी कहो किथे हर पो नसिए हर आपे बख्श ले प्रभ साचा। हर आप जड़ाए छुटिए मेरे मन जप हर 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 मन जपिए। सतगुर की सरनाई भजबो मेरा मना गुरु सतगुर पीछे छुटिए। रहाओ मेरे मन सेवो सो प्रभ सर्व सुख दाता। जित सेविए निज घर बसिए गुरमुख जाए तो घर अपना कर चंदन हर रस कसिए। मेरा मन हर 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 जसो तुम लाहा हर मन हसिए। हर हर राम दया कर देवे ता कम हर रस चखिए। मेरे मन नाम बिना जो दूजे लागे ते साकत नर जम कुटिए। से साकत जो चोर जना नाम सारिया मत निके निकट ना पिटिए। मेरा मन सेवो लख निरंजन नारा जित सेवी लेखा छुटिए। या नानक हर प्रभ पूरे किए इन मासा तोड़ न कटिए। घोड़ी पूर्वी महला चौथा हमरे प्राण वसखत प्रभ तुमरे। मेरा जीव पिंड सब तेरी दया कर हम दर्द दुखाओ। मेरे मन ता लोच कनेरी राम मेरे मन ता लोच मिलन हर केरी। गुर कृपा कृपा किंचत गुर की निहार मिले आए प्रभ मेरी। रहो जो हमारे मन चित्त है स्वामी साबे तुम हर जानो मेरी। अंदर नाम जपी सुख पाई द जीवा सर तेरी। वो सतगुर दाते पंथ बताया हम मिल आए प्रभ मेरी। आंदन आंदन प्या बड़ पागी सब आप जी जन केरी। जगन्नाथ जगदीश्वर करते सब वास्कृत है हर केरी। या नानक शरणागत आए हर राखो पैज जन केरी। घोड़ी पूर्वी महला चौथा यह मनवा के नाटके बोरंगी। दैद सो दिल चल चल हाचे हाचे गुर पूरा पाया बट पागी। हम दे दिया मन ठाडे राम हम सतगुरु लाले कांडे। रहो हमरे मस्तक दाग दुगाना हम कर जगरु भो साडे। पर बकारपन भो किया भो दूत तार पराडे। जिनको प्रीत दे हर नाही
तिन कूरे गाढ़न गाढ़े। जो पानी कागत बिन जात है तो मन में गर्भ गलाडे। हाँ जाने है कुछ जाने आगे जो राखे त्यों ठाडे। हाँ फूल चो गुर कृपा तारो जा नानक उतरे काढ़े। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੋਤ ਪੁੰਨ ਵੱਡਾ ਹੈ। ਰਹਾਉ ਸਾਖਤ ਹਰ ਸਾਧਨ ਜਾਣਿਆ, ਤਨ ਅੰਤਰ ਹਉਮੈ ਕੰਡਾ ਹੈ। ਯੂੰ ਯੂੰ ਚੱਲੇ ਚੁਬੇ ਦੁਖ ਪਾਵੈ, ਜਮਕਾਲ ਸਹਿ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨ ਮਨ ਪਵਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ, ਬੋ ਸੋ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕਾ, ਹਰ ਨਾਮੇ ਹੀ ਸੁਖ ਮੰਡਾ ਹੈ। घोड़ी पूर्वी महला चौथा, इस गढ़ में हर राम राय है। किस साधन पावे तीठा, हर दीन दयाल अनुग्रह किया। हर गुर शब्दी चाखड़ी ठा, राम हार कीर्तन गुर लेव मीठा। रहाउ अर्घ में गोचर पार ब्रह्म है, मेल सतगुर लाग बसीठा। जैन गुर बचन सुखाने हीरे, तिन आगे आन प्रीठा। मन मुख हीरा तो कठोर है, तन अंतर कार करीठा। बिसिर को बहुत दूध पियाई है, वैखनिक से फूल फलीठा। हर प्रभयान मिलावो गुर साधु, कस गरड शब्द मुख लीठा। जन नानक गुर के लाले गोले, लग संगत करुआ मीठा। गौड़ी पूर्वी महला चौथा, हर हर तसरी राम बेचिया। पूरे गुर कै आगे, सतगुर दाते नाम दड़ाया। मुख मस्तक भाग सुभागे, राम गुरमता हर लिव लागे। रहाओ घट घट रमैया, रमत राम राय। गुर शब्द गुरु लिव लागे। ओम मन तन देवों काट गुरु को, मेरा परम भव गुर बचनी भागे। अंधियारे दीप कयान जलाए, गुर ज्ञान गुरु लब लागै। अज्ञान अंधेरा बिनस बनास्यो, कार बास नहीं मन जागे। सागत बदमाया तारी, तिन जम जोहन लागा। उन सतगुर आगे शीस न बेचिया। वो आवे जाहे अभागै, हमरा बिनो सुनो प्रभ ठाकर। हम शरण प्रभु वर मांगे, जन नानक की लाज पात गुरु है। सर्व बेचो सतगुर आगे। गौड़ी पूर्वी महला चौथा, हम अहंकारी अहंकार अज्ञान माता। गुर मिलिया आप गवाया, हम मैं रोग गया सुख पाया। तान तान गुरु हर राया, राम गुर के बचन हर पाया। रहाओ मेरे हीरे प्रीत राम राय की, गुरु मार्ग पंथ बताया। मेरा जियो पिंड सब सतगुर आगा, जिन बिछड़िया हर गल लाया। मेरे अंतर प्रीत लगी देखन को, गुर हृदय नाल दिखाया। सहज नंद भया मन मोरा, गुर आगे आ बेचाया। हम अपराध पाप बहु कीने, कर दुष्टि चोर चुराया। अब नानक शरणागत आए, हर राखो राज हर पाया। गौड़ी पूर्वी महला चौथा, गुरमत बाजै शब्द अनाहत। गुरमत मनुआ गावै, बड़ भागी गुर दर्शन पाया। तान तान गुरु लेव लावै, गुरमुख हार लेव लावै। रहाउ हमरा ठाकर सतगुर पूरा, मन गुर की कार कमावै। हम मल मल धोवै पाप गुरु के, जो हार हार कथा सुनावै। हृदय गुरमत राम रसायन, देवा हर गुण गावै। मन रस का हर रस गाने, फिर बोहर नाम भूख लगावै। कोई करे पाप अनेक बहु तेरे, बिन कृपा नाम न पावै। जन नानक को हर कृपा तारी, मत गुरमत नाम दिरड़ावै। राग गौड़ी माज महला चौथा, गुरमुख जिंदू जप नाम करमा। मत माता मत जियो नाम मुख रामा। संतोख पिता कार गुर पुरख जन्मा, बड़ भागी मिल रामा। गुर जोगी पुरख मिलिया, रंग माणी जियो।
ਗੁਰ ਹਾਰ ਰੰਗ ਰਤੜਾ ਸਦਾ ਨਿਰਵਾਣੀ ਜੀਓ। ਬੜਭਾਗੀ ਮਿਲ ਸੁਗੜ ਸੁਜਾਣੀ ਜੀਓ। ਮੇਰਾ ਮਨ ਤਨ ਹਾਰ ਰੰਗ ਭਿੰਨਾ ਆਵੋ। ਸੰਤ ਮਿਲੋ ਨਾਮ ਜਪਾਹਾ ਵਿੱਚ ਸੰਗਤ ਨਾਮ ਸਦਾ ਲੈ ਲਾਹਾ ਜੀਓ। ਕਾਰ ਸੇਵਾ ਸੰਤਾ ਅੰਮ੍ਰਿਤ ਮੁਖ ਪਾਹਾ ਜੀਓ। ਮਿਰਪੂਰ ਲਿਖੜੇ ਧੁਰ ਕਰਮਾ ਸਾਵਣ ਬਾਰਸ ਅੰਮ੍ਰਿਤ ਜਗ ਛਾਇਆ ਜੀਓ। ਮਨ ਮੋਰ ਕੋ ਕਿਹੜਾ ਸ਼ਬਦ ਮੁਖ ਪਾਇਆ। ਹਰ ਅੰਮ੍ਰਿਤ ਬੁੱਠੜਾ ਮਿਲਿਆ ਹਰ ਆਇਆ ਜੀਓ। ਜਨ ਨਾਨਕ ਪ੍ਰੇਮ ਰਤਨਾ ਗੌੜੀ ਮਾਜ ਮਹੱਲਾ ਚੌਥਾ। ਆਓ ਸਖੀ ਗੁਣ ਕਾਮਨ ਕੀਹਾ ਜੀਓ। ਮਿਲ ਸੰਤ ਜਨਾ ਰੰਗ ਮਾਣੇ ਰਲੀਆਂ ਜੀਓ। ਗੁਰ ਦੀਪਕ ਗਿਆਨ ਸਦਾ ਮਨ ਬਲੀਆ ਜੀਓ। ਹਰ ਤੁਠੈ ਢੁੱਲ ਢੁੱਲ ਮਿਲਿਆ ਜੀਓ। ਮੇਰੇ ਮਨ ਤਨ ਪ੍ਰੇਮ ਲਗਾ ਹਰ ਢੋਲੇ ਜੀਓ। ਮੈਂ ਮੇਲੇ ਮਿਤਰਾ ਸਤਿਗੁਰ ਬੇਚੋਲੇ ਜੀਓ। ਮਨ ਦੇਵਾ ਸੰਤਾ ਮੇਰਾ ਪ੍ਰਭ ਮੇਲੇ ਜੀਓ। ਹਰ ਬੇਟੜਿਓ ਸਦਾ ਕੋਲੇ ਜੀਓ। ਵਸ ਮੇਰੇ ਪਿਆਰਿਆ ਵਸ ਮੇਰੇ ਗੋਬਿੰਦਾ। ਹਰ ਕਰ ਕਿਰਪਾ ਮਨ ਵਸ ਜੀਓ। ਮਨ ਚਿਦੜਾ ਫਲ ਪਾਇਆ ਮੇਰੇ ਗੋਬਿੰਦਾ। ਗੁਰ ਪੂਰਾ ਭੇਖ ਬਖਸ਼ ਜੀਓ। ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਬਿੰਦਾ। ਮਨ ਆਨੰਦ ਆਨੰਦ ਰਹਾਸ ਜੀਓ। ਹਰ ਪਾਇੜਾ ਵਡਭਾਗੀ ਮੇਰੇ ਗੋਬਿੰਦਾ। ਨਿਤ ਲੈ ਲਾਹਾ ਮਨ ਹਸ ਜੀਓ। ਹਰਿ ਆਪ ਉਪਾਇ ਹਰਿ ਆਪੇ ਵੇਖੈ। ਹਰਿ ਆਪੇ ਕਾਰੇ ਲਾਇਆ ਜੀਓ। ਇਕ ਖਾਵੈ ਬਖਸ਼ ਤੋਟ ਨ ਆਵੈ। ਇਕ ਨਾ ਫੱਕਾ ਪਾਇਆ ਜੀਓ। ਇਕ ਰਾਜੇ ਤਖਤ ਬਹਿ ਨਿਤ ਸੁਖੀਏ। ਇਕ ਨਾ ਭਿਖ ਮੰਗਾਇਆ ਜੀਓ। ਸਭ ਕੋ ਸ਼ਬਦ ਵਰਤਦਾ ਮੇਰੇ ਗੋਬਿੰਦਾ। ਜਨ ਨਾਨਕ ਨਾਮ ਤੇ ਆਇਆ ਜੀਓ। ਗੌੜੀ ਮਾਜ ਮਹੱਲਾ ਚੌਥਾ। ਮਨ ਮਾਹੀ ਮੇਰੇ ਗੋਬਿੰਦਾ। ਹਰ ਰੰਗ ਰਤਾ ਮਨ ਮਾਹੀ ਜੀਓ। ਹਰ ਰੰਗ ਨਾਲ ਨਾ ਲਗਿਆ ਮੇਰੇ ਗੋਬਿੰਦਾ। ਗੁਰ ਪੂਰਾ ਲਖ ਲਖਾਹੀ ਜੀਓ। ਹਰ ਹਰ ਨਾਮ ਪਰਗਾਸਿਆ ਮੇਰੇ ਗੋਬਿੰਦਾ। ਸਭ ਦਾਲ ਦੋ ਦੁਖ ਲੈ ਜਾਹੀ ਜੀਓ। ਹਰ ਪਦ ਉਤਮ ਪਾਇਆ ਮੇਰੇ ਗੋਬਿੰਦਾ। ਵਡਭਾਗੀ ਨਾਮ ਸਮਾਹੀ ਜੀਓ। ਨੈਣੀ ਮੇਰੇ ਪਿਆਰਿਆ ਨੈਣੀ ਮੇਰੇ ਗੋਬਿੰਦਾ। ਕਿਨੇ ਹਰ ਪ੍ਰਭ ਡਿਠੜਾ ਨੈਣੀ ਜੀਓ। ਮੇਰਾ ਮਨ ਤਨ ਬਹੁਤ ਬੈਰਾਗਿਆ ਮੇਰੇ ਗੋਬਿੰਦਾ। ਹਰ ਬਾਝੋਂ ਤਨ ਕੁਮ ਲੈਣੀ ਜੀਓ। ਸੰਤ ਜਨਾ ਮਿਲ ਪਾਇਆ ਮੇਰੇ ਗੋਬਿੰਦਾ। ਮੇਰਾ ਹਰ ਪ੍ਰਭ ਸੱਜਣ ਧਣੀ ਜੀਓ। ਹਰਿ ਆਏ ਮਿਲਿਆ ਜਗ ਜੀਵਨ ਮੇਰੇ ਗੋਬਿੰਦਾ। ਮੈਂ ਸੁਖ ਬਿਹਾਣੀ ਰਹਿਣੀ ਜੀਓ। ਮੈਂ ਮਿਲੋ ਸੰਤ ਮੇਰਾ ਹਾਰ ਪ੍ਰਭ ਸੱਜਣ। ਮੈਂ ਮਨ ਤਨ ਭੁਖ ਲਗਾਈ ਆ ਜੀਓ। ਹੂੰ ਰਹਿ ਨਾ ਸਕਾਂ ਬਿਨ ਦੇਖੇ ਮੇਰੇ ਪ੍ਰੀਤਮਾ। ਮੈਂ ਅੰਤਰ ਬਿਰੋਂ ਹਰ ਲਾਈਆ ਜੀਓ। ਹਰ ਰਾਇਆ ਮੇਰਾ ਸੱਜਣ ਪਿਆਰਾ। ਗੁਰ ਮੇਲੇ ਮੇਰਾ ਮਨ ਜੀਵਾਇਆ ਜੀਓ। ਮੇਰੇ ਮਨ ਤਨ ਆਸਾਂ ਪੂਰੀਆਂ ਮੇਰੇ ਗੋਬਿੰਦਾ। ਹਰ ਮਿਲਿਆ ਮਨ ਵਧਾਈਆ ਜੀਓ। ਵਾਰੀ ਮੇਰੇ ਗੋਬਿੰਦਾ ਵਾਰੀ ਮੇਰੇ ਪਿਆਰਿਆ। ਉਹ ਤੁਧ ਵਿਟੜਿਓ ਸਦ ਵਾਰੀ ਜੀਓ। ਮੇਰੇ ਮਨ ਤਨ ਪ੍ਰੇਮ ਪਰਮ ਕਾ ਮੇਰੇ ਗੋਬਿੰਦਾ। ਹਰ ਪੂੰਜੀ ਰਾਖ ਮਾਰੀ ਜੀਓ। ਸਤ ਗੌਰਵ ਬਿਸ਼ਟ ਮੇਲ ਮੇਰੇ ਗੋਬਿੰਦਾ। ਹਰ ਮੇਲੇ ਕਰ ਰਹਿ ਵਾਰੀ ਜੀਓ। ਹਰ ਨਾਮ ਦਇਆ ਕਰ ਮਾਇਆ ਮੇਰੇ ਗੋਬਿੰਦਾ। ਜਨ ਨਾਨਕ ਸ਼ਰਨ ਤੁਮਾਰੀ ਜੀਓ। ਗੌੜੀ ਮਾਜ ਮਹੱਲਾ ਚੌਥਾ। ਚੋਜੀ ਮੇਰੇ ਗੋਬਿੰਦਾ ਚੋਜੀ ਮੇਰੇ ਪਿਆਰਿਆ। ਹਾਰ ਪਰ ਮੇਰਾ ਚੋਜੀ ਜੀਓ। ਹਰਿ ਆਪੇ ਕਾਨਿਓ ਪਾਇੰਦਾ ਮੇਰੇ ਗੋਬਿੰਦਾ। ਹਰਿ ਆਪੇ ਗੋਪੀ ਖੋਜੀ ਜੀਓ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਬਿੰਦਾ। ਆਪੇ ਰਸੀਆ ਭੋਗੀ ਜੀਓ। ਹਰ ਸੁਜਾਨਾ ਭੋਲੇ ਮੇਰੇ ਗੋਬਿੰਦਾ। ਆਪੇ ਸਤਿਗੁਰ ਜੋਗੀ ਜੀਓ। ਆਪੇ ਜਾਤ ਪਾਇੰਦਾ ਮੇਰੇ ਗੋਬਿੰਦਾ।
ਹਰ ਆਪ ਖੇਲੇ ਬਹੁ ਰੰਗੀ ਜਿਓ ਇਕ ਨਾ ਭੋਗ ਭੁਗਾਏਂਦਾ ਮੇਰੇ ਗੋਬਿੰਦਾ ਇਕ ਨਗਨ ਫਿਰੈ ਨੰਗ ਨੰਗੀ ਜਿਓ ਆਪੇ ਜਾਤ ਪਾਏਂਦਾ ਮੇਰੇ ਗੋਬਿੰਦਾ ਹਰ ਦਾਨ ਦੇਵੈ ਸਭ ਮੰਗੀ ਜਿਓ ਭਗਤਾਂ ਨਾਲ ਗੌੜੀ ਗਵਾਰੇਰੀ ਮਹੱਲਾ ਪੰਜਵਾ। ਕਈ ਜਨਮ ਭਏ ਕੀਟ ਪਤੰਗਾ ਕਈ ਜਨਮ ਗਜਮੀਨ ਕੁਰੰਗਾ ਕਈ ਜਨਮ ਪੰਖੀ ਸਰਪ ਹੋਇਓ ਕਈ ਜਨਮ ਹੈਵਰ ਬਿਰਖ ਜੋਇਓ ਕਈ ਮਿਲ ਜਗਦੀਸ਼ ਮਿਲਨ ਕੀ ਵਰਿਆ ਚਰੰਕਾਲੇ ਦੇ ਸੰਜਰੀਆ ਰਹਾਓ ਕਈ ਜਨਮ ਸੈਲ ਗਿਰ ਕਰਿਆ ਕਈ ਜਨਮ ਗਰਭ ਹਿਰ ਖਰਿਆ ਕਈ ਜਨਮ ਸਾਖ ਕਰ ਉਪਾਇਆ ਲੱਖ 84 ਜੋਨ ਪਰਮਾਇਆ ਸਾਧ ਸੰਗ ਭਇਓ ਜਨਮ ਪ੍ਰਾਪਤ ਕਰ ਸੇਵਾ ਭਜ ਹਰ ਹਰ ਗੁਰਮਤਿ ਤਿਆਗ ਮਾਨ ਝੂਠ ਬਿਮਾਨ ਜੀਵਤ ਮਰੇ ਦਰਗਹਿ ਪਰਵਾਨ ਜੋ ਕਿਛ ਹੋਵਾ ਸੋ ਤੁਝ ਤੇ ਹੋਗ ਅਵਰ ਨਾ ਦੂਜਾ ਕਰਣੈ ਜੋਗ ਤਾਂ ਮਿਲੀਏ ਜਾਂ ਲਹਿ ਮਲਾਏ ਕੋ ਨਾਨਕ ਹਰ ਹਰ ਗੁਣ ਗਾਏ ਗੌੜੀ ਗਵਾਰੇਰੀ ਮਹੱਲਾ ਪੰਜਵਾ। ਕਰਮ ਭੂਮ ਮਹਿ ਬਹੁ ਨਾਮ ਪੂਰਨ ਹੋਏ ਤੁਮਾਰਾ ਕਾਮ ਫਲ ਪਾਵੈ ਮਿਟੈ ਜਮ ਤਰਾਸ ਨਿਤ ਗਾਵੈ ਹਰ ਹਰ ਗੁਣ ਜਾਸ ਹਰ ਹਰ ਨਾਮ ਅੰਤਰ ਉਰਤਾਰ ਸੀਗਰ ਕਾਰਜ ਲਿਓ ਸਵਾਰ ਰਹਾਓ ਆਪਣੇ ਪ੍ਰਭ ਸਿਓ ਹੋ ਸਾਵਧਾਨ ਤਾਂ ਤੂੰ ਦਰਗਾਹ ਪਾਵੈ ਮਾਨ ਉਕਤ ਸਿਆਣਪ ਸਗਲੀ ਤਿਆਗ ਸੰਤ ਜਨਾ ਕੀ ਚਰਣੀ ਲਾਗ ਸਰਬ ਜੀ ਹੈ ਜਾ ਕੇ ਹਾਥ ਕਦੇ ਨ ਵਿਛੜਿਆ ਸਭ ਕੈ ਸਾਥ ਉਪਾਵ ਛੋੜ ਗੋ ਕਿਸ ਕੀ ਓਟ ਨਿਮਖ ਮਾਇ ਹੋਏ ਤੇਰੀ ਛੋਟ ਸਦਾ ਨਿਕਟ ਕਰ ਤਿਸ ਨੂੰ ਜਾਣ ਪ੍ਰਭ ਕੀ ਆਗਿਆ ਸਤ ਕਰਮਾਨ ਗੁਰ ਕੇ ਬਚਨ ਮਿਟਾਵੋ ਆਪ ਹਰ ਹਰ ਨਾਮ ਨਾਨਕ ਜਪ ਜਾਪ ਗੌੜੀ ਗਵਾਰੇਰੀ ਮਹੱਲਾ ਪੰਜਵਾ। ਗੁਰ ਕਾ ਬਚਨ ਸਦਾ ਅਵਿਨਾਸੀ ਗੁਰ ਕੈ ਬਚਨ ਕਟੀ ਜਮ ਫਾਸੀ ਗੁਰ ਕਾ ਬਚਨ ਜੀ ਕੈ ਸੰਗ ਗੁਰ ਕੈ ਬਚਨ ਰਚਿਆ ਰਾਮ ਕੈ ਰੰਗ ਜੋ ਗੁਰ ਦੀਆ ਸੋ ਮਨ ਕੈ ਕਾਮ ਸੰਤ ਕਾ ਕੀਆ ਸਤ ਕਰਮਾਨ ਰਹਾਓ ਗੁਰ ਕਾ ਬਚਨ ਅਟਲ ਅਛੇਦ ਗੁਰ ਕਾ ਬਚਨ ਕਟੇ ਪ੍ਰਮ ਭੇਦ ਗੁਰ ਕਾ ਬਚਨ ਕਹਤੋ ਨਾ ਜਾਏ ਗੁਰ ਕਾ ਬਚਨ ਹਰ ਕੇ ਗੁਣ ਗਾਏ ਗੁਰ ਕਾ ਬਚਨ ਜੀ ਕੈ ਸਾਥ ਗੁਰ ਕਾ ਬਚਨ ਅਨਾਥ ਕੋ ਨਾਥ ਗੁਰ ਕਾ ਬਚਨ ਨਰਕ ਨਾ ਪਾਵੈ ਗੁਰ ਕਾ ਬਚਨ ਰਸਨਾ ਅੰਮ੍ਰਿਤ ਰਵੈ ਗੁਰ ਕਾ ਬਚਨ ਪ੍ਰਗਟ ਸੰਸਾਰ ਗੁਰ ਕਾ ਬਚਨ ਨ ਆਵੈ ਹਾਰ ਜਿਸ ਜਨ ਹੋਵੈ ਆਪ ਕਿਰਪਾਲ ਨਾਨਕ ਸਤਿਗੁਰ ਸਦਾ ਦਇਆਲ ਗੌੜੀ ਗਵਾਰੇਰੀ ਮਹੱਲਾ ਪੰਜਵਾ। ਜਿਨ ਕੀਤਾ ਮਾਟੀ ਤੇ ਰਤਨ ਗਰਭ ਮੈਂ ਰਾਖਿਆ ਜਿਨ ਕਰ ਜਤਨ ਜਿਨ ਦੀਨੀ ਸੋਭਾ ਵਡਿਆਈ ਤਿਸ ਪ੍ਰਭ ਆਠ ਪਹਿਰ ਧਿਆਈ ਰਮਈਆ ਰੇਨ ਸਾਧ ਜਨ ਪਾਵੋ ਗੁਰ ਮਿਲੇ ਆਪਣਾ ਖਸਮ ਧਿਆਵੋ ਰਹਾਓ ਜਿਨ ਕੀਤਾ ਮੂੜ ਤੇ ਭਗਤਾ ਜਿਨ ਕੀਤਾ ਬੇਸੁਰ ਤੇ ਸੁਰਤਾ ਜਿਸ ਪਰ ਸੌਦ ਨਵੈ ਨਿਤ ਪਾਈ ਸੋ ਪ੍ਰਭ ਮਨ ਤੇ ਬਿਸਰਤ ਨਾਹੀ ਜਿਨ ਦੀਆ ਨੇ ਥਾਵੈ ਕੋ ਥਾਨ ਜਿਨ ਦੀਆ ਨੇ ਮਾਣੇ ਕੋ ਮਾਨ ਜਿਨ ਕੀਨੀ ਸਪੂਰਨ ਆਸਾ ਸਿਮਰੋ ਦਿਨ ਰਹਿਣ ਸਾਸ ਗਿਰਾਸਾ ਜਿਸ ਪ੍ਰਸਾਦ ਮਾਇਆ ਸਿਲ ਕਾਟੀ ਗੁਰ ਪ੍ਰਸਾਦ ਅੰਮ੍ਰਿਤ ਬਿਖ ਕਾਟੀ ਕਉ ਨਾਨਕ ਇਸ ਤੇ ਕਿਛ ਨਾਹੀ ਰਾਖਣ ਹਾਰੇ ਕੋ ਸਾਲਾਹੀ ਗੌੜੀ ਗਵਾਰੇਰੀ ਮਹੱਲਾ ਪੰਜਵਾ। ਤਿਸ ਕੀ ਸਰਣ ਨਾਹੀ ਭਉ ਸੋਗ ਉਸ ਤੇ ਬਾਹਰ ਕਛੁ ਨਾ ਹੋਗ ਤਜੀ ਸਿਆਣਪ ਬਲ ਬੁੱਧ ਬਿਕਾਰ ਦਾਸ ਆਪਣੇ ਕੀ ਰਾਖਣ ਹਾਰ ਜਪ ਮਨ ਮੇਰੇ ਰਾਮ ਰਾਮ ਰੰਗ ਕਰ ਬਾਹਰ ਤੇਰੇ ਸਦ ਸੰਗ ਰਹਾਓ ਤਿਸ ਕੀ ਓਟ ਮਨੈ ਮਹਿਰਾਖ ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ ਅਵਰ ਜਤਨ ਕਹੋ ਕੌਣ ਕਾਜ ਕਰ ਕਿਰਪਾ ਰਾਖੈ ਆਪ ਲਾਜ ਕਿਆ ਮਾਨਖ ਕਹੋ ਕਿਆ ਜੋਰ ਝੂਠਾ ਮਾਇਆ ਕਾ ਸਭ ਸੋਰ ਕਰਨ ਕਰਾਵਣ ਹਾਰ ਸੁਆਮੀ ਸਗਲ ਕਟਾ ਕੇ ਅੰਤਰ ਜਾਮੀ ਸਰਬ ਸੁਖਾ ਸੁਖ ਸਾਚਾ ਇਹੋ ਗੁਰ ਉਪਦੇਸ਼ ਮਨੈ ਮੈਂ ਲੇਹੋ ਜਾ ਕੋ ਰਾਮ ਨਾਮ ਲਿਵ ਲਾਗੀ ਕਹਿਤ ਕਹੋ ਨਾਨਕ ਸੋ ਧਨ ਵਡ ਭਾਗੀ ਗੌੜੀ ਗਵਾਰੇਰੀ ਮਹੱਲਾ ਪੰਜਵਾ। ਸੁਣ ਹਰ ਕਥਾ ਉਤਾਰੀ ਮੈਲ ਮਹਾਪੁਨੀਤ ਭਏ ਸੁਖ ਸੈਲ ਵੱਡੇ ਭਾਗ ਪਾਇਆ ਸਾਧ ਸੰਗ ਪਾਰ ਬ੍ਰਹਮ ਸਿਉ ਲਾਗੋ ਰੰਗ ਹਰ ਹਰ ਨਾਮ ਜਪਤ ਜਨ ਤਾਰਿਓ ਅਗਨ ਸਾਗਰ ਗੁਰ ਪਾਰ ਉਤਾਰਿਓ ਰਹਾਓ
ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਖਿਲ ਵਿਖ ਗਏ, ਸਰਬ ਨਿਧਾਨ ਪੇਖੇ ਮਨ ਮਾਏ, ਅਬ ਢੂੰਡਨ ਕਾਹੇ ਕੋ ਜਾਹੇ। ਪ੍ਰਭ ਆਪਣੇ ਜਪ ਭਏ ਦਇਆਲ, ਪੂਰਨ ਹੋਈ ਸੇਵਕ ਕਾਲ, ਬੰਧਨ ਕਾਟ ਕੀ ਆਪਣੇ ਦਾਸ, ਸਿਮਰ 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 ਗੁਣਤਾਸ। ਏਕੋ ਮਨ ਏਕੋ ਸਭ ਠਾਏ, ਪੂਰਨ ਪੂਰ ਰਹਿਓ ਸਭ ਜਾਏ, ਗੁਰ ਪੂਰੇ ਸਭ ਭਰਮ ਚੁਕਾਇਆ, ਹਰ ਸਿਮਰਤ ਨਾਨਕ ਸੁਖ ਪਾਇਆ। ਗੌੜੀ ਗਵਾਰੇਰੀ ਮਹੱਲਾ ਪੰਜਵਾ। ਅਗਲੇ ਮੂਹੇ ਸੇ ਪਾਛੈ ਪਰੇ, ਜੋ ਬਰੇ ਸੋ ਸੰਬੰਧ ਲਗ ਖਰੇ। ਜੇ ਧੰਦੇ ਮੈਂ ਓਏ ਲਪਟਾਏ, ਉਨਤੇ ਦੁਗੁਣ ਦਿੜੀ ਉਨਮਾਏ। ਉਹ ਬੇਲਾ ਕਛ ਚੀਤ ਨ ਆਵੇ, ਬਿਨ ਸਜਾਏ ਤਾਹੂ ਲਪਟਾਵੈ। ਰਹਾਉ ਆਸਾ ਬੰਦੀ ਮੂਰਖ ਦੇ, ਕਾਮ ਕ੍ਰੋਧ ਲਪਟਿਓ ਅਸਨੇਹ, ਸਿਰ ਉਪਰ ਠਾਡੋ ਧਰਮ ਰਾਏ। ਮਿੱਠੀ ਕਰ ਕਰ ਵਿਖਿਆ ਖਾਏ, ਹਉ ਬੰਧੋ ਹਉ ਸਾਧੋ ਬੈਰ। ਆਪਣੀ ਹਮਰੀ ਭੂਮ ਕੌਣ ਘਾਲੇ ਪੈਰ, ਹਉ ਪੰਡਤ ਹਉ ਚਤੁਰ ਸਿਆਣਾ, ਕਰਨੇ ਹਾਰ ਨ ਬਜੇ ਬਿਗਾਨਾ। ਆਪਣੀ ਗਤ ਮੈਂ ਤੇ ਆਪੇ ਜਾਣੈ, ਕਿਆ ਕੋ ਕਹਿ ਕਿਆ ਆਖ ਵਖਾਨੈ। ਜਿਤ ਚਿਤ ਲਾਵੈ ਤਿਤ ਤਿਤ ਲਗਣਾ, ਆਪਣਾ ਭਲਾ ਸਭ ਕਾਹੂ ਮੰਗਣਾ। ਸਭ ਕਿਛ ਤੇਰਾ ਤੂੰ ਕਰਨੇ ਹਾਰ, ਅੰਤ ਨਾਹੀ ਕਿਛ ਪਾਰਾਵਾਰ। ਦਾਸ ਆਪਣੇ ਕੋ ਦੀਜੈ ਦਾਨ, ਕਬੂ ਨ ਵਿਸਰੈ ਨਾਨਕ ਨਾਮ। ਗੌੜੀ ਗਵਾਰੇਰੀ ਮਹੱਲਾ ਪੰਜਵਾ। ਅਨੇਕ ਯਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣ ਵਿਆਗਲ ਭਾਰਾ। ਹਰ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਾਹ ਸੋਭਾ ਸੇਤ। ਮਨ ਮੇਰੇ ਗੌਹਰ ਨਾਮ ਕਾ ਓਲਾ, ਤੁਝੇ ਨਾ ਲਾਗੈ ਤਾਤਾ ਝੋਲਾ। ਰਹਾਓ ਜਿਉ ਸਾਹਿਬ ਭੈ ਜਿਉ ਭੋਇਤ ਭੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਹੇ। ਅਗਨ ਸੀਤ ਕਾ ਲਾਹਿ ਸੰਦੂਖ, ਨਾਮ ਜਪਤ ਮਨ ਹੋਵਤ ਸੂਖ। ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੇ ਸਗਲੀ ਆਸ। ਡੋਲੇ ਨਾਹੀ ਤੁਮਰਾ ਚੀਤ, ਅੰਮ੍ਰਿਤ ਨਾਮ ਜਪਿਆ ਗੁਰਮੁਖ ਮੀਤ। ਨਾਮ ਔਖਦ ਸੋਈ ਜਨ ਪਾਵੈ, ਕਰ ਕਿਰਪਾ ਜਿਸ ਆਪ ਦਿਵਾਵੈ। ਹਰ ਹਰ ਨਾਮ ਜਾ ਕੈ ਹਿਰਦੈ ਵਸੈ, ਦੁਖ ਦਰਦ ਤੇ ਨਾਨਕ ਨਸੈ। ਗੌੜੀ ਗਵਾਰੇਰੀ ਮਹੱਲਾ ਪੰਜਵਾ। ਬਹੁਤ ਦਰਬ ਕਰ ਮਨ ਅਗਾਨਾ, ਅਨਕ ਰੂਪ ਦੇਖ ਨਹਿ ਪਤੀ ਆਨਾ। ਪੁੱਤਰ ਕਲਤਰ ਉਰਜਿਓ ਜਾਨ ਮੇਰੀ, ਉਹ ਬਿਨਸੈ ਉਹ ਭਸਮੈ ਢੇਰੀ। ਬਿਨ ਹਰ ਭਜਨ ਦੇਖੋ ਬਿਲ ਲਾਤੇ, ਤ੍ਰਿਗ ਧਨ ਮਾਇਆ ਸੰਗ ਰਾਤੇ। ਰਹਾਓ ਜਿਉ ਬਗਾਰੀ ਕੈ ਸਿਰ ਦੀਜੈ ਦਾਮ, ਓਏ ਖਸਮੈ ਕੈ ਗ੍ਰਹਿ ਉਂਦੂਕ ਸੁਹਾਮ। ਜਿਉ ਸੁਪਨੈ ਹੋਏ ਬੈਸਤ ਰਾਜਾ, ਨੇਤਰ ਪਸਾਰੈ ਤਾ ਨਿਰਾਰਥ ਕਾਜਾ। ਜਿਉ ਰਾਖਾ ਖੇਤ ਉਪਰ ਪੁਰਾਏ, ਖੇਤ ਕਸਮ ਕਾ ਰਾਖਾ ਉਠ ਜਾਏ। ਉਸ ਖੇਤ ਕਾਰਨ ਰਾਖਾ ਖੜੈ, ਤਿਸਕੇ ਪਾਲੈ ਕਛੁ ਨ ਪੜੈ। जिसका राज तिसे का सुपना, जिन माया दीनी तिन लाई तृष्णा। आप बिनाहे आप करे रास, नानक प्रभ आगे अरदास। गौड़ी ग्वारेरी महला पंजवा। बहुरंग माया बहुविध पेखी, कलम कागद सियानप लेखी। महर मलूक होए देखा खान, ताते नाही मन तृप्तान। सो सुख मोको संत बताओ, तृष्णा बुझे मन तृप्तावो। रहाओ आस पवन हस्त असवारी, चोआ चंदन सेज सुंदर नारी। नट नाटक आखारे गाया, तां मैं मन संतोख न पाया। तख्त सभा मंडन दुलीचे, सगल भेवे सगल मेवे सुंदर बागीचे। आखेड़ बिरत राजन की लीला, मन न सुहेला पर पंच हीला। कर कृपा संतन सच कहा, सर्व सुख ए आनंद लया। साध संग हर कीर्तन गाइए, कौ नानक वड भागी पाइए। जाके हर धन सोई सुहेला, प्रभ कृपा ते साध संग मेला। रहाओ दूजा गौड़ी ग्वारेरी महला पंजवा। प्राणी जाना ए तन मेरा, बहुर बहुर वाहु लब डेरा। पुत्र कलतर गृहस्थ का फासा, हो न पाइए राम के दासा। कवन सो बिद जित राम गुण गाए, कवन सो मित जित तरे ए माए। रहाओ जो भलाई सो बुरा जानै, साच कहे सो बिकै समानै। जाने नहीं जीत हर हार, ये वलेवा सागत संसार। जो हलाहल जो सो पीवे बौरा, अमृत नाम जाने कर कौरा। साध संग कै नाही नेर, लख 84 भ्रमता फेर। एके जाल फहाए पंखी, रस रस भो करे बहुरंगी। कहो नानक जिस भय कृपाल, गुरपुरै ताके काटे जाल। हर की टहल करत जन सो है, ताको माया अगना पो है।
ਮਨ ਤਨ ਮੁਖ ਹਰ ਨਾਮ ਦਿਆਲ, ਨਾਨਕ ਤਜਿ ਲੇ ਅਵਰ ਜੰਜਾਲ। ਗੌੜੀ ਮਹੱਲਾ ਪੰਜਵਾ। ਛਾੜ ਸਿਆਣਪ ਬੋਚਤ ਰਾਈ, ਗੁਰਪੂਰੇ ਕੀ ਟੇਕ ਟਿਕਾਈ। ਦੁਖ ਬਿਨਸੇ ਸੁਖ ਹਰ ਗੁਣ ਗਾਏ, ਗੁਰਪੂਰਾ ਭੇਟਿਆ ਲਿਵ ਲਾਇ ਰਹਾਉ। ਹਰ ਕਾ ਨਾਮ ਦਿਓ ਗੁਰ ਮੰਤਰ, ਮਿਟੇ ਵਿਸੂਰੇ ਉਤਰੀ ਚਿੰਤ। ਆਨੰਦ ਪਾਏ ਗੁਰ ਮਿਲਤ ਕਿਰਪਾਲ, ਕਰ ਕਿਰਪਾ ਕਾਟੇ ਜਮਜਾਲ। ਕਹੋ ਨਾਨਕ ਗੁਰ ਪੂਰਾ ਪਾਇਆ, ਤਾਤੇ ਬਹੁਰ ਨਾ ਵਿਆਪੈ ਮਾਇਆ। ਗੌੜੀ ਮਹੱਲਾ ਪੰਜਵਾ। ਰਾਖ ਲਿਆ ਗੁਰ ਪੂਰੈ ਆਪ, ਮਨ ਮੋਹ ਕੋ ਲਾਗੋ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੀ, ਮੁਖਿ ਉਜਲ ਹੋਵੈ ਦਰਬਾਰੀ। ਰਹਾਉ ਗੁਰ ਕੇ ਚਰਨ ਹਿਰਦੈ ਵਸਾਈ, ਦੁਖ ਦੁਸ਼ਮਨ ਤੇਰੀ ਹਤਹਿ ਬਲਾਈ। ਗੁਰ ਕਾ ਸ਼ਬਦ ਰੇ ਸੰਗ ਸਹਾਈ, ਦਇਆਲ ਪਏ ਸਗਲੇ ਜੀ ਪਹਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਨਤ ਨਾਨਕ ਮੇਰੀ ਪੂਰੀ ਪਰੀ। ਗੌੜੀ ਮਹੱਲਾ ਪੰਜਵਾ। ਅਨਕ ਰਸਾ ਕਾਇ ਜੈਸੇ ਢੋਰ, ਮੋਹ ਕੀ ਜੇਵਰੀ ਬਾਧਿਓ ਚੋਰ। ਮਿਰਤਕ ਦੇਹ ਸਾਧ ਸੰਗ ਬਿਹੁਨਾ, ਆਵਤ ਜਾਤ ਜੋਨੀ ਦੋਖੀ ਨ ਰਹਾਉ। ਅਨਕ ਬਸਤਰ ਸੁੰਦਰ ਪਹਿਰਾਇਆ, ਜਿਉ ਡਰਨਾ ਖੇਤ ਮਾਹੇ ਡਰਾਇਆ। ਸਗਲ ਸਰੀਰ ਆਵ ਸਭ ਕਾਮ, ਨੇਫਲ ਮਾਨੁਖ ਜਪੈ ਨਹੀਂ ਨਾਮ। ਕਹੋ ਨਾਨਕ ਜਾ ਕੋ ਭੈ ਦਿਆਲਾ, ਸਾਧ ਸੰਗ ਮਿਲ ਭਜੈ ਗੋਪਾਲਾ। ਗੌੜੀ ਮਹੱਲਾ ਪੰਜਵਾ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ, ਆਵਣ ਜਾਣ ਰਹੇ ਸੁਖ ਸਾਰੇ। ਪੈ ਬਿਨਸੇ ਨਿਰਭਉ ਹਲ ਧਿਆਇਆ, ਸਾਧ ਸੰਗ ਹਰਿ ਕੇ ਗੁਣ ਗਾਇਆ। ਰਹਾਉ ਚਰਨ ਕਵਰ ਅੰਤਰ ਤਾਰੇ, ਅਗਨ ਸਾਗਰ ਗੁਰ ਪਾਰ ਉਤਾਰੇ। ਬੂਢਤ ਜਾਤ ਪੂਰੈ ਗੁਰ ਕਾਢੇ, ਜਨਮ ਜਨਮ ਕੇ ਟੂਟੇ ਗਾਂਡੇ। ਕਹੋ ਨਾਨਕ ਤੇ ਗੁਰ ਬਲਿਹਾਰੀ, ਜਿਸ ਭੇਟਤ ਗਤ ਪਈ ਹਮਾਰੀ। ਗੌੜੀ ਮਹੱਲਾ ਪੰਜਵਾ। ਸਾਧ ਸੰਗਤਾ ਕੀ ਸ਼ਰਣੀ ਪ੍ਰਹੋ, ਮਨ ਤਨ ਆਪਣਾ ਆਗੈ ਤਰੋ। ਅੰਮ੍ਰਿਤ ਨਾਮ ਪੀਵੋ ਮੇਰੇ ਭਾਈ, ਸਿਮਰ ਸਿਮਰ ਸਭ ਤਪਤ ਬੁਝਾਈ। ਰਹਾਉ ਤਾਜ ਅਭਿਮਾਨ ਜਨਮ ਮਰਨ ਨਿਵਾਰ ਹੋ, ਹਰ ਕੇ ਦਾਸ ਕੇ ਚਰਨ ਨਮਸਕਾਰ ਹੋ। ਸਾ ਸਾ ਪ੍ਰਮਨ ਹੈ ਸਮਾਲੇ, ਸੋ ਤਨ ਸੰਚ ਹੋ ਜੋ ਚਾਲੈ ਨਾਲੇ। ਤਿਸੈ ਪ੍ਰਾਪਤ ਜਿਸ ਮਸਤਕ ਭਾਗ, ਕਹੋ ਨਾਨਕ ਤਾ ਕੀ ਚਰਨੀ ਲਾਗ। ਗੌੜੀ ਮਹੱਲਾ ਪੰਜਵਾ। ਸੂਕੇ ਹਰੇ ਕੀਏ ਖਿਨ ਮਾਏ, ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ, ਕਰੇ ਦਇਆ ਸਤਿਗੁਰ ਗੁਣ ਤਾਸਾ। ਦੁਖ ਨਾਟੇ ਸੁਖ ਆਏ ਸਮਾਏ, ਟੀਲ ਨਾ ਪਰੀ ਜਾ ਗੁਰ ਫੁਰਮਾਏ। ਇਛ ਪੁਨੀ ਪੂਰੇ ਗੁਰ ਮਿਲੇ, ਨਾਨਕ ਤੇ ਜਨ ਸੁਫਲ ਫਲੇ। ਗੌੜੀ ਮਹੱਲਾ ਪੰਜਵਾ। ਤਾਪ ਗਏ ਪਾਈ ਪ੍ਰਭ ਸ਼ਾਂਤ, ਸੀਤਲ ਭਏ ਕੀਨੀ ਪ੍ਰਭ ਦਾਤ। ਪ੍ਰਭ ਕਿਰਪਾ ਤੇ ਭਏ ਸੁਹੇਲੇ, ਜਨਮ ਜਨਮ ਕੇ ਵਿਛੜੇ ਮੇਲੇ। ਰਾਉ ਸਿਮਰਤ ਸਿਮਰਤ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸਿਆ ਥਾਉ।
ਸਹਿ ਸੁਭਾਏ ਬੋਲੇ ਹਰ ਬਾਣੀ, ਆਠ ਪੈਰ ਪ੍ਰਭ ਸਿਮਰੋ ਪ੍ਰਾਣੀ। ਦੂਖ ਦਲ ਜਮ ਨੇੜ ਨ ਆਵੈ, ਕਹੋ ਨਾਨਕ ਜੋ ਹਰ ਗੁਣ ਗਾਵੈ। ਗੌੜੀ ਮਹੱਲਾ ਪੰਜਵਾ। ਭਲੇ ਦਿਨਸ ਭਲੇ ਸੰਜੋਗ, ਜਿਤ ਭੇਟੇ ਪਾਰ ਬ੍ਰਹਮ ਨਿਰਜੋਗ। ਆਓ ਬੇਲਾ ਕਹੋ ਬਲ ਜਾਓ, ਜਿਤ ਮੇਰਾ ਮਨ ਜਪੈ ਹਰ ਨਾਉ ਰਹਾਉ। ਸਬਲ ਮੂਰਤ ਸਬਲਿਓ ਕਰੀ, ਜਿਤ ਰਸਨਾ ਉਚਰੈ ਹਰ ਹਰੀ। ਸਬਲਿਓ ਮਾਤਾ ਸੰਤ ਨਮਸਕਾਸ, ਚਰਨ ਪੁਨੀ ਚਲੈ ਹਰ ਮਾਰਗ। ਕਹੋ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ। ਗੌੜੀ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਾਖ ਮਨ ਮਾਹੇ, ਨਾਮ ਸਿਮਰ ਚਿੰਤਾ ਸਭ ਜਾਏ। ਬਿਨ ਭਗਵੰਤ ਨਾਹੀ ਅਨ ਕੋਇ, ਮਾਰੈ ਰਾਖੈ ਏਕੋ ਸੋਇ ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰ, ਅਗਨ ਸਾਗਰ ਜਪ ਉਤਰੈ ਪਾਰ। ਗੁਰ ਮੂਲ ਸਿਉ ਲਾਏ ਧਿਆਨ, ਇਹਾਂ ਉਹਾਂ ਪਾਵੈ ਮਾਨ। ਸਗਲ ਤਿਆਗ ਗੁਰ ਸ਼ਰਣੀ ਆਇਆ, ਮਿਟੇ ਅੰਦੇਸੇ ਨਾਨਕ ਸੁਖ ਪਾਇਆ। ਗੌੜੀ ਮਹੱਲਾ ਪੰਜਵਾ। ਜਿਸ ਸਿਮਰਤ ਦੁਖ ਸਭ ਜਾਏ, ਨਾਮ ਰਤਨ ਵਸੈ ਮਨ ਆਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ ਰਹਾਉ। ਇਕਸ ਬਿਨ ਨਾਹੀ ਦੂਜਾ ਕੋਈ, ਜਾ ਕੇ ਦ੍ਰਿਸ਼ਟ ਸਦਾ ਸੁਖ ਹੋਏ। ਸਾਜਨ ਮੀ ਸਖਾ ਕਰ ਏਕ, ਹਰ ਹਰ ਅਖਰ ਮਨ ਮੈਂ ਲੇਖ। ਰਬ ਰਿਆ ਸਰਬਤ ਸੁਆਮੀ, ਗੁਣ ਗਾਵੈ ਨਾਨਕ ਅੰਤਰ ਜਾਮੀ। ਗੌੜੀ ਮਹੱਲਾ ਪੰਜਵਾ। ਭੈ ਮੈਂ ਰਚਿਓ ਸਭ ਸੰਸਾਰਾ, ਤਿਸ ਪਉ ਨਾਹੀ ਜਿਸ ਨਾਮ ਆਧਾਰਾ। ਪਉ ਨਾ ਵਿਆਪੈ ਤੇਰੀ ਸ਼ਰਣਾ, ਜੋ ਤੁਧ ਭਾਵੈ ਸੋਈ ਕਰਨ ਰਹਾਉ। ਸੋਗ ਹਰਖ ਮੈਂ ਆਵਣ ਜਾਣਾ, ਤਿਨ ਸੁਖ ਪਾਇਆ ਜੋ ਪ੍ਰਭ ਭਾਣਾ। ਅਗਨ ਸਾਗਰ ਮਹਾ ਵਿਆਪੈ ਮਾਇਆ, ਸੇ ਸੀਤਲ ਜਿਨ ਸਤਿਗੁਰ ਪਾਇਆ। ਰਾਖ ਲੈ ਪ੍ਰਭ ਰਾਖਣ ਹਾਰਾ, ਕਹੋ ਨਾਨਕ ਕਿਆ ਜੰਤ ਵਿਚਾਰਾ। ਗੌੜੀ ਮਹੱਲਾ ਪੰਜਵਾ। ਤੁਮਰੀ ਕਿਰਪਾ ਤੇ ਜਪਿਐ ਨਾਉ, ਤੁਮਰੀ ਕਿਰਪਾ ਤੇ ਦਰਗਹਿ ਥਾਉ। ਤੁਝ ਬਿਨ ਪਾਰ ਬ੍ਰਹਮ ਨਹੀਂ ਕੋਇ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ ਰਹਾਉ। ਤੁਮ ਮਨ ਵਸੇ ਤਉ ਦੁਖ ਨ ਲਾਗੈ, ਤੁਮਰੀ ਕਿਰਪਾ ਤੇ ਪਰਮ ਪਉ ਭਾਗੈ। ਪਾਰ ਬ੍ਰਹਮ ਪਰੰਪਰ ਸੁਆਮੀ, ਸਗਲ ਕਟਾ ਕੇ ਅੰਤਰ ਜਾਮੀ। ਕਰੋ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੈ ਸਚ ਰਾਸ। ਗੌੜੀ ਮਹੱਲਾ ਪੰਜਵਾ। ਕਣ ਬਿਨਾ ਜੈਸੇ ਥੋਥਲ ਤੁਖਾ, ਨਾਮ ਬਿਹੂਨ ਸੂਨੇ ਸੇ ਮੁਖਾ। ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਬਿਹੂਨ ਤ੍ਰਿਗ ਦੇ ਬਿਗਾਨੀ ਰਹਾਉ। ਨਾਮ ਬਿਨਾ ਨਾਹੀ ਮੁਖ ਭਾਗ, ਭਰਤ ਬਿਹੂਨ ਕਹਾਂ ਸੁਹਾਗ। ਨਾਮ ਵਿਸਾਰ ਲਗੈ ਅਨਸੁਆਏ, ਤਾ ਕੀ ਆਸ ਨ ਪੂਜੈ ਕਾਇ। ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। ਗੌੜੀ ਮਹੱਲਾ ਪੰਜਵਾ। ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ, ਸਭ ਕਿਛ ਤੁਮ ਤੇ ਤੂੰ ਅੰਤਰ ਜਾਮੀ। ਪਾਰ ਬ੍ਰਹਮ ਪੂਰਨ ਜਨ ਓਟ, ਤੇਰੀ ਸ਼ਰਨ ਉਧਰੈ ਜਨ ਕੋਟ ਰਹਾਉ। ਜੇਤੇ ਜੀਤੇ ਤੇ ਸਭ ਤੇਰੇ, ਤੁਮਰੀ ਕਿਰਪਾ ਤੇ ਸੂਖ ਕਨਹੇਰੇ। ਜੋ ਕਿਛ ਵਰਤੈ ਸਭ ਤੇਰਾ ਭਾਣਾ, ਹੁਕਮ ਬੂਝੈ ਸੋ ਸੱਚ ਸਮਾਣਾ। ਕਰ ਕਿਰਪਾ ਦੀਜੈ ਪ੍ਰਭ ਦਾਨ, ਨਾਨਕ ਸਿਮਰੈ ਨਾਮ ਨਿਦਾਨ। ਗੌੜੀ ਮਹੱਲਾ ਪੰਜਵਾ। ਤਾ ਕਾ ਦਰਸ ਪਾਈਐ ਵਡ ਭਾਗੀ, ਜਾ ਕੇ ਰਾਮ ਨਾਮ ਲਿਵ ਲਾਗੀ।
जा कै हर वसया मन माही, ताको दुख सुख नह पी नाही रहाओ। सर्व सर्व निदान राखे जन माय, ताकै संग किल विख दुख जाय। जन की महिमा कति न जाए, पार ब्रह्म जन रहा समाय। कर कृपा प्रभ बिनो सो दीजै, दास की तूर नानक कौ दीजै। गौड़ी महला पंजवा। हर सिमरत तेरी जाहे भलाय, सर्व कल्याण वसै मन आय। भज मन मेरे एको नाम, जी तेरे कह आवे काम रहाओ। रहन दिन सुगुण गाओ अनंता, गुरपूरे का निर्मल मनता। छोड़्यो पाव एक टेक राख, महापदार्थ अमृत रस चाख। बिखम सागर ते जंतरे, नानक जाको नदर करे। ਰਾਮ ਨਾਮ ਹਰਿ ਅੰਮ੍ਰਿਤ ਬਾਣੀ ਰਹਾਉ। ਇਹੋ ਕਾਰਜ ਤੇਰੇ ਜਾਹੇ ਬਕਾਰ, ਸਿਮਰਤ ਰਾਮ ਨਾਹੀ ਜਮ ਮਾਰ। ਧਰਮ ਰਾਇ ਕੇ ਦੂਤ ਨਾ ਜੋ ਹੈ, ਮਾਇਆ ਮਗਨ ਨਾ ਕਛੁਐ ਮੋਹ ਹੈ। ਉਧਰਹਿ ਆਪ ਤਰੈ ਸੰਸਾਰ, ਰਾਮ ਨਾਮ ਜਪਿ ਏਕ ਓੰਕਾਰ। ਆਪ ਕਮਾਉ ਅਵਰਾ ਉਪਦੇਸ, ਰਾਮ ਨਾਮ ਹਿਰਦੈ ਪ੍ਰਵੇਸ਼। ਜਾ ਕੈ ਮਾਥੈ ਇਹੋ ਨਿਦਾਨ, ਸੋਈ ਪੁਰਖ ਜਪੈ ਭਗਵਾਨ। ਆਠ ਪਹਿਰ ਹਰ ਹਰ ਗੁਣ ਗਾਉ, ਕਹੋ ਨਾਨਕ ਹਉ ਤਿਸ ਬਲ ਜਾਉ। ਰਾਗ ਗੌੜੀ ਗਵਾਰੇਰੀ ਮਹੱਲਾ ਪੰਜਵਾ। ਚੌਪਦੇ ਦੋ ਪਦੇ ਇਕ ਓੰਕਾਰ, ਸਤਿਗੁਰ ਪ੍ਰਸਾਦਿ। ਜੋ ਪਰਾਇਓ ਸੋਈ ਆਪਣਾ, ਜੋ ਤਜ ਛੋਡਨ ਤਿਸ ਸੋ ਮਨ ਰਚਨਾ। ਕਹੋ ਗਸਾਈ ਮਿਲਿਆ ਕੇਹ, ਜੋ ਬਿਵਰਜਿਤ ਤਿਸ ਸੋ ਨੇਹ ਰਹਾਉ। ਝੂਠ ਬਾਤ ਸਾ ਸੱਚ ਕਰ ਜਾਤੀ, ਸਤ ਹੋਵਨ ਮਨ ਲੱਗੈ ਨਾ ਰਾਤੀ। ਬਾਵੈ ਮਾਰਗ ਟੇਢਾ ਚੱਲਣਾ, ਸੀਧਾ ਛੋੜਾ ਪੂਠਾ ਬੁਨਣਾ। ਤੁਹਾ ਸਿਰਿਆ ਕਾ ਖਸਮ ਪ੍ਰਭ ਸੋਈ, ਜਿਸ ਮੇਲੇ ਨਾਨਕ ਸੋ ਮੁਕਤਾ ਹੋਈ। ਗੌੜੀ ਗਵਾਰੇਰੀ ਮਹੱਲਾ ਪੰਜਵਾ। ਕਲ ਯੁਗ ਮਹਿ ਮਿਲ ਆਏ ਸੰਜੋਗ, ਜਿਚਰ ਆਗਿਆ ਤਿਚਰ ਭੋਗਹਿ ਭੋਗ। ਜਲੈ ਨਾ ਪਾਈਐ ਰਾਮ ਸਨੇਹੀ, ਕਿਰਤ ਸੰਜੋਗ ਸਤੀ ਉਠ ਹੋਈ ਰਹਾਉ। ਦੇਖਾ ਦੇਖੀ ਮਨ ਹਠ ਜਲ ਜਾਈਐ, ਪ੍ਰੇ ਸੰਗ ਨ ਪਾਵੈ ਬਹੁ ਜੋਨ ਭਵਾਈਐ। ਸੀਲ ਸੰਜਮ ਪ੍ਰੇ ਆਗਿਆ ਮਾਨੈ, ਤਿਸ ਨਾਰੀ ਕੋ ਦੁਖ ਨਾ ਜਮਾਨੈ। ਕਹੋ ਨਾਨਕ ਜਿਨ ਪ੍ਰਿਉ ਪਰਮੇਸ਼ਰ ਕਰ ਜਾਣਿਆ। ਧਨ ਸਤੀ ਦਰਗਹਿ ਪਰਵਾਨਿਆ। ਗੌੜੀ ਗਵਾਰੇਰੀ ਮਹੱਲਾ ਪੰਜਵਾ। ਹਮ ਧਨਵੰਤ ਭਾਗਠ ਸਚਨਾਈ, ਹਰ ਗੁਣ ਗਾਵਹੁ ਸਹਿਜ ਸੁਭਾਏ ਰਹਾਉ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵਹਿ ਖਰਚਹਿ ਰਲ ਮਿਲ ਭਾਈ, ਟੋਟ ਨ ਆਵੈ ਵਧ ਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਈ, ਸੋ ਏਤ ਖਜ਼ਾਨਾ ਲਿਆਰ ਲਾਈ। ਗੌੜੀ ਮਹੱਲਾ ਪੰਜਵਾ। ਡਰ ਡਰ ਮਰਤੇ ਜਬ ਜਾਨੀਐ ਦੂਰ, ਡਰ ਚੂਕਾ ਦੇਖਿਆ ਭਰਪੂਰ। ਸਤਿਗੁਰ ਆਪਣੇ ਕੋ ਬਲਹਾਰੈ, ਛੋੜ ਨ ਜਾਈ ਸਰ ਪਰ ਤਾਰੈ ਰਹਾਉ।
ਦੁਖ ਰੋਗ ਸੋਗ ਬਿਸਰੇ ਜਬ ਨਾਮ, ਸਦਾ ਆਨੰਦ ਜਾਂ ਹਰ ਗੁਣ ਗਾਮ। ਬੁਰਾ ਭਲਾ ਕੋਈ ਨਾ ਕਹੀਜੈ, ਛੋੜ ਮਾਨ ਹਰ ਚਰਨ ਗਹੀਜੈ। ਕਹੋ ਨਾਨਕ ਗੁਰੂ ਮੰਤਰ ਚਿਤਾਰ, ਸੁਖ ਪਾਵੈ ਸਾਚੈ ਦਰਬਾਰ। ਗੌੜੀ ਮਹੱਲਾ ਪੰਜਵਾ। ਜਾ ਕਾ ਮੀਤ ਸਾਜਨ ਹੈ ਸਮਈਆ, ਤਿਸ ਜਨ ਕਉ ਕਹੁ ਕਾ ਕੀ ਕਮੀਆਂ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁਖ ਦਰਦ ਭ੍ਰਮਤਾ ਕਾ ਭਾਗੀ। ਰਹਾਉ ਜਾ ਕਉ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਜਾ ਕਾ ਕਹਿਆ ਦਰਗਹ ਚਲੈ, ਸੋ ਕਿਸ ਕਉ ਨਦਰ ਲੈ ਆਵੈ ਤਲੈ। ਜਾ ਕਾ ਸਭ ਕਿਛ ਤਾਕਾ ਹੋਏ, ਨਾਨਕ ਤਾਕਉ ਸਦਾ ਸੁਖ ਹੋਏ। ਗੌੜੀ ਮਹੱਲਾ ਪੰਜਵਾ। ਜਾ ਕੈ ਦੁਖ ਸੁਖ ਸਮ ਕਰ ਜਾਪੈ, ਤਾਕੋ ਕਾੜਾ ਕਹਾ ਬਿਆਪੈ। ਸਹਜ ਆਨੰਦ ਹਰ ਸਾਧੂ ਮਾਹੀ, ਆਗਿਆਕਾਰੀ ਹਰ ਹਰ ਰਾਈ। ਰਹਾਉ ਜਾ ਕੈ ਅਚਿੰਤ ਵਸੈ ਮਨ ਆਈ, ਤਾਕੋ ਚਿੰਤਾ ਕਤਹੂ ਨਾਹੀ। ਜਾ ਕੈ ਬਿਨਸਿਓ ਮਨ ਤੇ ਭਰਮਾ, ਤਾਕੈ ਕਛੂ ਨਾਹੀ ਡਰ ਜਮਾ। ਜਾ ਕੈ ਹਿਰਦੈ ਦਿਓ ਗੁਰਨਾਮਾ, ਕਹੋ ਨਾਨਕ ਤਾਕੈ ਸਗਲ ਨਿਧਾਨਾ। ਗੌੜੀ ਮਹੱਲਾ ਪੰਜਵਾ। ਅਗਮ ਰੂਪ ਕਾ ਮਨ ਮਹਿ ਥਾਨਾ, ਗੁਰ ਪ੍ਰਸਾਦ ਕਿਨੈ ਵਿਰਲੇ ਜਾਨਾ। ਸਹਜ ਕਥਾ ਕੀ ਅੰਮ੍ਰਿਤ ਕੁੰਟਾ, ਜਿਸਹਿ ਪ੍ਰਾਪਤ ਤਿਸ ਲੈ ਪੁੰਚਾ। ਰਹਾਉ ਅਨਹਤ ਬਾਣੀ ਥਾਨ ਨਿਰਾਲਾ, ਤਾਕੀ ਧੁਨ ਮੋਹੈ ਗੋਪਾਲਾ। ਤਹ ਸਹਜ ਆਖਾਰੇ ਅਨੇਕ ਅਨੰਤਾ, ਪਾਰ ਬ੍ਰਹਮ ਕੇ ਸੰਗੀ ਸੰਤਾ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕਉ ਦੀਆ। ਗੌੜੀ ਮਹੱਲਾ ਪੰਜਵਾ। ਕਵਨ ਰੂਪ ਤੇਰਾ ਆਰਾਧਾ, ਕਵਨ ਜੋਗ ਕਾਇਆ ਲੈ ਸਾਧਾ। ਕਵਨ ਗੁਣ ਜੋ ਤੁਧ ਲੈ ਗਾਵੋ, ਕਵਨ ਬੋਲ ਪਾਰ ਬ੍ਰਹਮ ਰੀਝਾਵੋ। ਰਹਾਉ ਕਵਨ ਸੋ ਪੂਜਾ ਤੇਰੀ ਕਰਾਓ, ਕਵਨ ਸੋ ਬਿਦ ਜਿਤ ਭਵ ਜਲ ਤਰਾਓ। ਕਵਨ ਤਪ ਜਿਤ ਤਪਿਆ ਹੋਏ, ਕਵਨ ਸੋ ਨਾਮ ਹਉਮੈ ਮਲ ਖੋਏ। ਗੁਣ ਪੂਜਾ ਗਿਆਨ ਧਿਆਨ, ਨਾਨਕ ਸਗਲ ਕਾਲ। ਜਿਸ ਕਰ ਕਿਰਪਾ ਸਤਿਗੁਰ ਮਿਲੈ ਦਇਆਲ। ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲੇ ਸੁਖ ਦਾਤਾ। ਰਹਾਉ ਦੂਜਾ। ਗੌੜੀ ਮਹੱਲਾ ਪੰਜਵਾ। ਆਪਨ ਤਨ ਨਹੀਂ ਜਾ ਕੋ ਗਰਬਾ, ਰਾਜ ਮਿਲਖ ਨਹੀਂ ਆਪਨ ਦਰਬਾ। ਆਪਨ ਨਹੀਂ ਕਾ ਕਉ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਰਹਾਉ ਸੁਤ ਬਨਤਾ ਆਪਨ ਨਹੀਂ ਪਾਈ, ਇਸ਼ਟ ਮੀਤ ਆਪ ਬਾਪ ਨਾ ਮਾਈ। ਸੋਇ ਨਾ ਰੂਪਾ ਫੁਨ ਨਹੀਂ ਦਾਮ, ਹੈਵਰ ਗੈਵਰ ਆਪਨ ਨਹੀਂ ਕਾਮ। ਕਹੋ ਨਾਨਕ ਜੋ ਗੁਰੂ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਗੌੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਹਿਰਾਸ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਿਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋਂ ਕਰੀ ਨਾ ਹੋਈ। ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰਹਾਉ ਜਾਤ ਮਹਿ ਜੋਤ ਜੋਤ ਮਹਿ ਜਾਤਾ, ਕਲਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸੁਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ।
ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ ਸੋ ਦਰ। ਰਾਗ ਆਸਾ ਮਹਿਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਨੇਕ ਸੰਖਾ, ਕੀਤੇ ਤੇਰੇ ਬਾਵਣ ਹਾਰੇ। ਕੀਤੇ ਤੇਰੇ ਰਾਗ ਪ੍ਰੇਸਿਉ ਕਹੀਐ, ਕੀਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈ ਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਗਾਵਨ ਤੁਧਨੋ ਮੋਹਣੀਆਂ ਬਨ ਮੋਹਨ, ਸੁਰਗ ਮਛ ਪਿਆਲੇ। ਗਾਵਨ ਤੁਧਨੋ ਰਤਨੋ ਪਾਏ ਤੇਰੇ, 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੀਤੇ ਤੁਧਨੋ ਗਾਵਨ, ਸੇ ਮੈਂ ਚਤਨਾ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜੈ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ, ਜਿਨਸੀ ਮਾਇਆ ਜਿਨੂੰ ਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੋ ਸ਼ਾਹ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹਿਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇ ਬੜ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ। ਕੋਈ ਨਾ ਜਾਣੈ ਤੇਰਾ ਕੀਤਾ, ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਤੁਧ ਵਿਣ ਸਿੱਧੀ ਕਨੈ ਨਾ ਪਾਈਆਂ, ਕਰਮ ਬਿਲੈ ਨਾਹੀ ਠਾਕ ਰਹਾਈਆਂ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹਿਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਮ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਹੈ ਦੁਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੇ ਸੋਗ, ਦੇਂਦਾ ਰਹਿ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵਡ ਆਪ ਤੇ ਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਿਸਾਰੈ ਤੇ ਕਮਜਾਤ,
ਨਾਨਕ ਨਾਮੈ ਬਾਸਨਾਥ। ਰਾਗ ਗੁਜਰੀ ਮਹਿਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰਉ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾ ਸਹਿ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹਿਲਾ ਪੰਜਵਾ। ਕਾਹੇ ਰੇ ਮਨ ਚਿਤ ਮਹਿ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪਤਰ ਮਹਿ ਜੰਤੁ ਪਾਏ, ਤਾਂ ਕਾਰਜ ਗਾਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨਾ ਕਿਸ ਕੀ ਧਰਿਆ। ਸਿਰ ਸਿਰ ਰਜਕ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊੜੇ ਊੜ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰਤਲ ਧਰਿਆ। ਜਨ ਨਾਨਕ ਬਲ ਬਲ ਸਦਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹਿਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਹਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੂਖ ਵਿਸਾਰਣਹਾਰਾ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਤੁਧ ਜੀ, ਜਨ ਨਾਨਕ ਤਨ ਕੁਰਬਾਣਾ। ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਭਏ, ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਂਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰੈ ਹਰ ਪੂਜਾ ਜੀ, ਤਪ ਤਪਹਿ ਜਪਹਿ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ।
ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵੜ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਏ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਆਸਾ ਮਹਿਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤਉ ਭਾਵੈ ਸੋਈ ਥੀਸੀ। ਜੋ ਤੂੰ ਦੇਹ ਸੋਈ ਹਉ ਪਾਈ ਰਹਾ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ, ਤੁਧ ਬਿਨ ਦੂਜਾ ਵਰਨਾ ਕੋਈ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਇ। ਆਸਾ ਮਹਿਲਾ ਪਹਿਲਾ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਵਕ ਤਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਲੇ। ਮਨ ਏਕ ਨਾ ਚਿਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਆਸਾ ਮਹਿਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਵਿਓ ਬਾਚ ਬੇਨਤੀ ਚੌਪਈ, ਪਾਤਸ਼ਾਹੀ ਦਸਵੀਂ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਬੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਬੈ ਕਰਤਾਰਾ। ਮੋਹ ਰੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕੋ ਆਜ ਸੰਘਰਿਐ। ਪੂਰਨ ਹੋਏ ਹਮਾਰੀ ਆਸਾ, ਤੂਰ ਭਜਨ ਕੀ ਰਹਿ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਹੋ ਸੋ ਤੁਮ ਤੇ ਪਾਉ। सेवक सिख हमारे तारी हैं, चुन चुन सत्र हमारे मारी हैं। आप हाथ दे मुझे उबरिया, मरण काल का त्रास निबरिया। हु जो सदा हमारे पच्छा, श्री अस्तु जो करे और अच्छा। राख लेहो मोह राखन हारे, साहिब संत सहाय प्यारे। दीन बंध दुष्टन के हंता, तुम हो पुरी चतुर्दश कंता। काल पाए ब्रह्मा बपतरा, काल पाए शिवजू अवतरा। काल पाए कर विष्णु प्रकाशा, सकल काल का किया तमाशा। जवन काल जोगी शिव कियो, वेद राज ब्रह्मा जू थियो। जवन काल सब लोक सवारा, नमस्कार है ताहि हमारा।
ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਆਦ ਅੰਤੇ ਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। नमस्कार तिसही को हमारी, सकल प्रजा जिन आप सवारी। सेवकन को शिव गुण सुख दियो, सत्रन को पल मोह बद कियो। घट घट के अंतर की जानत, भले बुरे की पीर पछानत। चीटी ते कुंचर अस्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछाने, घट घट के पट पट की जाने। जब उद करख करा करतारा, प्रजा धरत तब देह अपारा। जब आखरक करत हो कबहूँ, तुम मैं मिलत देह धर सब हूँ। जेते बदन सृष्ट सब धारै, आप अपनी बूझ उचारै। तुम सभी ते रहत निरालम, जानत वेद भेद अर आलम। निरंकार निर्विकार निर्लंभ, आद अनील अनाद असंभ। ताका मूढ़ उचारत भेदा, जाको भेव न पावत बेदा। ताको कृपाहन अनुमानत, महामूढ़ कछ भेद ना जानत। महादेव को कहत सदा शिव, निरंकार का चीनत नह पिव। आप आपने बुध है जेती, बरनत भिन्न भिन्न तुहे तेती। तुमरा लखा न जाए पसारा, कह विद सजा प्रथम संसारा। एक रूप अनूप स्वरूपा, रंक भयो राव कही भूपा। अंडज जे रज से तज कीनी, उत भुज खान बहुर रच दीनी। कहूँ फूल राजा हुआ बैठा, कहूँ सिमट प्यो शंकर कैठा। सगरी सृष्टि दिखाए चंपव, आद जुगाद स्वरूप स्वयं भव। अब रक्षा मेरी तुम करो, सिख बारा सिख संगरो। दुष्ट जिते उठवद उत्पाता, सकल मलेच करो रण घाता। जे अस्तुज तव शरणी परे, तिनके दुष्ट दुख तो है मरे। पुरख जवन पग परे तिहारे, तिनके तुम संकट सब टारे। जो कल को एक बार त्याय हैं, ताके काल निकट नहीं हैं। रक्षा होए ताहे सब काला, दुष्ट अरिष्ट टरें तत्काला। कृपा दृष्ट तन जाहे निहर हों, ताके ताप तनक मोहर हों। रिद सिद्ध कर्मो सब होई, दुष्ट छाछ वै सकै न कोई। एक बार जिन तुम्हें संभारा, काल फासते ताहें उबारा। जिन नर नाम तिहारो कहा, दारद दुष्ट दोखते रहा। खड़ग केत मैं शरण तिहारी, आप हाथ दे लेहो बारी। सर्ब ठौर मोह सहाई, दुष्ट दुख ते लेहो बचाई। सोया पाए गहे जब ते तुमरे, तब ते को आँख तरे नहीं आनेओ। राम रहीम पुराण कुरान, अनेक कहें मत एक न मान्यो। सिमृत शास्त्र वेद सबै, बहु भेद कहें हम एक ना जान्यो। श्री अस्पान कृपा तुमरी, कर मैं ना कहयो। सब तोहि बखान्यो दोहरा। सगल द्वार को छाड़ के, गयो तुहारो द्वार। बाह गहे की लाज अस, गोबिंद दास तुहार। रामकली महला तीजा, आनंद एक ओंकार सतगुरु प्रसाद। आनंद भया मेरी माए, सतगुरु मैं पाया। सतगुरता पाया सहज सेती, मन वजियाँ वाधाइयाँ। राग रतन परवार परियाँ, शब्द गावण आईयाँ। शब्दों ता गावो हरि केरा, मन जनी वसाया।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਹੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਬਿਟੋ। ਜਿਸ ਦੀਆਂ ਇਹ ਵਡਿਆਈਆਂ, ਕਹੈ ਨਾਨਕ ਸੁਣੋ ਸੰਤੋ। ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰਿਆ, ਪੰਜ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ। ਸੇ ਨਾਮ ਹਰਿ ਕੈ ਲਾਗੇ, ਕਹੈ ਨਾਨਕ ਤੈ ਸੁਖ ਹੋਆ। ਤਿਤ ਘਰ ਅਨਹਦ ਵਾਜੇ, ਅਨੰਦ ਸੁਣਹੁ ਵਡ ਭਾਗੀ ਹੋ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹਿਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਿਓ, ਜਿਸ ਕਾ ਸਬਸ ਆਧਾਰੋ। ਜੇ ਕੋ ਖਾਵੈ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖੁਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਜਿਥੈ ਕੋਇ ਨਾਹੇ, ਉਥੈ ਤੇਰੀ ਰਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ, ਨਾਏ ਤੇਰਾ ਛੜ ਜਾਹੇ। ਭਉ ਜਲ ਬਿਖਮਸ ਗਾਹੋ, ਗੁਰ ਸ਼ਬਦੀ ਪਾਰ ਪਾਹੇ। ਜਿਨ ਕੋ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ। ਕਲ ਮਹਿ ਇਹੋ ਪੁੰਨ, ਗੁਣ ਗੋਬਿੰਦ ਗਾਹੇ। ਸਭ ਸੈ ਨੂੰ ਕਿਰਪਾਲ, ਸੰਭਾਲੇ ਸਾਹੇ ਸਾਹੇ। ਬਿਰਥਾ ਕੋਈ ਨਾ ਜਾਏ, ਜੇ ਆਵੈ ਤੁਧ ਆਹੇ। ਸ਼ਲੋਕ ਮਹਿਲਾ ਪੰਜਵਾਂ। ਅੰਤਰ ਗੁਰ ਆਰਾਧਨਾ,
ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਮਣੀ ਸੁਨਣਾ ਗੁਰ ਨਾਮ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਓ। ਕਹੋ ਨਾਨਕ ਕਿਰਪਾ ਕਰੇ, ਜਿਸਨੋ ਏ ਵਥ ਦੇ। ਜਗ ਮਹਿ ਉਤਮ ਕਾਢੀਐ, ਬਿਰਲੇ ਕੇਈ ਕੇ। ਮਹਿਲਾ ਪੰਜਵਾਂ। ਰਖੇ ਰਖਣ ਹਾਰ, ਆਪ ਉਬਾਰੀਨ, ਗੁਰ ਕੀ ਪੈਰੀ ਪਾਏ, ਕਾਜ ਸਵਾਰੀਨ। ਹੋ ਆਪ ਦਿਆਲ, ਮਨੋ ਨਾ ਵਿਸਾਰੀਨ, ਸਾਧ ਜਨਾ ਕੈ ਸੰਗ, ਭਵ ਜਲ ਤਾਰੀਨ। ਸਾਕਤ ਨਿੰਦਕ ਦੁਸ਼ਟ, ਖਿਨ ਮਾਹੇ ਬਿਦਾਰੀਨ। ਤਿਸ ਸਾਹਿਬ ਕੀ ਟੇਕ, ਨਾਨਕ ਮੰਨੈ ਮਾਹੇ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਤਿਸ ਸਾਹਿਬ ਕੀ ਟੇਕ, ਨਾਨਕ ਮੰਨੈ ਮਾਹੇ। ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ ਜੀਓ। ਤੁਮਰੀ ਕਿਰਪਾ ਮੈਂ ਸੁਖ ਕਨੇਰੇ, ਕੋਇ ਨ ਜਾਣੈ ਤੁਮਰਾ ਅੰਤ। ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਟੀ ਜੀ ਸਹਾਇ। ਵਾਰ ਸ੍ਰੀ ਭਗਉਟੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਟੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ। ਤੇਰੀ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਕਰਨਾਉ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਖ ਚਲਾਈ ਤੇਗ ਵਾਹੀ ਦੇ ਕੇ ਅੰਡਿਤ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚਟਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੇ, ਚੇਤੇ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ, ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ,
ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ, ਧਰਮ ਕਾ ਜੈਕਾਰ ਬੁਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਾਦੇ ਰਾਖੀ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲ੍ਹੇ ਦਰਸ਼ਨ ਦਿਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਰ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ, ਸ਼ਾਮਾਂ ਦੇ ਟਾਈਮ ਆਪ ਜੀ ਦੇ ਹਜੂਰ ਸੋਦਾਰ ਰਹਿਰਾ ਸਾਹਿਬ ਜੀ ਦੇ ਪਾਠ ਕੀਤੇ ਗਏ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸਮਤ ਬਖਸ਼ਿਸ਼ ਕਰਨੀ, ਨਾਮ ਬਾਣੀ ਦੇ ਅਭਿਆਸ ਬਖਸ਼ਿਸ਼ ਕਰਨੇ ਜੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਰਬੱਤ ਸੰਗਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਪਾਤਸ਼ਾਹ ਜੀਓ, ਆਪ ਜੀ ਦੇ ਦਰ ਘਰ ਦੇ ਸੇਵਕ ਬੀਬੀ ਜਸਵਿੰਦਰ ਕੌਰ ਜੀ ਧੂਤ, ਸੁਪੁੱਤਰ ਰਾਜਪ੍ਰੀਤ ਸਿੰਘ ਜੀ, ਬੇਟੀ ਰਾਜਵਿੰਦਰ ਕੌਰ ਜੀ, ਬੇਟੀ ਪ੍ਰਿਆ ਕੌਰ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਪਾਤਸ਼ਾਹ ਜੀਓ ਅਰਦਾਸ ਬੇਨਤੀ ਹੈ। ਪਰਿਵਾਰ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਨਾਮ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਕੰਮਾਂ ਕਾਜਾਂ ਵਿੱਚ ਸਫਲਤਾ ਬਖਸ਼ਿਸ਼ ਕਰਨੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਜੀਓ, ਸੇਵਕ ਪਰਿਵਾਰ ਵੱਲੋਂ ਬੇਅੰਤ ਮਾਇਆ ਗੇਟਾਂ ਦੀ ਸੇਵਾ ਵਾਸਤੇ ਹਾਜ਼ਰ ਕਰਦੇ ਹਨ। ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ। ਆਪ ਜੀ ਦੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ 'ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਪਾਤਸ਼ਾਹ ਜੀਓ, ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ 'ਤੇ ਪ੍ਰਵਾਨ ਕਰਨੀ। ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਸੇਵਾ ਕਰਵਾਈ ਜਾ ਰਹੀ, ਸੇਵਾ ਘਾਲ ਥਾਏ ਪਾਉਣੀ। ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਬਖਸ਼ਿਸ਼ ਕਰੋ, ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਆਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੂਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰੀ ਉਤਾਰਨ। ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਖਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪੂਰਾ ਪ੍ਰਭੂ ਆਰਾਧਿਆ ਪੂਰਾ ਜਾ ਕਾ ਨਾਮ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾ। ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭੂ ਮੇਰਾ। ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭੂ ਮੇਰਾ। ਇਹ ਬੇਨੰਤੀ ਸੁਣ ਪ੍ਰਭੂ ਮੇਰੇ ਦੇਹ ਨਾਮ ਕਰ ਆਪਣੇ ਚੇਰੇ ਰਾਹ। ਆਪਣੀ ਸਰਣ ਰਾਖ ਪ੍ਰਭੂ ਦਾਤੇ ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਸੁਨੋ ਬਿਨੋ ਪ੍ਰਭੂ ਮੇਰੇ ਮੀਤਾ ਚਰਨ ਕਮਲ ਵਸਹਿ ਮੇਰਾ ਚੀਤਾ। ਨਾਨਕ ਏਕ ਕਰੈ ਅਰਦਾਸ ਵਿਸਰ ਨਾਹੀ ਪੂਰਨ ਗੁਣਤਾਸ। ਨਾਨਕ ਏਕ ਕਰੈ ਅਰਦਾਸ ਵਿਸਰ ਨਾਹੀ ਪੂਰਨ ਗੁਣਤਾਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। माटी का क्या धोपै स्वामी, मानस के गत एहि। तनासरी महला पहला। आरते इको अंकार, सतगुर परसाद। गगन में थाल रावु चंद दीपक बन, तार का मंडल जनक मोती। मल आन लो पावन चवरो कर, सगल बन राय फूलंत ज्योति। कैसे आरती होए पवखंड ना तेरी आरती। अनहता शब्द वाजंत पेरी, सैस तब नैन नन नैन है तोहे। सहस मूरत नाना एक तोही। सैस पद बिमल नन एक पद गंध बिन। सैस पद गंध एव चालत मोही। सब में ज्योत ज्योत है सोए तिसके चानन। सब में चानन होए। गुर साखे ज्योत पर घट होए। ज्योतिष पावै सो आरती होए। हर चरण कमल मकरंद लोभित मन। अन दिनो मोहे आई प्यास। कृपा जल दे नानक सारंग। होए जाते तेरा नाम वासा। नाम तेरो आरती मजन मुरारे हर की। नाम बिन झूठे सगल पसारे। नाम तेरो आसनो नाम तेरो रसा। नाम तेरा केसरो लै चिटकारे। नाम तेरा अम्भुला नाम तेरो चंदनो। घस जपे नाम लै तुझे को चारे। नाम तेरा दीवा नाम तेरो बाती। नाम तेरो तेल लै माहे पसारे। नाम तेरे की जोत लगाई। पायो उजियारो पवन सगलारे। नाम तेरो तागा नाम फुलमाला। पार 18 सगल जुठारी। तेरो किया तुझे क्या यार को। नाम तेरा तू ही चावर ढोला। 10 8 68 चारे खानी। यह वर्तन है सगल संसारी। कह
ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ ਤਮ ਦਿਆਰਾ ਨਿਰਮਲ ਬਾਤੀ ਤੋਹਿ ਨਿਰੰਜਨ ਕਮਲਾ ਪਾਤੀ ਰਾਮਾ ਭਗਤ ਰਾਮਾਨੰਦ ਜਾਣੇ ਪੂਰਨ ਪਰਮਾਨੰਦ ਬਖਾਣੇ ਮਦਨ ਮੂਰਤ ਪੈਤਾਰ ਗੋਬਿੰਦ ਸੈਨ ਭਣੈ ਭਜ ਪਰਮਾਨੰਦੀ ਸੁਨ ਸੰਧਿਆ ਤੇਰੀ ਦੇਵ ਦਿਵਾਕਰ ਆਦ ਪਦ ਆਦ ਸਮਾਈ ਸੇਦ ਸਮਾਦ ਅੰਤ ਨਹੀਂ ਪਾਇਆ ਲਾਗ ਰਹੇ ਸਰਨਾਈ ਸਤਿਗੁਰ ਪੂਜਿਓ ਪਾਈ ਠਾਂਡਾ ਬ੍ਰਹਮਾ ਨਿਗਮ ਵਿਚਾਰੈ ਅਲਖ ਨਾ ਲਖਿਆ ਜਾਏ ਤਤ ਤੇਲ ਨਾਮ ਕੀ ਆਬਾਦੀ ਦੀਪਕ ਦੇਹ ਉਜਿਆਰਾ ਜੋਤ ਲਾਏ ਜਗਦੀਸ਼ ਜਗਾਇਆ ਬੂਝੇ ਬੂਝਨ ਹਾਰਾ ਪੰਚੇ ਸਬਦ ਅਨਾਹਦ ਵਾਜੀ ਸੰਗੇ ਸਾਰੰਗ ਪਾਣੀ ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਵਾਣੀ ਗੋਪਾਲ ਤੇਰਾ ਆਰਤ ਗੋਪਾਲ ਤੇਰਾ ਆਰਤ ਜੋ ਜਨ ਤੁਮਰੇ ਭਗਤ ਕਰਨ ਤੇ ਤਿਨਕੇ ਕਾ ਸਵਾਰ दाल सिद्धा मांगोगे हो हमरा खुशी करनत जियो पनिया छा धननी का अनाज मंगो सत सीका गौ भैंस मंगो लावेरी एकता जन तुरी चंगेरी घर के गेहन चंगे जन धन नाले वह मंगे गोपाल तेरा आरत गोपाल तेरा आरत भूखे भगत न कीजै यह माला अपनी लीजै तुम मांगो संतन रेना मैं नाही किसी का देना मात कैसे बने तुम संगे अपना विबुता ले हो मंगी दो सिर मांगो चूना पाओ कियो संग लूना सिर मांगो दाले मोको दोनों वक्त जिवाले खाट मंगो चौपाई सिर हरना अवर तुलाई ऊपर को मांगो खिंदा तेरी भगत करें जन थिंदा मैं नाही की था लभो एक नाम तेरा मैं भवो कह कबीर मन मानिया तो हर जानिया सवैया याते प्रसन्न पए हैं महाम देवान के तप में सुख पाए यज्ञ करें एक बेद ररें बहुताप हरें मिल ध्यान लगावे झालर ताल मृदंग उपंग प्रभाव लिए सुर साज मिलावे किन्नार गंद्रा गान करे घन जच अपचर निरत दिखा
संकन के धुन घंटन की कर फूलन की बरखा बरखा आरती कोट करे सुर सुंदर पेख पुरंदर के बल जावे दानत दक्षिण दे के प्रदक्षिण भालो में कुंकम आचात लावे होत कुलाल देव पुरे मिल देवान के कुल मंगल गावे हे राव हे सस हे करणानिध मेरी अबे बिनती सुन लीजिए और न मांगत हो तुम ते कछ चाहत हो चित में सोई की शास्त्रान स्यों अत हेरान भीतर जूझ मारो तो साच प्रतीज संत सहाय सदा जग माही कृपा कर श्याम यह बर दीज पाहे गहे जब ते तुमरे तब ते को आख तरे नहीं आने राम रहीम पुराण कुरान अनेक कह मत एक न माने सिमरत शास्त्र वेद सब बहु भेद कह हम एक न जाने सिरियास पान कृपा तुमरी कर मैं ना कहो सब तो है बखानी दोहेरा सगल द्वार को छाड़ के गयो तुहारो द्वार भाए गहे के लाज यस गोविंद दास तुहार ऐसे जन परताप तेजे बल बढ़ियो परताप तीन लोक जय जय कर रर नाम सत जा चतर चक्र वर्ते चतर चक्र भुगति स्वयं भाव सुभंग सर्वदा सर्वजुगति कालं करणासी दयालं स्वरूपी सदा रंग संगी अभंगं विभूते अंतर कैसा अंतर कैसा अंतर कैसा अंतर कैसा तो ही मोही मोही तो ही मोही मोही तो ही मोही मोही तो अंतर कैसा अंतर कैसा अंतर कैसा अंतर कैसा तो ही मोही मोही तो
तोहि मोहि मोहि तोहि। कनक कटिक जल तरंग जैसा, कनक कटिक जल तरंग जैसा, कनक कटिक जल तरंग जैसा, कनक कटिक जल तरंग जैसा। अंतर कैसा, अंतर कैसा, अंतर कैसा, अंतर कैसा, तोहि मोहि मोहि तोहि, तोहि मोहि मोहि तोहि। जो पे हम ना पाप करंता, जो पे हम ना पाप करंता, जो पे हम ना पाप करंता, आहे अनंता अतित पावना, कैसे हुंता, जो पे हम ना पाप करता, पाप करता, पाप करता, जो पे हम ना पाप करंता, आहे अनंता पतित पावन नाम, पतित पावन नाम, कैसे हुंता, तोहि मोहि मोहि तोहि, तोहि मोहि मोहि तोहि। अंतर कैसा, अंतर कैसा, अंतर कैसा, अंतर कैसा, तोहि मोहि मोहि तोहि, तोहि मोहि मोहि तोहि। तुम जो नायक आछो अंतर जामी, तुम जो नायक आछो अंतर जामे, अंतर जामी। प्रभु ते जन जानी जै, जन ते स्वामी।
ਤੇ ਸੁਆਮੀ। ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਤੋਹੀ ਮੋਹੀ ਮੋਹੀ ਤੋਹੀ ਤੋਹੀ ਮੋਹੀ ਮੋਹੀ ਤੋਹੀ। ਅੰਤਰ ਕੈਸਾ ਅੰਤਰ ਕੈਸਾ ਅੰਤਰ ਕੈਸਾ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਤੋਹੀ ਮੋਹੀ ਮੋਹੀ ਤੋਹੀ। शरीर आराधे मोको विचार देहु। रविदास समझावे को। शरीर आराधे मोको विचार देहु। शरीर आराधे मोको विचार देहु। रविदास समझावे को। रविदास समझावे को। रविदास समझावे को। शरीर आराधे मोको विचार देहु। रविदास समझावे को। रविदास समझावे को। रविदास समझावे को। रविदास समझावे को। तोही मोही मोही तोही तोही मोही मोही तोही। अंतर कैसा अंतर कैसा अंतर कैसा अंतर कैसा। तोही मोही मोही तोही तोही मोही मोही तोही तोही मोही मोही तोही। वाहिगुरु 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 वाहिगुरु
ਵਾਹਿਗੁਰੂ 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 ਵਾਹਿਗੁਰੂ। ਆਓ ਗੁਰੂ ਸਾਧ ਸੰਗਤ ਜੀ, ਇਤਨੇ ਕੋਈ ਹਾਜ਼ਰੀ ਪ੍ਰਵਾਨ ਕਰਨਾ। ਕੀਰਤਨ ਕਰਦਿਆਂ ਬਾਣੀ ਪੜ੍ਹਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾ ਹੋ ਗਈਆਂ ਹੋਣਗੀਆਂ। ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ ਤੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਾਇਆ। ਸੋ ਆਓ ਬੇਨਤੀ ਕਰਦੇ ਹਾਂ, ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦਾ ਜਥਾ 6 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਵਿੱਚ ਜੋ ਰਾਗੀ ਸਿੰਘ ਪਹੁੰਚੇ ਨੇ, ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ ਖਾਲਸਾ ਦਰਬਾਰ ਸਾਹਿਬ ਵਾਲੇ, ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਤਿੰਨੇ ਜਥੇ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਸਰੂਪ ਸਿੰਘ ਜੀ ਕਡਿਆਣਾ ਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਵਾਲਾ ਸਰਵਣ ਕਰਾਉਣਗੇ। ਸੋ ਆਓ ਜਥੇ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿ ਵਾਹਿ ਵਾਹਿਗੁਰੂ ਸਾਹਿਬ ਜੀਓ। ਅਸੀਂ ਖੱਤੇ ਬਹੁਤ ਕਮਾਮਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੈ ਹੋ ਪਾਪੀ ਵੱਡ ਗੁਨਹਗਾਰ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ। ਆਪੇ ਤਰਸ ਪਇਓ
ਤਰਸ ਪਇਓ ਮੈਂ ਨਿਰਗੁਣ ਆਰੇ ਕੋ ਗੁਣ ਨਾ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਤੇਰਾ ਕੀਤਾ ਜਾਤੋ ਨਾਹੀ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋ ਮੈਨੂੰ ਜੋਗ ਕੀਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾ ਮੈਂ ਨਿਰਗੁਣ ਆਰੇ ਕੋ ਗੁਣ ਨਾ ਆਪੇ ਤਰਸ ਪਇਓ ਆਪੇ ਤਰਸ ਪਇਓ ਮੈਂ ਨਿਰਗੁਣ ਆਰੇ ਕੋ ਗੁਣ ਨਾ ਮੈਂ ਨਿਰਗੁਣ ਆਰੇ ਕੋ ਗੁਣ ਨਾ ਤਰਸ ਪਿਆ ਮਹਿਰਾਮਤ ਹੋਈ ਤਰਸ ਪਿਆ ਮਹਿਰਾਮਤ ਹੋਈ ਸਤਿਗੁਰ ਸਜਣ ਮਿਲੇ ਸਤਿਗੁਰ ਸਜਣ ਮਿਲਿਆ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਇਓ ਆਪੇ ਤਰਸ ਪਇਓ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਮੈਂ ਨਿਰਗੁਣ ਆਰੇ ਕੋ ਗੁਣ ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ
मिले ता जीवा तन मन थीवे हरे तन मन थीवे हरे मैं निर्गुण हारे ओ गुण नाहि मैं निर्गुण हारे ओ गुण नाहि आपे तरस पयो आपे तरस पयो मैं निर्गुण हारे ओ गुण नाहि मैं निर्गुण हारे ओ गुण नाहि ओ गुण नाहि ओ गुण नाहि मैं निर्गुण हारे को गुण नाहि अमृत नाम निधान है अमृत नाम निधान है अमृत नाम निधान है अमृत नाम निधान है मिल पीवो पाई मिल पीवो पाई मिल पीवो पाई मिल पीवो पाई अमृत नाम निधान है अमृत नाम निधान है अमृत नाम निधान है अमृत नाम निधान है मिल पीवो पाई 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 अमृत नाम निधान है अमृत नाम निधान है अमृत नाम निधान है अमृत नाम निधान है मिल पीवो पाई मिल पीवो पाई मिल पीवो पाई
मिल पीवो पाई। सिमरत सुख पाइए सब तिखा बुझाई। जिस सिमरत सुख पाइए सब तिखा बुझाई। जिस सिमरत सुख पाइए सब तिखा बुझाई। जिस सिमरत सुख पाइए सब तिखा बुझाई। कर सेवा पार ब्रह्म गुर भूख रहे ना काई। कर सेवा पार ब्रह्म गुर भूख रहे ना काई। मिल पीवो भाई मिल पीवो भाई। मिल पीवो भाई मिल पीवो भाई। अमृत नाम निधान है। अमृत नाम निधान है। अमृत नाम निधान है। अमृत नाम निधान है। मिल पीवो भाई मिल पीवो भाई। मिल पीवो भाई मिल पीवो भाई। मिल पीवो भाई मिल पीवो भाई। मिल पीवो भाई। अमृत नाम निधान है। अमृत नाम निधान है। अमृत नाम निधान है। अमृत नाम निधान है। मिल पीवो भाई मिल पीवो भाई। मिल पीवो भाई मिल पीवो भाई। सगल मनोरथ पुण्या अमरा पद पाई। सगल मनोरथ पुण्या अमरा पद पाई। तुद जे वड तू है नानक शरणाई। नानक नानक शरणाई। नानक शरणाई। सगल मनोरथ पुण्या अमरा पद पाई। सगल मनोरथ पुण्या अमरा पद पाई। तुद जेवट तू है पार ब्रह्म नानक शरणाई। तुद जेवट तू है
शरणाई। मिल पीवो भाई, मिल पीवो भाई, मिल पीवो भाई, मिल पीवो भाई। अमृत नाम निधान है, अमृत नाम निधान है, अमृत नाम निधान है, अमृत नाम निधान है। मिल पीवो भाई, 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 मिल पीवो भाई। अमृत नाम निधान है, अमृत नाम निधान है। मिल पीवो भाई, मिल पीवो भाई, मिल पीवो भाई, मिल पीवो भाई। ਬਾਣੀ ਪੜ੍ਹਦੇ ਹਾਂ, ਕੀਰਤਨ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਮੂਹ ਸੰਗਤ ਬਖਸ਼ਣੇ ਹੋਗੋ ਬਖਸ਼ ਲੈਣਾ। ਇੰਨੇ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਾਇਆ। ਸੋ ਆਓ ਦਾਸ ਬੇਨਤੀ ਕਰਦਾ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਪਹੁੰਚੇ ਹੋਏ ਰਾਗੀ ਸਿੰਘ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ ਖਾਲਸਾ ਦਰਬਾਰ ਸਾਹਿਬ ਵਾਲੇ ਅਤੇ ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਤਿੰਨੇ ਜਥੇ 8 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦੀ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਸੋ ਇੱਕ ਮੈਂ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਵਿੱਚ ਚਰਨਾਂ ਵਿੱਚ ਕਰਨੀ ਚਾਹੁੰਦਾ। ਖਾਸ ਕਰਕੇ ਮੈਂ ਆਪਣੀਆਂ ਭੈਣਾਂ ਦੇ ਚਰਨਾਂ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰ ਆਉਂਦੇ ਨੇ। ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ, ਗੁਰੂ ਘਰਾਂ ਨਾਲ ਜੋੜੀਏ। ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰ ਆਉਂਦੇ ਹੋ। ਪਰ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੈ ਕਿ ਆਪਾਂ ਬੱਚਿਆਂ ਨੂੰ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਬੈਠਣ ਦੀ ਜਾਂਚ ਵੀ ਸਿਖਾਉਣੀ ਹੈ। ਜਦੋਂ ਦਰਬਾਰ ਚੱਲਦਾ ਹੋਵੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪਣੇ ਸਿੰਘਾਸਨ 'ਤੇ ਬਿਰਾਜਮਾਨ ਆ। ਸਾਡਾ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਪਿਆਰ ਦੇ ਨਾਲ ਸਮਝਾ ਕੇ ਦਰਬਾਰ ਸਾਹਿਬ ਦੇ ਵਿੱਚ ਬੈਠਣ ਦੀ ਜਾਂਚ ਦਸੀਏ। ਕਈ ਵਾਰ ਬੱਚੇ ਅੜੀ ਕਰਦੇ ਨੇ ਜਾਂ ਰੌਲਾ ਪਾਉਂਦੇ ਨੇ। ਮੈਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਉਹਨਾਂ ਨੂੰ ਪਿਆਰ ਦੇ ਨਾਲ ਬਾਹਰ ਲਿਜਾਈਏ, ਸਮਝਾ ਕੇ ਦੁਬਾਰਾ ਦਰਬਾਰ ਸਾਹਿਬ ਦੇ ਵਿੱਚ ਲੈ ਕੇ ਆ ਜਾਈਏ। ਆਪਾਂ ਬੱਚਿਆਂ ਨੂੰ ਸੁਣਨੇ ਨਾ ਛੱਡੀਏ। ਬੱਚੇ ਕਈ ਵਾਰ ਇੱਧਰ ਉੱਧਰ ਭੱਜੇ ਫਿਰਦੇ ਨੇ। ਉਸ ਦੇ ਨਾਲ ਜਿਹੜੀਆਂ ਸੰਗਤਾਂ ਗੁਰੂ ਮਹਾਰਾਜ ਚਰਨਾਂ ਦੇ ਵਿੱਚ ਨਮਸਤਕ ਹੋਣ ਆਈਆਂ ਨੇ ਉਹਨਾਂ ਦਾ ਧਿਆਨ ਭੰਗ ਹੁੰਦਾ ਹੈ, ਉਹਨਾਂ ਨੂੰ ਡਿਸਟਰਬੈਂਸ ਹੁੰਦੀ ਹੈ। ਸੋ ਇੰਨੀ ਕੁ ਬੇਨਤੀ ਮੈਂ ਆਪਣੇ ਭੈਣਾਂ ਦੇ ਚਰਨਾਂ 'ਚ ਕਰਨੀ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਆਪਾਂ ਬੜੇ ਪਿਆਰ ਦੇ ਨਾਲ ਸਮਝਾ ਕੇ ਉਹਨਾਂ ਨੂੰ ਕੋਲ ਬਿਠਾਉਣਾ ਹੈ। ਜੇ ਕੋਈ ਬੱਚਾ ਅੜੀ ਕਰਦਾ, ਬਾਹਰਲੇ ਪਾਸੇ ਤੁਹਾਡੇ ਦੇ ਲਈ ਆਲਰੇਡੀ ਤੰਬੂ ਲੱਗੇ ਨੇ, ਉਹਨਾਂ ਦੇ ਵਿੱਚ ਕਾਰਪੇਟ ਵਿਛਾ ਦਿੱਤੀ ਗਈ ਹੈ। ਕਈ ਵਾਰ ਬੱਚੇ ਜਿੱਦ ਕਰਦੇ ਨੇ, ਤੁਸੀਂ ਬਾਹਰ ਬੈਠ ਕੇ ਵੀ ਦੀਵਾਨ ਸੁਣ ਸਕਦੇ ਹੋ। ਜਦੋਂ ਬੱਚਾ ਸਮਝ ਜਾਵੇ ਉਹਨੂੰ ਦੁਬਾਰਾ ਤੁਸੀਂ ਦਰਬਾਰ ਦੇ ਵਿੱਚ ਲੈ ਕੇ ਆ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਅੰਦਰ ਪ੍ਰਵਾਨ ਕਰਨੀਆਂ। ਜਥੇ ਸਟੇਜ 'ਤੇ ਸੱਜ ਚੁੱਕੇ ਨੇ। ਆਓ 8 ਵਜੇ ਤੱਕ ਜਥਿਆਂ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
गुरु साहिब जियो वाहे गुरु धन वाहे गुरु वाहे गुरु साहिब जी हे अच्युत हे पार ब्रह्म अविनाशी अघना हे पूरन हे सर्ब में दुख भंजन गुणतास दुख भंजन गुणता निमाणियों के मान गुरु धन गुरु गरीब निवास सब जगत करे नमस्कार सब जगत करे नमस्कार सब जगत करे नमस्कार हाँ, सब जगत करे नमस्कार ओनानो सब जगत करे नमस्कार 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 ओ नानो सब जगत करे नमस्कार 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 सब जगत करे नमस्कार नमस्कार जगत करे नमस्कार सब जगत करे नमस्कार नमस्कार जगत करे नमस्कार ओ नानो सब जगत करे नमस्कार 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 ओ नानो सब जगत करे नमस्कार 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 के मुख साधि उचले नानो सब जगत करे नमस्कार के मुख साधि उचले सब जगत करे नमस्कार सब जगत करे नमस्कार नमस्कार जगत करे सब जगत करे नमस्कार नमस्कार जगत करे नमस्कार सब जगत करे नमस्कार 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 नानो सब जगत करे नमस्कार नमस्कार नमस्कार
नमस्कार सबसे दे नानक घोर मुख से भी है सदा सदा दाता नानक घोर मुख से भी है सदा सदा दाता सब जगत करे नमस्कार सब जगत करे नमस्कार सब जगत करे नमस्कार नमस्कार जगत करे नमस्कार ओ नानो सब जगत करे नमस्कार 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 ओ नानो सब जगत करे नमस्कार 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 हाँ बलिहारी तिनको जिन तिहारा हार निरंकार हाँ बलिहारी तिनको जिन दिया हर हाँ बलिहारी तिनको हाँ बलिहारी हाँ बलिहारी तिनको हाँ बलिहारी तिनको दिन तिहारा हार निरंकार हाँ बलिहारी तिनको जिन तिहारा हार निरंकार होना के मुख सद उजले नानो सब जगत करे नमस्कार ओना के मुख सद उजले नानो सब जगत करे नमस्कार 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 ओ नानो सब जगत करे नमस्कार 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 ओ नानो सब जगत करे नमस्कार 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 सब जगत करे नमस्कार सब जगत करे नमस्कार नानो सब जगत करे नमस्कार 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 ओ नानो सब जगत करे नमस्कार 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 नमस्कार
ओह नेहो नवेला ओह नेहो नवेला ओह नेहो नवेला नाम
नानक नाम नानक नाम मिले नानक नाम मिले रब संग मिली हो मान दी नानक नाम मिले अपनी दया करो रब संग मिली हो मान दी नानक नाम मिले अपनी दया करो अपने प्रीतम सो लाग रहे अपने प्रीतम सो लाग रहे होने हो न वेला होने हो न वेला होने हो न वेला अपने प्रीतम सो लाग रहे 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 होने होन वेला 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 होने होन तेरा नाम तेरा नाम तेरा नाम तेरा नाम दुख भंजन तेरा नाम जी दुख भंजन तेरा नाम दुख भंजन तेरा नाम दुख भंजन तेरा नाम तेरा नाम तेरा आठ पहर आराधिए हाँ आठ पहर आराधिए हाँ आठ पहर पूर्ण सतगुर पूर्ण पूर्ण पूर्ण
सतगुर ध्यान। तेरा नाम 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 दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम हाथ पहर आती है हाथ पहर आती है पूरन सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम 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 जित घाट वासै पार ब्रह्म सोई सुहावा था जित घाट वासै पार ब्रह्म सोई सुहावा था हम कंकर नेड़ ना आई रसना हर गुण राम कंकर नेड़ नाया वही रसना हर गुण गाओ राम कंकर नेड़ नाया वही राम कंकर नेड़ नाया वही रसना हर गुण गाओ दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम हाथ पहर आती है हाथ पहर आती है पूरन सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम वाहेगुरु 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 पढ़ो जी सारे वाहेगुरु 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 सेवा सुरत ना जानिया ना जपै राम
जग जीवना मेरे ठाकुर अगम अगाध ओट तेरी जग जीवना ओट तेरी जग जीवना मेरे ठाकुर अगम अगाध दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम आठ पहर आराधी है आठ पहर आराधी है आठ पहर आराधी है आठ पूरन सतगुर ज्ञान दुख भंजन तेरा नाम जी दुख भंजन तेरा नाम दुख भंजन तेरा नाम जी दुख भंजन तेरा नाम भय कृपाल गोसाइया नठे सोग संता भय कृपाल गोसाइया नठे सोग संता ततीवा गई सतगुर रखे आप ततीवा ना लग गई सतगुर रखे आप ततीवा ना लग गई सतगुर रखे सतगुर रखे हाँ ततीवा सतगुर रखे आप ततीवा न लगई सतगुर रखे आप हाँ सतगुर रखे सतगुर रखे ततीवा न लग गई सतगुर रखे आप गुर नारायण दयो गुर गुर सच्चा सिरजनहार गुर टुटे सब किछ माया धन नानक साध बलिहार सब किछ पाया गुर टुटे सब किछ पाया धन नानक साध बलिहार दुख भंजन तेरा नाम जी
दुख भंजन तेरा नाम, दुख भंजन तेरा नाम जी, दुख भंजन तेरा नाम। आप पहर आराधी है, आप पहर आराधी है, आप पहर आराधी है, आप पहर आराधी है। पूरन सतगुर जान, दुख भंजन तेरा नाम जी, दुख भंजन तेरा नाम, दुख भंजन तेरा नाम जी, दुख भंजन तेरा नाम, दुख भंजन तेरा नाम जी, दुख भंजन तेरा नाम, तेरा काले मेंढे कपड़े, काला मेंढा वेश, फरीदा काले मेंढे कपड़े, काला मेंढा वेश, फरीदा काले मेंढे कपड़े, काला मेंढा वेश, फरीदा काले मेंढे काला मेंढा वेश, गुण ही भरिया मैं फिरा, गुण ही भरिया मैं फिरा, गुण ही भरिया मैं फिरा, गुण ही भरिया मैं फिरा। लोग कहन फरीदा काले मेंढे कपड़े, काला मेंढा वेश, फरीदा काले मेंढे कपड़े, काला मेंढा वेश। फरीदा जे तू अकल लतीफ, जे तू अकल लतीफ, जे तू अकल लतीफ, का लिखना लेख, जे तू अकल लतीफ, जे तू अकल लतीफ, का लिखना लेख, आपन गिरबान में, आपन गिरबान में, सिर निवा कर देख, आपन गिरबान में, आपन गिरबान में, सिर निवा कर देख, सिर निवा कर देख, गुण ही भरिया मैं फिरा, गुण ही भरिया मैं फिरा,
ਲੋਕ ਕਹਿਣ ਕਪੜੇ ਕਰੀਤਾ ਕਾਲੇ ਮਹਿੰਦੇ ਕੱਪੜੇ ਕਾਲਾ ਮਹਿੰਦਾ ਵੇ ਰੀਤਾ ਪਾਵੇ ਮਹਿੰਦੇ ਕੱਪੜੇ ਕਾਲਾ ਮਹਿੰਦਾ ਵੇ ਰੀਤਾ ਕਾਲੇ ਮਹਿੰਦੇ ਕੱਪੜੇ ਕਾਲਾ ਮਹਿੰਦਾ ਵੇਸ ਕਾਲਾ ਮਹਿੰਦਾ ਵੇਸ ਕਾਲਾ ਮਹਿੰਦਾ ਵੇਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਪੋ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜਪੋ ਸਾਰੇ ਵਾਹਿਗੁਰੂ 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 ਜਪ ਲੋ ਸਾਰੇ ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਪਿਆਰ ਨਾਲ ਜਪੋ ਜੀ ਵਾਹਿਗੁਰੂ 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 ਜਪ ਲੋ ਵਾਹਿਗੁਰੂ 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 ਜਪੋ
ਵਾਹਿਗੁਰੂ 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 ਕੋਈ ਰਹਿ ਨਾ ਜਾਵੇ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ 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 ਏ ਵਾਹਿਗੁਰੂ ਜੀ ਵਾਹਿਗੁਰੂ ਸਾਰੀਆਂ ਭੈਣਾਂ ਕਿਰਪਾ ਕਰੋ। ਵਾਹਿਗੁਰੂ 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 ਲਗਾਤਾਰ ਵਾਹਿਗੁਰੂ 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 ਜਪਜੀ ਵਾਹਿਗੁਰੂ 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 ਬਾਬਾ ਜੀ ਕਹਿੰਦੇ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ ਗੁਣ ਹੀ ਭਰਿਆ। ਗੁਣ ਹੀ ਤੋਂ ਭਾਵ ਵੀ ਗੁਨਾਹਾਂ ਦੇ ਨਾਲ ਭਰਿਆ, ਗੁਨਾਹੀ ਭਰਿਆ। ਮੈਂ ਫਿਰਾਂ ਲੋਕੀ ਸਮਝਦੇ ਦਰਵੇਸ਼ ਹੈਗਾ ਏ, ਫਕੀਰ ਹੈਗਾ ਏ। ਤੇ ਇਹ ਸ਼ਬਦ ਤੋਂ ਬਾਅਦ ਵਿੱਚ ਮੇਰਾ ਮਹਾਰਾਜ ਦਾ ਹੁਕਮ ਹੋਇਆ ਵੀ ਇਹ ਸ਼ਬਦ ਸੁਣਾਓ। ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਕਬੀਰ ਜੀ ਦਾ ਪਾਵਨ ਸ਼ਬਦ ਘੱਟ ਕਰੋ। ਸੰਗ ਜਿਹੜਾ ਦੁਨੀਆ ਤੋਂ ਸਨਮਾਨ ਮਿਲਦਾ ਨਾ ਕਿਸੇ ਨੂੰ, ਜਿਹਨੂੰ ਸਨਮਾਨ ਕਹਿੰਦੇ, ਉਹ ਸਨਮਾਨ ਜਿਹੜਾ ਅਭਿਮਾਨ ਪੈਦਾ ਕਰਦਾ ਹੈ ਬੰਦੇ ਦੇ ਵਿੱਚ। ਜਿਸ ਬੰਦੇ ਦੇ ਕੋਲ ਗੁਰੂ ਦੀ ਮਿਹਰ ਨਹੀਂ ਆ, ਗੁਰੂ ਦਾ ਸਿਰ ਤੇ ਹੱਥ ਨਹੀਂ ਆ, ਉਹ ਕੋਈ ਕਿਸੇ ਉਹਦੀ ਤਾਰੀਫ ਕਰੇਗਾ ਨਾ ਵੀ ਵਾਹ ਵਾਹ ਯਾਰ,
ਉਹਨੂੰ ਹੰਕਾਰ ਹੋ ਜਾਏਗਾ। ਕਹਿੰਦੇ ਸਮਾਨ ਅਤੇ ਮਾਨ ਜਿਹੜਾ ਅਭਿਮਾਨ ਪੈਦਾ ਕਰਦਾ ਬੰਦੇ, ਉਹ ਬੰਦੇ ਨੂੰ ਲੱਗਣ ਲੱਗ ਪੈਂਦਾ ਮੇਰੇ 'ਚ ਬੜੇ ਗੁਣ ਹੈਗੇ ਆ ਵੀ ਜਿਹੜਾ ਲੋਕ ਮੇਰੀ ਵਾਹਵਾ ਕਰਨ ਲੱਗ ਪਿਆ। ਫਿਰ ਬੰਦਾ ਕਹਿਣ ਲੱਗ ਪਿਆ, ਉਹ ਫਿਰ ਨਾ ਕਰਤਾ ਆਪ ਬਣ ਜਾਂਦਾ ਵੀ ਇਹ ਮੈਂ ਕਰਦਾ ਪਿਆ ਸਾਰਾ ਕੁਝ। ਮਹਾਰਾਜ ਕਹਿੰਦੇ ਨਹੀਂ, ਤੂੰ ਨਹੀਂ ਆ, ਤੇਰੀਆਂ ਤੜਾਵਾਂ ਕਿਸੇ ਕੋਲ ਹੋਰ ਹੈਗੀਆਂ ਨੇ ਜਿਹੜੀਆਂ ਕਰਾਉਂਦੀਆਂ ਪਈਆਂ। ਇੱਕ ਸਿੰਗਰ ਉਹ ਸਟੇਜ ਤੇ ਕਹਿੰਦਾ ਨਾ ਰੋਜ਼ ਹੀ ਵੀ, ਉਹ ਕਹਿੰਦਾ ਇੱਥੇ ਨਹੀਂ ਜਾ ਸਕਦਾ ਮੈਂ ਕਰਕੇ ਦਿਖਾਊਂ, ਇੱਥੇ ਨਹੀਂ ਜਾ ਸਕਦਾ ਮੈਂ ਆਹ ਕਰਕੇ ਦਿਖਾਊਂ, ਇੱਥੇ ਨਹੀਂ ਜਾ ਸਕਦਾ ਮੈਂ ਕਰਕੇ ਦਿਖਾਊਂ। ਕਰਕੇ ਬੰਦਾ ਨਹੀਂ ਦਿਖਾ ਸਕਦਾ, ਇਹ ਪਿੱਛੇ ਉਹਦੀ ਬਖਸ਼ਿਸ਼ ਜਿਹਨੇ ਵਰਤਾਈ ਆ। ਉਹ ਤੜਾਵਾਂ ਵਾਲਾ ਜਿਹੜਾ ਤੜਾਵਾਂ ਵਾਲਾ ਨਾ ਪਿੱਛੇ, ਉਹ ਜਿੰਨੀ ਡੋਰ ਛੱਡਦਾ ਉਨੀ ਡੋਰ ਚੜ੍ਹਦੀ ਜਾਂਦੀ, ਉਹ ਗੁੱਡੀ ਉੱਪਰ ਚੜ੍ਹਦੀ ਜਾਂਦੀ ਹੈ ਜਿੰਨੀ ਡੋਰ ਲੰਬੀ ਹੋ ਜਾਏ। ਤੇ ਫਿਰ ਬਾਅਦ ਦੇ ਵਿੱਚ ਨਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜਾ ਹੰਕਾਰ ਹੈ ਨਾ, ਹੰਕਾਰ ਇਹ ਰਾਹ ਦੇ ਵਿੱਚ ਗਾਠੀ ਮਾਰ ਕੇ ਤੇ ਪਤੰਗ ਸੁੱਟਦਾ ਥੱਲੇ। ਜਿੰਨੀ ਪਤੰਗ ਦੂਰ ਚਲ ਜਾਂਦੀ ਉਹਨਾਂ ਉਹਦਾ ਖਤਰਾ ਵੱਧ ਹੋ ਜਾਂਦਾ, ਜਿੰਨਾ ਸਨਮਾਨ ਜ਼ਿਆਦਾ ਹੋਵੇ। ਫਿਰ ਜਿੰਨੀ ਪਤੰਗ ਗੁਰੂ ਦੇ ਨੇੜੇ ਰਹੇਗੀ ਉਹ ਜਿੱਥੇ ਮਰਜ਼ੀ ਚਲ ਜਾਏ, ਗੁਰੂ ਕਹਿੰਦਾ ਰਾਹ ਤੈਨੂੰ ਗਾਠੀ ਨਹੀਂ ਮਾਰ ਸਕਦਾ। ਬੜੀ ਸੂਖਮ ਖੇਡ ਆ ਜੀ। ਜ਼ਿੰਦਗੀ ਦੇ ਵਿੱਚ ਵਿਚਰਦਿਆਂ ਕਿਸੇ ਬੰਦੇ ਦਾ ਕੰਮ ਚੱਲ ਪੈਂਦਾ, ਕਹਿੰਦੇ ਯਾਰ ਇਹਦਾ ਬੰਦਾ ਬੜਾ ਅਮੀਰ ਹੈਗਾ, ਬੜੀ ਮਿਹਨਤ ਕਰਕੇ ਇਹਨੇ ਕੰਮ ਇੱਥੋਂ ਤੱਕ ਪਹੁੰਚਿਆ। ਕਈ ਬੰਦੇ ਕਹਿੰਦੇ ਮੇਰੇ ਪਿੰਡ ਆ ਜੀ, ਸਾਰਾ ਪਿੰਡ ਹੀ ਮੈਨੂੰ ਜਾਣਦਾ। ਕਈ ਕਹਿੰਦੇ ਯਾਰ ਮੈਨੂੰ ਤੇ ਸਾਰਾ ਪੰਜਾਬ ਹੀ ਜਾਣਦਾ। ਕਈ ਇਸ ਤਰ੍ਹਾਂ ਵੀ ਕਹਿ ਦਿੰਦੇ LA 'ਚ ਆ ਜੀ, ਲਾਸ ਐਂਜਲਸ ਆ ਜੀ, ਸਾਰਾ ਲਾਸ ਐਂਜਲਸ ਜਾਣੋ। ਇਹ ਸਰਾਸਰ ਝੂਠ ਹੁੰਦਾ। ਕੋਈ ਕਿਸੇ ਬਹੁਤਾ ਨਹੀਂ ਜਾਣਦਾ। ਚੰਦ ਬੰਦੇ ਆ ਤੁਹਾਡੇ ਇਲਾਕੇ ਦੇ ਜਾਣਦੇ ਆ, ਜਿੱਥੇ ਕੰਮ ਦਾ ਸਰਕਲ ਆ ਉਹ ਜਾਣਦੇ ਆ। ਦੂਸਰੇ ਬੰਦੇ ਨੂੰ ਕੀ ਪਤਾ ਕੌਣ ਆ ਕੌਣ ਨਹੀਂ ਹੈ। ਮਾਈਕਲ ਜੈਕਸਨ ਵਰਗੇ ਇੱਥੇ ਇੰਨੇ ਵੱਡੇ ਸਿੰਗਰ ਹੋ ਗਏ ਆ, ਜੇਕਰ ਉਹ ਵੀ ਕਹੇ ਵੀ ਮੈਨੂੰ ਸਾਰੀ ਦੁਨੀਆ ਜਾਣਦੀ ਹੈ, ਕੋਈ ਨਹੀਂ, ਉਹਨੂੰ ਨਹੀਂ ਜਾਣਦੀ। ਚੰਦ ਬੰਦੇ ਜਾਣਦੇ ਦੁਨੀਆ ਦੇ, ਕੁਝ ਕੁ ਲੱਖ, 2 ਲੱਖ, 3 ਲੱਖ ਜਾਣਦੇ ਹੁਣ। ਮੈਂ ਫੇਰ ਆਵਾਂ ਵੀ ਜਿਹੜਾ ਮਾਨ ਆ ਨਾ, ਸਨਮਾਨ ਮਿਲਦਾ, ਇਹ ਗੁਰੂ ਦੀ ਕਿਰਪਾ ਦੇ ਨਾਲ ਵਾਹ ਝੱਲੀ ਨਹੀਂ ਜਾਂਦੀ ਹੈਗੀ। ਜਿਹੜਾ ਬੰਦਾ ਗੁਰੂ ਦਾ ਪੱਲਾ ਨਹੀਂ ਫੜਿਆ ਉਹ ਤਿਲਕ ਜਾਏਗਾ, ਉਹਨੂੰ ਹੰਕਾਰ ਹੋ ਜਾਏਗਾ, ਪੱਕੀ ਗੱਲ ਹੋ ਜਾਂਦਾ ਜੀ। ਜਿੰਨੇ ਪੱਲਾ ਫੜਿਆ ਵਾ ਉਹਨੂੰ ਮਹਾਰਾਜ ਜੀ ਬਚਾ ਲੈਂਦੇ ਆ। ਜਦੋਂ ਸਾਡਾ ਕੋਈ ਤਿਰਸਕਾਰ ਕਰਦਾ, ਕੋਈ ਸਾਡੀ ਨਿੰਦਿਆ ਕਰਦਾ ਨਾ, ਉਹ ਨਿੰਦਿਆ ਦਰਅਸਲ ਉਹਦੇ ਨਾਲ ਸਾਡੀ ਰੂਹ ਦਾ ਵਿਕਾਸ ਹੁੰਦਾ। ਸਾਨੂੰ ਪਤਾ ਨਹੀਂ ਆ, ਜਿਹੜਾ ਬੰਦਾ ਸਾਡਾ ਵਿਰੋਧ ਕਰਦਾ ਸੀ ਉਹਦਾ ਵਿਰੋਧ ਕਰਨ ਲੱਗ ਪੈਂਦੇ, ਸਾਨੂੰ ਬੁਰਾ ਲੱਗਣ ਲੱਗ ਪੈਂਦਾ। ਗੁਰਮੁਖ ਪਿਆਰਿਓ, ਸਾਡੇ ਵਿੱਚ ਕੋਈ ਗੁਨਾਹ ਹੋਵੇ ਨਾ, ਕੋਈ ਬੰਦਾ ਬਾਹਰੋਂ ਆ ਕੇ ਕਹਿ ਦੇ ਵੀ ਇਹ ਗੰਦਾ ਬੰਦਾ, ਇਹਦੇ 'ਚ ਆਹ ਔਗਣ ਹੈਗਾ ਵਾ, ਉਹ ਸਾਨੂੰ ਅੰਦਰ ਪੜਚੋਲ ਕਰਨੀ ਚਾਹੀਦੀ ਵੀ ਜਿਹੜਾ ਬੰਦਾ ਮੇਰੇ ਬਾਰੇ ਕਹਿ ਰਿਹਾ ਹੈਗਾ ਮੈਂ ਸੱਚਮੁੱਚ ਇਹੋ ਜਿਹਾ ਹੈਗਾ, ਉਹਦਾ ਗੁੱਸਾ ਕਰਨ ਤੋਂ ਪਹਿਲਾਂ। ਤੇ ਜੇਕਰ ਸੱਚਮੁੱਚ ਹੀ ਵਾਕਿਆ ਮੈਂ ਵੀ ਬੈਡ ਬੰਦਾ ਹੈਗਾ, ਮੇਰੇ ਅੰਦਰ ਇਹ ਗੁਨਾਹ ਹੈਗਾ, ਤੇ ਉਹ ਗੁਨਾਹ ਤਿਆਗਣਾ ਚਾਹੀਦਾ। ਤੇ ਜਿਸ ਬੰਦੇ ਨੇ ਸਾਨੂੰ ਸਾਡਾ ਗੁਨਾਹ ਦੱਸਿਆ ਦਾ ਧੰਨਵਾਦ ਕਰਨਾ ਚਾਹੀਦਾ, ਤੇਰੀ ਬੜੀ ਮਿਹਰਬਾਨੀ ਯਾਰ, ਤੂੰ ਮੈਨੂੰ ਮੇਰਾ ਗੁਨਾਹ ਦਿਖਦਾ ਨਹੀਂ ਪਿਆ, ਤੂੰ ਮੈਨੂੰ ਆ ਕੇ ਗੁਨਾਹ ਦਿਖਾਇਆ। ਤੇ ਸਤ ਸੰਗਤ ਵਿੱਚ ਆ ਕੇ ਗੁਰੂ ਸਾਹਿਬ ਸਾਨੂੰ ਗੁਨਾਹ ਹੀ ਦਿਖਾਉਂਦੇ ਆ। ਸਤ ਸੰਗਤ ਦਾ ਮਹਾਤਮ ਕੀ ਹੈ? ਇਹੀ ਮਹਾਤਮਾ। ਮਹਾਰਾਜ ਜੀ ਕਹਿੰਦੇ ਮੈਂ ਤੇਰੇ ਗੁਨਾਹ ਦਿਖਾ ਕੇ ਤੈਨੂੰ ਤੇ ਪ੍ਰਕਾਸ਼ ਦੇ ਘੇਰੇ 'ਚ ਲੈ ਕੇ ਆਉਣਾ, ਸੱਚ ਦੇ ਘੇਰੇ 'ਚ, ਤੈਨੂੰ ਔਗਣਾ ਤੋਂ ਮੁਕਤ ਕਰਾਉਣਾ ਚਾਹੁੰਦਾ। ਕਬੀਰ ਜੀ ਕਹਿੰਦੇ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਆ ਨਿੰਦਾ ਜਿਹੜੀ ਸਾਨੂੰ ਸਾਰਿਆਂ ਨੂੰ ਬੁਰੀ ਲੱਗਦੀ ਆ, ਉਹ ਕਹਿੰਦੇ ਨਿੰਦੋ। ਜਿੰਨੀ ਕੋਈ ਮੇਰੀ ਨਿੰਦਿਆ ਕਰਦਾ ਉਹਦੇ 'ਚ ਮੇਰੀ ਰੂਹ ਦਾ ਵਿਕਾਸ ਹੁੰਦਾ ਏ, ਮੈਨੂੰ ਲੰਬਾ ਜੀਵਨ ਮਿਲਦਾ ਏ। ਆਓ ਜੀ ਮਨ ਬਿਰਤੀਆਂ ਕਾਗਰ ਕਰਦੇ ਸ਼ਬਦ 'ਤੇ ਧਿਆਨ ਦਿਓ। ਬੜਾ ਆਨੰਦਮਈ ਸ਼ਬਦ ਹੈਗਾ। ਵਿਸ਼ਾ ਹੀ ਉਹੋ ਜਿਹਾ ਚੱਲ ਗਿਆ, ਗੁਨਾਹੀ ਭਰਿਆ ਮੈਂ ਫਿਰਾਂ ਤੇ ਲੋਕ ਕਹਿਣ ਦਰਵੇਸ਼, ਨਿੰਦੋ ਨਿੰਦੋ ਮੋਕੋ ਲੋਕ। ਜਿਹੜੇ ਬੰਦੇ ਰੱਬ ਦੇ ਵਿੱਚ ਭੇਦ ਹੋ ਗਏ, ਰੱਬ ਬਣ ਗਏ, ਉਹ ਕਹਿੰਦੇ ਅਸੀਂ ਗੁਨਾਹਾਂ ਦੇ ਨਾਲ ਭਰੇ ਆ, ਅਸੀਂ ਗੁਨਾਹਾਂ ਦੇ ਨਾਲ ਜਿਹੜੇ ਭਰੇ ਆ, ਅਸੀਂ ਆਪਣੇ ਆਪ ਨੂੰ ਰੱਬ ਸਮਝੀ ਜਾਂਦੇ ਆ। ਇਹ ਗੁਰਬਾਣੀ ਗਿਆਨ ਦਿੰਦੀ ਹੈਗੀ ਆ ਜੀ। ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਸਾਰੇ ਜਪੋ ਜੀ। ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ। ਜਪੋ ਨਿੰਦੋ ਨਿੰਦੋ ਮੋਕੋ
मोको लोग निंदो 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 मोको लोग निंदो निंदो मोको लोग निंदो मोको लोग निंदो निंदो मोको लोग निंदो मोको लोग निंदो मोको लोग निंदो निंदो मोको लोग निंदो मोको लोग निंदो मोको लोग निंदो निंदो मोको लोग निंदो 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 मोको लोग निंदो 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 मोको लोग निंदो मोको लोग निंदा जन को खरी प्यारी निंदा बाप निंदा महतारी निंदा बाप निंदा महतारी निंदा जन को खरी प्यारी निंदा बाप निंदा महतारी निंदा निंदा महतारी मोको लोग निंदो निंदो मोको लोग निंदो लोग निंदो निंदो मोको लोग निंदो निंदो मोको लोग निंदो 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 निंदा होए तां बैकुंठ जाइए नाम पदार्थ मन है बसाइए नाम पदार्थ मन है बसाइए निंदा होए तां बैकुंठ जाइए जी नाम पदार्थ मन है बसाइए नाम पदार्थ मन है बसाइए हृदय सोदरो निंदा होए हमरे कपरे निंदक तोए वाह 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 गजब करता जी हमरे कपरे निंदक तोए हमरे कपरे निंदक तोए मोको लोग निंदा निंदा मोको लोग निंदा
सो हमरा मीत निंदक माहे हमारा चीत निंदक निंदक सो जो निंदा हो रहा हमरा जीवन निंदक लो रे हमरा ਸਾਰੇ ਬੰਦਿਆਂ ਦਾ ਯਤਨ ਹੁੰਦਾ ਦੁਨੀਆ ਦੇ ਉੱਤੇ ਵੀ ਸਾਨੂੰ ਉਹ ਬੰਦੇ ਲੱਭਣ ਜਿਹੜੇ ਸਾਡੀ ਵਾਹਵਾ ਕਰਨ। ਕਬੀਰ ਜੀ ਕਹਿੰਦੇ ਮੈਨੂੰ ਨਿੰਦਕ ਚਾਹੀਦਾ, ਵਾਹਵਾ ਵਾਲੇ ਨਹੀਂ ਚਾਹੀਦੇ। ਕਮਾਲ ਆ। ਨਿੰਦਾ ਹੀ ਨਿੰਦਕ ਸੋ ਜੋ ਨਿੰਦਾ ਹੋ ਰੇ हमरा जीवन निंदक लो रे हमरा जीवन निंदक लो रे निंदो निंदो मोको लोग निंदो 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 मोको लोग निंदो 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 मोको निंदा हमरी प्रेम प्यार निंदा हमरा करे उदार निंदा जानक वीर को निंदा सार निंदक डूबा हम उतरे पार निंदक डूबा हम उतरे पार धीमो को लोग निंदो निंदो को लोग निंदो लोग निंदो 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 मोको लोग निंदो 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 मोको लोग निंदो जबलोरी निंदो निंदो मोको लोग निंदो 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 मोको लोग निंदो निंदा होए तां बैकुंठ जाइए नाम पदार्थ मने समाइया नाम पदार्थ मने बसाइया वाहिगुरु हर जपो वाहिगुरु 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 नाम पदार्थ मने बसाइया नाम पदार्थ मने बसाइया नाम पदार्थ मने बसाइया दी नाम पदार्थ मने बसाइया निंदो निंदो मोको लोग निंदो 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 मोको लोग निंदो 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 मोको लोग निंदो निंदो
मोको लोग निंदो निंदो मोको लोग निंदो मोको लोग निंदो निंदो मोको लोग निंदो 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 मोको लोग हो हरिया भाई हर का नाम त्याए कह हो हरिया भाई हर का नाम त्याए कह हो हरिया भाई कर जपो हर का नाम त्याए हो हरिया भाई हर का नाम त्याए कह हो हरिया जी हो हरिया भाई हर का नाम त्याए हो हरिया भाई हर का नाम त्याए। ਇਹ ਮਹਾਰਾਜ ਜੀ ਨੇ ਬਸੰਤ ਦੇ ਵਿੱਚ ਰਾਗ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਬਸੰਤ ਕੀ ਵਾਰ ਹੈ, ਧੰਨ ਗੁਰੂ ਅਰਜਨ ਪਾਤਸ਼ਾਹ ਮਾਰੇ ਬਖਸ਼ਿਸ਼ ਕਰਦੇ ਆ। ਬਸੰਤ ਦਾ ਮਤਲਬ ਹੈਗਾ ਜਦੋਂ ਪੁੰਗਾਰੇ ਦੀ ਰੁੱਤ ਹੁੰਦੀ ਹੈ, ਫਸਲਾਂ ਬੀਜਣ ਦੀ ਰੁੱਤ ਹੁੰਦੀ ਹੈ। ਮੈਂ ਨਾ ਰਿਵਰ ਸਾਈਡ ਆਪਣੇ ਯਾਰਡ ਦੇ ਵਿੱਚ ਘਰ ਦੇ ਵਿੱਚ ਨਾ ਪਿੱਛੇ ਜੂਨ ਦੇ ਵਿੱਚ ਨਾ ਕੋਈ ਸਬਜ਼ੀਆਂ ਬੀਜੀਆਂ ਤੇ ਉਹ ਰੁੱਤ ਹੈ ਨਹੀਂ। ਮੈਂ ਟਰਾਈ ਕੀਤੀ, ਮੈਂ 10-15 ਦੇ ਡੀਕਦਾ ਰਿਹਾ, ਉਹ ਮਰ ਗਈਆਂ, ਉੱਗੀਆਂ ਨੇ। ਤੇ ਹੁਣ ਰੁੱਤ ਆਈ ਆ ਫਰਵਰੀ ਮਾਰਚ ਦੀ ਜਿਹੜੀ ਹੈ, ਉਹ ਜਦੋਂ ਰੁੱਤ ਆਉਂਦੀ ਆ, ਜਦੋਂ ਉਦੋਂ ਬੀਜਦੀ ਆ ਤੇ ਫਿਰ ਯਤਨ ਨਹੀਂ ਕਰਨੇ ਪੈਂਦੇ, ਛੇਤੀ ਪੁੰਗਰ ਪੈਂਦੀਆਂ ਫਸਲ। ਹਰ ਇੱਕ ਬੂਟੇ ਦੀ ਆਪਣੀ ਆਪਣੀ ਰੁੱਤ ਹੈਗੀ। ਉਹ ਮੈਂ ਹੁਣ ਖਲਾਰਾ ਦਿੱਤਾ ਤੇ ਉਹ ਚੌਥੇ ਪੰਜਵੇਂ ਦਿਨ ਸਾਰਾ ਕੁਝ ਮੇਥੀ ਵੀ ਨਿਕਲ ਆਈ, ਪਾਲਕ ਵੀ ਨਿਕਲ ਆਈ, ਧਨੀਆ ਨਿਕਲ ਆਈ। ਮੈਂ ਦੱਸਣਾ ਇਹ ਚਾਹੁੰਦਾ ਵੀ ਜਦੋਂ ਰੁੱਤ ਹੁੰਦੀ, ਰੁੱਤ ਦੇ ਵਿੱਚ ਬੀਜਿਆ ਜਾਵੇ ਤੇ ਫਿਰ ਗੱਲ ਬਣਦੀ ਆ। ਮਹਾਰਾਜ ਮਨੁੱਖਾ ਦੇਹੀ ਨੂੰ ਕਹਿੰਦੇ ਬਸੰਤ ਆ ਗਈ ਤੇਰੇ ਤੇ ਹੁਣ। ਕਿ ਪਤਾ ਨਹੀਂ ਕਿੰਨੀਆਂ ਰੁੱਤਾਂ ਕਿੰਨੇ ਜਨਮ ਤੂੰ ਲੰਘ ਚੁੱਕਾ, ਕਹਿੰਦੇ ਬਸੰਤ ਆ ਗਈ ਹੈ ਭਾਈ। ਇਹ ਰੁੱਤ ਆਈ ਆ, ਨਾਮ ਬੀਜਣ ਦਾ ਵੇਲਾ ਆਇਆ। ਕਹਿੰਦੇ ਅਬ ਕੱਲੂ ਆਇਓ ਰੇ ਇੱਕ ਨਾਮ ਵੋਵੋ ਵੋਵੋ, ਜਪਿਓ ਸਾਰੇ ਨਾਮ ਬੀਜੋ ਹੁਣ, ਰੁੱਤ ਆਈ ਹੈ, ਕਦੇ ਵਿਅਰਥਾ ਨਾ ਚਲਿਆ ਜਾਵੇ। ਜੀ ਹੋ ਹਰਿਆ ਭਾਈ ਹਰ ਕਾ ਨਾਮ ਧਿਆਏ ਕਹਿ ਹੋ ਹਰਿਆ ਭਾਈ ਹਰ ਕਾ ਨਾਮ ਧਿਆਏ ਕਹਿ। ਕਰਮ ਲਿਖਨ ਤੈ ਪਾਈਐ ਕਰਮ ਲਿਖਨ ਤੈ ਪਾਈਐ ਕਰਮ ਲਿਖਨ ਤੈ ਪਾਈਐ ਕਰਮ ਲਿਖਨ ਤੈ ਪਾਈਐ। ਇਹੋ ਰੁੱਤ ਸਹਾਈ ਹਰ ਕਾ ਨਾਮ ਧਿਆਏ ਹੋ ਹਰਿਆ ਭਾਈ ਹਰ ਕਾ ਨਾਮ ਧਿਆਏ।
ਅੰਮ੍ਰਿਤ ਫਲ ਪਾਈ ਹਰ ਕਾ ਨਾਮ ਧਿਆਏ ਹਰਿਆ ਪਾਈ ਹਰ ਕਾ ਨਾਮ ਧਿਆਏ। ਸਭ ਛਾਈ ਮਿਲ ਸਾਧੂ ਸੁਖ ਉਪਜੈ ਲੱਥੀ ਸਭ ਛਾਈ ਮਿਲ ਸਾਧੂ ਸੁਖ ਉਪਜੈ ਲੱਥੀ ਸਭ ਛਾਈ ਲੱਥੀ ਸਭ ਛਾਈ ਹਰ ਕਾ ਨਾਮ ਹਰ ਕਾ ਨਾਮ ਧਿਆਏਗਾ। ਇੱਕ ਵਾਰ ਸਾਰੇ ਜਪੋ ਜੀ ਜੀ ਹੋ ਹਰਿਆ ਪਾਈ ਵਾਹ ਵਾਹ ਹਰ ਕਾ ਨਾਮ ਧਿਆਏਗਾ ਹੋ ਹਰਿਆ ਪਾਈ ਹਰ ਕਾ ਨਾਮ ਧਿਆਏਗਾ। ਸਤਨਾਮ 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 ਜੀ ਵਾਹਿਗੁਰੂ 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 ਜੀ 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 ਨਾਨਕ ਸਿਮਰ ਏਕ ਨਾਮ ਫਿਰ ਬਹੁੜ ਨਾ ਧਾਈ ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ ਸਿਮਰੈ ਏਕ ਨਾਮ
ਸਿਮਰੈ ਏਕ ਨਾਮ, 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 ਕਰ ਜਪੋ ਸਿਮਰੈ ਏਕ ਨਾਮ, ਸਿਮਰੈ ਏਕ ਨਾਮ, ਸਿਮਰੈ ਏਕ ਨਾਮ, ਸਿਮਰੈ ਏਕ ਨਾਮ, ਸਿਮਰੈ ਏਕ ਨਾਮ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਨਾਨਕ ਸਿਮਰੈ ਏਕ ਨਾਮ, ਫਿਰ ਮੋੜ ਨਾ ਧਾਈ। ਨਾਨਕ ਸਿਮਰੈ ਏਕ ਨਾਮ, ਫਿਰ ਮੋੜ ਨਾ ਧਾਈ, ਫਿਰ ਮੋੜ ਨਾ ਧਾਈ। ਹਰ ਕਾ ਨਾਮ ਧਿਆਏ ਕੈ ਉਹ ਹਰਿਆ ਪਾਈ, ਹਰ ਕਾ ਨਾਮ ਧਿਆਏ ਜਪੋ ਉਹ ਹਰਿਆ ਪਾਈ, ਹਰ ਕਾ ਨਾਮ ਧਿਆਏ ਕੈ ਉਹ ਹਰਿਆ ਪਾਈ, ਹਰ ਕਾ ਨਾਮ ਧਿਆਏ ਕੈ। ਕਰਮ ਲਿਖਨ ਤੈ ਪਾਈਐ, ਕਰਮ ਲਿਖਨ ਤੈ ਪਾਈਐ, ਕਰਮ ਲਿਖਨ ਤੈ ਪਾਈਐ, ਕਰਮ ਲਿਖਨ ਤੈ ਪਾਈਐ। ਇਹੋ ਰੁੱਤ ਸਹਾਈ, ਹਰ ਕਾ ਨਾਮ ਧਿਆਏ ਕੈ ਉਹ ਹਰਿਆ ਪਾਈ, ਹਰ ਕਾ ਨਾਮ ਧਿਆਏ ਉਹ ਹਰਿਆ ਪਾਈ, ਨਾਮ ਧਿਆਏ ਕੈ। ਮਹਾਰਾਜ ਕਹਿੰਦੇ ਕਰਮੀ ਆਵੇ ਕੱਪੜਾ, ਕਰਮ ਲਖੰਤੈ ਪਾਈਐ ਇਹੋ ਰੁੱਤ ਸਹਾਈ। ਕਰਮੀ ਆਵੇ ਕੱਪੜਾ, ਨਜ਼ਰੀ ਮੁਖ ਦਵਾਰ। ਇਹ ਮਨੁੱਖਾ ਦੇਹੀ ਜਿਹੜੀ ਆ ਉਹਦੀ ਰਹਿਮਤ ਦੇ ਨਾਲ ਮਿਲੀ ਹੈਗੀ, ਉਹਦੀ ਬਖਸ਼ਿਸ਼ ਦੇ ਨਾਲ ਮੋਖ ਦਵਾਰ ਉਹਨੂੰ ਪ੍ਰਵਾਨ ਹੋ ਸਕੀਦਾ। ਮਹਾਰਾਜ ਜੀ ਕਿਰਪਾ ਕਰਨ, ਸਾਡੇ ਸਾਰਿਆਂ ਤੇ ਆਪਣੀ ਬਖਸ਼ਿਸ਼ ਕਰ ਦੇਣ। ਹੁਣ ਆਪ ਜੀ ਦੀ ਸੇਵਾ ਦੇ ਵਿੱਚ ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਸਾਨੂੰ ਮਹਾਰਾਜ ਦੇ ਚਰਨਾਂ ਨਾਲ ਜੋੜਨਗੇ। ਉਹਨਾਂ ਪਾਸੋਂ ਗੁਰੂ ਜਸ ਦਾ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਸਾਹਿਬ ਜੀ ਵਾਹਿਗੁਰੂ ਸਾਹਿਬ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਸਾਹਿਬ ਜੀ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਤਨ ਮਾਇਆ ਇਹ ਤਨ ਮਾਇਆ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਕਰੋ ਕਿਰਪਾ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਮੇਰੇ ਕੰਦ ਨ ਭਾਵੇ ਝੋਲੜਾ ਪਿਆਰੇ ਮੇਰੇ ਕੰਤ ਨ ਭਾਵੇ ਝੋਲੜਾ ਪਿਆਰੇ ਕਿਉਂ ਤਨ ਸੇ ਜੈ ਜਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਇਹ ਤਨ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਲਿਤੜਾ ਲਬ ਰੰਗਾਏ
जो तेरा नाम दिना के ओ सतगुर बाने जाऊं नैन जो तेरा नाम दिना के ओ सतगुर बाने जाऊं एह तन माया पाहया प्यारे लितड़ा लब रंगाए माया पाहया प्यारे लितड़ा लब रंगाए। गुरु रूप प्यारी साध संगत जी कृपा करो, एक बार सारे मिलके कृपा करो। जिन्नी भी संगत इत्थे विराजमान है, कोई भी रसना ऐसी ना होवे जो वांझी रह जाए। सारे मिलके कृपा करो, सारे मिलके जपो। एह तन माया पाहया प्यारे लितड़ा लब रंगाए। करो कृपा। एह तन माया पाहया प्यारे लितड़ा लब रंगाए।
ਸਾਜੇ ਆਪੇ ਸਾਜੇ ਆਪੇ ਆਪੇ ਸਾਜੇ ਆਪੇ ਸਾਜੇ ਆਪੇ ਸਾਜੇ ਸਾਜੇ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਣ ਕੰਤੇ ਭਾਵੇ ਆਪੇ ਹੀ ਰਾਵੇ ਨਾਨਕ ਕਾਮਣ ਕੰਤੇ ਭਾਵੇ ਆਪੇ ਹੀ ਰਾਵੇ ਇਹ ਤਾਂ ਮਾਇਆ ਪਾਹਿਆ ਪਿਆਰੇ ਲਿਤੜਾ ਲਬ ਰੰਗਾਏ ਕਰੋ ਕਿਰਪਾ ਇਹ ਤਾਂ ਮਾਇਆ ਮੇਰੇ ਕੰਤ ਨ ਭਾਵੇ ਝੋਲੜਾ ਪਿਆਰੇ ਕੰਤ ਨ ਭਾਵੇ ਝੋਲੜਾ ਪਿਆਰੇ ਮੇਰੇ ਕੰਤ ਨ ਭਾਵੇ ਝੋਲੜਾ ਪਿਆਰੇ ਕਿਉਂ ਤਨ ਸੇ ਜੈ ਜਾਏ ਇਹ ਤਾਂ ਮਾਇਆ ਪਾਹਿਆ ਪਿਆਰੇ ਲਿਤੜਾ ਰੱਬ ਰੰਗਾਏ ਇਹ ਤਾਂ ਮਾਇਆ ਪਾਹਿਆ ਪਿਆਰੇ ਲਿਤੜਾ ਰੱਬ ਰੰਗਾਏ ਲਿਤੜਾ ਰੱਬ ਰੰਗਾਏ ਲਿਤੜਾ ਰੱਬ ਰੰਗਾਏ कुदरत की मना जानिए वड्डा वड्डा वे परवाह कर बंदे तू
बंदगी बंदगी जी चल जी चल घाट में साहो बंदगी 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 इख्तियार करन बंदगी विरले बंदे बंदगी करन बंदगी विरले बंदे बंदे बंदगी बंदे बंदगी बंदे बंदगी इख्तियार बंदे बंदगी बंदे बंदगी बंदे बंदगी इख्तियार बंदे बंदगी बंदे बंदगी बंदे बंदगी इख्तियार साहिब रोस करो के प्यार साहिब रोस करो के प्यार रोस करो के प्यार बंदे बंदगी बंदे बंदगी बंदे बंदगी इख्तियार बंदे बंदगी बंदे बंदगी बंदे बंदगी इख्तियार फुरमान तेरा सीधे ऊपर फिर ना करद विचार फुरमान तेरा सीधे ऊपर फिर ना करद विचार तू ही दरिया तू ही गरिया तुझे ते विस्तार तू ही दरिया तू ही गरिया तुझे ते विस्तार साहिब रोस करो के प्यार साहिब रोस करो के प्यार रोस करो
एक तेरा बंदे बंदगी बंदे बंदगी बंदे बंदगी एक तेरा जो भूल गई है ना नाम तेरा आधार मेरा जो भूल गई है ना कह कबीर गुलाम करता दिया है पामे कह कबीर गुलाम करता जिया है पामे साहिब रोस तरा के प्यार साहिब रोस तरा के प्यार रोस तरा के बंदे बंदगी बंदे बंदगी एक तेरा बंदे बंदगी बंदे बंदगी बंदे बंदगी एक तेरा बंदगी बंदगी बंदे बंदगी बंदे बंदगी एक तेरा अल्लाह की कर बंदगी अल्लाह की कर बंदगी कबीर अल्लाह की कर बंदगी अल्लाह की कर बंदगी जेह सिमरत दुख जाए जेह सिमरत दुख जाए जेह सिमरत दुख जाए जेह सिमरत दुख जाए अल्लाह की कर बंदगी अल्लाह की कर बंदगी कबीर अल्लाह की कर बंदगी अल्लाह की कर बंदगी बंदे बंदगी बंदे बंदगी बंदे बंदगी एक तेरा बंदे बंदगी बंदे बंदगी बंदे बंदगी एक तेरा बंदे बंदगी एक तेरा बंदे बंदगी एक तेरा बंदगी
हम अवगुण भरे एक गुण नहीं, अमृत छाड़ बिखे बिख खाए माया मोह परम पे भूले सुतदारा स्यों प्रीत लगा एक उत्तम पंथ पंथ एक उत्तम पंथ सुनियो गुर संगत तेह मिलात जम त्रास मिटा एक अरदास एक अरदास पाठ कीरत की गुरु रामदास रखो शरणा दास अपने आप राखे दास अपने आप राखे कट कट शब्द सभा के कट कट शब्द सभा के दास अपने आप राखे दास अपने आप राखे कट कट शब्द सभा के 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 इत्थे उत्थे रखवाला प्रभ सतगुर दीन दयाला इत्थे उत्थे रखवाला प्रभ सतगुर दीन दयाला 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 ते अपने रखवाला प्रभ सतगुर दीन दयाला ते अपने रखवाला प्रभ सतगुर दीन दयाला गुर के चरण ऊपर बल जाई गुर के चरण ऊपर बल जाई चरण पर बल जाई चरण पर बल जाई दिन सरैन साथ सास समाली दिन सरैन सास समाली पूर्ण सबनी पाई पूर्ण सबनी पाई
ਜਾਈ ਪੂਰਨ ਸਭਨੀ ਥਾਈ ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲ ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ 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 ਤੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ ਤੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ सहाय हो आप सहाय हो सच्चे दा सच्चा हो सच्चे दा सच्चा हो सहाय हो आप सहाय सहाय हो आप सहाय हो आप सहाय हो सच्चे दा सच्चा हो सच्चे दा सच्चा हो तेरी भगत वड्याई पाई नानक प्रभु शरणा नानक प्रभु शरनाई भाई नानक प्रभु शरनाई ਇੱਥੇ ਉੱਥੇ ਰਖਵਾਲਾ ਪ੍ਰਭु ਸਤਿਗੁਰ ਦੀਨ ਦਇਆਲ ਇੱਥੇ ਉੱਥੇ ਰਖਵਾਲਾ ਪ੍ਰਭु ਸਤਿਗੁਰ ਦੀਨ ਦਇਆਲ ਸਤਿਗੁਰ ਦੀਨ ਦਇਆਲਾ सतगुरु दीन दयाला सतगुरु
ਦੀਨ ਦਇਆਲਾ ਸਤਿਗੁਰ ਦੀਨ ਦਇਆਲਾ ਰਖਵਾਲਾ ਸਤਿਗੁਰ ਦੀਨ ਦਇਆਲਾ ਰਖਵਾਲਾ ਪ੍ਰਭ ਸਤਿਗੁਰ ਦੀਨ ਦਇਆਲਾ ਪ੍ਰਭ ਸਤਿਗੁਰ ਦੀਨ ਦਇਆਲਾ ਪ੍ਰਭ ਸਤਿਗੁਰ ਦੀਨ ਦਇਆਲਾ। ਸੋ ਇਤਨੀ ਸੇਵਾ ਪ੍ਰਵਾਨ ਕਰਨਾ ਜੀ। ਕੀਰਤਨ ਕਰਦਿਆਂ ਬਾਣੀ ਪੜ੍ਹਦਿਆਂ ਬੇਅੰਤ ਗਲਤੀਆਂ ਭੁੱਲਾਂ ਚੁੱਕਾ ਹੋ ਗਈਆਂ ਹੋਣਗੀਆਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਔਰ ਆਪ ਸੰਗਤ ਬਖਸ਼ਣਹਾਰੋਂ ਬਖਸ਼ ਦੇਣਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ ਦਰਬਾਰ ਸਾਹਿਬ ਵਾਲੇ, ਤਿੰਨਾਂ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਸਰਵਣ ਕਰਾਇਆ। ਸੋ ਅਰਦਾਸ ਬੇਨਤੀ ਕਰਦਾ ਗੁਰੂ ਘਰ ਦੇ ਸੈਕਟਰੀ ਸਾਹਿਬ ਭਾਈ ਸਾਹਿਬ ਭਾਈ ਤੇਜਿੰਦਰ ਸਿੰਘ ਦਸਾਂਝ ਨਗਰ ਕੀਰਤਨ ਨਾਲ ਸੰਬੰਧਿਤ ਕੋਈ ਜਾਣਕਾਰੀਆਂ ਆਪ ਸੰਗਤਾਂ ਨਾਲ ਸਾਂਝੀਆਂ ਕਰਨਗੇ। ਉਸ ਉਪਰੰਤ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਨੂੰ ਬੇਨਤੀ ਕਰੂੰ, ਇੱਕ ਦੋ ਬੇਨਤੀਆਂ ਕਰਨੀਆਂ, ਸੁਣ ਕੇ ਜਾਇਓ। ਆਪ ਜੀ ਨੂੰ ਪਤਾ ਹੀ ਹੈ ਕਿ 45ਵਾਂ ਮਹਾਨਗਰ ਕੀਰਤਨ 3 ਨਵੰਬਰ ਨੂੰ ਆ ਰਿਹਾ ਹੈ। ਸਮਾਂ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਕੁਝ ਬੇਨਤੀਆਂ ਕਰਨੀਆਂ ਹਨ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ, ਨਗਰ ਕੀਰਤਨ ਦੇ ਵਿੱਚ ਆਪ ਸਾਰੇ ਫਲੋਟ ਲਾ ਕੇ ਹਿੱਸਾ ਲੈਂਦੇ ਹੋ, ਜਿਸ ਦੇ ਵਿੱਚ ਗੁਰੂ ਘਰ, ਹਾਈ ਸਕੂਲ ਦੇ ਬੱਚੇ, ਯੂਨੀਵਰਸਿਟੀ ਦੇ ਬੱਚੇ ਹਿੱਸਾ ਲੈਂਦੇ ਹਨ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਸਿਟੀ ਆਫ ਯੂਬਾ ਸਿਟੀ ਸਦਰ ਕਾਉਂਟੀ ਨੇ ਰਿਕੁਆਇਰਮੈਂਟ ਕੀਤੀ ਹੈ, ਜਿਨ੍ਹਾਂ ਨੇ ਵੀ ਫਲੋਟ ਲਾਉਣੇ ਹਨ ਉਹਨਾਂ ਨੂੰ ਉਸ ਵਹੀਕਲ ਦੀ ਰਜਿਸਟ੍ਰੇਸ਼ਨ, ਫਲੋਟ ਨੂੰ ਕਿਸ ਨੇ ਚਲਾਉਣਾ ਹੈ, ਉਸ ਦਾ ਡਰਾਈਵਰ ਲਾਇਸੈਂਸ ਤੇ ਫੋਟੋ, ਤੀਜਾ 1 ਲੱਖ ਤੋਂ 3 ਲੱਖ ਤੱਕ ਇੰਸ਼ੋਰੈਂਸ। ਇਹ ਬੜੀਆਂ ਬੇਸਿਕ ਗੱਲਾਂ ਹਨ। ਇਹ ਸਾਰਾ ਹੀ ਸੇਫਟੀ ਪ੍ਰੀਕਾਸ਼ਨ ਹੈ। ਤੁਸੀਂ ਸਾਨੂੰ ਆਪਣਾ ਨਾਮ ਦਿਓ, ਤੁਹਾਨੂੰ ਅਸੀਂ ਈਮੇਲ, ਫੈਕਸ ਜਾਂ ਟੈਕਸਟ ਕਰ ਸਕਦੇ ਹੋ ਫਾਰਮ। ਉਹ ਫਾਰਮ ਭਰ ਕੇ ਸਾਨੂੰ ਵਾਪਸ ਦਿਓ। ਉਹ ਫਾਰਮ ਅਸੀਂ ਸ਼ਰਬ ਡਿਪਾਰਟਮੈਂਟ ਨੂੰ ਦੇਣੇ ਆ। ਉਹਨੂੰ ਦੇਖ ਕੇ ਤੁਹਾਡੇ ਫਲੋਟਾਂ ਦੀ ਲਿਸਟ ਬਣਨੀ ਆ। ਕਈ ਵਾਰ ਆਪਾਂ ਕਹਿੰਦੇ ਵੀ ਕੋਈ ਗੱਲ ਨਹੀਂ, ਸਾਰੇ ਬੰਦੇ ਜਾਣਦੇ ਹੀ ਆ, ਆਪਾਂ ਫਲੋਟ ਲਾਵਾਂਗੇ, ਉਹਨੀ ਉਹ ਸਾਨੂੰ ਫਲੋਟ ਨਹੀਂ ਲਾਉਣ ਦੇਣਾ। ਇਹ ਮੇਰੀ ਬੇਨਤੀ ਹੈ, ਜੇ 1-2 ਦਿਨ ਦੇ ਵਿੱਚ ਇਸ ਕਾਰਜ ਨੂੰ ਆਪਾਂ ਪੂਰਾ ਕਰੀਏ ਤਾਂ ਆਪਾਂ ਸਹੀ ਲਿਸਟ ਬਣਾ ਕੇ ਸਹੀ ਜਗ੍ਹਾ 'ਤੇ ਤੁਹਾਡੇ ਫਲੋਟ ਲਗਾ ਸਕਦੇ ਹਾਂ। ਇਸ ਬੇਨਤੀ ਨੂੰ ਪ੍ਰਵਾਨ ਕਰੋ। ਦੂਜਾ, ਐਤਵਾਰ ਵਾਲੇ ਦਿਨ ਜੋ ਬੱਸਾਂ ਚੱਲਣੀਆਂ ਹਨ ਉਹ ਰੇਵਰ ਵੈਲੀ ਹਾਈ ਸਕੂਲ ਤੋਂ ਚੱਲਣੀਆਂ ਹਨ। ਜੋ ਉਹਨਾਂ ਦਾ ਰਾਊਟ ਹੁੰਦਾ ਹੈ ਉਸ ਦੇ ਵਿੱਚ ਕਈ ਜਗ੍ਹਾ 'ਤੇ ਲਿਖਿਆ ਹੁੰਦਾ ਨੋ ਪਾਰਕਿੰਗ ਜ਼ੋਨ, ਡੂ ਨਾਟ ਪਾਰਕ। ਆਪਾਂ ਕਾਹਲੀ ਵਿੱਚ ਹੁੰਦੇ ਹਾਂ, ਆਪਾਂ ਉੱਥੇ ਪਾਰਕ ਲਾਉਂਦੇ ਹਾਂ। ਇਹ ਅੱਜ ਦੀ ਗੱਲ ਨਹੀਂ, ਪਹਿਲਾਂ ਤੋਂ ਚੱਲਿਆ ਆਉਂਦਾ। ਉਹ ਤੋਂ ਬਾਅਦ ਉੱਤੇ ਬੱਸਾਂ ਨੇ ਲੰਘਣਾ, ਬੱਸਾਂ ਨੇ ਵਾਪਸ ਜਾਣਾ, ਹਰ 5 ਮਿੰਟ ਬਾਅਦ ਬੱਸ ਚੱਲਣੀ ਆ। ਉਹ ਸਾਡੀ ਕਾਰ ਨੂੰ ਟੋ ਕਰਾਉਂਦੇ ਆ। ਉਹ ਦੂਏ ਦਿਨ ਜਦੋਂ ਟੋ ਕਰਾਉਂਦੇ ਆ ਤੇ $400, ਉਹ ਨੋਰਮਲ ਟੋ ਨਹੀਂ ਹੁੰਦੀ, $400-500 ਪੈ ਜਾਂਦਾ। ਫਿਰ ਉਹ ਕਮੇਟੀ ਨੂੰ ਗਾਲਾਂ ਕੱਢਣ ਲੱਗ ਪੈਂਦੇ ਆ। ਪਰ ਉਹ ਚੀਜ਼ ਵੀਕਐਂਡ ਤੋਂ ਪਹਿਲਾਂ ਉਹ ਨਹੀਂ ਲਿਖ ਦੇਣੀ ਆ। ਸਪੈਸ਼ਲੀ ਮੇਰੇ ਸੱਜੇ ਪਾਸੇ ਹੂਪਰ ਰੋਡ ਆ, ਹੂਪਰ HOOPER। ਉਹਦੇ ਵਿੱਚ ਡਬਲ ਬੱਸਾਂ ਨੇ ਆਉਣਾ ਜਾਣਾ। ਹਰ ਘਰ ਦੇ ਮੂਹਰੇ ਲਿਖਿਆ ਨੋ ਪਾਰਕਿੰਗ, ਡੂ ਨਾਟ ਪਾਰਕ। ਪਿਛਲੇ ਸਾਲ ਵੀ ਤੇ ਹੋਇਆ। ਹੋ ਸਕਦਾ ਮੌਸਮ ਵਿੱਚ ਚੇਂਜ ਆਵੇ, ਅਸੀਂ ਕਾਰਾਂ ਫੇਰ ਖੜੀਆਂ ਕਰ ਦਿੰਦੇ ਹਾਂ।
ਜਦੋਂ ਭਾਜੀ ਅਸੀਂ ਕਾਰ ਲਾਈ ਸੀ ਉਦੋਂ ਨੋ ਪਾਰਕ ਨਹੀਂ ਸੀ ਲਿਖਿਆ। ਨਹੀਂ ਨਹੀਂ ਨਹੀਂ, 5 ਦਿਨ ਪਹਿਲਾਂ 3 ਦਿਨ ਪਹਿਲਾਂ ਨੋ ਪਾਰਕ ਲਿਖੋ ਜਾਣਾ। ਉਹਨਾਂ ਦੀ ਕੋਈ ਟੋਲਰੈਂਸ ਨਹੀਂ, ਕਾਰ ਚੱਕ ਕੇ ਲੈ ਜਾਣੀ ਆ, ਤੁਹਾਨੂੰ ਰਾਈਟ ਨਹੀਂ ਹੋਣੀ, ਉਹਨੇ $500-700 ਪਾ ਦੇਣਾ। ਹਰ ਥਾਂ ਤੇ ਤੁਹਾਡੇ ਅੱਗੇ 19 ਏਕੜ ਆ, 25-26 ਏਕੜ ਇੱਧਰ ਆ, ਕੱਲੇ ਤੇ ਮਾਰਕਿੰਗ ਹੋਈ ਆ, ਕਾਰਾਂ ਦੀ ਪਾਰਕਿੰਗ ਲਾਉਣ ਨੂੰ ਵਲੰਟੀਅਰ ਖੜੇ ਆ, ਸਿਕਿਉਰਿਟੀ ਖੜੀ ਆ, ਥਾਂ ਤੇ ਲਾਈਟਾਂ ਲੱਗੀਆਂ ਆ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ, ਆਪਾਂ ਡਿਸਿਪਲਿਨ ਕ੍ਰੀਏਟ ਕਰੀਏ। ਕਈ ਵਾਰ ਮੈਂ ਕਹਿੰਦਾ ਹੁੰਦਾ, ਕਈ ਵਾਰ ਬੰਦਿਆਂ ਨੂੰ ਲੱਗਦਾ ਵੀ ਬੰਦੇ ਮੈਨੇਜਮੈਂਟ ਨਹੀਂ ਸਹੀ ਕਰ ਰਹੇ। ਤੁਹਾਡੇ ਵਿੱਚ ਉਹ ਮੇਰੇ ਵੀਰ ਬੈਠੇ ਆ ਜਿਹਨੇ ਪਿਛਲੇ ਸਾਲਾਂ 'ਚ ਮੈਨੇਜਮੈਂਟ ਕੀਤੀ ਆ, ਤੁਹਾਡੇ 'ਚ ਉਹ ਬੰਦੇ ਬੈਠੇ ਜਿਹਨੇ ਕਹਾ ਮੈਨੇਜਮੈਂਟ ਕਰਨੀ ਆ। ਸੁਝਾਅ ਦਿਓ ਆਪਣੇ। ਜੇ ਕੋਈ ਤੁਹਾਨੂੰ ਬਾਹਰ ਕੋਈ ਵਲੰਟੀਅਰ, ਕੋਈ ਸਿਕਿਉਰਿਟੀ ਗਾਰਡ ਕਹਿੰਦਾ ਹੋਵੇ ਭਾਈ ਸਾਹਿਬ ਇਹ ਗੱਡੀ ਇੱਥੇ ਨਹੀਂ ਇੱਥੇ ਖੜੀ ਕਰ ਲਓ, ਆਪਾਂ ਗੁਰੂ ਦਰਬਾਰ ਤੋਂ ਖੁਸ਼ੀਆਂ ਲੈਣੀਆਂ, ਉਹਦੀ ਗੱਲ ਨੂੰ ਜ਼ਰੂਰ ਮੰਨੋ। ਕਈ ਵਾਰੀ ਆਪਾਂ ਆਰਗੂਮੈਂਟ ਕਰਕੇ ਗੱਲ ਨੂੰ ਵਧਾ ਲੈਂਦੇ ਆ। ਆਪਾਂ ਗੁਰੂ ਘਰ ਗੁਰੂ ਦੀਆਂ ਖੁਸ਼ੀਆਂ ਲੈਣ ਆਉਣਾ। ਜੇ ਕੋਈ ਬਾਹਰ ਤੁਹਾਨੂੰ ਪਿਆਰ ਦੇ ਨਾਲ ਕਹਿੰਦਾ ਇੱਥੇ ਨਹੀਂ ਇੱਧਰ ਪਾਰਕ ਲਾਓ, ਕੋਸ਼ਿਸ਼ ਕਰੋ। ਹੁਣ ਆ ਜਾਓ ਗੱਲਬਾਤ ਅੰਦਰ ਦੀ ਪਾਰਕ। 4 ਗੇਟ ਆ ਆਪਣੇ ਅੰਦਰ ਆਉਣ ਨੂੰ। ਜਿਹੜੀ ਅੰਦਰ ਪਾਰਕ ਆ, ਹਰ ਇੱਕ ਪਾਰਕ ਦੇ ਉੱਤੇ ਟੈਂਟ ਲੱਗਾ ਆ। ਹਰ ਇੱਕ ਟੈਂਟ ਦੇ ਵਿੱਚ ਲੰਗਰ ਬਣਨਾ, ਦੂਜੇ ਟੈਂਟਾਂ ਦੇ ਵਿੱਚ ਆਪਾਂ ਲੰਗਰ ਬਹਿ ਕੇ ਛਕਣਾ। ਉਸ ਤੋਂ ਬਾਅਦ 50 ਤੋਂ ਉੱਪਰ ਨਾਂ ਆ ਉਹ ਸੰਸਥਾ ਦੇ ਜਿਹੜੇ ਕਹਿੰਦੇ ਆ ਅਸੀਂ ਸਿੱਖੀ ਲਈ ਦਿਨ ਰਾਤ ਕੰਮ ਕਰਦੇ ਆ, ਉਹਨਾਂ ਨੂੰ ਵੀ ਥਾਂ ਦੇਣਾ ਪੈਣਾ। 50 ਪਾਰਕਾਂ ਉਹ ਹੋ ਗਈਆਂ, ਲੰਗਰਾਂ ਵਾਲੀਆਂ ਪਾਰਕਾਂ ਹੋ ਗਈਆਂ। ਬਾਕੀ ਲੰਗਰ ਛਕਣ ਲਈ ਹਰ ਜਗ੍ਹਾ ਤੇ ਟੈਂਟ ਲੱਗਾ ਆ। ਹੁਣ ਇਹ ਕਿਹਾ ਜਾਣਾ ਇਹਦੀ ਕੱਲ੍ਹ ਨੂੰ ਹੁਣ ਤਾਂ ਇਹ ਗੇਟ ਬੰਦ ਕਰਨ ਲੱਗੇ ਆ, ਸਾਡੀ ਕਾਰੇ ਨਹੀਂ ਅੰਦਰ ਆਉਣ ਦਿੰਦੇ। ਤੁਸੀਂ ਇਸ ਗੱਲ ਨੂੰ ਬਹਿ ਕੇ, ਆਪਾਂ ਫੈਮਿਲੀ ਆ, ਆਪਾਂ ਗੁਰੂ ਦਾ ਪਰਿਵਾਰ ਆ, ਸੋਚੋ ਇਹਨੂੰ ਪ੍ਰਬੰਧ ਨੂੰ ਚਲਾਉਣਾ ਕਿੱਦਾਂ। ਲੰਗਰ ਵੀ ਛਕਣਾ ਪੈਣਾ, ਬਹਿ ਕੇ ਵੀ ਛਕਣਾ। ਜਿਹੜੇ ਮੇਰੇ ਵੀਰ ਬਾਹਰੋਂ ਆਏ ਆ, ਪੰਥ ਦੀ ਕੌਮ ਦੀ ਸੇਵਾ ਕਰਦੇ ਆ, ਉਹਨਾਂ ਨੂੰ ਵੀ ਥਾਂ ਦੇਣਾ ਪੈਣਾ। ਸੋ ਕਾਰਾਂ ਕੱਲ੍ਹ ਤੋਂ ਬਾਹਰ ਲੱਗਣੀਆਂ। ਆਪਾਂ ਤੁਰ ਕੇ ਗੁਰੂ ਦੇ ਦਰਸ਼ਨ ਕਰਨੇ ਆ। ਸੋ ਹਰ ਚੀਜ਼ ਨੂੰ ਬਾਚੋ। ਕਿਉਂ ਨਹੀਂ ਪਾਰਕ ਅੰਦਰ? ਕਿਉਂਕਿ ਅੰਦਰ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਆਉਣੀ ਆ, ਉਹਨੇ ਪ੍ਰਸ਼ਾਦਾ ਪਾਣੀ ਛਕਣਾ। ਹੁਣ ਆ ਜਾਓ ਫਰੰਟ ਦੀ ਗੱਲ ਮੋਹਰੇ। ਹੁਣ ਤੁਹਾਨੂੰ ਦੇਖਣ ਨੂੰ ਲੱਗਣਾ ਬਈ ਫਰੰਟ ਖਾਲੀ ਆ, 3 ਉੱਤੇ ਸਕਰੀਨਾਂ ਲੱਗਣੀਆਂ। ਆਪਾਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ, ਬਜ਼ੁਰਗਾਂ ਨੂੰ ਲੈ ਕੇ ਆਪਾਂ ਫੋਟੋਆਂ ਵੀ ਖਿੱਚਦੇ ਹਾਂ, ਬਹੁਤ ਵਧੀਆ ਗੱਲ ਆ। ਸੋ ਮੈਂ ਕਹਿਣਾ ਕੀ ਚਾਹੁੰਦਾ, ਜਿਹੜਾ ਪਹਿਲਾਂ ਆ ਜਾਊ ਉਹ ਪਾਰਕ ਅੱਗੇ ਕਰ ਲਊ, ਜਿਹੜਾ ਲੇਟ ਆਊ ਉਹਨੂੰ ਪਾਰਕ ਪਿੱਛੇ ਲਾਉਣੀ ਪੈਣੀ ਆ। ਹੁਣ ਆ ਜਾਓ ਦਰਬਾਰ ਦੀ ਗੱਲ। ਦਰਬਾਰ ਦੇ ਵਿੱਚ ਜਿਹੜਾ 6 ਵਜੇ ਤੋਂ ਆਇਆ ਭਾਈ ਉਹਨੂੰ ਤਾਂ ਥਾਂ ਮਿਲਣਾ, ਜਿਹੜਾ ਬੰਦਾ ਲੇਟ ਆਉਂਦਾ ਉਹਨੂੰ ਥਾਂ ਨਹੀਂ ਮਿਲਣਾ। ਇਸ ਕਰਕੇ ਟਾਈਮ ਸਿਰ ਆਉਣ ਦੀ ਕੋਸ਼ਿਸ਼ ਕਰੀਏ ਦਰਬਾਰ ਦੇ ਵਿੱਚ ਵੀ। ਹੁਣ ਆ ਜਾਓ ਜਿਹੜਾ ਨਗਰ ਕੀਰਤਨ ਆਪਾਂ ਕਰਾ ਰਹੇ ਹਾਂ, ਉਹ 'ਤੇ ਤਕਰੀਬਨ 7 ਤੋਂ 8 ਲੱਖ ਡਾਲਰ ਕੋਸਟ ਆਉਂਦੀ ਆ। ਉਹ ਪੈਸੇ ਵੀ ਆਪਾਂ ਸਾਰਿਆਂ ਨਾਲ ਮਿਲ ਕੇ ਪਾਉਣੇ ਆ। ਉੱਧਰੋਂ ਗੇਟਾਂ ਦੀ ਸਾਰੀ ਹੋ ਰਹੀ ਆ, ਉਹ ਵੀ ਪੈਸੇ ਆਪਾਂ ਨਾਲ ਮਿਲ ਕੇ ਪਾਉਣੇ ਆ। ਯੂਬਾ ਸਿਟੀ ਦੇ ਵਿੱਚ 20,000 ਦੀ ਸਿੱਖਾਂ ਦੀ ਆਬਾਦੀ ਆ। ਹੋ ਸਕਦਾ 4,000 ਫੈਮਿਲੀ, 5,000 ਫੈਮਿਲੀ ਹੋਵੇ, 4 ਮੈਂਬਰ ਫੈਮਿਲੀ ਦੇ। ਕੋਸ਼ਿਸ਼ ਕਰੀਏ ਇਸ ਨਗਰ ਕੀਰਤਨ ਦੇ ਵਿੱਚ ਫਾਈਨੈਂਸ਼ੀਅਲ ਤੌਰ ਤੇ ਹਰ ਪਰਿਵਾਰ $1 ਤੋਂ ਲੈ ਕੇ $1 ਤੋਂ ਲੈ ਕੇ ਜ਼ਰੂਰ ਆਪਣਾ ਯੋਗਦਾਨ ਪਾਈਏ। ਸਾਡੇ ਅਜੈਬ ਸਿੰਘ ਨੇ ਤੁਹਾਨੂੰ ਕਈ ਵਾਰ ਕਿਹਾ ਵੀ ਗੇਟ ਬਣਦੇ ਆ। ਆਪਾਂ ਚਾਹੁੰਦੇ ਆ ਚਾਹੇ ਗੇਟ ਬਣਾ ਰਹੇ ਆ, ਚਾਹੇ ਨਗਰ ਕੀਰਤਨ ਹੋ ਰਿਹਾ, ਚਾਹੇ ਬਿਲਡਿੰਗ ਦੀ ਸਾਰੀ ਆ, ਆਪਾਂ ਕਿਸੇ ਬੈਂਕ ਤੋਂ ਲੋਨ ਨਹੀਂ ਚੱਕਣਾ। ਆਪਾਂ ਨਾਲ ਮਿਲ ਕੇ ਸਾਰੀ ਕਰਨੀ ਆ। ਮੈਂ ਵੀ ਤੁਹਾਨੂੰ ਦੱਸਿਆ ਸੀ, ਕਈ ਵਾਰ ਕਹੀਦਾ ਜੇ ਅਸੀਂ ਇੱਥੇ ਹੁੰਦੇ ਜਦੋਂ ਇਹ ਬਿਲਡਿੰਗ ਬਣੀ ਸੀ, ਅਸੀਂ ਵੀ $10-20 ਇਸ ਬਿਲਡਿੰਗ ਵਿੱਚ ਪਾਉਂਦੇ। ਹੁਣ ਸੁਨਹਿਰੀ ਮੌਕਾ, ਜੋ ਗੇਟ ਬਣ ਰਹੇ ਆ, ਜੇ 4,000 ਫੈਮਿਲੀ ਆ, 10-10, $20 ਵੀ ਪਾਓ ਤਾਂ ਤੁਹਾਨੂੰ ਇਹ ਮਾਣ ਹੋਊਗਾ। ਤੁਸੀਂ ਆਪਣੇ ਬੱਚਿਆਂ ਨੂੰ, ਪੋਤਿਆਂ ਨੂੰ, ਪੋਤੀਆਂ ਨੂੰ, ਦੋਹਤਿਆਂ ਨੂੰ ਦੱਸ ਸਕਦੇ ਵੀ ਪੁੱਤ ਜਦੋਂ ਇਹ ਗੇਟ ਬਣੇ ਤੇ ਮੈਂ ਵੀ ਹਿੱਸਾ ਪਾਇਆ ਸੀ। $1-1 ਦੇ ਨਾਲ
ਇਹਨਾਂ ਚੀਜ਼ਾਂ ਦੀ ਸਾਰੀ ਹੋ ਸਕਦੀ ਆ। ਹੁਣ ਆ ਜਾਓ ਸਾਡੇ ਜਿਹੜੇ ਕੀਰਤਨ ਜਥੇ ਆ, ਮੈਂ ਹੈਰਾਨ ਆ 2000 ਤੋਂ ਵੱਧ ਰਾਤ ਨੂੰ ਸਾਡੀਆਂ ਭੈਣਾਂ, ਭਰਾ, ਮਾਤਾਵਾਂ, ਬੱਚੇ ਨਕਮਸਤਕ ਹੁੰਦੇ ਆ। ਆ ਟੋਕਰੀ ਦੇ ਵਿੱਚ $100 ਨਿਕਲਦਾ ਜਾਂ $50 ਨਿਕਲਦੇ ਆ। ਮੈਂ ਐਜ਼ ਏ ਆਪਾਂ ਫੈਮਿਲੀ ਆ, ਆਪਾਂ ਪਰਿਵਾਰ ਆ, ਜੇ ਇੱਥੇ ਗੱਲ ਨਹੀਂ ਕਰਨੀ ਗੱਲ ਕਿੱਥੇ ਕਰਨੀ ਆ? ਅਸੀਂ ਇੱਧਰ ਡਾਲਰ ਰੱਖਣ ਨੂੰ ਤਿਆਰ ਨਹੀਂ। ਇਹ ਸਾਡੇ ਵੀਰ ਪੰਜਾਬ ਦੀ ਧਰਤੀ ਤੋਂ ਆਏ, ਇਹਨਾਂ ਦੇ ਬੱਚੇ ਆ। ਜਿੱਦਾਂ ਅਸੀਂ ਚਾਹੁੰਦੇ ਸਾਡੇ ਬੱਚੇ ਇੰਜੀਨੀਅਰ ਬਣ, ਡਾਕਟਰ ਬਣ, ਵਧੀਆ ਵਿੱਦਿਆ ਲੈਣ, $2 ਲੱਖ ਕਮਾਉਣ। ਇਹਨਾਂ ਦੇ ਵੀ ਪਰਿਵਾਰ ਆ। ਕੋਸ਼ਿਸ਼ ਕਰੀਏ, ਮੈਂ ਭੈਣਾਂ ਨੂੰ ਵੀ ਕਹਿਣਾ, ਉਹ ਬਾਹਰਲੇ ਪਾਸੇ ਲਿਖਿਆ ਤੁਹਾਡੇ ਵਾਲੇ ਪਾਸੇ ਵੀ ਭਾਈ ਕੀਰਤਨ ਭੇਟਾ ਕਰੋ, ਇੱਧਰ ਵੀ ਲਿਖਿਆ ਆ ਥੋੜ੍ਹੇ ਬਹੁਤੇ ਟੁੱਟੇ ਪੈਸੇ ਨਾਲ ਲੈ ਕੇ ਜ਼ਰੂਰ ਆਓ। ਜਦੋਂ ਘਰ ਦੇ ਵਿੱਚ ਉਹ ਖੁਸ਼ੀ ਦਾ ਸਮਾਂ ਹੁੰਦਾ, ਆਪਾਂ ਪੈਸੇ ਅੜਾਈ ਜਾਂਦੇ ਜਿੰਨੇ ਹੋ ਸਕਦੇ ਆ। ਅੱਜ ਉਹ ਖੁਸ਼ੀ ਦਾ ਸਮਾਂ ਹੈ, ਉਸ ਗੁਰੂ ਦਾ ਦਿਨ ਮਨਾਉਣਾ ਜਿਹਨੇ ਸਾਨੂੰ ਵੱਡੀਆਂ ਦਾਤਾਂ ਸਭ ਕੁਝ ਸਾਨੂੰ ਦਿੱਤਾ। ਅੱਜ ਉਹਦਾ ਦਿਨ ਮਨਾ ਰਹੇ ਹਾਂ। ਉਹਦਾ ਦਿਨ ਮਨਾਉਣ ਲਈ ਸਾਡੇ ਕੀਰਤਨੀ ਜਥੇ, ਸਾਡੇ ਰਾਗੀ, ਢਾਡੀ, ਪ੍ਰਚਾਰਕ ਆਏ ਹੋਏ ਹਨ। ਇਹਨਾਂ ਦੀ ਰਲ ਮਿਲ ਕੇ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਸੈਕਟਰੀ ਤੇਜਿੰਦਰ ਸਿੰਘ ਦਸਾਂਝ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਆ। ਉਹਨਾਂ ਨੇ ਇਸ ਨਗਰ ਕੀਰਤਨ ਸੰਬੰਧੀ ਆਪ ਸੰਗਤਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ। ਸੋ ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ 8:45 ਤੱਕ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਨਗੇ। ਉਸ ਉਪਰੰਤ ਢਾਡੀ ਸਰੂਪ ਸਿੰਘ ਜੀ ਕੜਿਆਣਾ ਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਬਾਣਾ ਸਰਵਣ ਕਰਾਉਣਗੇ। ਸੋ ਆਓ ਭਾਈ ਸਾਹਿਬ ਦੇ ਪਾਸੋਂ ਕਥਾ ਵਿਚਾਰ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਜਿਉਂ ਬੁਲਾਵੇ ਤਿਉਂ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਸਵਾਰਿਓ ਜੀ, ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਰਾਹੀ ਤੁਰਦਾ ਹੈ, ਉਹਨੂੰ ਮੰਜ਼ਿਲ ਮਿਲ ਜਾਏ ਤਾਂ ਅਸੀਂ ਸਮਝਦੇ ਉਹਦਾ ਕੀਤਾ ਹੋਇਆ ਸਫ਼ਰ ਬੇਕਾਰ ਨਹੀਂ ਗਿਆ। ਕੋਈ ਕਿਸਾਨ ਬੀਜ ਬੋਂਦਾ ਹੈ, ਲੰਮੀ ਘਾਲਣਾ ਤੋਂ ਬਾਅਦ ਜਦੋਂ ਉਹ ਫਸਲ ਵੱਢ ਕੇ ਘਰ ਲੈ ਕੇ ਆਉਂਦਾ ਹੈ, ਅਸੀਂ ਸਮਝਦੇ ਦੀ ਕੀਤੀ ਹੋਈ ਮਿਹਨਤ ਸਫਲ ਹੋ ਗਈ। ਇਸੇ ਤਰ੍ਹਾਂ ਐਡੇ ਵੱਡੇ ਵੱਡੇ ਨਗਰ ਕੀਰਤਨ, ਐਡੇ ਵੱਡੇ ਵੱਡੇ ਸਮਾਗਮ, ਇਹ ਸਭ ਕੁਝ ਕਰਕੇ ਆਪਾਂ ਆਪਣੇ ਜੀਵਨ ਵਿੱਚ ਇਹ ਵੀ ਦੇਖੀਏ ਵੀ ਕੌਮੀ ਪੱਧਰ 'ਤੇ ਸਾਨੂੰ ਕੀ ਮਿਲਿਆ। ਬਹੁਤ ਵੱਡਾ ਉਪਰਾਲਾ ਹੈ। ਉਸ ਦਾ ਪ੍ਰਬੰਧ ਕੀਤਾ ਪ੍ਰਬੰਧਕਾਂ ਨੇ। 2 ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ। ਅੱਜ ਦੀ ਵਿਚਾਰ ਮੈਂ ਇਸੇ ਦੇ ਪਰਥਾਈ ਕਰਨੀ ਚਾਹੁੰਦਾ। ਕੋਸ਼ਿਸ਼ ਕਰਿਓ ਆਪਾਂ ਇਕਾਗਰਤਾ ਨਾਲ ਸਮਝ ਸਕੀਏ। ਜਦੋਂ ਪੁਰਾਣੇ ਸਮੇਂ ਦੇ ਵਿੱਚ ਮਨੁੱਖ ਦੇ ਇਤਿਹਾਸ ਨੂੰ ਦੇਖਦੇ ਹਾਂ,
ਇਹਦੀ ਹਾਲਤ ਹਰ ਪੱਖ ਤੋਂ ਬੜੀ ਹਾਸੋਹੀਣੀ ਸੀ। ਤੁਰਨ ਲੱਗਿਆ ਕੋਈ ਛਿੱਕ ਮਾਰਦੇ ਰੁਕ ਜਾਂਦਾ ਹੈ, ਤੁਰੇ ਜਾਂਦੇ ਨੂੰ ਬਿੱਲੀ ਰਸਤਾ ਕੱਟ ਜਾਏ ਰੁਕ ਜਾਂਦਾ ਹੈ। ਕੋਈ ਕਾਰ ਲਿਆਂਦੀ, ਕੋਈ ਘਰ ਲਿਆ, ਇਹਨੂੰ ਧਾਰਮਿਕ ਰੀਤਾਂ ਰਸਮਾਂ ਤੇ ਵਿਸ਼ਵਾਸ ਨਹੀਂ, ਇੱਕ ਟੁੱਟੀ ਹੋਈ ਜੁੱਤੀ ਦੇ ਉੱਤੇ ਵਿਸ਼ਵਾਸ ਹੋ ਜਾਂਦਾ ਵੀ ਇਹ ਸ਼ਾਇਦ ਮੇਰਾ ਕੁਝ ਨਹੀਂ ਵਿਗੜਨ ਦੇਵੇਗੀ। ਇਹ ਮਨੁੱਖ ਦੀ ਮਾਨਸਿਕਤਾ ਸੀ। ਦੂਜਾ ਪੱਖ, ਸਭ ਤੋਂ ਪਹਿਲਾਂ ਜਿਹੜਾ ਬੰਦਾ ਇੱਥੇ ਆਇਆ ਹੈ ਉਹ ਸਿਰਫ 200 ਬੰਦਾ ਲੈ ਕੇ ਆਇਆ ਸੀ, ਸਿਰਫ 200। ਉਹਦਾ ਨਾਮ ਹੈ ਮੁਹੰਮਦ ਬਿਨ ਕਾਸਮ। 712 ਵਿੱਚ ਆਇਆ ਸੀ। ਇੱਥੋਂ ਦੀ ਧਨ ਦੌਲਤ ਲੁੱਟ ਕੇ ਲੈ ਕੇ ਗਿਆ। ਇੱਥੋਂ ਮਤਲਬ ਇੰਡੀਆ ਦੀ, ਮਾਫ ਕਰਨਾ, ਇੰਡੀਆ ਦੀ ਧਨ ਦੌਲਤ ਲੁੱਟ ਕੇ ਗਿਆ ਤੇ ਜਾਂਦਾ ਹੋਇਆ ਇੱਕ ਦਾਹਰ ਉਸ ਵੇਲੇ ਰਾਜਾ ਸੀ ਜਿਹਨੂੰ ਹਰਾਇਆ ਸੀ, ਉਹਦੇ ਵੱਲੋਂ ਇੱਕ ਲੜਕੀ ਨੂੰ ਲੈ ਕੇ ਗਿਆ ਜਿਹੜੀ ਉਹਨੇ ਆਪਣੇ ਦਰਬਾਰ ਦੇ ਕਿਸੇ ਖਾਸ ਬੰਦੇ ਨੂੰ ਭੇਟਾ ਕੀਤੀ। ਇਹਦਾ ਮਤਲਬ ਇਸਤਰੀ ਨੂੰ ਲੈ ਕੇ ਜਾਣਾ, ਦੌਲਤ ਨੂੰ ਲੈ ਕੇ ਜਾਣਾ ਬੜੇ ਸਦੀਆਂ ਦਾ ਕੰਮ ਸੀ ਇੰਡੀਆ ਦੀ ਧਰਤੀ ਦੇ ਉੱਤੇ। ਮਹਿਮੂਦ ਗਜ਼ਨਵੀ ਆਇਆ, 1000 ਤੋਂ ਉਹਨੇ ਹਮਲੇ ਆਰੰਭ ਕੀਤੇ, 1027 ਤੱਕ ਹਰ ਪੱਖ ਵਿੱਚ ਉਹਨੇ ਬਰਬਾਦੀ ਮਚਾਈ, ਪਰ ਕਿਸੇ ਦੇ ਵੀ ਡੋਲਿਆਂ 'ਚ ਜਾਨ ਨਾ ਆਈ। ਮੇਰੀ ਧੀ ਦੇ ਕੀਰ ਨੇ, ਮੇਰੀ ਭੈਣ ਦੇ ਕੀਰ ਨੇ, ਮੇਰੀ ਮਾਂ ਦੇ ਕੀਰ ਨੇ ਮੈਨੂੰ ਅੰਦਰੋਂ ਨਾ ਟੁੰਬ ਸਕੇ। ਮੂਰਤੀਆਂ ਟੁੱਟੀਆਂ, ਮਸਜਿਦਾਂ ਦੇ ਅੱਗੇ ਲੱਗ ਗਈਆਂ, ਕਿਸੇ ਵੀ ਪੱਖੋਂ ਖੂਨ ਨਾ ਖੋਲਿਆ। ਸਦੀਆਂ ਬੀਤ ਗਈਆਂ। ਐਸੀ ਜ਼ਿਲਤ ਭਰੀ ਜ਼ਿੰਦਗੀ ਵਿੱਚੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਨਵਾਂ ਮਾਰਗ ਦਿਖਾਇਆ। ਕਹਿਣ ਲੱਗੇ, ਨਹੀਂ, ਸਭ ਤੋਂ ਪਹਿਲਾਂ ਮੈਂ ਤੇਰੀ ਮਾਨਸਿਕਤਾ ਉੱਚੀ ਚੁੱਕਣੀ ਚਾਹੁੰਦਾ। ਹੁਣ ਯਾਦ ਰੱਖੋ ਜੇ ਸਿੱਖੀ 'ਚ 3 ਪੜਾਅ ਨੇ। ਸਭ ਤੋਂ ਪਹਿਲੀ ਹੈ ਅਪੀਲ, ਦੂਜਾ ਪੱਖ ਹੈ ਧਰਮ ਦਾ ਦਲੀਲ, ਤੀਜਾ ਪੱਖ ਹੈ ਸ਼ਮਸ਼ੀਰ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਤੱਕ ਅਪੀਲ ਕੀਤੀ ਗਈ ਵੀ ਧਰਮ ਦਾ ਆਹ ਰਾਹ ਹੈ, ਬੁਰਾਈਆਂ ਛੱਡ ਕੇ ਆਪਾਂ ਇਸ ਰਾਹੇ ਤੁਰੀਏ। ਜਿਹੜੇ ਫਿਰ ਵੀ ਮਨ ਵਿੱਚ ਸ਼ੰਕਾ ਰੱਖਦੇ ਸਨ, ਗੁਰੂ ਅਰਜਨ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਦਲੀਲ ਦਿੱਤੀ ਵੀ ਜੇ ਮਨੁੱਖ ਦੇ ਅੰਦਰ ਰੱਬੀ ਪਿਆਰ ਹੋਵੇ ਤੇ ਤੱਤੀਆਂ ਤਵੀਆਂ ਤੇ ਵੀ ਰੱਬੀ ਭਾਣੇ ਮੰਨੇ ਜਾਂਦੇ ਨੇ। ਪਰ ਜਿਹੜੇ ਹਾਲੇ ਵੀ ਨਾ ਸਮਝਣ, ਫਿਰ ਅਸੀਂ ਸ਼ਹਾਦਤ ਮਗਰੋਂ ਰੋਣਾ ਪਿੱਟਣਾ ਨਹੀਂ ਕਰਦੇ, ਫਿਰ ਅਸੀਂ ਸ਼ਹਾਦਤ ਵਿੱਚੋਂ ਤਖਤ ਸਾਜ ਲੈਂਦੇ ਹਾਂ ਜਿੱਥੇ ਬੈਠ ਕੇ ਮਾਲਕ ਨੂੰ, ਹਾਕਮ ਨੂੰ ਜਵਾਬ ਦੇ ਸਕੀਏ। ਇਹ ਉਹ ਧਰਮ ਨਹੀਂ ਹੈ ਵੀ ਬਾਬਰ ਆਵੇ ਚੜ੍ਹ ਕੇ ਤੇ ਅਸੀਂ ਮੰਤਰ ਪੜ੍ਹਨ ਲੱਗ ਜਾਈਏ। ਨਹੀਂ, ਬਾਬਰ ਨਾਲ ਗੱਲ ਕਰਨੇ ਜਾ ਕੇ ਪਹਿਲਾਂ ਅਪੀਲ, ਫਿਰ ਦਲੀਲ, ਤੀਜਾ ਸ਼ਮਸ਼ੀਰ। 6ਵੇਂ ਪਾਤਸ਼ਾਹ ਨੇ ਸ਼ਮਸ਼ੀਰ ਚੁੱਕ ਕੇ ਫਿਰ ਉਹਨਾਂ ਨੂੰ ਸੋਧਿਆ। ਇਵੇਂ ਹੀ ਅੱਗੇ ਚੱਲ ਪਈ ਕਹਾਣੀ। 6ਵੇਂ ਪਾਤਸ਼ਾਹ, 7ਵੇਂ ਪਾਤਸ਼ਾਹ, 8ਵੇਂ ਪਾਤਸ਼ਾਹ, ਇਹਨਾਂ ਨੇ ਫਿਰ ਅਪੀਲ ਕੀਤੀ। 9ਵੇਂ ਪਾਤਸ਼ਾਹ ਨੇ ਫਿਰ ਦਲੀਲ ਦਿੱਤੀ ਸ਼ਹਾਦਤ ਦੇ ਕੇ। ਜਿਹੜੇ ਫਿਰ ਵੀ ਨਾ ਮੰਨੇ, 10ਵੇਂ ਪਾਤਸ਼ਾਹ ਨੇ ਸ਼ਮਸ਼ੀਰ ਚੁੱਕੀ। ਪਰ ਮਨੁੱਖ ਨੂੰ ਇੱਕ ਉਸ ਆਤਮਿਕ ਆਜ਼ਾਦੀ ਦੇ ਮੁਕਾਮ ਤੱਕ ਪਹੁੰਚਾਇਆ ਵੀ ਇਹ ਰੁਲਦਾ ਨਾ ਰਵੇ, ਇਹ ਜ਼ਿੰਦਗੀ ਜ਼ਿਲਤ ਭਰੀ ਨਾ ਗੁਜ਼ਾਰੇ, ਇਹ ਆਪਣੀ ਧੀ ਭੈਣ ਦੀ ਰਾਖੀ ਕਰ ਸਕੇ, ਧਨ ਦੌਲਤ ਦੀ ਰਾਖੀ ਕਰ ਸਕੇ, ਇੱਜ਼ਤ ਮਾਣ ਨਾਲ ਜਿਉ ਸਕੇ। ਹੁਣ ਗੁਰੂ ਜੀ ਨੇ ਕਿਰਪਾ ਕੀਤੀ, ਸਿੱਖੀ ਨਾਲ 2 ਅਸਥਾਨ ਬੜੇ ਸੰਬੰਧਿਤ ਨੇ, ਬਹੁਤ ਜ਼ਿਆਦਾ ਸੰਬੰਧਿਤ ਨੇ। ਯਾਦ ਰੱਖੋ, ਜੇ ਇੱਕ ਹੈ ਅੰਮ੍ਰਿਤਸਰ,
ਅੰਮ੍ਰਿਤਸਰ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਮੈਂ ਸਮਝਣ ਲਈ ਕਹਿਣ ਲੱਗਾ ਇੱਕ ਸ਼ਬਦ, ਮੈਨੂੰ ਮਾਫ ਕਰਿਓ, ਉੱਦਾਂ ਤੁਸੀਂ ਜਿੰਨੇ ਮਰਜ਼ੀ ਸਤਿਕਾਰਯੋਗ ਸ਼ਬਦ ਲਾਓ ਓਨੇ ਹੀ ਥੋੜ੍ਹੇ ਨੇ। ਸਮਝਣ ਲਈ ਮੈਂ ਕਹਿਣ ਲੱਗਿਆ ਅੰਮ੍ਰਿਤਸਰ ਵਿੱਚ ਗ੍ਰੰਥ ਦਾ ਪ੍ਰਕਾਸ਼ ਹੈ, ਆਨੰਦਪੁਰ ਸਾਹਿਬ ਦੇ ਵਿੱਚ ਪੰਥ ਦਾ ਪ੍ਰਕਾਸ਼ ਹੈ। ਦੋ ਗੱਲਾਂ ਸਾਡੇ ਨਾਲ ਬੜੀਆਂ ਗਹਿਰੀਆਂ ਨੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਣੀ ਹੈ ਤੇ ਯਾਦ ਰੱਖਿਓ ਆਨੰਦਪੁਰ ਸਾਹਿਬ ਦੇ ਵਿੱਚ ਬਾਣਾ ਹੈ। ਜਿਹੜੇ ਲੋਕ ਨਿੱਕੀ ਗੱਲ ਤੋਂ ਡਰ ਜਾਂਦੇ ਸਨ, ਕਾਲ ਦੇ ਭੈ ਥੱਲੇ ਜਿਉਂਦੇ ਸਨ, ਸਤਿਗੁਰੂ ਨੇ ਉਹਨਾਂ ਨੂੰ ਕਾਲ ਦੇ ਭੈ ਤੋਂ ਮੁਕਤ ਕਰਕੇ ਉਹਨੂੰ ਅਕਾਲ ਨਾਲ ਮੁਹੱਬਤ ਕਰਨੀ ਸਿਖਾਈ। ਤੇ ਜਿਹੜੇ ਅਕਾਲ ਨਾਲ ਮੁਹੱਬਤਾਂ ਕਰਨੀਆਂ ਸਿੱਖ ਗਏ, ਉਹਨਾਂ ਦੇ ਦਿਲਾਂ ਵਿੱਚੋਂ ਮੌਤ ਦਾ ਡਰ ਇਤਨਾ ਨਿਕਲ ਗਿਆ, ਉਹ ਖੁਦ ਕਹਿਣ ਲੱਗ ਪਏ ਕਬੀਰ ਮੋਹੇ ਮਰਨੇ ਕਾ ਚਾਉ ਹੈ। ਜਿਨ੍ਹਾਂ ਲਈ ਮੌਤ ਬਹੁਤ ਡਰਾਵਨੀ ਸੀ, ਉਹਨਾਂ ਲਈ ਮੌਤ ਚਾਉ ਬਣ ਗਈ। ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਸਾਨੂੰ ਇੱਕ ਅਦੁੱਤੀ ਦਾਤ ਬਖਸ਼ਿਸ਼ ਕੀਤੀ। ਅੱਗੇ ਚੱਲੀਏ। ਹੁਣ ਹਰ ਧਰਮ ਦੇ ਵਿੱਚ ਇੱਕ ਨਿਯਮ ਹੈ ਵੀ ਜਦੋਂ ਤੁਸੀਂ ਆਪਣਾ ਆਪ ਆਪਣੇ ਮੁਰਸ਼ਿਦ ਨੂੰ, ਆਪਣੇ ਗੁਰੂ ਨੂੰ ਸਮਰਪਿਤ ਕਰਨਾ ਹੈ, ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਣਾ ਹੈ, ਇੱਕ ਪ੍ਰੋਮਿਸ, ਇੱਕ ਵਾਅਦਾ ਕਰਨਾ ਹੈ। ਹਰ ਇੱਕ ਧਰਮ ਦੇ ਵਿੱਚ ਦਾਖਲੇ ਦਾ ਕੋਈ ਨਾ ਕੋਈ ਨਿਯਮ ਹੈ। ਜਨੇਊ ਪਾਇਆ ਜਾਂਦਾ ਹੈ, ਕਿਤੇ ਸੁੰਨਤ ਕੀਤੀ ਜਾਂਦੀ ਹੈ, ਕਿਤੇ ਬਪਤਿਸਮਾ ਦਿੱਤਾ ਜਾਂਦਾ ਹੈ। ਸਿੱਖ ਧਰਮ ਦਾ ਇਹ ਨਿਯਮ ਹੈ ਭਈ ਇੱਥੇ ਗੁਰੂ ਨਾਨਕ ਸਾਹਿਬ ਨੇ ਹੀ ਵਚਨ ਬਣਾ ਦਿੱਤਾ ਸੀ ਵੀ ਜਿਹੜਾ ਸਿੱਖ ਗੁਰੂ ਨਾਲ ਆਪਣੀ ਨੇੜਤਾ ਬਣਾਉਣੀ ਚਾਹੁੰਦਾ ਹੈ, ਸਮਰਪਿਤ ਕਰਨਾ ਚਾਹੁੰਦਾ ਆਪਣਾ ਆਪਾ, ਤੇ ਉਹਦੇ ਲਈ ਬਹੁਤ ਜ਼ਰੂਰੀ ਹੈ ਉਹ ਚਰਨ ਪਹੁਲ ਦਾ ਧਾਰਨੀ ਹੋਵੇ। ਉਹਦੇ ਲਈ ਬਹੁਤ ਜ਼ਰੂਰੀ। ਇੱਕ ਪਲ ਮੈਂ ਇੱਥੇ ਰੋਕਣ ਲੱਗਾ। ਜੋ ਮੇਰਾ ਇਤਿਹਾਸ ਹੈ, ਮੈਂ ਬਹੁਤ ਛੋਟੇ ਸ਼ਬਦਾਂ ਵਿੱਚ ਕਹਿਣਾ ਚਾਹਾਂ। ਹੁਣ ਗੁਰੂ ਕੋਲ ਦੋ ਪੱਖ ਨੇ। ਇੱਕ ਤੇ ਹੈ, ਮੈਂ ਛੋਟੀ ਜਿਹੀ ਗੱਲ ਹੀ ਕਹਿ ਦਿਆਂ, ਜਦੋਂ ਬਾਬਾ ਲਹਿਣਾ ਜੀ ਆਏ ਨਾ ਤੇ ਗੁਰੂ ਨਾਨਕ ਸਾਹਿਬ ਜੀ ਘਾਹ ਖੁਰਚ ਰਹੇ ਸਨ। ਉਹਨਾਂ ਨੇ ਪਛਾਣਿਆ ਨਹੀਂ ਵੀ ਇਹ ਗੁਰੂ ਨਾਨਕ ਹੈ। ਉਹ ਘੋੜੇ 'ਤੇ ਚੜ੍ਹੇ ਹੋਏ ਪੁੱਛਦੇ ਨੇ, ਕਹਿੰਦੇ ਬਾਬਾ ਗੁਰੂ ਨਾਨਕ ਦਾ ਘਰ ਜਾਣਦਾ? ਉਹ ਬੋਲੇ, ਕਹਿੰਦੇ ਹਾਂ ਜਾਣਦਾ। ਕੀ ਗੱਲ? ਘੋੜੇ ਉੱਤੇ ਚੜ੍ਹੇ ਹੋਏ ਬਾਬਾ ਲਹਿਣਾ ਜੀ ਤੇ ਗੁਰੂ ਨਾਨਕ ਸਾਹਿਬ ਸਾਹਮਣੇ ਖਲੋਤੇ ਨੇ। ਕਹਿੰਦੇ ਕੀ ਗੱਲ? ਕਹਿੰਦੇ ਮੈਂ ਜਾਣਾ ਹੈ। ਕਹਿੰਦੇ ਜਾਣਾ ਹੈ ਜਾਂ ਪੁੱਛਣਾ ਹੈ? ਕਹਿੰਦੇ ਕੀ ਮਤਲਬ? ਕਹਿੰਦੇ ਜਿਹੜੇ ਪੁੱਛਣ ਆਉਂਦੇ ਨੇ ਮੈਂ ਦੱਸ ਉਹਨਾਂ ਨੂੰ ਵੀ ਦਿੰਦਾ। ਹੁਣ ਗੁਰੂ ਘਰ ਦੇ ਵਿੱਚ ਕੋਈ ਜੋਗੀ ਆ ਕੇ ਪੁੱਛੇ, ਕੋਈ ਸੰਨਿਆਸੀ ਪੁੱਛੇ, ਕੋਈ ਰਾਜਨੀਤਿਕ ਪੁੱਛੇ, ਕੋਈ ਕੀਰਤਨ ਵਾਲਾ ਪੁੱਛੇ, ਕੋਈ ਕਥਾ ਵਾਲਾ ਪੁੱਛੇ, ਕੋਈ ਨੌਜਵਾਨ ਬੱਚੀ ਪੁੱਛੇ, ਕੋਈ ਸੁਹਾਗਣ ਪੁੱਛੇ, ਦੁਹਾਗਣ ਪੁੱਛੇ, ਗੁਰੂ ਗ੍ਰੰਥ ਸਾਹਿਬ ਕਿਸੇ ਨੂੰ ਮਨਾ ਨਹੀਂ ਕਰਦੇ, ਹਰ ਇੱਕ ਨੂੰ ਉਪਦੇਸ਼ ਦਿੰਦੇ ਨੇ। ਕਹਿਣ ਲੱਗੇ ਜਿਹੜੇ ਪੁੱਛਦੇ ਨੇ ਮੈਂ ਦੱਸ ਸਾਰਿਆਂ ਨੂੰ ਦਿੰਦਾ, ਪਰ ਜਿਹੜਾ ਕਹਿੰਦਾ ਮੈਂ ਜਾਣਾ ਹੈ ਨਾ, ਮੈਂ ਉਹਨੂੰ ਛੱਡ ਕੇ ਆਉਣਾ, ਉਹਦੇ ਮੈਂ ਨਾਲ ਜਾਣਾ। ਉਹਨੂੰ ਇਕੱਲਾ ਰਸਤਾ ਨਹੀਂ ਦੱਸਦਾ, ਉਹਦੇ ਮੈਂ ਨਾਲ ਜਾਣਾ, ਉਹਦੀ ਮੈਂ ਜ਼ਿੰਮੇਵਾਰੀ ਲੈਣਾ। ਬਾਬਾ ਲਹਿਣਾ ਜੀ ਕਹਿਣ ਲੱਗੇ ਨਹੀਂ ਮੈਂ ਤਾਂ ਜਾਣਾ ਹੈ। ਕਹਿਣ ਲੱਗੇ ਫਿਰ ਠੀਕ ਹੈ ਚੱਲ ਮੈਂ ਛੱਡ ਕੇ ਆਉਣਾ। ਹੁਣ ਉਹਨਾਂ ਨੂੰ ਨਹੀਂ ਪਤਾ, ਉਹਨਾਂ ਲਗਾਮ ਪਕੜੀ ਅੱਗੇ ਲੈ ਗਏ। ਮੈਂ ਇਹ ਗੱਲ ਇੱਥੇ ਹੀ ਛੱਡਣ ਲੱਗਾ। ਇਸੇ ਤਰ੍ਹਾਂ ਅੱਜ ਹੈ, ਤੁਸੀਂ ਆਓ, ਤੁਹਾਨੂੰ ਕੋਈ ਰੋਕੇਗਾ ਨਹੀਂ, ਲੰਗਰ ਪ੍ਰਸ਼ਾਦਾ ਪਾਣੀ ਛਕੋ, ਆਓ ਕੜਾ ਪ੍ਰਸ਼ਾਦ ਮਿਲੇਗਾ, ਕੋਈ ਰੋਕੇਗਾ ਨਹੀਂ, ਬੜਾ ਪ੍ਰਬੰਧ ਹੈ। ਹੁਣ ਇੱਥੇ ਆਪਾਂ ਇਹ ਦੋਸਾਂਝ ਹੋਰਾਂ ਨੇ ਗੱਲ ਕੀਤੀ ਹੈ, ਇਹ ਥੋੜ੍ਹਾ ਗੱਲ ਕੀਤੀ ਵੀ ਇਹ ਬੰਦੇ ਅੰਮ੍ਰਿਤਧਾਰੀ ਆਇਓ, ਨਹੀਂ ਜਿਹੜਾ ਮਰਜ਼ੀ ਆਵੇ, ਕੋਈ ਇਤਰਾਜ਼ ਨਹੀਂ, ਜਿਹੜਾ ਮਰਜ਼ੀ ਆਵੇ। ਪਰ ਗੱਲ ਅਗਲੀ ਹੈ, ਉਪਦੇਸ਼ ਤੇ ਸਾਰਿਆਂ ਨੂੰ ਮਿਲੇਗਾ, ਸਭ ਕੁਝ ਮਿਲੇਗਾ। ਜਿਹੜਾ ਕਹਿੰਦਾ ਵੀ ਮੈਨੂੰ ਸੰਸਾਰ ਤੋਂ ਨਿਰੰਕਾਰ ਤੱਕ ਦੀ ਯਾਤਰਾ ਕਰਦੇ ਹਾਂ, ਗੁਰੂ ਜੀ ਤੁਸੀਂ ਮੇਰੇ ਨਾਲ ਚੱਲੋ ਤਾਂ ਕਿ ਮੈਂ ਕਹਿ ਸਕਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ। ਫਿਰ ਗੁਰੂ ਕਹਿਣ ਲੱਗੇ ਪੁੱਤ ਫਿਰ ਇੱਕ ਸ਼ਰਤ ਹੈ। ਸ਼ਰਤ ਕੀ ਹੈ? ਸ਼ਰਤ ਹੈ ਵੀ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਫਿਰ ਉਹਨੂੰ ਚਰਨ ਪੌਲ ਲੈਣੀ ਪਏਗੀ। ਹੁਣ ਅੱਗੇ ਚੱਲੀਏ। ਇਹ 9 ਪਾਤਸ਼ਾਹੀਆਂ ਦੇ ਵਿੱਚੋਂ ਸਿਲਸਿਲਾ ਚੱਲਦਾ ਰਿਹਾ। ਜਦ 10ਵੇਂ ਪਾਤਸ਼ਾਹ ਦਾ ਵਕਤ ਆਇਆ, ਦਸ਼ਮੇਸ਼ ਪਿਤਾ ਨੂੰ ਪਤਾ ਸੀ ਵੀ ਸਰੀਰਕ ਚੋਲੇ ਦਾ ਸਿਲਸਿਲਾ ਸਮਾਪਤ ਕਰਨਾ ਹੈ, ਉਹਨੇ ਅੱਗੇ ਨਹੀਂ ਤੋਰਨਾ, ਸਰੀਰਕ ਚੋਲੇ ਦਾ ਸਿਲਸਿਲਾ ਸਮਾਪਤ ਕਰ ਦੇਣਾ। ਤੇ ਇਸ ਲਈ ਸਿੱਖ ਦੇ ਕੋਲ ਇੱਕ ਇਹੋ ਜਿਹਾ ਨਿਯਮ ਬਣਾ ਕੇ ਦੇਣਾ ਹੈ, ਜੇ ਤਾਂ ਕੱਲ ਇਹਨੇ ਅਧਿਆਤਮਕ ਗੱਲ ਪੁੱਛਣੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੇ, ਪਰ ਜੇ ਇਹਨੇ ਸਰੀਰਕ ਗੱਲ ਕਰਨੀ ਹੈ ਤਾਂ ਇਹ 5 ਪਿਆਰੇ ਕਰਨਗੇ। ਸਰੀਰਕ ਕੰਮ 5 ਪਿਆਰੇ ਕਰਨਗੇ। ਅਧਿਆਤਮਕ ਅਗਵਾਈ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲੇਗੀ, ਉਹ ਇਹਨਾਂ ਦੇ ਕੋਲ ਹੈ। ਹੁਣ ਗੁਰੂ ਜੀ ਨੇ ਇਹ 5 ਪਿਆਰੇ ਸਾਜਣ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਵੱਡਾ ਇਕੱਠ ਬੁਲਾਇਆ। ਉਸ ਇਕੱਠ ਦੇ ਵਿੱਚ ਮੇਰੇ ਪਾਤਸ਼ਾਹ ਨੇ ਸਿੱਖ ਦੀ ਝੋਲੀ ਵਿੱਚ ਉਹ ਦਾਤਾਂ ਪਾਈਆਂ ਜਿਹੜੀਆਂ ਇਹਦੇ ਕੋਲ ਅੱਜ ਤੱਕ ਨਹੀਂ ਸਨ। ਮੈਂ ਬਹੁਤੀਆਂ ਦੀ ਵਿਆਖਿਆ ਨਹੀਂ ਕਰ ਪਾਵਾਂਗਾ, ਸਿਰਫ ਛੋਟੀ ਜੀ ਤੁਹਾਨੂੰ ਇੱਕ ਬੇਨਤੀ ਕਰਨ ਲੱਗਾ। ਜਿਵੇਂ ਸਾਡੇ ਨਾਮਾਂ ਨਾਲ ਅੱਜ ਤਾਂ ਚਲੋ ਅਸੀਂ ਇਹ ਸ਼ਬਦ ਰਾਖਵਾਂ ਰੱਖ ਲਿਆ, ਪਰ ਪਹਿਲੇ ਸਮੇਂ 'ਚ ਸ਼ਬਦ ਰਾਖਵਾਂ ਨਹੀਂ ਸੀ ਹੁੰਦਾ, ਹਰ ਇੱਕ ਲਈ ਨਾਲ ਜੁੜਦਾ ਸੀ। ਸਾਡੇ ਅੱਗੇ ਲੱਗਦਾ ਸੀ ਭਾਈ, ਕਿਸੇ ਦਾ ਵੀ ਨਾਂ ਹੁੰਦਾ ਸੀ ਸਿੱਖ ਦਾ, ਤੇ ਪਿੱਛੇ ਲੱਗਦਾ ਸੀ ਸਿੰਘ। ਹੁਣ ਇਹ 2 ਸ਼ਬਦ ਗੁਰੂ ਨੇ ਦਿੱਤੇ ਵੀ ਜਦੋਂ ਤਾਂ ਤੈਨੂੰ ਕੋਈ ਪਿਆਰ ਕਰਨਾ ਆਵੇ, ਕਿਉਂਕਿ ਭੈ ਕਾਹੂ ਕੋ ਦੇਤ ਨਹਿ, ਤੂੰ ਕਿਸੇ ਨੂੰ ਡਰ ਦੇਣਾ ਨਹੀਂ। ਫਿਰ ਤੇਰੇ ਅੱਗੇ ਲੱਗਿਆ ਸ਼ਬਦ ਭਾਈ, ਉਹ ਬੜੇ ਪਿਆਰ ਵੰਡੇ। ਪਰ ਜਦੋਂ ਕੋਈ ਚੜ ਕੇ ਆਵੇ, ਕੋਈ ਹੱਦ ਲੰਘੇ, ਫਿਰ ਪਿੱਛੇ ਲੱਗਿਆ ਹੋਇਆ ਸਿੰਘ, ਤੇਰੀ ਗਰਜ ਸ਼ੇਰ ਵਰਗੀ ਹੋਵੇ। ਫਿਰ ਪੰਕਤੀ ਦਾ ਦੂਜਾ ਹਿੱਸਾ, ਨਹਿ ਭੈ ਮਾਨਤ ਆਨ। ਅਨੰਦਪੁਰ ਸਾਹਿਬ ਦੀ ਧਰਤੀ ਨੇ ਸਾਨੂੰ ਪਿਆਰਿਆਂ ਦੇ ਖਿਤਾਬ ਦਿੱਤੇ। ਪਿਆਰਿਆਂ ਦੇ ਖਿਤਾਬ ਗੁਰੂ ਨੇ ਨਾ ਪਿਆਰਾ ਸ਼ਬਦ ਮਾਂ ਨਾਲ ਲਾਇਆ, ਨਾ ਪਿਓ ਨਾਲ ਲਾਇਆ, ਨਾ ਆਪਣੇ ਪੁੱਤਰਾਂ ਨਾਲ ਲਾਇਆ, ਨਾ ਕਿਸੇ ਹੋਰ ਨਾਲ ਲਾਇਆ। ਪਿਆਰਾ ਸ਼ਬਦ ਗੁਰੂ ਨੇ ਹਮੇਸ਼ਾ ਸਿੱਖ ਨਾਲ ਲਾਇਆ। ਤੇ ਅਨੰਦਪੁਰ ਸਾਹਿਬ ਦੀ ਧਰਤੀ ਨੇ ਉਹ ਖਿਤਾਬ ਦਿੱਤੇ ਜਿਹੜੇ 5 ਪਿਆਰੇ, ਉਹ ਕਦੇ ਟੁੱਟਣਾ ਨਹੀਂ ਹੈ ਖਿਤਾਬ। ਅੱਜ ਵੀ ਤੁਸੀਂ ਕੜਾ ਪ੍ਰਸ਼ਾਦ ਵਰਤਾਉਂਦੇ ਹੋ ਤੇ ਭਾਈ ਦਇਆ ਸਿੰਘ ਦਾ ਨਾਂ ਲੈਂਦੇ ਆ, ਉਹ 5 ਪਿਆਰਿਆਂ ਵਿੱਚੋਂ, ਤੇ ਉਹਦੇ ਨਾਲੋਂ ਪਿਆਰਾ ਸ਼ਬਦ ਤੋੜ ਨਹੀਂ ਕਦੇ ਸਕਦੇ। ਪਿਆਰਾ ਸ਼ਬਦ ਸਾਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮਿਲਿਆ। 5 ਕਕਾਰ ਵੱਖੋ ਵੱਖਰੇ ਰੂਪ ਵਿੱਚ ਸਨ ਭਾਵੇਂ, ਪਰ 5 ਕਕਾਰ ਪ੍ਰਮੁੱਖ ਤੌਰ ਤੇ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੇ। ਫਤਿਹ ਦੀ ਦਾਤ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੀ। ਖੰਡੇ ਬਾਟੇ ਦਾ ਜਨਮ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। ਤੇ ਸਾਡੇ ਜੀਵਨ ਵਿੱਚ ਇਹ ਇੱਕ ਸਾਂਝ ਗੁਰੂ ਅਤੇ ਚੇਲੇ ਦਾ, ਇਹ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। 5 ਦਾ ਸਿਲਸਿਲਾ ਜਿਹੜਾ ਚੱਲਿਆ, ਇਹ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲਿਆ। 5 ਕਕਾਰਾਂ ਦੀ ਵਰਦੀ ਸਾਨੂੰ ਅਨੰਦਪੁਰ ਸਾਹਿਬ ਤੋਂ ਮਿਲੀ। ਬੜੀਆਂ ਦਾਤਾਂ ਨੇ ਐਸੀਆਂ ਜਿਹੜੀਆਂ ਅਨੰਦਪੁਰ ਸਾਹਿਬ ਤੋਂ ਮਿਲੀਆਂ, ਔਰ ਇੱਕ ਇੱਕ ਦਾਤ ਬੜੀ ਕੀਮਤੀ ਸੀ। ਮੈਂ ਹੁਣ ਜ਼ਿਆਦਾ ਉਧਰਲੇ ਪਾਸੇ ਨਹੀਂ ਜਾ ਸਕਾਂਗਾ, ਕਿਸੇ ਵੇਲੇ ਵਕਤ ਮਿਲਿਆ ਤੁਹਾਡੇ ਨਾਲ ਸਾਂਝ ਪਾਵਾਂਗਾ ਵੀ ਬਾਟੇ ਦਾ ਅਰਥ ਕੀ ਹੈ, ਖੰਡੇ ਦਾ ਅਰਥ ਕੀ ਹੈ, ਵਿੱਚ ਪਾਏ ਪਤਾਸਿਆਂ ਦਾ ਅਰਥ ਕੀ ਹੈ, ਜਲ ਦਾ ਅਰਥ ਕੀ ਹੈ, ਤੇ ਬਾਣੀਆਂ ਦਾ ਅਰਥ ਕੀ ਹੈ। ਇਹ ਕਿਸੇ ਵੇਲੇ ਫਿਰ ਸਹੀ, ਅੱਜ ਨਹੀਂ। ਮੈਂ ਦੂਜਾ ਪੱਖ ਸਾਂਝਾ ਕਰਨਾ ਚਾਹੁੰਦਾ। ਆਪਾਂ ਇੱਕ ਝਲਕ ਦੇਖਣ ਦੀ ਕੋਸ਼ਿਸ਼ ਕਰੀਏ ਵੀ ਖੰਡੇ ਬਾਟੇ ਦੀ ਪੌਲ ਨੇ ਬਹਾਦਰੀ ਭਾਵੇਂ ਪਹਿਲਾਂ ਵੀ ਸੀ ਸਿੱਖਾਂ 'ਚ, ਇਸ ਗੱਲ 'ਚ ਕੋਈ ਗੱਲ ਦੋ ਰਾਮਾਂ ਨਹੀਂ। 6ਵੇਂ ਪਾਤਸ਼ਾਹ ਤੋਂ ਜੰਗ ਲੜਦੇ ਆ ਰਹੇ हैं, ਪਰ ਇੱਕ ਕੈਸੀ ਗੁਲਾਮੀ ਉਤਾਰ ਦਿੱਤੀ। ਦੇਖੋ ਕਦੇ 14 ਸਾਲਾਂ ਦਾ ਇੱਕ ਰਾਜਪੂਤਾਂ ਦਾ ਲੜਕਾ, ਜਿਨ੍ਹਾਂ ਦੇ ਘਰ ਵਿੱਚ ਇਹ ਕਹਾਣੀ ਰੋਜ਼ ਵਾਪਰਦੀ ਹੈ, ਕੋਈ ਨਵੀਂ ਨਹੀਂ ਸੀ। ਕਈ ਵਾਰੀ ਸ਼ਿਕਾਰ ਕਰਨ ਜਾਣਾ, ਸ਼ਿਕਾਰ ਕਰਕੇ ਲਿਆਂਦੇ ਹੋਏ ਉਹਨਾਂ ਜਾਨਵਰਾਂ ਨੂੰ ਘਰੇ ਜਿਵੇਂ ਜਿਵੇਂ ਉਹਨਾਂ ਦੀ ਮਰਿਆਦਾ ਸੀ ਬਣਾ ਕੇ ਰੋਜ਼ ਉਹਨਾਂ ਨੇ ਛਕਣਾ, ਇਹ ਉਹਨਾਂ ਦਾ ਕੰਮ ਸੀ। ਉਹਲੇ ਕੋਈ ਨਵੀਂ ਗੱਲ ਨਹੀਂ ਸੀ। ਪਰ ਉਹ 14 ਸਾਲਾਂ ਦਾ ਲੜਕਾ, ਇੱਕ ਦਿਨ ਉਹਨੇ ਮਿਰਗਣੀ ਦਾ ਸ਼ਿਕਾਰ ਕੀਤਾ। ਪੇਟ ਵਿੱਚੋਂ ਤੜਫਦੇ ਬੱਚਿਆਂ ਦੀ ਮੌਤ ਦੇਖ ਕੇ ਮਨ ਇਤਨਾ ਕੁਰਲਾ ਉੱਠਿਆ
ਕੇਵਲ ਤੀਰ ਕਮਾਨ ਹੀ ਨਹੀਂ ਛੱਡਿਆ, ਘਰ ਵੀ ਛੱਡ ਦਿੱਤਾ। ਕੇਵਲ ਘਰ ਵੀ ਨਹੀਂ ਛੱਡਿਆ, ਮਾਂ-ਬਾਪ ਵੀ ਛੱਡ ਦਿੱਤੇ। ਸਭ ਕੁਝ ਨੂੰ ਛੱਡ ਕੇ ਪਹਿਲਾਂ ਚਾਣਕੀ ਦਾਸ, ਫਿਰ ਰਾਮ ਜੀ ਦਾਸ, ਫਿਰ ਔਗੜਨਾਥ, 3 ਗੁਰੂ ਧਾਰਨ ਕੀਤੇ। 24 ਸਾਲ ਜ਼ਿੰਦਗੀ ਦੇ ਲੰਘੇ, ਮਾਲਾ ਫੇਰਦਿਆਂ, ਡੇਰਿਆਂ 'ਚ ਫਿਰਦਿਆਂ। 24 ਸਾਲਾਂ ਮਗਰੋਂ ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ। ਇੱਕ ਵਾਰੀ ਜੁੜਿਆ ਨਾਲ ਤੇ ਭੁੱਲ ਗਿਆ ਸਭ ਕੁਝ, ਗੁਰੂ ਦਾ ਸਿੱਖ ਬਣ ਗਿਆ। ਮੈਂ ਸੰਖੇਪ ਵਿੱਚ ਬੇਨਤੀ ਕਰ ਰਿਹਾ, ਗੁਰੂ ਦਾ ਸਿੱਖ ਬਣ ਕੇ ਤਰਥੱਲੀ ਮਚਾਈ। ਤੁਸੀਂ ਦੇਖੋ ਕਦੇ ਇਸ ਗੱਲ ਨੂੰ, ਵਕਤ ਮਿਲਿਆ ਨਾ ਕਿਤੇ, ਸਮਾਣਾ, ਠਸਕਾ, ਘੁੜਾਮ, ਇਹ ਪੰਜਾਬ ਦੇ ਪਿੰਡ ਨੇ। ਇਹਦੇ ਲਾਗੇ ਇੱਕ ਥਨੇਸਰ ਹੈ। ਥਨੇਸਰ ਬਾਬਾ ਬੰਦਾ ਸਿੰਘ ਬਹਾਦਰ ਨੇ ਥਨੇਸਰ ਦੀ ਧਰਤੀ ਦੇ ਉੱਤੇ ਇੱਕ ਪਿੱਲਰ ਲਾ ਦਿੱਤਾ ਸੀ। ਉਸ ਵੇਲੇ ਲੱਕੜ ਦੀ ਲਾਇਆ ਸੀ ਉਹਨੇ, ਅੱਜ ਉਹ ਨਹੀਂ ਕੌਮ ਸਾਂਭ ਸਕੀ। ਉਸ ਪਿੱਲਰ ਦੇ ਉੱਤੇ ਲਿਖ ਕੇ ਲਾ ਦਿੱਤਾ ਸੀ ਵੀ ਇਹ ਦਿੱਲੀ ਦੇ ਬਾਦਸ਼ਾਹ, ਤੇਰੀ ਹਕੂਮਤ ਇੱਥੋਂ ਤੱਕ ਹੈ, ਅੱਗੇ ਨਹੀਂ ਹੈ। ਥਨੇਸਰ ਤੋਂ ਅੱਗੇ ਪੰਜਾਬ ਵਾਲੇ ਪਾਸੇ ਨੂੰ ਉਹਨੇ ਪਿੱਲਰ ਬਣਾ ਕੇ ਲਾ ਦਿੱਤਾ ਸੀ, ਉੱਤੇ ਲਿਖ ਦਿੱਤਾ ਸੀ ਭਈ ਇਸ ਤੋਂ ਅੱਗੇ ਤੇਰੀ ਹਕੂਮਤ ਨਹੀਂ ਹੈ। ਉਹ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹਨੂੰ ਪਕੜ ਕੇ ਲੈ ਗਏ, 8 ਸਾਲਾਂ ਦਾ ਜੀਵਨ ਹੈ ਸਿਰਫ ਉਹਦਾ ਗੁਰੂ ਨਾਲ ਸਾਂਝਾ। ਜਦੋਂ ਪਕੜ ਕੇ ਲੈ ਕੇ ਚਲੇ ਗਏ ਤੇ ਇੱਕ ਬੇਨਤੀ ਕਰਾਂ, ਮਾਫ ਕਰਿਓ, ਸਾਡੀ ਕੌਮ ਹਜੇ ਕਈ ਪੱਖਾਂ ਤੋਂ ਅਵੇਸਲੀ ਹੈ, ਬਹੁਤ ਅਵੇਸਲੀ ਹੈ। ਭਾਈ ਮਨੀ ਸਿੰਘ, ਉਹਨਾਂ ਦੇ ਪਰਿਵਾਰ ਦੇ ਕਿੰਨੇ ਸ਼ਹੀਦ ਨੇ, ਪਰ ਆਪਣੇ ਦਿਮਾਗ 'ਚ ਸੋਚ ਕੇ ਦੇਖੋ ਵੀ ਤੁਸੀਂ ਕਿਤੇ ਭਾਈ ਮਨੀ ਸਿੰਘ ਦਾ ਗੁਰਦੁਆਰਾ ਪੰਜਾਬ ਦੀ ਧਰਤੀ 'ਤੇ ਸੁਣਿਆ? ਜਿਸ ਬੰਦੇ ਦੇ ਪਰਿਵਾਰ ਵਿੱਚੋਂ ਸੈਂਕੜੇ ਅੱਗੇ ਅੱਗੇ ਕੜੀਆਂ ਜੋੜ ਲਈਏ ਤੇ ਕਿੰਨਾ ਕੁਛ ਨਿਕਲਦਾ ਹੈ। ਜਿਹਨੇ ਲੰਮੇਰਾ ਸਮਾਂ ਕੌਮ ਦੀ ਅਗਵਾਈ ਕੀਤੀ, ਤੇ ਉਸ ਭਾਈ ਮਨੀ ਸਿੰਘ ਦਾ ਗੁਰਦੁਆਰਾ ਪੰਜਾਬ ਦੀ ਧਰਤੀ 'ਤੇ ਸੁਣਿਆ ਤੁਸੀਂ? ਭਾਈ ਬਚਿੱਤਰ ਸਿੰਘ ਦਾ ਗੁਰਦੁਆਰਾ ਸੁਣਿਆ ਤੁਸੀਂ? ਹਾਂ, ਛੋਟਾ ਮੋਟਾ ਜਿਹੜਾ ਦੂਜੇ ਧਰਮਾਂ ਨਾਲ ਸੰਬੰਧਿਤ ਉਹਨੇ ਬਣਾ ਲਿਆ, ਗੱਲ ਵੱਖਰੀ ਹੈ। ਭਾਈ ਉਦੈ ਸਿੰਘ ਦਾ ਗੁਰਦੁਆਰਾ ਸੁਣਿਆ? ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਦਾਨ ਸਿੰਘ, ਭਾਈ ਮਾਨ ਸਿੰਘ, ਇੱਥੋਂ ਤੱਕ ਭਾਈ ਦਿਆਲਾ ਭਾਈ ਮਨੀ ਸਿੰਘ ਦਾ ਭਰਾ ਹੈ, ਸਕਾ ਭਰਾ ਹੈ ਭਾਈ ਦਿਆਲਾ, ਜਿਹੜਾ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹਾਦਤ ਦਿੰਦਾ, ਦੇਗ ਵਿੱਚ ਉਬਲ ਕੇ। ਇਹ ਭਾਈ ਮਨੀ ਸਿੰਘ ਦਾ ਸਕਾ ਭਰਾ ਹੈ। ਸੁਣਿਆ ਕਦੇ ਗੁਰਦੁਆਰਾ ਤੁਸੀਂ? ਇਵੇਂ ਹੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਅਸੀਂ ਕੀਤਾ। ਮੈਨੂੰ ਆਸ ਹੈ ਵੀ ਸ਼ਾਇਦ ਕੋਈ ਗਿਆ ਹੋਵੇ ਮਹਿਰੌਲੀ, ਕੁਤਬ ਮੀਨਾਰ ਦੇ ਲਾਗੇ, ਬਖਤਿਆਰ ਕਾਕੀ ਸ਼ੇਖ ਫਰੀਦ ਦਾ ਉਸਤਾਦ, ਉਹਦੀ ਜਗ੍ਹਾ ਬਣੀ ਹੋਈ ਬੜੀ ਵੱਡੀ, ਕੁਤਬ ਮੀਨਾਰ ਦੇ ਲਾਗੇ ਜਦੋਂ ਦਿੱਲੀ ਉਤਰੋ ਤੇ ਕਦੇ ਨਾ ਕਦੇ ਦੇਖ ਕੇ ਜਾਇਓ। ਉੱਥੇ ਮਹਿਰੌਲੀ ਹੈ। ਇਹ ਮਹਿਰੌਲੀ ਦੇ ਵਿੱਚ ਬਹਾਦਰ ਸ਼ਾਹ ਦਾ ਬੰਗਲਾ ਸੀ, ਉਹਦੀ ਰਿਹਾਇਸ਼ ਸੀ। ਉਹਦੇ ਸਾਹਮਣੇ ਬੂਹੇ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਸੀ। ਜਿਹੜਾ ਚਾਂਦਨੀ ਚੌਂਕ ਹੈ, ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਿੰਘ ਸ਼ਹੀਦ ਕੀਤੇ ਗਏ ਸੀ। ਮੈਂ ਗੱਲ ਨੇੜੇ ਕਰਦਿਆਂ ਬਿਲਕੁਲ ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਸ਼ਹੀਦ ਕਰਨ ਲੱਗੇ ਤੇ ਉਹਨੂੰ ਫਰੈਕਸ਼ੀਅਰ ਪੁੱਛਦਾ, ਉਸ ਵਕਤ ਦਾ ਹਾਕਮ, ਕਹਿਣ ਲੱਗਿਆ ਵੀ ਮੈਨੂੰ ਤੇਰੇ ਬਾਰੇ 'ਚ ਬੜਾ ਕੁਝ ਦੱਸਿਆ, ਤੇਰਾ ਪਿਛੋਕੜ ਮੈਨੂੰ ਪਤਾ ਲੱਗਿਆ, ਤੂੰ ਕਈ ਵਾਰੀ ਥਿੜਕਿਆ, ਕਈ ਵਾਰੀ ਗੁਰੂ ਬਦਲੇ, ਚਾਣਕੀ ਦਾਸ, ਰਾਮ ਜੀ ਦਾਸ, ਔਗੜਨਾਥ, ਤੇ ਮੁੜ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਬਣਾ ਲਿਆ। ਮੈਂ ਤੈਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਛੱਡ ਨਾ ਕੰਮਾਂ ਨੂੰ, ਤੂੰ ਵਧੀਆ ਡੇਰੇਦਾਰ ਬੰਦਾ, ਤੂੰ ਤਾਂ ਬਹੁਤ, ਤੇਰੀ ਮਾਣ ਪ੍ਰਤਿਸ਼ਠਾ ਵਡਿਆਈ, ਜਾਂ ਮੁੜ ਡੇਰਾ ਬਣਾ, ਛੱਡੇ ਨਾ ਕੰਮਾਂ ਨੂੰ। ਤੂੰ ਮਿਰਗਣੀ ਦੇ ਬੱਚਿਆਂ ਨੂੰ ਦੇਖ ਕੇ ਡਰ ਗਿਆ ਸੀ ਨਾ, ਤੇ ਮੈਨੂੰ ਲੱਗਦਾ ਵੀ ਜੋ ਕਹਿਰ ਅਸੀਂ ਤੇਰੇ ਤੇ ਢਾਉਣਾ ਤੂੰ ਦੇਖ ਨਹੀਂ ਸਕਣਾ।
ਫਿਰ ਜੋ ਬਦਲੇਗਾ ਇੰਨਾ ਨੁਕਸਾਨ ਕਰਵਾ ਕੇ ਪਹਿਲਾਂ ਹੀ ਬਦਲ ਜਾ, ਮੈਂ ਤੈਨੂੰ ਵਕਤ ਦਿੰਦਾ। ਬਾਬਾ ਬੰਦਾ ਸਿੰਘ ਬਹਾਦਰ ਖੁਸ਼ ਹੋ ਕੇ ਕਹਿਣ ਲੱਗੇ, ਕਹਿੰਦੇ ਇਹ ਤਾਂ ਸੁਣ ਲਿਆ ਤੂੰ ਵੀ ਮਿਰਗਣੀ ਦੇ ਬੱਚੇ ਦੇਖ ਕੇ ਮੇਰੀ ਹਾਲਤ ਬੜੀ ਬਦਲ ਗਈ ਸੀ, ਮੈਂ ਘਰ ਛੱਡ ਕੇ ਆ ਗਿਆ। ਸੁਣਿਆ ਤੂੰ, ਬਿਲਕੁਲ ਠੀਕ ਸੁਣਿਆ, ਪਰ ਤੂੰ ਫਿਰ ਦੂਜਾ ਪੱਖ ਨਹੀਂ ਸੁਣਿਆ। ਉਹ ਕਹਿੰਦੇ ਉਹ ਕੀ? ਕਹਿੰਦੇ ਦੂਜਾ ਪੱਖ ਇਹ ਆ ਵੀ ਜਿਹਨੂੰ ਚਮਕੌਰ ਦੀ ਗੜੀ ਵਿੱਚ ਜਾਂ ਸਰਹੰਦ ਦੀਆਂ ਦੀਵਾਰਾਂ 'ਚ ਚੁਣ ਕੇ ਸ਼ਹੀਦ ਕੀਤਾ ਗਿਆ ਨਾ, ਉਹਨਾਂ ਬੱਚਿਆਂ ਨੇ ਵੀ ਮੇਰੀ ਜ਼ਿੰਦਗੀ ਬਦਲਾ ਦਿੱਤੀ। ਮੈਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਸ਼ਹਾਦਤ ਸੁਣੀ ਹੈ। 24 ਸਾਲ ਜਿਸ ਹੱਥਾਂ ਨੇ ਮਾਲਾ ਫੇਰੀ ਉਹ ਛੱਡ ਦਿੱਤੀਆਂ ਮੈਂ। ਉਹਨਾਂ ਸਾਹਿਬਜ਼ਾਦਿਆਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਉਹ ਵੀ ਬੱਚੇ ਹੀ ਨੇ, 7 ਸਾਲ ਤੇ 9 ਸਾਲ ਦੇ। ਹਾਂ, ਫਰਕ ਜ਼ਰੂਰ ਹੈ, ਫਰਕ ਜ਼ਰੂਰ। ਫਰਕ ਇਹ ਹੈ ਵੀ ਮਿਰਕਣੀ ਦੇ ਬੱਚਿਆਂ ਨੂੰ ਦੇਖ ਕੇ ਮੈਂ ਬਦਲਿਆ ਸੀ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਦੇਖ ਕੇ ਮੈਂ ਬਦਲਿਆ ਸੀ। ਪਰ ਫਰਕ ਸਿਰਫ ਇੰਨਾ, ਮਿਰਕਣੀ ਦੇ ਬੱਚੇ ਇਕੱਲੇ ਮਰ ਗਏ ਸਨ, ਪਰ ਸਾਹਿਬਜ਼ਾਦੇ ਅਡੋਲ ਰਹਿ ਕੇ ਆਪਣੀ ਕੌਮ ਦਾ ਨੀਂਹ ਪੱਥਰ ਰੱਖ ਗਏ ਨੇ। ਉਸ ਨੀਂਹ ਪੱਥਰ ਦੇ ਉੱਤੇ ਮੈਂ ਖਾਲਸਾ ਰਾਜ ਦੀ ਉਸਾਰੀ ਕਰਨੀ ਹੈ। ਹੁਣ ਚੇਤਾ ਰੱਖਿਓ ਜੇ, ਹੁਣ ਮੈਂ ਜਿਵੇਂ ਉਹ ਸਾਹਿਬਜ਼ਾਦੇ ਨਹੀਂ ਨਾ ਡੋਲੇ, ਮੈਂ ਡੋਲਾਂਗਾ ਨਹੀਂ। ਕਹਿਣ ਲੱਗੇ ਮੈਂ ਤੈਨੂੰ ਫਿਰ ਦੱਸਣਾ ਚਾਹੁੰਦਾ। ਦੱਸੋ। ਕਹਿਣ ਲੱਗੇ ਗੱਲ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਨਹੀਂ, ਅੱਜ ਤੇਰੇ ਖੁਦ ਦੇ ਪੁੱਤ ਦੀ ਹੈ, ਤੇਰੇ ਖੁਦ ਦੇ ਪੁੱਤ ਦੀ ਹੈ। ਕਹਿੰਦੇ ਕੋਈ ਗੱਲ ਨਹੀਂ, ਉਹ ਸਿਖਾ ਗਿਆ ਮੈਨੂੰ, ਸਿਖਾ ਗਿਆ ਮੈਨੂੰ ਪੁੱਤਰਾਂ ਨਾਲ ਕਿਵੇਂ ਵਰਤਣਾ ਹੈ। ਫਿਰ ਅਕਸ਼ਰ ਹੈਰਾਨ ਹੋਇਆ, ਕਹਿੰਦੇ ਮੰਨਣ ਵਾਲਾ ਬੰਦਾ ਨਹੀਂ ਹੈ। ਇਵੇਂ ਕਰਨੇ ਇੱਕ ਵਾਰੀ ਨੂੰ ਦਿਖਾਉਣੇ ਉਦਾਹਰਨ, ਫਿਰ ਪਛਤਾਏਗਾ। ਹੁਣ ਇੱਕ ਪਾਸੇ ਉਹਦੀ ਘਰ ਵਾਲੀ ਬੈਠੀ ਹੈ, ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਬੈਠਾ, ਜਕੜਿਆ ਹੋਇਆ ਹੱਥਾਂ ਪੈਰਾਂ ਤੋਂ। ਵਿੱਚ ਘਰ ਉਹਦੇ ਬੱਚੇ ਨੂੰ ਲਿਆਂਦਾ, 4 ਸਾਲਾਂ ਦਾ ਬੱਚਾ ਹੈ ਅਜੈ ਸਿੰਘ। ਬੱਚੇ ਦੇ ਕੇਸ ਲੰਮੇ ਸਨ, ਕੇਸਾਂ ਨੂੰ ਹੱਥਾਂ ਨੂੰ ਪਾ ਕੇ ਜੂੜੇ ਨੂੰ ਆਪਣੇ ਹੱਥ ਦੁਆਲੇ ਲਪੇਟ ਕੇ ਤੇ ਦੂਜੇ ਹੱਥ ਨਾਲ ਉਹਦੀਆਂ ਬਾਹਾਂ ਪਕੜ ਕੇ ਉੱਤੇ ਨੂੰ ਖਿੱਚ ਲਈਆਂ। ਦੂਜਾ ਬੰਦਾ ਆਇਆ, ਉਹਨੇ ਦੋਵੇਂ ਲੱਤਾਂ ਪਕੜ ਕੇ ਖਿੱਚ ਲਈਆਂ ਪਿੱਛੇ ਨੂੰ। ਹੁਣ ਬੱਚੇ ਦਾ ਸਰੀਰ ਉੱਤੋਂ ਵੀ ਖਿੱਚਿਆ ਹੋਇਆ, ਥੱਲੇ ਵੀ ਖਿੱਚਿਆ ਹੋਇਆ। ਉਹਦੇ ਸਰੀਰ ਤੇ ਪਾਇਆ ਕੱਪੜਾ ਪਾੜ ਦਿੱਤਾ। ਹੱਥ ਵਿੱਚ ਲੈ ਕੇ ਖੰਜਰ ਬੇਦਰਦੀ ਨੇ ਉਸ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਦੇ ਛਾਤੀ ਵਿੱਚ ਖੰਜਰ ਖੋਭ ਕੇ ਤੇ ਚੰਗੀ ਤਰ੍ਹਾਂ ਉਹਨੂੰ ਵਿੱਚ ਘੁਮਾ ਕੇ ਖੰਜਰ ਨੂੰ ਪਾਸੇ ਰੱਖ ਦਿੱਤਾ। ਦੋਵੇਂ ਹੱਥ ਪਾ ਕੇ ਕਾੜ ਕਾੜ ਕਰਕੇ ਹੱਡੀਆਂ ਤੋੜ ਦਿੱਤੀਆਂ। ਹੱਡੀਆਂ ਦੇ ਥੱਲੇ ਤੜਫਦਾ ਹੋਇਆ ਦਿਲ ਉਹ ਕੱਢਿਆ, ਅੰਦਰਾਂ ਟੁੱਟਦੀਆਂ ਨਹੀਂ, ਉੱਤੇ ਪੈਰ ਰੱਖ ਲਿਆ। ਪੈਰ ਰੱਖ ਕੇ ਅੰਦਰਾਂ ਨੂੰ ਤੋੜ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨ ਦਿੱਤਾ। ਉਹਦਾ ਆਪਣਾ ਸਾਰਾ ਦਾੜਾ ਭਰ ਗਿਆ ਜੇ ਆਪਣੇ ਪੁੱਤ ਦੇ ਖੂਨ ਨਾਲ। ਅੱਜ ਉਹ ਦੇਖ ਕੇ ਹੈਰਾਨ ਹੋ ਗਿਆ। ਮੈਂ ਇੱਕ ਬੇਨਤੀ ਕਰਾਂ, ਸਿੱਖੀ ਖਾਲਸਾ ਬਿਲਕੁਲ ਵੱਖਰਾ। ਮੇਰੇ ਕੋਲ ਇੰਨਾ ਵਕਤ ਨਹੀਂ ਹੁੰਦਾ, ਮੇਰੇ ਤੋਂ ਬਾਅਦ ਬਹੁਤ ਪਿਆਰੇ ਪਿਆਰੇ ਬੁਲਾਰੇ ਹੁੰਦੇ ਨੇ, ਮੈਂ ਵਕਤ ਉਹਨਾਂ ਦਾ ਲੈਣਾ ਵੀ ਨਹੀਂ ਚਾਹੁੰਦਾ, ਗਿਆਨੀ ਸਰੂਪ ਸਿੰਘ ਜੀ ਹੋਰਾਂ ਦਾ। ਪਰ ਮੈਂ ਬੇਨਤੀ ਕਰਾਂ, ਸਾਡੀ ਸਾਰੀ ਦਾਸਤਾਂ ਵੱਖਰੀ ਹੈ। ਸਾਡੀਆਂ ਭੇਟਾਵਾਂ ਨੇ ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਸਾਡੇ ਹਾਰ ਬਾਜ਼ਾਰਾਂ 'ਚ ਵਿਕਣ ਵਾਲੇ ਨਹੀਂ, ਸਾਡੇ ਹਾਰ ਮੀਨ ਮੰਨੂ ਦੀ ਜੇਲ੍ਹ ਵਿੱਚੋਂ ਮਿਲਦੇ ਨੇ, ਜਿੱਥੇ ਬੀਬੀਆਂ ਗਲਾਂ 'ਚ ਆਪਣੇ ਪੁੱਤਾਂ ਦੇ ਹਾਰ ਪਵਾ ਕੇ ਗੁਰੂ ਦੇ ਜੈਕਾਰੇ ਛੱਡਦੀਆਂ ਨੇ। ਅੱਜ ਵੀ ਇੱਕ ਇਹ ਅਦੁੱਤੀ ਤੋਹਫਾ ਹੈ। ਜਦੋਂ ਉਹਦਾ ਕਲੇਜਾ ਮੂੰਹ ਵਿੱਚ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਰਾ ਚਿਹਰਾ ਲਹੂ ਨਾਲ ਭਰ ਗਿਆ ਤੇ ਉਹਨੇ ਗੱਜ ਕੇ ਜੈਕਾਰਾ ਲਾਇਆ। ਜ਼ਾਲਮ ਹੈਰਾਨ ਹੋਇਆ, ਕਹਿੰਦਾ ਮੈਂ ਸੋਚਿਆ ਸੀ ਤੂੰ ਡਰ ਜਾਏਗਾ ਆਪਣੇ ਪੁੱਤ ਦਾ ਕਲੇਜਾ ਦੇਖ ਕੇ, ਤੂੰ ਜੈਕਾਰੇ ਲਾਉਣਾ? ਕਹਿੰਦਾ ਹਾਂ, ਮੈਂ ਗੁਰੂ ਗੋਬਿੰਦ ਸਿੰਘ ਦਾ ਸ਼ੁਕਰ ਕਰਨਾ ਚਾਹੁੰਦਾ। ਕਿਸ ਗੱਲ ਦਾ? ਕਹਿਣ ਲੱਗੇ, ਉਹ ਪਾਤਸ਼ਾਹ, ਜਦੋਂ ਤੇਰਾ ਪਰਿਵਾਰ ਸ਼ਹੀਦ ਹੋਇਆ ਸੀ ਨਾ, ਉਦੋਂ ਸਾਰਾ ਪਰਿਵਾਰ ਇਕੱਠਾ ਨਹੀਂ ਸੀ।
ਵੱਡੇ ਪੁੱਤ ਸ਼ਹੀਦ ਹੋਏ, ਉਦੋਂ ਮਾਂ ਕੋਲ ਨਹੀਂ ਹੈ, ਦਾਦੀ ਕੋਲ ਨਹੀਂ ਹੈ। ਛੋਟੇ ਪੁੱਤ ਸ਼ਹੀਦ ਹੋਏ, ਦਾਦੀ ਕੋਲ ਹੈ ਪਰ ਨਾ ਕੋਲ ਮਾਂ ਹੈ, ਨਾ ਕੋਲ ਬਾਪ ਹੈ। ਜਦੋਂ ਤੇਰਾ ਪੁੱਤ ਤੇਰਾ ਪਰਿਵਾਰ ਸ਼ਹੀਦ ਹੋਇਆ, ਉਦੋਂ ਸਾਰਾ ਪਰਿਵਾਰ ਨਹੀਂ ਸੀ ਇਕੱਠਾ। ਮੈਂ ਕਿੱਡਾ ਸੁਭਾਗਾ ਜਦੋਂ ਅੱਜ ਮੇਰਾ ਪੁੱਤ ਸ਼ਹੀਦ ਹੋਇਆ ਤੇ ਮੇਰਾ ਪਰਿਵਾਰ ਇਕੱਠਾ। ਇਹਦੀ ਮਾਂ ਨੇ ਵੀ ਦੇਖਿਆ ਸ਼ਹੀਦ ਹੁੰਦਾ, ਇਹਦੇ ਬਾਪ ਨੇ ਵੀ ਦੇਖਿਆ ਸ਼ਹੀਦ ਹੁੰਦਾ। ਇਹ ਤਾਂ ਸੋਚਦੇ ਸਨ ਬਾਪ ਡੋਲ ਜਾਏਗਾ, ਪਰ ਮੈਂ ਸ਼ੁਕਰ ਕਰਨਾ ਗੁਰੂ ਗੋਬਿੰਦ ਸਿੰਘਾ, ਤੂੰ ਬਾਪ ਨੂੰ ਕੀ ਡੋਲਣ ਦੇਣਾ ਸੀ, ਤੂੰ ਤਾਂ ਮਾਂ ਨੂੰ ਵੀ ਨਾ ਡੋਲਣ ਦਿੱਤਾ। ਤੂੰ ਮਾਂ ਨੂੰ ਵੀ ਨਹੀਂ ਡੋਲਣ ਦਿੱਤਾ। ਅੱਜ ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨਾ ਹੈ। ਅੰਮ੍ਰਿਤ ਛਕਣ ਦਾ ਅਰਥ, ਖੰਡੇ ਬਾਟੇ ਦੀ ਪਹੁਲ ਲੈਣ ਦਾ ਅਰਥ, ਮੈਂ ਆਪਣਾ ਆਪ ਗੁਰੂ ਗੋਬਿੰਦ ਸਿੰਘ ਨੂੰ ਪਕੜਾਉਣ ਲੱਗਾ। ਸਤਿਗੁਰੂ ਸੰਸਾਰ ਤੋਂ ਲੈ ਕੇ ਨਿਰੰਕਾਰ ਤੱਕ ਦੇ ਰਾਹ ਵਿੱਚ ਬੜੀਆਂ ਮੁਸੀਬਤਾਂ ਨੇ, ਪਰ ਮੈਂ ਸੁਣਿਆ ਬਿਖੜੇ ਦਾਮ ਲੰਘਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਕਰ ਜਾਤੇ। ਮੇਰਾ ਸਤਿਗੁਰੂ ਬਿਖੜੇ ਦਾਮ ਲੰਘਾ ਦਿੰਦਾ। ਤੇ ਕਿਰਪਾ ਕਰੋ, ਮੈਂ ਜ਼ਿੰਦਗੀ ਦੇ ਰਾਹਾਂ ਤੇ ਤੁਹਾਡਾ ਸਾਥ ਚਾਹੁੰਦਾ। ਸੱਚ ਕਰਕੇ ਜਾਣਿਓ, ਜਿਸ ਦਿਨ ਕੋਈ ਗੁਰੂ ਲਈ ਆਪਣਾ ਆਪਾ ਭੇਟਾ ਕਰ ਦਿੰਦਾ, ਗੁਰੂ ਸਿੱਖ ਲਈ ਸਰਬੰਸ ਵਾਰਨ ਲਈ ਤਿਆਰ ਹੋ ਜਾਂਦਾ। ਆਓ ਪਿਆਰਿਓ, ਗੁਰੂ ਦੇ ਦੱਸੇ ਰਾਹ ਤੇ ਤੁਰੀਏ। 2 ਤਰੀਕ ਨੂੰ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਚਰਨਾਂ ਵਿੱਚ ਆਪਣਾ ਜੀਵਨ ਸਮਰਪਿਤ ਕਰੀਏ, ਤਾਂ ਕਿ ਗੁਰੂ ਦੀਆਂ ਖੁਸ਼ੀਆਂ ਲੈ ਸਕੀਏ। ਕੱਲ੍ਹ ਰੋਜ਼ ਤੇ ਪਰਸੋਂ ਰੋਜ਼ ਜਿਹੜੇ ਨਹੀਂ ਵੀ ਆਉਂਦੇ ਨਾ ਗੁਰੂ ਘਰ, ਉਹ ਜ਼ਰੂਰ ਆਇਓ, ਕਿਉਂਕਿ ਦਿੱਲੀ ਦੀਆਂ ਉਹ ਅਤਿਅੰਤ ਵੱਡੀਆਂ ਵੱਡੀਆਂ ਮੱਚਦੀਆਂ ਲਾਟਾਂ, ਜਿਹੜੀਆਂ ਅੱਗ ਦੀਆਂ ਨਹੀਂ, ਸਿੱਖਾਂ ਦੇ ਸਰੀਰਾਂ ਦੀਆਂ ਲਾਟਾਂ, ਉਹਨਾਂ ਦਾ ਸੇਕ ਮਹਿਸੂਸ ਕਰਨਾ। 2 ਦਿਨਾਂ 'ਚ ਆਪਾਂ ਨੇ ਦਿੱਲੀ ਵਿੱਚ ਹੋਏ ਕਤਲੇਆਮ ਦੀ ਗੱਲ ਕਰਨੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰ ਨਾਲ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਿੱਖ ਇਤਿਹਾਸ ਆਪ ਸੰਗਤ ਦੇ ਨਾਲ ਸਾਂਝਾ ਕੀਤਾ। ਬੇਨਤੀ ਕੀਤੀ ਆਪ ਸਾਰੀਆਂ ਸੰਗਤਾਂ ਨੂੰ ਕਿ ਆਪਣੇ ਆਪ ਨੂੰ ਤਿਆਰ ਕਰੋ। 2 ਨਵੰਬਰ ਦੇ ਸ਼ਨੀਚਰਵਾਰ ਨੂੰ ਸਵੇਰੇ 5:30 'ਤੇ ਅੰਮ੍ਰਿਤ ਸੰਚਾਰ ਹੋਣਾ ਹੈ। ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਖੰਡੇ ਦੀ ਪਹੁਲ ਪ੍ਰਾਪਤ ਕਰਨ ਦੇ ਲਈ ਆਪਣੇ ਪਰਿਵਾਰ ਨੂੰ ਤਿਆਰ ਕਰੋ। ਸੋ ਜਿਨ੍ਹਾਂ ਪ੍ਰੇਮੀਆਂ ਨੇ, ਸੱਜਣਾਂ ਨੇ, ਸੰਗਤਾਂ ਨੇ ਖੰਡੇ ਬਾਟੇ ਦੀ ਪਹੁਲ ਲੈਣੀ ਹੋਵੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਨਾਮ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਨੂੰ ਲਿਖਾ ਕੇ ਇੱਕ ਕਾਰ ਪ੍ਰਾਪਤ ਕਰੋ ਜੀ। ਸੋ ਆਓ, ਭਾਈ ਸਾਹਿਬ ਭਾਈ ਸੂਰ ਸਿੰਘ ਜੀ ਕਡਿਆਣਾ, ਉਹਨੇ ਢਾਡੀ ਜਥੇ ਪਾਸੋਂ 9:45 ਤੱਕ ਢਾਡੀ ਵਾਲਾ ਸਰਵਣ ਕਰਦੇ ਹਾਂ ਜੀ। ਉਸ ਉਪਰੰਤ ਕਮਿਸ਼ਨਰ ਭਾਈ ਜਸਵਿੰਦਰ ਸਿੰਘ ਜੀ ਉੱਪਲ ਅਤੇ ਤਰਲੋਚਨ ਸਿੰਘ ਜੀ ਤੀਰ ਆਪ ਸੰਤਾਂ ਨੂੰ ਕਮਿਸ਼ਨਰ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਚਰਨਾ ਨਾ ਪੈ ਜਾਏ ਪ੍ਰੀਤ ਦਾਤਿਆ, ਚਰਨਾ ਨਾ ਪੈ ਜਾਏ ਪ੍ਰੀਤ ਦਾਤਿਆ। ਦਿਲੋਂ ਟੁੱਟਿਆਂ ਨੂੰ ਸ਼ਬਦ ਨਾ ਜੋੜਿਓ, ਦਿਲੋਂ ਟੁੱਟਿਆਂ ਨੂੰ ਸ਼ਬਦ ਨਾ ਜੋੜਿਓ। ਝੋਲੀਆਂ ਨੂੰ ਭਰਦਾ ਤਾਂ ਅੱਜ ਤੋਰਿਓ, ਝੋਲੀਆਂ ਨੂੰ ਭਰਦਾ ਤਾਂ ਅੱਜ ਤੋਰਿਓ। ਰਹਿ ਜਾਵੇ ਸਾਡੀ ਪਰਦੀਪ ਦਾਤਿਆ, ਰਹਿ ਜਾਵੇ ਸਾਡੀ ਪਰਦੀਪ ਦਾਤਿਆ। ਚਰਨਾ ਨਾ ਪੈ ਜਾਏ ਪ੍ਰੀਤ ਦਾਤਿਆ, ਚਰਨਾ ਨਾ ਪੈ ਜਾਏ ਪ੍ਰੀਤ ਦਾਤਿਆ। ਡਿੱਠੇ ਸਭ ਥਾਵ ਤੇਰੇ ਜਿਹਾ ਕੋਈ ਨਾ, ਡਿੱਠੇ ਸਭ ਥਾਵ ਤੇਰੇ ਜਿਹਾ ਕੋਈ ਨਾ। ਤੇਰੇ ਦਰੋਂ ਧੱਕਿਆਂ ਨੂੰ ਕਿਤੇ ਢੋਈ ਨਾ, ਤੇਰੇ ਦਰੋਂ ਧੱਕਿਆਂ ਨੂੰ ਕਿਤੇ ਢੋਈ ਨਾ। ਕਰੂ ਕੋਈ ਤੇਰੀ ਕਿਵੇਂ ਰੀਸ ਦਾਤਿਆ, ਕਰੂ ਕੋਈ ਤੇਰੀ ਕਿਵੇਂ ਰੀਸ ਦਾਤਿਆ। ਚਰਨਾ ਨਾ ਪੈ ਜਾਏ ਪ੍ਰੀਤ ਦਾਤਿਆ, ਤੇਰੇ ਚਰਨਾ ਨਾ ਪੈ ਜਾਏ ਪ੍ਰੀਤ ਦਾਤਿਆ। ਅਵਗੁਣੀ ਪਰਿਆਂ ਨੂੰ ਲਾਵੇ ਚਰਨੀ, ਵੱਡੀ ਅਸੀਂ ਸੁਣੀ ਆਪ ਜੀ ਦੀ ਕਰਨੀ। ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖ ਖਾਈ। ਮਾਇਆ ਮੋਹ ਪਰਮ ਪੈ ਭੁਲੇ, ਸੁਖ ਦਾ ਰਾਸ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਦੇਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ। ਸਾਰੀ ਦੁਨੀਆ ਨੂੰ ਕੰਮਕਾਰ ਬਖਸ਼ੇ, ਸਾਰੀ ਦੁਨੀਆ ਨੂੰ ਕੰਮਕਾਰ ਬਖਸ਼ੇ। ਚੰਗੇ ਕੰਡਿਆਣੇ ਨੂੰ ਵਿਚਾਰ ਬਖਸ਼ੇ, ਚੰਗੇ ਕੰਡਿਆਣੇ ਨੂੰ ਵਿਚਾਰ ਬਖਸ਼ੇ। ਰਾਣੇ ਰਸੀਏ ਨੂੰ ਤੇ ਪ੍ਰੀਤ ਦਾਤਿਆ, ਰਾਣੇ ਰਸੀਏ ਨੂੰ ਤੇ ਪ੍ਰੀਤ ਦਾਤਿਆ। ਚਰਨਾ ਨਾ ਪੈ ਜਾਏ ਪ੍ਰੀਤ ਦਾਤਿਆ,
ਚਰਨਾ ਨਾ ਪੈ ਜਾਏ ਪਰਹੀਤ ਦਾਤਿਆ, ਚਰਨਾ ਨਾ ਪੈ ਜਾਏ ਪਰਹੀਤ ਦਾਤਿਆ। ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਰੱਬ ਵਰਗੀ ਸਤ ਸੰਗਤ ਜੀਓ, ਜਿੱਥੇ ਆਪਾਂ ਸਾਰਿਆਂ ਨੇ ਗੁਰਬਾਣੀ ਦੇ ਕੀਰਤਨ ਦਾ ਗਾਇਨ ਰੂਪ ਅੰਦਰ ਆਨੰਦ ਮਾਣਿਆ, ਗੁਰੂ ਸਾਹਿਬ ਜੀ ਦੇ ਪ੍ਰਵਚਨ ਆਪਾਂ ਨੇ ਕੀਰਤਨ ਰੂਪ ਅੰਦਰ ਸੁਣੇ, ਗੁਰੂ ਸਾਹਿਬ ਜੀ ਦੇ ਪ੍ਰਵਚਨਾਂ ਦੀ ਵਿਆਖਿਆ ਸੁਣੀ। ਹੁਣ ਗੁਰੂ ਸਾਹਿਬ ਜੀ ਦਾ ਇਤਿਹਾਸ ਸੁਣਾਉਣ ਦਾ ਵਕਤ ਆਇਆ ਹੈ। ਆਓ ਰਲ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸਭ ਤੋਂ ਪਹਿਲਾਂ ਸਿਰ ਝੁਕਾ ਕੇ ਫਤਿਹ ਦਾ ਸਿਮਰਨ ਕਰੀਏ, ਤਾਂ ਕਿ ਸਾਡਾ ਤੁਹਾਡਾ ਮਨ ਹੋਰ ਇਕਾਗਰ ਚਿੱਤ ਹੋ ਕੇ ਸਤਿਗੁਰੂ ਦੀ ਨੇੜਤਾ ਮਾਣੇ। ਜੋ ਗੁਰੂਆਂ ਇਤਿਹਾਸ ਸਿਰਜਿਆ, ਕੋਈ ਸਿਰਜੇ ਕੋਈ ਆਸ ਨਹੀਂ ਹੈ, ਸਿੰਘਾਂ ਦੇ ਇਤਿਹਾਸ ਜਿਹਾ ਕੋਈ ਦੁਨੀਆ ਵਿੱਚ ਇਤਿਹਾਸ ਨਹੀਂ ਹੈ। ਆਓ ਇਤਿਹਾਸ ਆਰੰਭ ਕਰਨ ਦੀ ਆਗਿਆ ਪ੍ਰਦਾਨ ਕਰੋ। ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਮੈਂ ਪ੍ਰਕਰਨ ਕੋਈ ਹੋਰ ਆਖਣਾ ਹੈ, ਪਰ ਗਿਆਨੀ ਜੀ ਹੋਣੀ ਆਪ ਸਾਰੀ ਸੰਗਤ ਦੀ ਸੁਰਤੀ ਬਿਰਤੀ ਮਹਿਰੋਲੀ ਦੀ ਧਰਤੀ ਤੇ ਲੈ ਕੇ ਗਏ। ਮੈਂ ਮਹਿਸੂਸ ਕਰ ਰਿਹਾ ਸਾਂ ਸਿੱਖ ਕੌਮ ਦੇ ਮਹਾਨ ਬਲੀ ਬਹਾਦਰ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ, ਕੈਸੀ ਅਪਾਰ ਕਿਰਪਾ ਹੈ। ਫਰਕਸ਼ਰ ਬਾਦਸ਼ਾਹ ਨਿਮੋ ਚਾਣਾ ਹੋ ਗਿਆ ਜਿਸ ਮੌਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਦਸ਼ਾਹ ਨੂੰ ਆਖਿਆ, ਕਹਿੰਦੇ ਰਾਜਾ ਤੂੰ ਹਾਰ ਗਿਆ ਮੈਂ ਜਿੱਤ ਗਿਆ। ਬਾਦਸ਼ਾਹ ਤੂੰ ਹਾਰ ਗਿਆ ਤੇ ਮੈਂ ਜਿੱਤ ਗਿਆ। ਫਰਕਸ਼ਰ ਕਹਿੰਦਾ ਦੁਨੀਆ ਦੇ ਉੱਤੇ ਮੌਤ ਵੱਡੇ ਵੱਡਿਆਂ ਨੂੰ ਹਿਲਾ ਦਿੰਦੀ ਹੈ। ਬੰਦਾ ਸਿੰਘ ਤੇਰਾ ਪੁੱਤ ਮਾਰਿਆ ਗਿਆ, ਤੂੰ ਕਿਵੇਂ ਜਿੱਤ ਗਿਆ? ਬੰਦਾ ਸਿੰਘ ਨੇ ਆਖਿਆ ਜੇਤੂਆਂ ਦੇ ਗਲਾਂ ਵਿੱਚ ਹਾਰ ਪੈਂਦੇ ਨੇ। ਉਹ ਫਰਕਸ਼ਰ ਮੇਰੇ ਗਲ ਵਿੱਚ ਅੱਜ ਭਾਵੇਂ ਮੇਰੇ ਪੁੱਤਰ ਦੀਆਂ ਆਂਦਰਾਂ ਦਾ ਹਾਰ ਪਿਆ, ਪਰ ਮੇਰੇ ਗਲ ਵਿੱਚ ਹਾਰ ਪਿਆ। ਮੈਂ ਜਿੱਤਿਆ ਹਾਂ, ਤੂੰ ਹਾਰ ਗਿਆ। ਜੇਤੂਆਂ ਦੇ ਮੱਥੇ ਦੇ ਉੱਤੇ ਤਿਲਕ ਲੱਗਦੇ ਨੇ, ਭਾਵੇਂ ਮੇਰੇ ਪੁੱਤਰ ਦੇ ਲਹੂ ਦੇ ਛਿੱਟਿਆਂ ਦੇ ਨਾਲ ਮੇਰੇ ਮੱਥੇ ਤੇ ਤਿਲਕ ਪਏ, ਪਰ ਮੇਰੇ ਮੱਥੇ ਉੱਤੇ ਤਿਲਕ ਪਏ ਆ, ਤੂੰ ਹਾਰ ਗਿਆ ਮੈਂ ਜਿੱਤ ਗਿਆ। ਜੇਤੂਆਂ ਦੇ ਮੂੰਹ ਵਿੱਚ ਕੁਝ ਪਾਇਆ ਜਾਂਦਾ, ਮੂੰਹ ਮਿੱਠਾ ਕਰਵਾਇਆ ਜਾਂਦਾ ਹੈ। ਅੱਜ ਭਾਵੇਂ ਤੂੰ ਮੇਰੇ ਮੂੰਹ ਵਿੱਚ ਮੇਰੇ ਪੁੱਤ ਦਾ ਤੜਫਦਾ ਦਿਲ ਪਾਇਆ ਹੈ, ਪਰ ਮੇਰੇ ਮੂੰਹ ਵਿੱਚ ਕੁਝ ਪਾਇਆ ਹੈ। ਤੂੰ ਹਾਰ ਗਿਆ ਮੈਂ ਜਿੱਤ ਗਿਆ। ਇਹ ਜਿੱਤ ਦੇ ਜਸ਼ਨ ਐਵੇਂ ਨੀਲੇ ਮਿਲੇ ਆਪਾਂ ਜਿਹੜੀਆਂ ਖੁਸ਼ੀਆਂ ਮਨਾਉਂਦੇ ਆ ਉਹਨਾਂ ਸ਼ਹੀਦਾਂ ਦੇ ਦਿੱਤੀਆਂ ਨੇ। ਆਓ ਸ਼ਹੀਦਾਂ ਦੀਆਂ ਗੱਲਾਂ ਆਪਾਂ ਸਾਰੀ ਸੰਗਤ ਰਲ ਕੇ ਕਰੀਏ। ਬਾਜਾਂ ਵਾਲੇ ਪਾਤਸ਼ਾਹ ਸਾਹਿਬ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ, ਬਾਜਾਂ ਵਾਲੇ ਬਾਗਾਂ ਵਾਲੇ ਤਾਜਾਂ ਵਾਲੇ ਸਾਜਾਂ ਵਾਲੇ ਰਾਗਾਂ ਵਾਲੇ ਮਿੱਠੀਆਂ ਆਵਾਜ਼ਾਂ ਵਾਲੇ ਸ਼ਹਿਨਸ਼ਾਹ ਅਨੰਦਪੁਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਰਹਿਮਤਾਂ ਵੰਡ ਰਹੇ ਸਨ। ਲੱਖਾਂ ਲੋਕ ਆ ਰਹੇ ਸਨ। ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਦੁੱਖਾਂ ਦੀ ਨਿਵਰਤੀ ਕਰਕੇ ਸੁੱਖਾਂ ਦੀ ਪ੍ਰਾਪਤੀ ਕਰਕੇ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਕਹਿੰਦੀਆਂ ਸੰਗਤਾਂ ਗੁਰੂ ਦੇ ਕੋਲੋਂ ਆਸ਼ੀਰਵਾਦ ਲੈ ਕੇ ਝੋਲੀਆਂ ਭਰਪੂਰ ਕਰਵਾ ਕੇ ਵਾਪਸ ਪਰਤ ਰਹੀਆਂ ਸਨ। ਸਤਿਗੁਰੂ ਜੀ ਦੇ ਚਰਨਾਂ ਵਿੱਚ ਇੱਕ ਬੰਦਾ ਆਇਆ। ਮਾਲਵੇ ਦੀ ਧਰਤੀ ਦੇ ਉੱਤੇ ਗਿੱਦੜਵਾਹੇ ਦੇ ਲਾਗੇ ਪਿੰਡ ਪੈਂਦਾ ਮਹਿਮਾ ਸਵਾਈ। ਮਹਿਮਾ ਸਵਾਈ ਪਿੰਡ ਤੋਂ ਚੱਲ ਕੇ ਆਇਆ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਸੱਜਣਾ ਪਰਿਵਾਰ ਠੀਕ ਹੈ? ਕਹਿੰਦਾ ਜੀ ਤੁਹਾਡੀ ਕਿਰਪਾ। ਮਹਾਰਾਜ ਕਹਿੰਦੇ ਕਾਰੋਬਾਰ ਠੀਕ ਹੈ? ਇਹ ਚੁੱਪ ਕਰ ਗਿਆ। ਸਤਿਗੁਰੂ ਕਹਿੰਦੇ ਕੀ ਕੰਮ ਕਰਦਾ ਹੈ? ਹੱਥ ਜੋੜ ਕੇ ਕਹਿੰਦਾ ਜੀ ਤੁਹਾਨੂੰ ਪਤਾ ਹੀ ਹੈ। ਕਲਗੀਧਰ ਸਵਾਮੀ ਕਹਿਣ ਲੱਗੇ ਫਿਰ ਵੀ ਦੱਸਦੇ ਸਹੀ ਕਰਦਾ ਕੀ ਆ? ਕਹਿੰਦਾ ਜੀ ਛੋਟੀ ਜੀ ਰਿਆਸਤ ਦਾ ਨਿੱਕਾ ਜਿਹਾ ਸਮਰਾਟ ਆ। ਛੋਟੀਆਂ ਰਿਆਸਤਾਂ ਵਾਲੇ ਕਿਆ ਕਰਦੇ ਹੁੰਦੇ ਤੁਹਾਨੂੰ ਪਤਾ ਹੀ ਆ। ਲੜਾਈ ਝਗੜੇ ਵਿੱਚ ਹੀ ਸਾਰਾ ਦਿਨ ਲੰਘ ਜਾਂਦਾ ਹੈ। ਕਦੇ ਗੁਆਂਢੀ ਨੇ ਸਾਡਾ ਇਲਾਕਾ ਮਲਕ ਲਿਆ ਤੇ ਕਦੇ ਅਸੀਂ ਗੁਆਂਢੀ ਦਾ ਪਾਸਾ ਮਲਕ ਲਿਆ। ਬਸ ਉਹ ਲੜਾਈ ਝਗੜੇ ਵਿੱਚ ਹੀ ਉਮਰ ਲੰਘ ਚੱਲੀ ਆ। ਦਸ਼ਮੇਸ਼ ਪਾਤਸ਼ਾਹ ਕਹਿੰਦੇ ਲੜਨਾ ਚੰਗਾ ਹੁੰਦਾ ਹੈ, ਪਰ ਲੜਨਾ ਭਲੇ ਵਾਸਤੇ ਚਾਹੀਦਾ ਹੈ। ਲੜਨਾ ਪਰਉਪਕਾਰ ਵਾਸਤੇ ਚਾਹੀਦਾ, ਨੇਕੀ ਵਾਸਤੇ ਚਾਹੀਦਾ ਹੈ, ਦੂਜਿਆਂ ਦੇ ਭਲੇ ਵਾਸਤੇ ਚਾਹੀਦਾ, ਕੌਮ ਵਾਸਤੇ ਲੜਨਾ ਚਾਹੀਦਾ ਹੈ, ਪਰਉਪਕਾਰ ਵਾਸਤੇ ਲੜਨਾ ਚਾਹੀਦਾ। ਇਵੇਂ ਜ਼ਮੀਨਾਂ ਮਲਕਣ ਵਾਸਤੇ ਲੜਨਾ ਤਾਂ ਬਹੁਤੀ ਚੰਗੀ ਗੱਲ ਨਹੀਂ ਹੈ। ਹੱਥ ਜੋੜ ਕੇ ਕਹਿੰਦਾ ਜੀ ਤੁਹਾਡੀ ਕਿਰਪਾ ਹੋ ਜਾਏ। ਗੁਰੂ ਸਾਹਿਬ ਨੂੰ ਕਹਿਣ ਲੱਗਾ ਜੀ ਮੇਰੇ ਲਈ ਕੋਈ ਸੇਵਾ? ਮਹਾਰਾਜ ਕਹਿੰਦੇ ਹੈਗੀ ਆ, ਕਰਨੀ ਹੈ? ਕਹਿੰਦਾ ਜੀ ਕਰਾਂਗਾ ਜੇ ਮੇਰੇ ਕਰਮ ਜਾਗੇ ਤਾਂ। ਸਤਿਗੁਰੂ ਕਹਿੰਦੇ ਦੱਸਾਂਗੇ ਤੈਨੂੰ, ਪਰ ਹਜੇ ਨਹੀਂ ਤੈਨੂੰ ਸੇਵਾ ਦੱਸਣੀ। ਤੈਨੂੰ ਆਪ ਸੱਦਾ ਦੇ ਕੇ ਬੁਲਾ ਕੇ ਸੇਵਾ ਬਖਸ਼ਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਆਸ਼ੀਰਵਾਦ ਲੈ ਕੇ ਆਪਣੇ ਪਿੰਡ ਚਲਿਆ ਜਾਂਦਾ ਹੈ। ਮਹਿਮਾ ਸਵਾਈ ਇਹਦਾ ਨਗਰ ਗਿੱਦੜਵਾਹੇ ਦੇ ਲਾਗੇ ਪੈਂਦਾ ਹੈ। ਮਹਿਮਾ ਕੌਣ ਹੈ? ਸਾਰੰਗ ਰਾਗ ਦੀ ਵਾਰ ਜਦੋਂ ਆਪਾਂ ਪੜ੍ਹਦੇ ਹਾਂ ਉਹਦੇ ਉੱਤੇ ਲਿਖਿਆ ਰਾਏ ਮਹਿਮੇ ਹਸਨੇ ਕੀ ਧੁਨ ਉੱਪਰ ਗਾਵਣੀ। ਇਹ ਉਹ ਮਹਿਮਾ ਹੈ ਜਿਹਦੇ ਨਾਮ ਦੇ ਉੱਤੇ ਬੜੇ ਪਿੰਡ ਉੱਥੇ ਵਸੇ ਨੇ। ਮਹਿਮਾ ਬਰਾੜ ਪਿੰਡ ਬਣਿਆ, ਮਹਿਮਾ ਬਲਾੜ ਪਿੰਡ ਬਣਿਆ, ਮਹਿਮਾ ਸਰਕਾਰੀ, ਮਹਿਮਾ ਭਲਵਾਨਾ, ਬਹੁਤ ਉੱਥੇ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਨਾਮ ਮਹਿਮਾ ਸਰਜਾ ਪਿੰਡ ਹੈ, ਮਹਿਮਾ ਸਵਾਈ ਹੈ। ਇਹ ਮਹਿਮਾ ਸਵਾਈ ਤੋਂ ਆਉਣ ਵਾਲਾ ਹੈ। ਸਤਿਗੁਰੂ ਜੀ ਨੇ ਰੱਬੀ ਭਾਣੇ ਦੇ ਅੰਦਰ
ਆਨੰਦਪੁਰ ਸਾਹਿਬ ਜੀ ਨੂੰ ਆਖਰੀ ਫਤਿਹ ਬੁਲਾਈ। ਸਰਸਾ ਦੇ ਕੰਢੇ ਦੇ ਕੌਤਕ ਵਾਪਰੇ। ਚਮਕੌਰ ਦੀ ਧਰਤੀ ਦੇ ਉੱਤੇ ਸਤਿਗੁਰਾਂ ਨੇ ਇਤਿਹਾਸ ਰਚਿਆ। ਮਾਛੀਵਾੜਾ ਸਾਹਿਬ ਆਏ, ਉੱਚ ਦੇ ਪੀਰ ਦਾ ਰੂਪ ਧਾਰਨ ਕਰਕੇ ਦੁਨੀਆ ਤਾਰਦੇ ਹੋਏ ਗਰੀਬ ਨਵਾਜ਼ ਸਤਿਗੁਰੂ ਜੀ ਦੀਨੇ ਕਾਂਗੜ ਦੀ ਧਰਤੀ ਤੱਕ ਆ ਜਾਂਦੇ। ਦੀਨੇ ਕਾਂਗੜ ਦੀ ਧਰਤੀ ਤੋਂ ਹਜੂਰ ਨੇ ਇਸੇ ਬੰਦੇ ਨੂੰ ਸੁਨੇਹਾ ਘੱਲਿਆ ਤੇ ਜਾਓ ਹੁਣ ਉਹਨੂੰ ਲੈ ਕੇ ਆਓ। ਆ ਗਿਆ। ਇਸ ਬੰਦੇ ਦਾ ਨਾਮ ਸੀ ਦਾਨਾ ਮਲਵਈ। ਦਾਨਾ ਮਲਵਈ ਸਤਿਗੁਰੂ ਜੀ ਨੂੰ ਮੱਥਾ ਟੇਕਿਆ। 10ਵੇਂ ਪਾਤਸ਼ਾਹ ਕਹਿੰਦੇ ਦਾਨਿਆ ਵੇ ਤੇਰੇ ਲਈ ਸੇਵਾ ਹੁਣ ਦੇਣ ਦਾ ਮੌਕਾ ਆ ਗਿਆ, ਸੇਵਾ ਕਰਨੀ ਹੈ। ਕਹਿੰਦਾ ਜੀ ਆਗਿਆ ਬਖਸ਼ੋ। ਸਤਿਗੁਰੂ ਕਹਿੰਦੇ ਤੈਨੂੰ ਪਤਾ 8 ਮਹੀਨੇ ਦੇ ਘੇਰੇ ਵਿੱਚ ਸਾਡੇ ਬਹੁਤੇ ਸਿੰਘ ਸ਼ਹੀਦ ਹੋ ਗਏ। ਸਰਸਾ ਦੇ ਕੰਢੇ ਦੇ ਉੱਤੇ ਸਾਡਾ ਕਾਫਲਿਆਂ ਦਾ ਕਾਫਲਾ ਨੁਕਸਾਨਿਆ ਗਿਆ। ਚਮਕੌਰ ਦੀ ਧਰਤੀ ਦੇ ਉੱਤੇ ਜੋ ਭਾਣੇ ਵਾਪਰੇ ਤੁਹਾਨੂੰ ਸਭ ਪਤਾ ਹੈ। ਮੁੱਕਦੀ ਗੱਲ ਇਹ ਆ ਕਿ ਦਾਨਿਆ ਸਾਨੂੰ ਤੇਰੀ ਫੌਜ ਚਾਹੀਦੀ ਹੈ। ਤੂੰ ਲੜਾਈਆਂ ਲੜਦਾ ਹੈ, ਤੇਰੇ ਕੋਲ ਬਹੁਤ ਨੌਜਵਾਨ ਗੱਭਰੂ ਨੇ, ਸਾਨੂੰ ਫੌਜੀ ਭਰਤੀ ਚਾਹੀਦੀ ਹੈ। ਸਾਨੂੰ ਜਵਾਨ ਦੇ ਸਕਦਾ, ਲੜਾਈ ਲੜਨ ਵਾਲੇ ਸਾਨੂੰ ਗੱਭਰੂ ਚਾਹੀਦੇ ਹੈ। ਸਰਕਾਰ ਬੇਈਮਾਨ ਹੋਈ ਹੈ। ਸਰਕਾਰ ਨੇ ਫਿਰ ਸਾਡੇ ਉੱਤੇ ਕਿਤੇ ਨਾ ਕਿਤੇ ਕਹਿਰ ਢਾਉਣਾ ਹੈ, ਕਿਤੇ ਨਾ ਕਿਤੇ ਜੰਗ ਦਾ ਮਾਹੌਲ ਬਣਨਾ ਹੈ। ਸਤਿਗੁਰੂ ਜੀ ਦਾ ਇਸ਼ਾਰਾ ਖਿਦਰਾਣੇ ਦੀ ਢਾਬ ਵੱਲ ਸੀ। ਗੁਰੂ ਜੀ ਨੂੰ ਪਤਾ ਸੀ ਆਉਣ ਵਾਲੇ ਵਕਤ ਦਾ। ਸਤਿਗੁਰੂ ਕਹਿੰਦੇ ਸਾਨੂੰ ਫੌਜ ਚਾਹੀਦੀ ਹੈ। ਦਾਨਾ ਕਹਿੰਦਾ ਜੀ ਮੇਰੀ ਫੌਜ ਮੁਫਤ ਵਿੱਚ ਕੰਮ ਨਹੀਂ ਕਰਦੀ, ਮੇਰੀ ਫੌਜ ਤਨਖਾਹ ਲੈਂਦੀ ਆ। ਗੁਰੂ ਜੀ ਕਹਿੰਦੇ ਦਿਆਂਗੇ ਤਨਖਾਹ। ਕਹਿੰਦਾ ਜੀ ਗੁਸਤਾਖੀ ਮਾਫ ਕਰਿਓ, ਪੁੱਛ ਸਕਦਾ ਹਾਂ ਕਿੰਨੀ ਤਨਖਾਹ ਬਖਸ਼ੋਗੇ? ਗੁਰੂ ਜੀ ਕਹਿੰਦੇ ਜਿਹੜਾ ਘੋੜ ਸਵਾਰ ਆਏਗਾ ਉਹਨੂੰ 8 ਆਨੇ ਰੋਜ਼ਾਨਾ, ਜਿਹੜਾ ਪੈਦਲ ਆਏਗਾ ਉਹਨੂੰ 4 ਆਨੇ ਰੋਜ਼ਾਨਾ ਦਿੱਤੇ ਜਾਣਗੇ। ਹੱਥ ਜੋੜ ਕੇ ਕਹਿੰਦਾ ਜੀ ਇਹ ਤਾਂ ਬਹੁਤ ਭਾਰੀ ਰਕਮ ਆ, ਇਹ ਤਾਂ ਬਹੁਤ ਵੱਡੀ ਤਨਖਾਹ ਆ। ਮਹਾਰਾਜ ਕਹਿੰਦੇ ਇਹ ਨਹੀਂ ਹੀ ਦੇਵਾਂਗੇ। ਕਹਿੰਦਾ ਜੀ ਕਿੰਨੀ ਕੁ ਫੌਜ ਚਾਹੀਦੀ ਆ? ਗੁਰੂ ਜੀ ਕਹਿੰਦੇ ਜਿੰਨੇ ਮਰਜ਼ੀ ਲਿਆ। ਕਹਿੰਦਾ ਜੀ ਮੈਂ ਤਾਂ ਵਾਹਵਾ ਇਕੱਠੇ ਕਰ ਲਿਆਉਣੇ ਆ। ਐਡੀ ਰਕਮ ਵੇਖ ਕੇ, ਐਡੀ ਵੱਡੀ ਤਨਖਾਹ ਵੇਖ ਕੇ, ਭਾਰੀ ਚਾਕਰੀ ਵੇਖ ਕੇ ਸਾਰਿਆਂ ਨੇ ਆ ਜਾਣਾ। ਗੁਰੂ ਜੀ ਕਹਿੰਦਾ ਲੈ ਆ ਜਿੰਨੇ ਲੈ ਕੇ ਆਉਣੇ। ਇਹਨੇ ਪਿੰਡਾਂ ਵਿੱਚ ਢੋਲ ਵਜਾ ਦਿੱਤਾ ਕਿ ਆਨੰਦਪੁਰ ਵਾਲੇ ਗੁਰੂ ਨੂੰ ਫੌਜ ਚਾਹੀਦੀ ਆ। 8 ਆਨੇ ਘੋੜ ਸਵਾਰ ਨੂੰ ਤੇ 4 ਆਨੇ ਪੈਦਲ ਨੂੰ ਰੋਜ਼ਾਨਾ ਮਿਲਿਆ ਕਰਨਗੇ। ਲਓ ਜੀ 900 ਬੰਦਾ ਪੈਦਲ ਤੇ 500 ਬੰਦਾ ਘੋੜ ਸਵਾਰ, 1400 ਬੰਦਾ ਲੈ ਕੇ ਦਾਨਾ ਮਲਵਈ ਸਰਦਾਰ ਗੁਰੂ ਜੀ ਦੇ ਚਰਨਾਂ 'ਚ ਆ ਕੇ ਸ਼ਾਮਲ ਹਾਜ਼ਰ ਹੋ ਗਿਆ। ਸਤਿਗੁਰੂ ਜੀ ਨੇ ਸਾਰਿਆਂ ਨੂੰ ਤਨਖਾਹਾਂ ਦੇ ਉੱਤੇ ਰੱਖ ਲਿਆ। ਇਹਨਾਂ ਫੌਜੀਆਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਹੁਣ ਮਾਲਵੇ ਦੀ ਧਰਤੀ ਦੇ ਉੱਤੇ ਵਿਚਰਦੇ ਆ, ਸਿੱਖੀ ਦੇ ਬੀਜ ਬੀਜਦੇ ਆ। ਇਹਨਾਂ ਫੌਜੀਆਂ ਦੇ ਨਾਲ ਲੈ ਕੇ ਹੀ ਸਤਿਗੁਰੂ ਸਾਹਿਬ ਕੋਟਕਪੂਰੇ ਤੋਂ ਅੱਗੇ ਚਾਲਾ ਪਾਉਂਦੇ ਆ ਤੇ ਖਿਦਰਾਣੇ ਦੀ ਢਾਬ ਦੇ ਉੱਤੇ ਲਹੂ ਡੋਲਮਾ ਜੰਗ ਲੜਿਆ। ਜੰਗ ਦੇ ਜੇਤੂ ਜਰਨੈਲ ਬਣ ਕੇ ਸਤਿਗੁਰੂ ਜੀ ਦੁਨੀਆ ਤਾਰਦੇ ਹੋਏ ਅੱਗੇ ਨੂੰ ਵਧਣ ਲੱਗੇ ਆ। ਅੱਗੇ ਛੋਟੇ ਛੋਟੇ ਪਿੰਡ ਪੈਂਦੇ ਹਨ। ਅੱਜ ਕੱਲ੍ਹ ਤੇ ਪਿੰਡ ਬਹੁਤ ਰੌਣਕ ਹਾਰੇ ਹੋ ਗਏ ਆ। ਹੋ ਸਕਦਾ ਤੁਹਾਡੇ ਵਿੱਚ ਉਹਨਾਂ ਪਿੰਡਾਂ ਵਿੱਚੋਂ ਕੋਈ ਗੁਰਮੁਖ ਪਿਆਰਾ ਵੀਰ ਜਾਂ ਭੈਣ ਬੈਠੇ ਹੋਣ। ਪਿੰਡ ਦਾ ਨਾਮ ਹੈ ਰੋਪਾਣਾ। ਰੋਪਾਣੇ ਤੋਂ ਅੱਗੇ ਗੁਰੂਸਰ ਜਾਂਦੇ ਆ। ਗੁਰੂਸਰ ਤੋਂ ਥੇੜੀ ਪਿੰਡ ਜਾਂਦੇ ਆ। ਥੇੜੀ ਪਿੰਡ ਤੋਂ ਮਿਹਰਬਾਨ ਸਤਿਗੁਰੂ ਜੀ ਅੱਗੇ ਕੋਟ ਭਾਈ ਨੂੰ ਜਾਣ ਤੋਂ ਪਹਿਲਾਂ ਛੱਤੇਆਣੇ ਪਿੰਡ ਵਿੱਚ ਪ੍ਰਵੇਸ਼ ਕਰਦੇ ਆ। ਜਦੋਂ ਛੱਤੇਆਣੇ ਪਿੰਡ ਵਿੱਚ ਪ੍ਰਵੇਸ਼ ਕੀਤਾ, ਇੱਥੇ ਇੱਕ ਮੁਸਲਮਾਨ ਬੰਦਾ, ਉਹਦਾ ਨਾਮ ਸੀ ਪੀਰ ਬਾਬਾ ਬਹਿਮੀ ਸ਼ਾਹ। ਉਹ ਧਰਮਾਂ ਦਾ ਅਧਿਐਨ ਉਹਨੇ ਬਹੁਤ ਕੀਤਾ ਹੋਇਆ ਸੀ। ਉਹਨੇ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਸਤਿਗੁਰੂ ਕਹਿੰਦੇ ਤੂੰ ਸਾਨੂੰ ਯਾਦ ਕਰਦਾ ਸੈਂ? ਕਹਿੰਦਾ ਹਾਂ ਮਹਾਰਾਜ, ਬੜੀ ਕਿਰਪਾ ਕੀਤੀ ਆ, ਦਰਸ਼ਨ ਬਖਸ਼ਿਆ। ਛੱਤੇਆਣੇ ਪਿੰਡ ਦੀ ਘਟਨਾ ਆ। ਗੁਰੂ ਜੀ ਕਹਿਣ ਲੱਗੇ ਕੋਈ ਖਾਸ ਕਾਰਜ ਲਈ ਚੇਤੇ ਕਰਦਾ ਸੀ? ਕਹਿੰਦਾ ਜੀ ਮੈਂ ਤੁਹਾਡੇ ਕੋਲੋਂ ਖੰਡੇ ਬਾਟੇ ਦੀ ਪੌਲ ਲੈਣੀ ਆ, ਮੈਨੂੰ ਅੰਮ੍ਰਿਤ ਪਾਨ ਕਰਵਾ ਦਿਓ, ਮੈਨੂੰ ਆਪਣਾ ਬਣਾ ਲਓ, ਮੈਨੂੰ ਖੰਡੇ ਬਾਟੇ ਦੀ ਪੌਲ ਬਖਸ਼ੋ। ਮਹਾਰਾਜ ਕਹਿੰਦੇ ਧਰਮ ਕੋਈ ਨਹੀਂ ਮਾੜਾ, ਧਰਮਾਂ ਨੂੰ ਮੰਨਣ ਵਾਲਿਆਂ ਵਿੱਚੋਂ ਲੋਕੀ ਮਾੜੇ ਹੋ ਜਾਂਦੇ ਆ। ਤੂੰ ਮੁਸਲਮਾਨ ਹੈ, ਤੂੰ ਨਮਾਜ਼ ਨਹੀਂ ਪੜ੍ਹਦਾ? ਕਹਿੰਦਾ ਜੀ ਨਮਾਜ਼ ਪੜ੍ਹਦਾ ਹਾਂ। ਮੈਂ ਧਰਮਾਂ ਦਾ ਅਧਿਐਨ ਕੀਤਾ, ਕੁੱਲ ਦੁਨੀਆ ਦੇ ਰਹਿਬਰ ਦੁਨੀਆ ਤੋਂ ਸਰੀਰ ਕਰਕੇ ਚਲੇ ਗਏ। ਅੱਜ ਜੇ ਕਿਸੇ ਧਰਮ ਦਾ ਆਗੂ ਜਿਉਂਦਾ ਤਾਂ ਸਿੱਖ ਧਰਮ ਦਾ ਆਗੂ ਜਿਉਂਦਾ ਹੈ। ਇਸ ਲਈ ਮੈਂ ਤੁਹਾਡੇ ਚਰਨ ਫੜਦਾ, ਤੁਸੀਂ ਮੈਨੂੰ ਖੰਡੇ ਬਾਟੇ ਦੀ ਪੌਲ ਬਖਸ਼ੋ। ਸਤਿਗੁਰੂ ਸਾਹਿਬ ਜੀ ਨੇ 5 ਪਿਆਰੇ ਸਾਹਿਬਾਨਾਂ ਨੂੰ ਆਖਿਆ ਕਿ ਆਪਾਂ ਖੰਡੇ ਬਾਟੇ ਦੀ ਪੌਲ ਇਹਨੂੰ ਛਕਾਉਣੀ ਆ। ਬਹੁਤ ਸਾਰੇ ਸਖੀ ਸਰਬਰ ਦੇ ਚੇਲੇ, ਬਹੁਤ ਸਾਰੇ ਸੁਲਤਾਨੀਏ ਲੋਕ ਬਾਬਾ ਬਹਿਮੀ ਸ਼ਾਹ ਦੇ ਨਾਲ ਰਲ ਕੇ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਨ ਵਾਸਤੇ ਕਤਾਰਾਂ ਬਣ ਲੈਂਦੇ ਆ। ਸਤਿਗੁਰੂ ਜੀ ਖੰਡੇ ਬਾਟੇ ਦੀ ਪੌਲ ਤਿਆਰ ਕਰ ਰਹੇ ਸਨ ਤੇ ਇਹ ਜਿਹੜੇ ਫੌਜੀ ਤਨਖਾਹਾਂ ਤੇ ਕੰਮ ਕਰਨ ਵਾਲੇ ਆ, 3 ਮਹੀਨੇ ਬੀਤ ਚੁੱਕੇ ਨੇ ਇਹਨਾਂ ਨੂੰ ਸਤਿਗੁਰੂ ਦੇ ਨਾਲ ਰਹਿੰਦੇ ਆ। ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਆ। ਕਹਿੰਦੇ ਸੱਜਣੋ ਗੱਲ ਬੜੇ ਪਤੇ ਦੀ ਆ ਵੀ ਇੱਥੋਂ 4 ਕੋ ਅੱਗੇ ਜਾ ਕੇ ਚੌਧਰੀ ਡੱਲੇ ਦੀ ਰਿਆਸਤ ਆ ਜਾਣੀ ਤੇ ਚੌਧਰੀ ਡੱਲੇ ਨੇ ਆਪਣੀ ਫੌਜ 10ਵੇਂ ਪਾਤਸ਼ਾਹ ਨੂੰ ਦੇ ਦੇਣੀ ਹੈ। ਤੇ ਸਤਿਗੁਰਾਂ ਨੂੰ ਜਦੋਂ ਚੌਧਰੀ ਡੱਲੇ ਦੀ ਫੌਜ ਮਿਲ ਗਈ, ਫਿਰ ਮਹਾਰਾਜ ਨੇ ਕਹਿ ਦੇਣਾ ਵੀ ਹੁਣ ਤੁਸੀਂ ਬਰਾੜ ਭਰਾਵੋ ਜਾਓ ਆਪਣੇ ਘਰਾਂ ਨੂੰ। ਆਪਣੀ ਫਿਰ ਲੋੜ ਮਹਾਰਾਜ ਨੂੰ ਨਹੀਂ ਰਹਿਣੀ।
ਤੇ ਆਪਾਂ ਨੂੰ 3 ਮਹੀਨੇ ਬੀਤ ਗਿਆ, ਤਨਖਾਹ ਕੋਈ ਨਹੀਂ ਮਿਲੀ। ਆਪਾਂ ਸਤਿਗੁਰੂ ਦੇ ਕੋਲੋਂ ਤਨਖਾਹ ਮੰਗੀਏ। ਇਹਨਾਂ ਦਾ ਆਗੂ ਸੀ ਦਾਨਾ ਬਰਾੜ। ਸਾਥੀਆਂ ਨੂੰ ਹੱਥ ਜੋੜ ਦਾਨਾ ਆਗੂ ਆਖਦਾ ਹੈ, ਨਿੱਕੀ ਜਿਹੀ ਗੱਲ ਪਿੱਛੇ ਜਿੱਦ ਇਉਂ ਵਧਾਈਏ ਨਾ, ਜਿਹਦੇ ਨਾਲ ਚੱਲ ਪਈਏ ਘਾਟੇ ਵਾਧੇ ਵੇਖੀਏ ਨਾ, ਮਾਇਆ ਪਿੱਛੇ ਲੱਗ ਐਵੇਂ ਸਾਥ ਛੱਡ ਜਾਈਏ ਨਾ। ਲੋਕ ਪਰਲੋਕ ਦੋ ਧਿਰਾਂ ਦੇ ਸਹਾਈ ਸਾਹਿਬ, ਇਹਨਾਂ ਨਾਲੋਂ ਭੁੱਲ ਕਦੇ ਦੂਰੀਆਂ ਵਧਾਈਏ ਨਾ। ਕਦੇ ਵੀ ਬਗਾਨਾ ਹੱਕ ਗੁਰੂ ਸਾਹਿਬ ਮਾਰਦੇ ਨੇ, ਕਦੇ ਵੀ ਬਗਾਨਾ ਹੱਕ ਗੁਰੂ ਸਾਹਿਬ ਮਾਰਦੇ ਨਹੀਂ। ਇਹ ਕੜਿਆਣਾ ਕਦੇ ਚਿੱਤ ਚੋਂ ਭੁਲਾਈਏ ਨਾ। ਦਾਨੇ ਬਰਾੜ ਨੇ ਬੜੀਆਂ ਮਿੰਨਤਾਂ ਕੀਤੀਆਂ, ਕਹਿੰਦੇ ਤਨਖਾਹ ਮੰਗਣੀ ਮਾੜੀ ਗੱਲ ਨਹੀਂ ਹੈ, ਪਰ ਮੌਕਾ ਮਾਹੌਲ ਤਾੜਨਾ ਚਾਹੀਦਾ। ਤਨਖਾਹ ਮਹਾਰਾਜ ਨਹੀਂ ਮਾਰਨਗੇ, ਆਪਣੀ ਤਨਖਾਹ ਸਤਿਗੁਰੂ ਜੀ ਬਖਸ਼ ਦੇਣਗੇ। ਜਦੋਂ ਖੰਡੇ ਬਾਟੇ ਦੀ ਪੌਲ ਦੇ ਕੇ ਬਾਬਾ ਬਹਿਮੀ ਸ਼ਾਹ ਨੂੰ ਸਰਦਾਰ ਅਜਮੇਰ ਸਿੰਘ ਬਣਾ ਕੇ ਹਜੂਰ ਬਾਹਰ ਨਿਕਲੇ ਤਾਂ ਕੁਝ ਭੁੱਲੜ ਲੋਕਾਂ ਨੇ ਸਤਿਗੁਰੂ ਦੇ ਘੋੜੇ ਦੀਆਂ ਬਾਗਾਂ ਫੜ ਲਈਆਂ। ਕਹਿਣ ਲੱਗੇ ਪਾਤਸ਼ਾਹ ਤਨਖਾਹ ਚਾਹੀਦੀ ਹੈ। ਪਾਤਸ਼ਾਹ ਕਹਿੰਦੇ ਦਿਆਂਗੇ। ਕਹਿੰਦੇ ਜੀ ਅੱਜ ਹੀ ਚਾਹੀਦੀ ਹੈ। ਮਹਾਰਾਜ ਕਹਿੰਦੇ ਅੱਜ ਹੀ ਦਿਆਂਗੇ। ਤੇ ਇੱਕ ਦੋ ਖੜ ਦਿਮਾਗ ਵਾਲੇ ਕਹਿਣ ਲੱਗੇ ਜੀ ਹੁਣੇ ਚਾਹੀਦੀ ਹੈ। ਸਤਿਗੁਰੂ ਜੀ ਕਹਿੰਦੇ ਆ ਕਿਸੇ ਦਾ ਘਰ ਆ, ਆਪਾਂ ਅੱਗੇ ਜਾ ਕੇ ਗੱਲ ਕਰਦੇ ਆਂ। ਆਪਾਂ ਕਿਸੇ ਦੇ ਘਰ ਗੱਲਾਂ ਬਾਤਾਂ ਕਰਦੇ ਚੰਗੇ ਨਹੀਂ ਲੱਗਦੇ। ਇੱਕ ਦੋ ਖੜ ਦਿਮਾਗ ਲੋਕ ਕਹਿੰਦੇ ਜੀ ਗੱਲਾਂ ਕਿਆ ਕਰਨੀਆਂ, ਰੁਪਈਏ ਚਾਹੀਦੇ, 3 ਮਹੀਨੇ ਦਾ ਹਿਸਾਬ ਤੁਹਾਡੇ ਵੱਲ ਸਾਡਾ ਖਲੋਤਾ ਹੈ। ਗੁਰੂ ਜੀ ਹੋਰ ਅੱਗੇ ਵੱਧਦੇ ਗਏ ਤੇ 2-4 ਬੰਦਿਆਂ ਨੇ ਅਗਲਵਾਂਡੀ ਹੋ ਕੇ ਹਜੂਰ ਦਾ ਘੋੜਾ ਫਿਰ ਘੇਰ ਲਿਆ। ਅੱਜ ਤੱਕ ਕਿਸੇ ਜਰਨੈਲ ਵਿੱਚ ਇੰਨੀ ਜੁਰਤ ਨਹੀਂ ਸੀ ਕਿ ਸਾਡੇ ਸਤਿਗੁਰੂ ਦਾ ਰਾਹ ਰੋਕ ਸਕੇ। ਪਰ ਗੁਰੂ ਜੀ ਦੇ ਆਪਣੇ ਅੰਗ ਰੱਖਿਅਕ ਅਖਵਾਉਣ ਵਾਲੇ ਕੁਝ ਭੁੱਲੜ ਲੋਕ ਆਪਣੇ ਸਿਰ ਸੁਆਹ ਪਾਉਣ ਲੱਗੇ ਆ। ਗੁਰੂ ਜੀ ਕਹਿਣ ਲੱਗੇ, ਉਹ ਭਰਾਵੋ ਤਨਖਾਹ ਮੰਗਦੇ ਹੋ, ਕੁੱਲ ਹਿਸਾਬ ਚੁਕਾ ਦੇਵਾਂਗਾ। ਉਹ ਭਰਾਵੋ ਤਨਖਾਹ ਮੰਗਦੇ ਹੋ, ਕੁੱਲ ਹਿਸਾਬ ਚੁਕਾ ਦੇਵਾਂਗਾ। ਜੋ ਕੁਝ ਮੇਰੇ ਖਜ਼ਾਨੇ ਵਿੱਚ ਹੈ ਥੋਤੋਂ ਢੋਲ ਘੁਮਾ ਦੇਵਾਂਗਾ। ਮੈਂ ਮੋਹਰਾਂ ਦੇ ਢਾਲੇ ਭਰ ਤੁਹਾਡੀ ਝੋਲੀ ਪਾ ਦੇਵਾਂਗਾ। ਫਿਰ ਵੀ ਨਾ ਜੇ ਕਰਜ਼ ਉਤਰਿਆ ਅੰਬਰ ਨੂੰ ਹੱਥ ਲਾ ਦੇਵਾਂਗਾ। ਨੰਨੇ ਲਾਲ ਚਿਣੇਗਾ ਜਿੱਥੇ ਢਾਹ ਖੋਂਡੀ ਦੀਵਾਰ ਦਿਆਂਗਾ। 2 ਪੁੱਤਰਾਂ ਦੇ ਅਸਤ ਵੇਚ ਕੇ ਤੁਹਾਡਾ ਕਰਜ਼ ਉਤਾਰ ਦਿਆਂਗਾ। ਮੈਨੂੰ ਭਾਵੇਂ ਆਪਣੇ 2 ਪੁੱਤਰਾਂ ਦੀਆਂ ਅਸਤੀਆਂ ਵੇਚ ਕੇ ਨਾ ਤੁਹਾਡੇ ਪੈਸੇ ਦੇਣੇ ਪੈਣ, ਤੁਹਾਡਾ ਕਰਜ਼ ਕਦੇ ਰਵੇਗਾ ਨਹੀਂ ਗੁਰੂ ਨਾਨਕ ਦੇ ਘਰ ਵੱਲ। ਉਹ ਕਹਿਣ ਲੱਗੇ ਨਹੀਂ ਮਹਾਰਾਜ ਗੱਲਾਂ ਨਹੀਂ ਸੁਣਨੀਆਂ, ਪੈਸੇ ਲੈਣੇ ਆ, ਚਾਕਰੀ ਲੈਣੀ ਆ। ਹਜੂਰ ਕਹਿਣ ਲੱਗੇ ਦੇ ਦਿਆਂਗੇ ਪੈਸੇ। ਇੱਕ ਦੋ ਕਹਿਣ ਲੱਗੇ ਜੀ ਹੁਣੇ ਪੈਸੇ ਲੈਣੇ ਆ। ਕਲਗੀਧਰ ਸਵਾਮੀ ਕਹਿੰਦੇ ਜੇ ਨਾ ਦਿੱਤੇ ਤਾਂ ਫਿਰ ਕੀ ਕਰੋਗੇ? ਜੇ ਤੁਹਾਨੂੰ ਹੁਣੇ ਪੈਸੇ ਨਾ ਦਈਏ ਤਾਂ ਫਿਰ ਕੀ ਕਰੋਗੇ? 2-4 ਕਮਲੇ ਕਿਸਮ ਦੇ ਬੰਦਿਆਂ ਨੇ ਮੂੰਹ ਭਰ ਕੇ ਕਹਿ ਦਿੱਤਾ, ਕਹਿੰਦੇ ਗੁਰੂ ਜੀ ਜੇ ਨਹੀਂ ਤਨਖਾਹ ਮਿਲਦੀ ਨਾ ਫਿਰ ਨਾ ਅਸੀਂ ਤੇਰੇ ਨਾਲ ਅੱਗੇ ਜਾਣਾ ਤੇ ਨਾ ਬਾਬਾ ਤੈਨੂੰ ਇੱਥੋਂ ਅਸੀਂ ਜਾਣ ਦੇਣਾ। ਨਾ ਤੈਨੂੰ ਜਾਣ ਦੇਣਾ ਤੇ ਨਾ ਤੇਰੇ ਨਾਲ ਜਾਣਾ। ਸਤਿਗੁਰੂ ਸਾਹਿਬ ਜੀ ਦੇ ਆਪਣੇ ਅੰਗ ਰੱਖਿਅਕ ਅਖਵਾਉਣ ਵਾਲੇ ਆਪਣੇ ਮੂੰਹ ਦੇ ਉੱਤੇ ਕਿਵੇਂ ਦਗੇਬਾਜੀ ਦੀ ਕਾਲ ਖਮਣ ਲੱਗੇ ਆ। ਉਹ ਕਹਾਣੀ ਆਪ ਜੀ ਦੀ ਸੇਵਾ ਵਿੱਚ ਕੜਿਆਣੇ ਵਾਲਾ ਢਾਡੀ ਜੱਥਾ ਇਉਂ ਪੇਸ਼ ਕਰਦਾ ਹੈ।
ਨਹੀਂ ਤਾਂ ਹੋਣਗੀਆਂ ਸਕਤਾਈਆਂ ਕਹਿੰਦੇ ਹਿਸਾਬ ਕਰੋ ਨਹੀਂ ਤਾਂ ਹੋਣਗੀਆਂ ਸਕਤਾਈਆਂ ਸਾਡਾ ਘਰ ਚੱਲਦਾ ਨਹੀਂ ਘਾਟਾ ਵੱਧ ਗਿਆ ਹੈ ਪਾਣਾ ਲੈਣੀ ਤਨਖਾਹ ਪਹਿਲਾਂ ਸਾਰੇ ਫੇਰ ਅੱਗੇ ਨੂੰ ਜਾਣਾ ਲੈਣੀ ਤਨਖਾਹ ਪਹਿਲਾਂ ਸਾਰੇ ਫੇਰ ਅੱਗੇ ਨੂੰ ਜਾਣਾ ਅਸੀਂ ਲੋੜਵੰਦ ਸਾਰੇ ਲੋੜਵੰਦ ਸਾਰੇ ਸਾਡੀ ਸਮਝੋ ਕੋਈ ਮਜਬੂਰੀ ਪੈਸੇ ਬਿਨ ਹੁੰਦੇ ਨਹੀਂ ਸਾਡੇ ਬਹੁਤੇ ਕੰਮ ਜ਼ਰੂਰੀ ਪੈਸੇ ਬਿਨ ਹੁੰਦੇ ਨਹੀਂ ਸਾਡੇ ਬਹੁਤੇ ਕੰਮ ਜ਼ਰੂਰੀ ਅਸੀਂ ਇਥੋਂ ਮੰਗਣਾ ਹੈ ਅਸੀਂ ਇਥੋਂ ਮੰਗਣਾ ਹੈ ਸਾਡਾ ਹੋਰ ਨਾ ਕੋਈ ਟਿਕਾਣਾ ਲੈਣੀ ਤਨਖਾਹ ਪਹਿਲਾਂ ਸਾਰੇ ਫੇਰ ਅੱਗੇ ਨੂੰ ਜਾਣਾ ਲੈਣੀ ਤਨਖਾਹ ਪਹਿਲਾਂ ਅਸਾਨੇ ਫੇਰ ਅੱਗੇ ਨੂੰ ਜਾਣਾ ਸਤਿਗੁਰ ਸਮਝਾਉਂਦੇ ਰੇ ਪਰ ਨਾ ਗੱਲ ਕਿਸੇ ਨੇ ਮੰਨੀ ਕੋਈ ਕਿਸੇ ਦੀ ਸੁਣਦਾ ਨਹੀਂ ਸਾਰੇ ਹੋ ਗਏ ਇੱਕੋ ਬੰਨੀ ਕੋਈ ਕਿਸੇ ਦੀ ਸੁਣਦਾ ਨਹੀਂ ਸਾਰੇ ਹੋ ਗਏ ਇੱਕੋ ਬੰਨੀ ਭਈ ਆਪੋ ਤਾਪੀ ਸੀ ਹਰ ਕੋਈ ਬਣਿਆ ਫਿਰੇ ਸਿਆਣਾ ਲੈਣੀ ਤਨਖਾਹ ਪਹਿਲਾਂ ਸਾਰੇ ਫੇਰ ਅੱਗੇ ਨੂੰ ਜਾਣਾ ਲੈਣੀ ਤਨਖਾਹ ਪਹਿਲਾਂ ਅਸਾਨੇ ਫੇਰ ਅੱਗੇ ਨੂੰ ਜਾਣਾ ਮਤ ਮਰਦੀ ਜਿਸ ਵੇਲੇ ਉਦੋਂ ਰੱਬ ਯਾਦ ਨਹੀਂ ਰਹਿੰਦਾ ਮੈਂ ਹੀ ਬਸ ਤਗੜਾ ਹਾਂ ਇਹ ਭਰਮ ਬੰਦੇ ਨੂੰ ਪੈਂਦਾ ਮੈਂ ਹੀ ਬਸ ਤਗੜਾ ਹਾਂ ਇਹ ਭਰਮ ਬੰਦੇ ਨੂੰ ਪੈਂਦਾ ਗੁਰੂ ਗੋਬਿੰਦ ਪੁਰਾਏ ਸਮਝੇ ਨਾ ਢਾਡੀ ਘਟਿਆਰਾ ਲੈਣੀ ਤਨਖਾਹ ਪਹਿਲਾਂ ਸਾਰੇ ਫੇਰ ਅੱਗੇ ਨੂੰ ਜਾਣਾ ਲੈਣੀ ਤਨਖਾਹ ਪਹਿਲਾਂ ਸਾਰੇ ਫੇਰ ਅੱਗੇ ਨੂੰ ਜਾਣਾ ਲੈਣੀ ਤਨਖਾਹ ਪਹਿਲਾਂ ਅਸਾਨੇ ਫੇਰ ਅੱਗੇ ਨੂੰ ਜਾਣਾ ਲੈਣੀ ਤਨਖਾਹ ਪਹਿਲਾਂ ਅਸਾਂ ਨੇ ਫੇਰ ਅੱਗੇ ਨੂੰ ਜਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਣੇ ਅਖਵਾਉਣ ਵਾਲਿਆਂ ਨੂੰ ਪਤਾ ਨਹੀਂ ਅੱਜ ਕਿਹੜੀ ਵਾਹ ਵਗ ਗਈ ਹਜ਼ੂਰ ਦਾ ਘੋੜਾ ਬਾਗਾਂ ਤੋਂ ਫੜ ਲਿਆ ਕਹਿਣ ਲੱਗੇ ਨੇ ਮਹਾਰਾਜ ਅੱਜ ਤਨਖਾਹ ਲੈਣੀ ਹੈ ਇੱਥੇ ਹੀ ਲੈਣੀ ਤੇ ਹੁਣੇ ਲੈਣੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਤੁਹਾਡੀ ਤਨਖਾਹ ਮਰੇਗੀ ਨਹੀਂ ਸਾਡੇ ਘਰ ਵਿੱਚ ਕੀਰਤਨ ਹੁੰਦਾ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ ਗੱਲੀ ਪਿਸਤਨਾ ਜਾਈਏ ਛੂਟੇ ਸੱਚ ਕਮਾਏ ਮਾਰਨ ਪਏ ਹਰਾਮ ਮੈਂ ਹੋਏ ਹਲਾਲ ਨਾ ਜਾਏ ਅਸੀਂ ਕਿਸੇ ਦਾ ਹੱਕ ਨਹੀਂ ਮਾਰਾਂਗੇ ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣਗੇ ਅੜੀ ਕਰਕੇ ਬਹਿ ਗਏ ਹਜੂਰ ਮਹਾਰਾਜ ਨੂੰ ਇਹਨਾਂ ਬਰਾੜਾਂ ਦੇ ਉੱਤੇ ਵੈਸੇ ਮਾਣ ਬਹੁਤ ਸੀ ਬਹੁਤ ਭਰੋਸਾ ਸੀ ਇਹਨਾਂ ਦੇ ਉੱਤੇ ਕਲਗੀ ਵਾਲੇ ਪਾਤਸ਼ਾਹ ਨੇ ਜਦੋਂ ਜਫਰਨਾਮਾ ਲਿਖਿਆ ਨਾ ਔਰੰਗਜ਼ੇਬ ਨੂੰ ਜਫਰਨਾਮੇ ਦੇ 59 ਨੰਬਰ ਸ਼ਲੋਕ ਨੂੰ ਪੜ੍ਹੋ
ਜਫਰਨਾਮਾ ਬਾਣੀ ਦੇ ਅੰਦਰ ਮਹਾਰਾਜ ਇਹਨਾਂ ਬਰਾੜਾਂ ਦੇ ਉੱਤੇ ਵਿਸ਼ਵਾਸ ਕਰਕੇ ਬਹੁਤ ਵੱਡੀ ਗੱਲ ਲਿਖਦੇ ਆ। ਕਹਿੰਦੇ ਔਰੰਗਜ਼ੇਬ ਸ਼ਾਹੀ ਸ਼ਾਨ ਵਾਲਾ ਆਨੰਦਪੁਰ ਸਾਹਿਬ ਨਹੀਂ ਰਿਹਾ, ਮੈਨੂੰ ਰਾਈ ਪਰਵਾਹ ਨਹੀਂ ਹੈ। ਪਰਿਵਾਰ ਦਾ ਕੋਈ ਮੈਂਬਰ ਕੋਲ ਨਹੀਂ ਰਿਹਾ, ਮੈਂ ਕੁਝ ਸੰਭਾਲ ਨਹੀਂ ਸਕਿਆ। ਪਰ ਤੇਰੀ ਸੱਜਣਾ ਉਹ ਚਿੱਠੀ ਅੱਜ ਤੱਕ ਮੇਰੇ ਕੋਲ ਹੈ, ਜਿਹਦੇ ਉੱਤੇ ਤੇ ਲਿਖਿਆ ਸੀ ਕੁਰਾਨ ਦੀ ਸਹੁੰ ਖਾ ਕੇ ਕਿ ਕਾਂਗੜ ਦੇ ਇਲਾਕੇ ਵਿੱਚ ਆ ਜਾਓ, ਆਪਾਂ ਆਮੋ ਸਾਹਮਣੇ ਬਹਿ ਕੇ ਗੱਲਾਂ ਕਰਦੇ ਹਾਂ। ਔਰੰਗਜ਼ੇਬ ਮੈਂ ਤੇਰੇ ਦਿੱਤੇ ਹੋਏ ਟਿਕਾਣੇ ਦੇ ਉੱਤੇ ਕਾਂਗੜ ਇਲਾਕੇ ਵਿੱਚ ਆ ਗਿਆ। ਹੁਣ ਜੇ ਤੂੰ ਆਪਣੇ ਬਚਨ ਦਾ ਪੱਕਾ ਤੇ ਆਮੋ ਸਾਹਮਣੇ ਬਹਿ ਕੇ ਗੱਲਾਂ ਕਰੀਏ ਤੇ ਮੈਂ ਤੈਨੂੰ ਵਿਸ਼ਵਾਸ ਦਿਵਾਉਣਾ ਕਿ ਕਾਂਗੜ ਇਲਾਕੇ ਦੇ ਅੰਦਰ ਜਿੰਨੀ ਬਰਾੜ ਕੌਮ ਹੈ ਸਾਰੀ ਮੇਰੀ ਆਗਿਆ ਵਿੱਚ ਹੈ। ਸਤਿਗੁਰੂ ਜੀ ਲਿਖਦੇ ਆ, ਕਹਿੰਦੇ ਨਾ ਜ਼ਰਾ ਦਰੀ ਰਾਹ ਖਤਰਾ ਤੁਰਾਸਦ, ਤੇਰੇ ਰਾਹ ਦਾ ਕੋਈ ਖਤਰਾ ਨਹੀਂ ਹੋਏਗਾ, ਤੇਰੇ ਰਸਤੇ ਦੇ ਅੰਦਰ ਕੋਈ ਮੁਸ਼ਕਲ ਨਹੀਂ ਆਏਗੀ। ਮੈਂ ਇਸ ਗੱਲ ਦੀ ਜ਼ਿੰਮੇਵਾਰੀ ਲੈਂਦਾ। ਨਾ ਜ਼ਰਾ ਦਰੀ ਰਾਹ ਖਤਰਾ ਤੁਰਾਸਦ, ਹਮਾ ਕੌਮ ਬਰਾੜ ਹੁਕਮ ਮਰਾਸਤ, ਕਿ ਬਰਾੜਾਂ ਦੀ ਕੌਮ ਸਾਰੀ ਮੇਰੀ ਆਗਿਆ ਵਿੱਚ ਹੈ, ਸਾਰੀ ਦੀ ਸਾਰੀ ਕੌਮ ਮੇਰੇ ਹੁਕਮ ਵਿੱਚ ਹੈ। ਬਲਿਹਾਰ ਜਾਈਏ ਜਿਨ੍ਹਾਂ ਦੇ ਉੱਤੇ ਐਡਾ ਵਿਸ਼ਵਾਸ ਕਰਕੇ ਮਹਾਰਾਜ ਨੇ ਅੱਖਰ ਲਿਖੇ ਸਨ, ਉਹ ਲੋਕ ਹੀ ਸਤਿਗੁਰੂ ਜੀ ਦੇ ਸਾਹਮਣੇ ਬਗਾਵਤ ਕਰਕੇ ਬੈਠ ਗਏ ਆ। ਇੱਥੇ ਮੈਂ ਇੱਕ ਗੱਲ ਨਖਾਰਨੀ ਚਾਹੁੰਦਾ, ਜਦੋਂ ਬੇਦਾਵੇ ਦੀ ਗੱਲ ਆਪਾਂ ਕਰਦੇ ਆ ਨਾ, ਤੇ ਆਪਾਂ ਕਰਦੇ ਆ ਕਿ ਮਾਝੇ ਦੇ ਸਿੱਖਾਂ ਨੇ ਬਦਾਵਾ ਲਿਖ ਦਿੱਤਾ। ਯਾਦ ਰੱਖਿਓ, ਮਾਝੇ ਦੇ ਸਿੱਖ ਸਾਰੇ ਬਦਾਵੀਏ ਨਹੀਂ ਸਨ। ਬਦਾਵਾ ਲਿਖਣ ਵਾਲੇ 5-7 ਕਈ ਬੰਦੇ ਸੀਗੇ। ਭਾਈ ਮਹਾ ਸਿੰਘ ਉਹਨਾਂ ਵਿੱਚੋਂ ਲਿਖਣ ਵਾਲਾ ਨਹੀਂ, ਉਹ ਤੇ ਪੜਵਾਉਣ ਵਾਲਾ ਹੈ। ਭਾਈ ਮਹਾ ਸਿੰਘ ਉਹਨੀ ਬਦਾਵੀਆ ਨਹੀਂ ਸਨ, ਉਹ ਤਾਂ ਬਦਾਵੀਆਂ ਦੀਆਂ ਭੁੱਲਾਂ ਬਖਸ਼ਾਉਣ ਵਾਲੇ ਸਨ। ਉਹ 5-7 ਬੰਦੇ ਸਨ ਜਿਨ੍ਹਾਂ ਨੇ ਬਦਾਵਾ ਲਿਖਿਆ ਸੀ। ਸਾਰੇ ਮਝੈਲਾਂ ਨੂੰ ਥੋੜੀ ਮਾੜਾ ਕਿਹਾ ਜਾ ਸਕਦਾ। ਇੱਥੇ ਵੀ ਸਾਰੇ ਦੇ ਸਾਰੇ ਬਰਾੜ ਕਬੀਲੇ ਨੂੰ ਨਿੰਦਿਆ ਨਹੀਂ ਜਾ ਸਕਦਾ ਕਿ ਸਾਰੇ ਬਰਾੜਾਂ ਨੇ ਬਗਾਵਤ ਕਰ ਦਿੱਤੀ ਹੈ। ਬਗਾਵਤ ਕਰਨ ਵਾਲੇ 8-10 ਹੀ ਹੁੰਦੇ ਆ, ਪਰ ਸਾਰੀ ਦੀ ਸਾਰੀ ਕੌਮ, ਸਾਰੀ ਦੀ ਸਾਰੀ ਬਰਾਦਰੀ ਆਪਾਂ ਆਮ ਗੱਲਬਾਤ ਵਿੱਚ ਲੈ ਲੈਂਦੇ ਆ ਕਿ ਬਰਾੜਾਂ ਨੇ ਸਤਿਗੁਰੂ ਸਾਹਿਬ ਜੀ ਦਾ ਰਸਤਾ ਰੋਕ ਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਉੱਤੇ ਬਹੁਤ ਵਿਸ਼ਵਾਸ ਕਰਦੇ ਸਨ। ਇਹਨਾਂ ਦੇ ਉੱਤੇ ਭਰੋਸਾ ਕਰਕੇ ਜਫਰਨਾਮਾ ਬਾਣੀ ਦੇ ਅੰਦਰ ਇਹਨਾਂ ਦਾ ਨਾਮ ਲੈ ਕੇ ਗੱਲ ਲਿਖੀ ਸੀ ਕਿ ਸਾਰੀ ਕੌਮ ਮੇਰੇ ਹੁਕਮ ਵਿੱਚ ਹੈ। ਪਰ ਅੱਜ ਕੀ ਭਾਣਾ ਵਾਪਰਿਆ, ਹਜੂਰ ਦੇ ਘੋੜੇ ਦੀਆਂ ਬਾਗਾਂ ਫੜੀਆਂ ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਕਿੰਨੀ ਤਨਖਾਹ ਆ ਤੇਰੀ? ਕੱਲੇ ਕੱਲੇ ਨੂੰ ਪੁੱਛਣ ਲੱਗ ਪਏ। ਜਿਹੜੇ ਪੈਦਲ ਹਨ ਉਹ ਕਹਿੰਦੇ ਜੀ 22.5 ਰੁਪਏ ਹੋ ਗਏ ਆ 3 ਮਹੀਨਿਆਂ ਦੇ, ਤੇ ਜਿਹੜੇ ਘੋੜ ਸਵਾਰ ਹਨ ਉਹ ਕਹਿੰਦੇ ਨੇ 45 ਰੁਪਏ ਸਾਡੀ ਤਨਖਾਹ ਹੋ ਗਈ ਹੈ। 22.5 ਰੁਪਏ ਅੱਜ ਇੰਡੀਆ ਦੀ ਕਰੰਸੀ ਮੁਤਾਬਕ ਨਾ ਸੋਚ ਲਿਓ ਵੀ 22.5 ਰੁਪਏ ਕਿਆ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲੇ ਦੀ ਕਿਤਾਬ ਹੈ, ਡਾਕਟਰ ਗੰਡਾ ਸਿੰਘ ਨੇ ਸੰਪਾਦਿਤ ਕੀਤੀ ਹੈ। ਕਿਤਾਬ ਦਾ ਨਾਮ ਹੈ ਹੁਕਮਨਾਮੇ, ਬੜੀ ਦੁਰਲੱਭ ਪੁਸਤਕ ਹੈ, ਕਿਤੇ ਪੜ੍ਹਿਓ। ਉਹਦੇ ਵਿੱਚ ਜ਼ਿਕਰ ਆਉਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ 12.25 ਰੁਪਏ ਤੋਲਾ ਸੋਨੇ ਦੀ ਕੀਮਤ ਹੁੰਦੀ ਸੀ। 12.25 ਰੁਪਏ ਤੋਲਾ ਸੋਨੇ ਦਾ ਭਾਅ ਹੁੰਦਾ ਸੀ, ਤੇ ਅੱਜ ਕੱਲ੍ਹ 70,000 ਦੇ ਲਾਗੇ ਛਾਗੇ ਹੈ। ਇਹਨਾਂ ਦੀ 22.5 ਰੁਪਏ ਤਨਖਾਹ ਆ ਪੈਦਲ ਫੌਜੀ ਦੀ। ਇਹਦਾ ਮਤਲਬ ਹੈ ਅੱਜ ਦੀ ਭਾਸ਼ਾ ਵਿੱਚ 1,40,000 ਰੁਪਇਆ ਇੱਕ ਬੰਦੇ ਦਾ ਪੈਦਲ ਫੌਜੀ ਦਾ ਹੈ। ਤਾਂ ਜਿਹੜਾ ਘੋੜ ਸਵਾਰ ਹੈ ਉਹਦਾ 2,80,000 ਰੁਪਇਆ। ਬੜੀ ਵੱਡੀ ਰਕਮ ਹੈ। ਸਤਿਗੁਰੂ ਜੀ ਇੰਨੀ ਰਕਮ ਬਣ ਗਈ, ਸਾਡੀ ਚਾਕਰੀ ਦਿਓ। ਦਸ਼ਮੇਸ਼ ਪਿਤਾ ਕਹਿੰਦੇ ਅੱਜ ਦੇ ਦਿਆਂਗੇ, ਪਰ ਇਹ ਅੜੀ ਕਰਕੇ ਕਹਿੰਦੇ ਇੱਥੇ ਹੀ ਅਸੀਂ ਤਨਖਾਹ ਲੈਣੀ ਆ, ਇਸ ਤੋਂ ਅੱਗੇ ਜਾਣ ਨਹੀਂ ਦੇਣਾ। ਹੁਣ ਦਾਨਾ ਬਰਾੜ ਜਿਹੜਾ, ਇਹਦਾ ਪਰਿਵਾਰ ਜਿਹੜਾ, ਇਹਦਾ ਪਿਛੋਕੜ ਜਿਹੜਾ ਬਹੁਤ ਸਨਮਾਨਯੋਗ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਦੇ ਹਾਂ, 22-12 ਹਨ ਮਹਾਰਾਜ ਦੀ ਬਾਣੀ ਦੇ ਅੰਦਰ। 22-12 ਦੇ ਵਿੱਚੋਂ 9-12 ਐਸੀਆਂ ਨੇ ਜਿਨ੍ਹਾਂ ਦੇ ਉੱਤੇ ਧੁਨੀਆਂ ਚੜੀਆਂ ਹੋਈਆਂ ਹਨ। ਧੁਨੀ ਦਾ ਮਤਲਬ ਹੁੰਦਾ ਤਰਜ, ਧੁਨੀ ਦਾ ਮਤਲਬ ਹੁੰਦਾ ਹੈ ਜਿਹੜੀ ਚਾਲ ਵਿੱਚ ਇਹ ਬਾਣੀ ਨੂੰ ਗਾਉਣਾ ਹੈ, ਉਹ ਧੁਨ ਗਾਈ ਹੈ ਮਹਾਰਾਜ ਨੇ ਲਿਖੀ ਹੈ। ਸਾਰੰਗ ਰਾਗ ਦੀ ਵਾਰ ਦੇ ਅੰਦਰ ਆਉਂਦਾ ਹੈ ਕਿ ਰਾਏ ਮਹਿਮੇ ਹਸਨੇ ਕੀ ਧੁਨ ਉੱਪਰ ਗਾਵਣੀ। ਜਿਹੜਾ ਹਸਨਾ ਤੇ ਮਹਿਮਾ ਇਹ ਦੋਨੋਂ ਸਕੇ ਭਾਈ ਸਨ, ਇਹ 4 ਭਰਾ ਸਨ ਸਾਰੇ। ਮਹਿਮਾ ਤੇ ਹਸਨਾ, ਮਾਨਕ ਤੇ ਅਬਲੂ। ਤੁਹਾਡੇ ਵਿੱਚ ਉਸ ਇਲਾਕੇ ਦਾ ਕੋਈ ਬੰਦਾ ਬੈਠਾ ਹੋ ਸਕਦਾ ਹੈ। ਅਬਲੂ ਪਿੰਡ ਹੈ ਅੱਜ ਕੱਲ੍ਹ ਮਾਲਵੇ ਦੀ ਧਰਤੀ ਦੇ ਉੱਤੇ। ਅਬਲੂ ਜਿਹੜਾ ਸੀ ਇਹ ਵੀ ਬੜਾ ਨੇਕ ਬੰਦਾ ਸੀ। ਮਹਿਮੇ ਦੇ ਉੱਤੇ ਹਸਨੇ ਨੇ ਝੂਠਾ ਪਰਚਾ ਦਰਜ ਕਰਵਾ ਦਿੱਤਾ। ਅਕਬਰ ਬਾਦਸ਼ਾਹ ਦੀ ਜੇਲ੍ਹ ਵਿੱਚ ਚਲਿਆ ਗਿਆ ਭਾਈ ਮਹਿਮਾ। ਇਹਨੇ ਆਪਣੀ ਬਹਾਦਰੀ ਦੇ ਨਾਲ ਅਕਬਰ ਦਾ ਦਿਲ ਜਿੱਤਿਆ। ਅਕਬਰ ਨੇ ਇਹਨੂੰ ਫੌਜ ਵਿੱਚ ਵੱਡਾ ਅਫਸਰ ਲਾ ਦਿੱਤਾ। ਅਕਬਰ ਨੂੰ ਜਦੋਂ ਹਕੀਕਤ ਦਾ ਪਤਾ ਲੱਗਾ, ਉਹਨੇ ਹਸਨੇ ਦੇ ਵਾਰੰਟ ਜਾਰੀ ਕੀਤੇ ਤੇ ਮਹਿਮਾ ਹੀ ਫੌਜ ਲੈ ਕੇ ਬਗਾਵਤੀ ਬਣ ਕੇ ਗਿਆ ਤੇ ਇਹਨੇ ਆਪਣੇ ਭਰਾ ਦੇ ਉੱਤੇ ਕਾਰੀ ਹੱਲਾ ਕੀਤਾ ਤੇ ਹਸਨਾ ਹਾਰ ਗਿਆ। ਬਹੁਤ ਬੁਰੀ ਹਾਲਤ ਹੋ ਗਈ ਇਹਦੀ। ਸਿਆਣੇ ਦੀ ਕਹਾਵਤ ਹੈ ਕਿ ਟੁੱਟੀਆਂ ਬਾਹਾਂ ਗਲ ਨੂੰ ਆਉਂਦੀਆਂ।
ਸਕਾ ਭਰਾ ਜਦੋਂ ਰੁਲਦਾ ਵੇਖਿਆ ਤਾਂ ਮਹਿਮੇ ਨੂੰ ਰਹਿਮ ਆ ਗਿਆ। ਮਹਿਮੇ ਨੇ ਆਪਣੇ ਸਕੇ ਭਰਾ ਨੂੰ ਮਾਫ ਕਰ ਦਿੱਤਾ। ਉਹਦੀ ਇਸ ਜਿੰਦਾ ਦਿਲੀ ਦੀ ਉਸ ਵੇਲੇ ਦੇ ਲੋਕ ਢਾਡੀਆਂ ਨੇ ਬੜੀ ਸਿਫਤ ਸਲਾਹ ਕੀਤੀ, ਗੀਤ ਗਾਏ ਤੇ ਗੀਤ ਲਿਖੇ। ਉਹ ਗੀਤ ਇੰਨੇ ਮਕਬੂਲ ਹੋਏ, ਗੁਰੂ ਰਾਮਦਾਸ ਜੀ ਨੇ ਜਦੋਂ ਵਾਰ ਉਚਾਰਨ ਕੀਤੀ ਆ ਨਾ ਸਾਰੰਗ ਰਾਗ ਦੀ, ਤੇ ਉਸ ਗੀਤਾਂ ਦੇ ਉੱਤੇ ਗਾਉਣ ਵਾਸਤੇ ਤਰਜ ਚੁਣ ਕੇ ਮਹਾਰਾਜ ਨੇ ਸਾਨੂੰ ਦਿੱਤੀ ਹੈ ਕਿ ਇਹਨਾਂ ਤਰਜ਼ਾਂ ਦੇ ਉੱਤੇ ਇਹ ਪਾਵਨ ਬਾਣੀ ਦਾ ਕੀਰਤਨ ਗਾਉਣਾ ਹੈ। ਉਹ ਕਿੰਨੀਆਂ ਤਰਜ਼ਾਂ ਮਸ਼ਹੂਰ ਹੋ ਗਈਆਂ ਹੋਣਗੀਆਂ। ਇਹ ਮਹਿਮੇ ਦਾ ਸਕਾ ਭਾਈ ਆ ਅਬਲੂ ਪਿੰਡ ਹੈ ਉੱਥੇ। ਅਬਲੂ ਦਾ ਪੁੱਤਰ ਸੀ ਕਰਮਾਲ ਪਿੰਡ ਵੀ ਆ ਮਾਲਵੇ ਦੀ ਧਰਤੀ ਦੇ ਉੱਤੇ। ਕਰਮਾਲ ਦਾ ਪੁੱਤਰ ਸੀ ਬਾਦਲ ਪਿੰਡ ਬਠਿੰਡੇ ਜ਼ਿਲ੍ਹੇ ਵਿੱਚ ਹੈ। ਕੌਣ ਨਹੀਂ ਜਾਣਦਾ ਬਾਦਲ ਪਿੰਡ ਨੂੰ, ਸਾਰੇ ਜਾਣਦੇ ਆਪਾਂ। ਬਾਦਲ ਦਾ ਪੁੱਤਰ ਅੱਗੇ ਜਿਹੜਾ ਹੈ ਉਹਦਾ ਨਾਮ ਹੈ ਦਾਨਾ ਬਰਾੜ। ਇਹ ਦਾਨਾ ਬਰਾੜ ਜਿਹੜਾ ਫੌਜੀਆਂ ਨੂੰ ਮਹਾਰਾਜ ਦੇ ਚਰਨਾਂ ਵਿੱਚ ਲੈ ਕੇ ਆਇਆ, ਦਾਨਾ ਸਮਝਾ ਹਟਿਆ ਪਰ ਨਹੀਂ ਸਮਝੇ। ਆਖਰਕਾਰ ਹਜੂਰ ਨੇ ਭਾਈ ਮਾਨ ਸਿੰਘ ਨੂੰ ਆਖਿਆ, ਕਹਿੰਦੇ ਮਾਨ ਸਿੰਘ ਇੱਥੇ ਕੱਪੜਾ ਵਿਛਾ ਬਹਿ ਕੇ ਗੱਲ ਕਰੀਏ। ਚਾਦਰ ਵਿਛ ਗਈ। ਸਤਿਗੁਰੂ ਜੀ ਬਹਿ ਕੇ ਇਕੱਲੇ ਨਾਲ ਗੱਲਾਂ ਕਰਦੇ ਵੀ ਤੈਨੂੰ ਪੈਸੇ ਮਿਲੇ ਕਿੰਨੇ ਰਹਿੰਦੇ ਆ। ਨਾਲ ਆਪਣੇ ਜਿਸ ਪਾਸੇ ਨੂੰ ਜਾਣਾ ਸੀ ਉਸ ਰਸਤੇ ਨੂੰ ਤੱਕੀ ਜਾ ਰਿਹਾ, ਜਿਵੇਂ ਕਿਸੇ ਦਾ ਇੰਤਜ਼ਾਰ ਕਰ ਰਹੇ ਹੁੰਦੇ ਆ। ਗੁਰੂ ਸਾਹਿਬ ਜੀ ਦੀ ਨਜ਼ਰ ਅੰਦਰ ਛੋਟਾ ਜਿਹਾ ਕਾਫਲਾ ਪਿਆ। ਹਜੂਰ ਨੇ ਕਿਹਾ ਲਓ ਜੀ ਬਣ ਗਈ ਗੱਲ, ਬਾਬੇ ਨਾਨਕ ਨੇ ਕਿਰਪਾ ਕਰ ਦਿੱਤੀ ਹੈ। ਭਾਈ ਮਾਨ ਸਿੰਘ ਇੱਥੇ ਇੱਕ ਕੱਪੜਾ ਲਿਆ ਕੇ ਹੋਰ ਵਿਛਾ। ਇੱਕ ਖੇਸੀ ਹੋਰ ਵਿਛਾ ਦਿੱਤੀ ਗਈ, ਚਾਦਰ ਵਿਛੀ। ਇਹ ਬਰਾੜ ਕਬੀਲੇ ਦੇ ਬੰਦੇ ਸਮਝਦੇ ਸਨ ਵੀ ਸ਼ਾਇਦ ਕੋਈ ਸਿੱਖਾਂ ਦਾ ਹੋਰ ਬੰਦਾ ਆ ਰਿਹਾ ਹੋਵੇਗਾ, ਉਹਨੂੰ ਬਿਠਾਉਣਾ ਹੋਵੇਗਾ। ਪਰ ਉਹ ਚਾਦਰ ਦੇ ਉੱਤੇ ਕੋਈ ਨਾ ਬੈਠਾ। ਸੰਗਤ ਦਾ ਕਾਫਲਾ ਆਇਆ, ਉਹਨਾਂ ਨੇ ਆ ਕੇ ਨੂਰੀ ਪਾਤਸ਼ਾਹ ਨੂੰ ਮੱਥਾ ਟੇਕਿਆ। ਮਿਹਰਬਾਨ ਪਾਤਸ਼ਾਹ ਨੇ ਇਕੱਲੇ ਪਰਿਵਾਰਾਂ ਦੀ ਰਾਜੀ ਖੁਸ਼ੀ ਪੁੱਛੀ ਤੇ ਸਾਰਿਆਂ ਨੂੰ ਫਤਿਹ ਬੁਲਾ ਕੇ ਸਤਿਗੁਰੂ ਕਹਿੰਦੇ ਆ ਖੱਚਰ ਦੇ ਉੱਤੇ ਜੋ ਲੱਦਿਆ ਉਹ ਆ ਖੇਸੀ ਦੇ ਉੱਤੇ ਢੇਰੀ ਕਰ ਦਿਓ। ਖੱਚਰ ਦੇ ਉੱਤੇ ਕਿਆ ਲੱਦਿਆ ਸੀ? ਇਤਿਹਾਸ ਦੀ ਇੱਕ ਗੱਲ ਕਹਿਣ ਤੋਂ ਪਹਿਲਾਂ ਮੂੰਹ ਆਇਆ ਸ਼ਬਦ ਕਹਿ ਦਿਆਂ। ਅੱਜ ਕੱਲ੍ਹ ਪੜ੍ਹੇ ਲਿਖੇ ਲੋਕਾਂ ਦਾ ਜ਼ਮਾਨਾ ਹੈ। ਪ੍ਰੋਗਰਾਮ ਇੰਟਰਨੈਟ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਿਹਾ ਹੈ। ਬਹੁਤ ਉਤਸ਼ਾਹ ਇੰਟਰਨੈਟ ਦੇ ਉੱਤੇ ਵੀ ਸੰਗਤ ਬਖਸ਼ਿਸ਼ ਕਰਦੀ ਆ। ਅਕਸਰ ਅਸੀਂ ਇਹੋ ਹੀ ਸਮਝਦੇ ਵੀ ਸ਼ਾਇਦ ਜਿੰਨੀ ਕੁ ਅਕਲ ਸਾਨੂੰ ਆ ਨਾ ਤੇ ਖਬਰੇ ਗੁਰੂ ਨੂੰ ਵੀ ਓਨੀ ਕੀ ਹੈ। ਅਕਸਰ ਲੋਕਾਂ ਦੀ ਇਹ ਕਮਜ਼ੋਰੀ ਆ, ਆਪਾਂ ਸਮਝਦੇ ਵੀ ਆਹ ਕੰਮ ਕਿੱਦਾਂ ਹੋ ਗਿਆ, ਉਹ ਕਿੱਦਾਂ ਹੋ ਗਿਆ, ਆਹ ਤਾਂ ਹੋ ਹੀ ਨਹੀਂ ਸਕਦਾ। ਗੁਰਸਿੱਖੋ, ਜਿਹੜੇ ਜਿੰਦਰੇ ਦੀ ਚਾਬੀ ਨਾ ਲੱਭੇ ਉਹ ਜਿੰਦਰਾ ਭੰਨੀ ਦਾ ਨਹੀਂ ਹੁੰਦਾ, ਸਗੋਂ ਚਾਬੀ ਲੱਭਣ ਦਾ ਯਤਨ ਕਰੀਦਾ ਹੁੰਦਾ। ਚਾਬੀ ਲੱਭਣ ਦਾ ਯਤਨ ਕਰੀਦਾ। ਸਤਿਗੁਰੂ ਕਿਆ ਨਹੀਂ ਕਰ ਸਕਦੇ? ਗੁਰੂ ਸਾਹਿਬ ਤਾਂ ਚਾਹੁਣ ਸ਼ੀਹਾਂ ਬਾਜਾਂ ਚਰਗਾ ਕੋਈਆਂ ਇਹਨਾਂ ਖਵਾਲੇ ਘਾਹ ਖਾਣ ਤੇ ਨਾ ਮਾਸ ਖਵਾਲੇ ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦਿਖਾਲੇ ਦੁਨੀਆ ਦੀ ਕੋਈ ਤਾਕਤ ਕਰ ਸਕਦੀ ਆ? ਭੇਡ ਬੱਕਰੀ ਜਿਹੜੀ ਆ, ਮੱਝ ਗਾਂ ਜਿਹੜੀ ਆ, ਉਹ ਮੀਟ ਖਾਣ ਲੱਗ ਜਾਵੇ, ਘਾਹ ਖਾਣਾ ਛੱਡ ਦੇਵੇ, ਹੋ ਸਕਦਾ ਕਦੇ? ਆਪਾਂ ਕਹਿੰਦੇ ਨਹੀਂ ਹੋ ਸਕਦਾ। ਬਾਜ ਚਰਗ ਕੋਈ ਮਾਸ ਖਾਣਾ ਛੱਡ ਕੇ ਘਾਹ ਖਾਣਾ ਸ਼ੁਰੂ ਕਰ ਦੇਵੇ, ਆਪਾਂ ਕਹਿੰਦੇ ਹੋ ਹੀ ਨਹੀਂ ਸਕਦਾ। ਜਿੱਥੇ ਸਮੁੰਦਰ ਹੈ ਉੱਥੇ ਪਹਾੜ ਹੋ ਸਕਦੇ ਨੇ, ਆਪਾਂ ਆਖਾਂਗੇ ਕਦੇ ਹੋ ਨਹੀਂ ਸਕਦਾ। ਨਦੀਆਂ ਵਿੱਚ ਟਿੱਬੇ ਦਿਖਾਲੇ ਥਲੀ ਕਰੇ ਅਸਗਾ, ਜਿੱਥੇ ਮਾਰੂ ਥਲ ਹੈ ਉੱਥੇ ਸਮੁੰਦਰ ਵਗ ਸਕਦਾ ਹੈ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਰ। ਤੇ ਇਹ ਗੱਲਾਂ ਕੌਣ ਕਰ ਸਕਦਾ ਹੈ? ਇਹ ਗੁਰੂ ਗੋਬਿੰਦ ਸਿੰਘ ਕਰ ਸਕਦੇ। ਇਹ ਗੱਲਾਂ ਗੁਰੂ ਗ੍ਰੰਥ ਸਾਹਿਬ ਜੀ ਕਰ ਸਕਦੇ ਆ। ਸਾਡੇ ਸਤਿਗੁਰੂ ਦੇ ਕੋਲ ਵੱਡੀਆਂ ਭਾਰੀਆਂ ਬਰਕਤਾਂ ਹਨ। ਜਦੋਂ ਸਤਿਗੁਰਾਂ ਨੇ ਕਿਹਾ ਖੱਚਰ ਦੇ ਉੱਤੇ ਜੋ ਲੱਦਿਆ ਚਾਦਰ ਤੇ ਢੇਰੀ ਕਰ ਦਿਓ, ਜਦੋਂ ਚਾਦਰ ਦੇ ਉੱਤੇ ਢੇਰੀ ਕੀਤਾ, ਇਤਿਹਾਸ ਕਹਿੰਦਾ ਉਹਦੇ ਵਿੱਚ ਸੋਨਾ ਚਾਂਦੀ ਰੁਪਈਏ ਮਾਇਆ ਦਾ ਢੇਰ ਲੱਗ ਗਿਆ। ਬਰਾੜਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਸਤਿਗੁਰੂ ਸਾਹਿਬ ਕਹਿੰਦੇ ਆਓ ਵੀ ਬਰਾੜ ਭਰਾਵੋ, ਲਾਈਨਾਂ ਬੰਨੋ, ਤੁਹਾਨੂੰ ਤਨਖਾਹਾਂ ਵੰਡੀਏ। ਲਾਈਨਾਂ ਲੱਗ ਗਈਆਂ। ਧੌਣ ਦਾ ਕਿਲਾ ਟੁੱਟ ਗਿਆ ਸੀ ਉਹਨਾਂ ਦਾ, ਜਿਹੜੇ ਬਾਲੇ ਆਕੜ ਕੇ ਪੈਂਦੇ ਸਨ। ਉਹ ਅਗਲ ਵੰਡੀ ਲੱਗ ਗਿਆ ਲਾਈਨਾਂ ਦੇ ਵਿੱਚ ਤੇ ਸਭ ਤੋਂ ਪਹਿਲਾਂ ਸਾਨੂੰ ਹੀ ਰੁਪਈਏ ਮਿਲਣ। ਨੂਰੀ ਪਾਤਸ਼ਾਹ ਦੇ ਸਾਹਮਣੇ ਜਦੋਂ ਇੱਕ ਸਿਪਾਹੀ ਆਇਆ, ਮਿਹਰਬਾਨ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਬੋਲ ਮਿੱਤਰਾ, ਤਨਖਾਹ ਚਾਹੀਦੀ ਕਿ ਸਿੱਖੀ ਚਾਹੀਦੀ ਹੈ? ਬੋਲ, ਤੇ ਸਿੱਖੀ ਚਾਹੀਦੀ ਆ ਕਿ ਤਨਖਾਹ ਚਾਹੀਦੀ ਹੈ? ਇੱਥੇ ਮੈਂ ਗੱਲ ਨੂੰ ਵਿਸ਼ਰਾਮ ਦੇਣ ਲੱਗਾ ਹਾਂ। ਉਹਨਾਂ ਦੀ ਗੱਲ ਛੱਡੀਏ, ਥੋੜਾ ਜਿਹਾ ਆਪਾਂ ਆਪਣੀ ਕਰ ਲਈਏ। ਤੇ ਅੱਜ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿਣ ਤੇ ਬੋਲੋ ਭਾਈ, ਤੁਹਾਨੂੰ ਸਿੱਖੀ ਚਾਹੀਦੀ ਹੈ ਕਿ ਤੁਹਾਡੀਆਂ ਮਨ ਮੰਗੀਆਂ ਮੁਰਾਦਾਂ ਚਾਹੀਦੀਆਂ? ਤੇ ਆਪਾਂ ਕੀ ਮੰਗਾਂਗੇ? ਆਪਾਂ ਆਪਣੇ ਦੇ ਗਰੀਬਾਨ ਮੈਂ ਸਿਰ ਨੀਵਾਂ ਕਰ ਵੇਖ, ਆਪਾਂ ਸਾਰੇ ਹੀ ਕਹਾਂਗੇ ਬਾਬਾ ਭਰਦੇ ਭੰਡਾਰੇ ਕੱਟਦੇ ਗਰੀਬੀਆਂ, ਦੁੱਖ ਟੁੱਟ ਜਾਣ ਆਉਣ ਵਾਲੀਆਂ 10 ਪੀੜ੍ਹੀਆਂ ਤੱਕ, ਭਾਵੇਂ ਨਿਆਣੇ ਰੁਪਈਆਂ ਦੀ ਧੂਣੀ ਛਕਣ ਤਾਂ ਰੁਪਈਏ ਨਾ ਮੁੱਕਣ। ਆਪਾਂ ਇਹੋ ਕੁਝ ਹੀ ਮੰਗਾਂਗੇ? ਤੁਹਾਡਾ ਮੈਨੂੰ ਪਤਾ ਨਹੀਂ, ਮੈਂ ਆਪਣੀ ਗੱਲ ਕਰ ਰਿਹਾ। ਆਪਾਂ ਬਹੁਤਿਆਂ ਨੇ ਬਸ ਰੁਪਈਏ ਮੰਗਣੇ ਆ, ਧਨ ਦੌਲਤਾਂ ਮੰਗਣੀਆਂ। ਸਿੱਖੀ ਮੰਗਣ ਵਾਲਾ ਕੋ ਟਾਮਾ ਨਿਤਰਨਾ।
ਜਦੋਂ ਸਤਿਗੁਰੂ ਜੀ ਦੇ ਸਾਹਮਣੇ ਲਾਈਨਾਂ ਲੱਗੀਆਂ, ਪਾਤਸ਼ਾਹ ਕਹਿੰਦੇ ਬੋਲ ਵੀ ਸਜਣਾ, ਤਨਖਾਹ ਚਾਹੀਦੀ ਕਿ ਸਿੱਖੀ ਚਾਹੀਦੀ ਆ? ਉਹ ਅੱਗੋਂ ਖੱਤਰੀ ਜੀ ਹਾਸੀ ਹੱਸ ਕੇ ਕਹਿੰਦਾ ਬਾਬਾ ਸਿੱਖ ਤਾਂ ਤੇਰੇ ਹੀ ਐ, ਅੱਜ ਤਨਖਾਹ ਚਾਹੀਦੀ ਹੈ। ਮਹਾਰਾਜ ਕਹਿੰਦੇ ਮੈਨੂੰ ਪਤਾ ਹੀ ਆ ਤੁਸੀਂ ਕਿੰਨੇ ਕੁ ਮੇਰੇ ਹੋ। ਉਹ ਪਤੰਦਰੋ 3 ਮਹੀਨੇ ਹੋ ਗਏ ਤੁਹਾਨੂੰ ਨਾਲ ਰਹਿੰਦਿਆਂ, ਤੁਹਾਡੇ ਚੋਂ ਕਿਸੇ ਨੇ ਜਪਜੀ ਸਾਹਿਬ ਨਹੀਂ ਸਿੱਖਿਆ। 3 ਮਹੀਨੇ ਹੋ ਗਏ ਤੁਹਾਨੂੰ ਸਾਡੇ ਨਾਲ ਤੁਰਦਿਆਂ, ਤੁਹਾਡੇ ਚੋਂ ਕਿਸੇ ਨੇ ਕਦੇ ਸੰਗਤ ਵਿੱਚ ਬਹਿ ਕੇ ਰੱਬ ਦਾ ਨਾਮ ਨਹੀਂ ਜਪਿਆ। ਜਦੋਂ ਵੀ ਤੁਸੀਂ ਆਉਂਦੇ ਹੋ, ਖਾਣ ਪੀਣ ਵਾਲਾ ਪਾਸਾ ਭਾਰੂ ਹੁੰਦਾ, ਘੁੰਮਣ ਫਿਰਨ ਵਾਲਾ ਪਾਸਾ ਭਾਰੂ ਹੁੰਦਾ, ਉਧਰ ਕੀਰਤਨ ਚੱਲਦਾ, ਉਧਰ ਤੁਹਾਡੀਆਂ ਗੱਪਾਂ ਚੱਲਦੀਆਂ ਹੁੰਦੀਆਂ। ਮੈਨੂੰ ਪਤਾ ਹੀ ਆ ਤੁਸੀਂ ਕਿੰਨੇ ਕੁ ਸਿੱਖ ਹੋ। ਗੁਰੂ ਗੋਬਿੰਦ ਸਿੰਘ ਇਹਨਾਂ ਦੀ ਨਾਲ ਨਾਲ ਕੰਡ ਝਾੜੀ ਜਾਂਦੇ ਆ ਤੇ ਕੱਲੇ ਕੱਲੇ ਨੂੰ ਪੁੱਛੀ ਜਾਂਦੇ ਤਨਖਾਹ ਚਾਹੀਦੀ ਕਿ ਸਿੱਖੀ ਚਾਹੀਦੀ ਆ। ਆਓ ਤਕੀਆ ਜੀ ਕਿੰਨੇ ਕੁ ਬੰਦੇ ਸਿੱਖੀ ਮੰਗਦੇ ਤੇ ਕੌਣ ਕੌਣ ਤਨਖਾਹ ਲੈਂਦਾ। ਉਸ ਦ੍ਰਿਸ਼ ਨੂੰ ਤੁਹਾਡੀ ਸੇਵਾ ਦੇ ਵਿੱਚ ਢਾਡੀ ਜੱਥਾ ਹੈ ਇਉਂ ਬਿਆਨ ਕਰਦਾ ਹੈ।
ਜੋ ਗੁਰੂ ਸੰਗਤ, ਤੁਸੀਂ ਬਹੁਤ ਪਿਆਰ ਨਾਲ ਸੁਣਦੇ ਹੋ। ਮੈਂ ਆਪ ਜੀ ਦਾ ਕਰਜ਼ਦਾਰ ਹਾਂ। ਬਹੁਤ ਵੱਡਾ ਸਨਮਾਨ ਆਪ ਸਭਨਾਂ ਵੱਲੋਂ ਮਿਲ ਰਿਹਾ। ਮੈਂ ਆਪਣੇ ਆਪ ਨੂੰ ਬੜਾ ਭਾਗਾ ਸਮਝਦਾ। ਗੁਰਦੁਆਰਾ ਜੂਬਾ ਸਿਟੀ ਦੀ ਪ੍ਰਬੰਧਕ ਕਮੇਟੀ ਦਾ ਸਭ ਤੋਂ ਵੱਡਾ ਜਿਹੜਾ ਅਹੁਦਾ ਹੈ, ਉਸ ਵੱਡੇ ਅਹੁਦੇ ਦੇ ਉੱਤੇ ਸਨਮਾਨਯੋਗ ਭਾਜੀ ਸ਼ੱਬਾ ਥਿਆੜਾ ਜੀ ਇਹ ਬੈਠੇ ਨੇ, ਤੇ ਵੱਡਾ ਨੋਟ ਹਰ ਰੋਜ਼ ਦਿੰਦੇ ਨੇ। ਤੇ ਜਿਹੜਾ ਅਮਰੀਕਾ ਦਾ ਸਭ ਤੋਂ ਵੱਡਾ ਨੋਟ ਹੈ, ਉਸ ਨੋਟ ਨਾਲ ਹਰ ਰੋਜ਼ ਸਨਮਾਨਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਦਰ ਘਰ ਦੀ ਪ੍ਰੀਤ ਬਖਸ਼ਿਸ਼ ਕਰਨ, ਨਿਤਨੇਮ ਦਾ ਦਾਤਾ ਜੀ ਪੈਰਾ ਤਕੜਾ ਕਰਨ, ਗੁਰਬਾਣੀ ਦਾ ਪਿਆਰ ਸਵਾਮੀ ਜੀ ਬਖਸ਼ਿਸ਼ ਕਰਨ। ਬਹੁਤ ਹੀ ਸਨਮਾਨਯੋਗ ਸਾਡੀ ਛੋਟੀ ਭੈਣ ਲੜਕੀ ਸੁਖਦੀਪ ਕੌਰ, ਬਹੁਤ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ, ਇੰਟਰਨੈਟ ਦੇ ਉੱਤੇ ਸੋਸ਼ਲ ਮੀਡੀਆ ਰਾਹੀਂ ਬਹੁਤ ਵੱਡਾ ਗੁਰਮਤ ਦਾ ਪ੍ਰਚਾਰ ਕਰਨ ਦਾ ਪ੍ਰਣ ਇਸ ਬੇਟੀ ਨੇ ਲਿਆ ਹੋਇਆ ਹੈ। ਗੁਰਮਤ ਗਿਆਨ ਨਾਮ ਦਾ ਫੇਸਬੁੱਕ ਦੇ ਉੱਤੇ ਪੇਜ ਹੈ। ਬੜੀਆਂ ਦੁਰਲੱਭ ਪੋਸਟਾਂ ਪੈਂਦੀਆਂ ਨੇ, ਜਿਹਦੇ ਪੋਸਟਾਂ ਦੇ ਵਿੱਚੋਂ ਕਈ ਵਾਰ ਮੈਂ ਵੀ ਬੜਾ ਕੁਝ ਸਿੱਖਦਾ। ਇੱਦਾਂ ਦੀਆਂ ਉਹਦੇ ਵਿੱਚ ਪੋਸਟਾਂ ਇਹ ਲੜਕੀ ਪਾਉਂਦੀ ਆ, ਪਤਾ ਨਹੀਂ ਕਿੱਥੋਂ ਇੰਨਾ ਪੜ੍ਹਦੀ ਆ, ਸਾਡੇ ਨਾਲੋਂ ਵੀ ਜ਼ਿਆਦਾ ਪੜ੍ਹਦੀ ਹੈ। ਬਹੁਤ ਦੁਰਲੱਭ ਉਹ ਪੋਸਟਾਂ ਪੈਂਦੀਆਂ ਨੇ। ਗੁਰਮਤ ਗਿਆਨ ਨਾਮ ਦਾ ਪੇਜ ਹੈ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਲਾਹਾ ਪ੍ਰਾਪਤ ਕਰਿਓ। ਉਸ ਬੇਟੀ ਵੱਲੋਂ ਆਪਣੇ ਭਰਾਵਾਂ ਦਾ ਮਾਣ ਕੀਤਾ ਗਿਆ। ਮੈਂ ਦਿਲੋਂ ਸਤਿਕਾਰ ਕਰਦਾ ਹੋਇਆ ਆਖਰੀ ਕਵਿਤਾ ਕਹਿ ਕੇ ਤੁਹਾਡੀ ਅਸੀਸ ਦਾ ਪਾਤਰ ਬਣਨ ਲੱਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪ੍ਰਸੰਗ ਅਸੀਂ 2.5 ਘੰਟਿਆਂ 'ਚ ਸੁਣਾਈਦਾ, ਜਿਹੜਾ ਮੈਂ 50 ਮਿੰਟਾਂ ਵਿੱਚ ਆਪ ਜੀ ਦੀ ਸੇਵਾ ਦੇ ਵਿੱਚ ਸੁਣਾਉਣ ਲੱਗਾ। ਅਸਲ ਮੈਂ ਇਹਨੇ ਵਿੱਚ ਇੱਕ ਅਗਲਾ ਹਮਲਾ ਕਹਿਣਾ ਚਾਹੁੰਦਾ ਸਾਂ। ਉਹ ਅਗਲਾ ਹਮਲਾ ਮੈਂ ਇਸ ਲਈ ਅੱਜ ਰੋਕ ਲਿਆ ਕਿਉਂਕਿ ਉਹ 2 ਭਾਗਾਂ ਦੇ ਵਿੱਚ ਵੰਡਿਆ ਜਾਣਾ ਸੀ। ਤੇ ਕੱਲ੍ਹ ਨੂੰ 31 ਅਕਤੂਬਰ ਸਿੰਘਾਂ ਦਾ ਦੁਸਹਿਰਾ ਆ, ਤੇ ਆਪਾਂ ਕੱਲ੍ਹ ਨੂੰ ਉਹ ਸਿੰਘਾਂ ਦਾ ਦੁਸਹਿਰਾ ਵੀ ਮਨਾਉਣਾ। ਉਹ ਤਾਂ ਰਾਵਣ ਨੂੰ ਅੱਗ ਲਾ ਕੇ ਸੜਦੇ ਆ ਨਾ, ਤੇ ਸਿੱਖਾਂ ਨੇ ਆਪਣੇ ਦਿਲ ਦੇ ਬਲਬਲੇ ਕਿਵੇਂ ਕੱਢੇ ਉਹ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵੀ ਕਹਿਣੇ ਆ। ਇਸ ਲਈ ਮੈਂ ਪ੍ਰਕਰਣ ਥੋੜ੍ਹਾ ਜਿਹਾ ਹਟ ਕੇ ਆਪ ਜੀ ਦੀ ਸੇਵਾ ਦੇ ਵਿੱਚ ਅੱਜ ਕਹਿਣ ਵਾਸਤੇ ਯਤਨ ਕੀਤਾ। ਆਸ ਕਰਦਾ ਤੁਸੀਂ ਪ੍ਰਵਾਨ ਕਰੋਗੇ। ਕਲਗੀਧਰ स्वामी बाजा बड़े पातशाह, क्या दशमेश पिता तेरी बात कहूँ जो तूने पर उपकार किए। एक खालसा पंथ सजा, जातों के भेद निकाल दिए। उस तेग के बेटे तेग पकड़, गुरु तेग बहादुर जी के बेटे, उस तेग के बेटे तेग पकड़, दुखियों के काट जंजाल दिए। उस मुल्क के वतन की खिदमत में कहीं बाप दिया कहीं लाल दिए। कलगीधर महाराज वर्गा दुनिया के उत्ते कौन हो सकता है। दसम पिता वर्गी जग अंदर घाल सकदा होर घाल कोई नहीं। जेड़ा पुत बारे ऐसा पिता कोई नहीं, जेड़ा पिता बारे ऐसा बाल कोई नहीं। गुरु गोबिंद सिंह महाराज वर्गा कौन हो सकता है। हजूर ने कौतक बरता दिता, माया दे ढेर लग गए। सतगुरु जी कहते लाओ लाइना, बाबा चौखियां लंबियां लाइना लागियां। 1400 बंदा भगताउणा, कल्ले कल्ले नूं पुछदे तनख्वाह चाहिदी कि सिੱਖੀ। सारे कहते बाबा सिख तेरे ही अज तनख्वाह चाहिए। 3 महीने हो गया, घर का गुजारा बड़ा औखा चलता है। सचे साहब ने सारिਆਂ ਨੂੰ ਬਣਦੀ चाकरी दे दी, रुपये दे दिते। इन्हां दा आगू, इन्हां दा जथेदार दाना मलवई सरदार, उही दाना बराड़ पिछे करके बैठा। हजूर आवाज मार के कहते दानिया तू भी तनख्वाह लै ला बई। दाना दूरों हाथ जोड़ के कहता नहीं बाबा मैं तनख्वाह नहीं लैनी, मैं सिੱਖੀ लैनी आ। 10वें पातशाह ने आवाज मारी, कहते आ पहला सीने नाल लग, घुट के कलावा भरीए। सतगुरां ने सीने नाल लाया। कहते दानिया ये तो कहते साडा घर नहीं चलता, तेनों तनख्वाह क्यों नहीं चाहिए। सूरज प्रकाश दे विच लिखिया, कहते सुन के दाने दोनों कर जोड़े, दोनों हाथ जोड़ लै। सुन के दाने दोनों कर जोड़े, दूध पूत धन सब घर मोरे। कृपा करो मुझ सिੱਖੀ दीजै, अपना दान बख्श मोहे लीजै। गुरु गोबिंद सिंह महाराज सिर दे उत्ते हथ रखदे आ, एडी पिठ पलोसदे आ। कहंदे दानिया मालवे दी सिੱਖੀ रख लई आ ते मालवे दी सिੱਖੀ रख लई। भाई महा सिंह ते बीबी भागो ने मझाल बख्शा लै, दानिया ते कल्ले ने सारे मलवई बख्शा लै। एक बार सारी संगत गज के आखो सतनाम श्री वाहिगुरू। गुरु गोबिंद सिंह महाराज कहते दान सिंघा कुछ होर मंगना। हाथ जोड़ के कहता बाबा दान सिंह कहा मैनू तुसी, दान सिंह कहा। महाराज कहते हाँ। फिर सतगुरु कर दो कृपा, खंडे बाटे दी पौल दे दो, खंडे बाटे दी पौल बख्शिश कर दो, दान सिंह बना लो। सतगुरु कहते दाने ताई दान सिंह भी बनावांगे, खंडे बाटे वाली पौल छेती ही छकावांगे। गुरु सर पिंड दे विच अमृतपान होवेगा। दानिया एक गल दसदे तां कल्ले ने अमृत छकना के सारे टब्बर ने। कहंदा जी करते हो कृपा, कुलां तार दिओ सारियां, सारा परिवार ही अपने चरनां नाल ला लो।
ਸਤਿਗੁਰੂ ਕਹਿੰਦੇ ਗੁਰੂਸਰ ਪਿੰਡ ਦੇ ਵਿੱਚ, ਗੁਰੂਸਰ ਪਿੰਡ ਦਾ ਪਹਿਲਾ ਨਾਮ ਹੁੰਦਾ ਸੀ ਹੋੜਾ ਪਿੰਡ। ਅੱਜ ਕੱਲ੍ਹ ਉਸ ਨਗਰ ਦਾ ਨਾਮ ਗੁਰੂਸਰ ਸਾਹਿਬ ਹੈ। ਥੇੜੀ ਦੇ ਬਿਲਕੁਲ ਲਾਗੇ ਪੈਂਦਾ ਹੈ। ਥੇੜੀ ਪਿੰਡ ਵਿੱਚ ਮਹਾਰਾਜ 2 ਵਾਰ ਗਏ ਆ। ਰੁਪਾਣੇ ਤੋਂ ਸਤਿਗੁਰੂ ਜੀ ਜਦੋਂ ਆਏ ਸਨ, ਪਹਿਲਾਂ ਇੱਥੇ ਗੁਰੂਸਰ ਆਏ, ਥੇੜੀ ਆਏ, ਇੱਥੋਂ ਸਤਿਗੁਰੂ ਛੱਤੇ ਆਣੇ ਤੋਂ ਦੁਨੀਆ ਤਾਰਦੇ ਹੋਏ ਫਿਰ ਅੱਗੇ ਵਧੇ। ਇੱਥੇ 2-2 ਵਾਰ ਇਹਨਾਂ 2 ਪਿੰਡਾਂ ਵਿੱਚ ਆਏ ਆ ਮਹਾਰਾਜ। ਇਹਨਾਂ ਪਿੰਡਾਂ ਦੇ ਕਿਤੇ ਦਰਸ਼ਨ ਕਰਨ ਜਾਇਓ। ਵੈਸੇ ਆਪਾਂ ਤਾਂ ਨਾ, ਮੇਰੀ ਗੱਲ ਹੋ ਸਕਦਾ ਤੁਹਾਨੂੰ ਚੰਗੀ ਨਾ ਲੱਗੇ, ਮੈਂ ਸੰਤਾਂ ਮਹਾਂਪੁਰਖਾਂ ਦਾ ਨਿੰਦਕ ਨਹੀਂ ਹੈ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਜੇ ਮੈਂ ਇਹ ਨਾ ਆਪਣਾ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗਿਆ ਮੋਕੋ ਕਰ ਸੰਤਨ ਕੀ ਧੂਰੇ। ਸੰਤਾਂ ਦਾ ਮੈਂ ਸਤਿਕਾਰ ਕਰਦਾ ਹਾਂ, ਸੰਤਾਂ ਮਹਾਂਪੁਰਖਾਂ ਦੀ ਇੱਜ਼ਤ ਕਰਦਾ ਹਾਂ। ਸੰਤਾਂ ਮਹਾਂਪੁਰਖਾਂ ਦੇ ਉੱਤੇ ਸਾਰਾ ਸਫ਼ਰ ਉੱਥੇ ਡੇਰਿਆਂ ਵਿੱਚ ਗੁਜ਼ਾਰਨ ਵਾਲੇ ਵੀਰੋ ਤੇ ਭੈਣੋ, ਇਹਨਾਂ ਥਾਵਾਂ ਦੇ ਵੀ ਕਿਤੇ ਯਾਤਰਾ ਕਰਿਓ ਜਿੱਥੇ ਸਤਿਗੁਰਾਂ ਨੇ ਭੰਡਾਰੇ ਵਰਤਾਏ, ਜਿੱਥੇ ਗੁਰੂ ਸਾਹਿਬ ਨੇ ਭੰਡਾਰੇ ਵਰਤਾਏ ਆ। ਅੱਜ ਤਾਂ ਅਸੀਂ ਬਾਬਿਆਂ ਦੇ ਡੇਰਿਆਂ ਵਿੱਚ ਹੀ ਆਪਣਾ ਸਾਰਾ ਸਫ਼ਰ ਕੱਢ ਆਉਂਦੇ ਆ ਨਾ। ਕਿਤੇ ਵਕਤ ਲੱਗੇ ਤਾਂ ਜਾ ਕੇ ਆਇਓ ਇਹਨਾਂ ਪਿੰਡਾਂ ਦੇ ਵਿੱਚ। 125 ਫੁੱਟ ਉੱਚਾ ਨਿਸ਼ਾਨ ਸਾਹਿਬ ਝੂਲਦਾ ਅੱਜ ਛੱਤੇਆਣੇ ਪਿੰਡ ਦੇ ਵਿੱਚ। ਤੇ ਛੱਤੇਆਣੇ ਪਿੰਡ ਦੀ ਘਟਨਾ ਜਿਹੜੀ ਮੈਂ ਪਹਿਲਾਂ ਆਰੰਭਤਾ ਵਿੱਚ ਕਹੀ ਆ ਕਿ ਮੁਸਲਮਾਨ ਬੰਦਾ ਵਹਿਮੀ ਸ਼ਾਹ ਨੇ ਅੰਮ੍ਰਿਤ ਛਕਿਆ ਤੇ ਅੱਜ ਉੱਥੇ ਉਹਦੀ ਜਿਹੜੀ ਜਗ੍ਹਾ ਹੈ ਨਾ, ਦੁੱਖਨਾ ਕਹਿੰਦਾ, ਉਹ ਜਗ੍ਹਾ ਦੇ ਉੱਤੇ ਅੱਜ ਵੀ ਹਰੀਆਂ ਚਾਦਰਾਂ ਚੜੀ ਜਾਂਦੀਆਂ। ਉਹਦੀ ਮਰਜ਼ਾਦਾ ਇਸਲਾਮੀ ਤਰੀਕੇ ਦੀ ਆ ਢੋਲ ਢਮੱਕੇ ਵੱਜੀ ਜਾਂਦੇ ਆ। ਪੀਰ ਬਾਬਾ ਵਹਿਮੀ ਸ਼ਾਹ ਦਾ ਦਰਬਾਰ, ਉਹਦੀ ਕਬਰ ਦੇ ਲਾਗੇ ਲਿਖਿਆ ਹੋਇਆ ਵੀ ਹੈ ਕਿ ਸਮਾਧ ਬਾਬਾ ਜੋਰਾਵਰ ਸਿੰਘ, ਇਹਦਾ ਨਾਮ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੱਖਿਆ। ਸੱਚੇ ਪਾਤਸ਼ਾਹ ਜੀ ਦਾ ਉਹ ਮੰਨਦੇ ਕਿ ਨੇ ਖੰਡੇ ਬਾਟੇ ਦੀ ਪੌਲ ਲਈ ਆ, ਪਰ ਫਿਰ ਵੀ ਉੱਥੇ ਗੁਰਮਤਿ ਦੀ ਮਰਜ਼ਾਦਾ ਬਹਾਲ ਨਹੀਂ ਹੋ ਸਕੀ। ਇਹ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੂੰ ਕਿਤੇ ਸੋਚਣਾ ਚਾਹੀਦਾ ਹੈ। ਮੈਂ ਆਪਣੀ ਗੱਲ ਇਧਰਲੇ ਪਾਸੇ ਵੀ ਨਾ ਲੈ ਕੇ ਜਾਵਾਂ। ਦਸ਼ਮੇਸ਼ ਪਾਤਸ਼ਾਹ ਜੀ ਦੇ ਕੋਲ ਰੁਪਈਆਂ ਦਾ ਢੇਰ ਹਜੇ ਚੋਖਾ ਲੱਗਿਆ ਹੋਇਆ, ਸਾਰਿਆਂ ਨੂੰ ਤਨਖਾਹ ਵੰਡੀ ਗਈ। ਗੁਰੂ ਜੀ ਕਹਿੰਦੇ ਭਾਈ ਜੇ ਕੋਈ ਰਹਿ ਗਿਆ ਤਾਂ ਤਨਖਾਹ ਲੈ ਲਓ। ਉਹ ਕਹਿੰਦੇ ਜੀ ਸਾਰਿਆਂ ਨੂੰ ਮਿਲ ਗਈ। ਸਤਿਗੁਰੂ ਕਹਿੰਦੇ ਦਾਨਿਆ, ਮਾਨ ਸਿੰਘ ਨੂੰ ਨਾਲ ਲੈ ਕੇ ਟੋਆ ਪੁੱਟਿਆ, ਡੂੰਘਾ ਟੋਆ ਪੁੱਟ ਕੇ ਸਾਰੇ ਰੁਪਈਏ ਉਹ ਟੋਏ ਦੇ ਵਿੱਚ ਦੱਬੇ ਤੇ ਉੱਤੇ ਮਿੱਟੀ ਪਾ ਕੇ ਥਾਪੜ ਦਿੱਤੀ। ਪਾਤਸ਼ਾਹ ਕਹਿਣ ਲੱਗੇ ਹਾਂ ਵੀ ਫੌਜੀਓ, ਤੁਹਾਡੇ ਵਿੱਚੋਂ ਕਿਸੇ ਨੇ ਸਾਡੇ ਨਾਲ ਸਾਬੋ ਕੀ ਤਲਵੰਡੀ ਤੱਕ ਜਾਣਾ ਜਾਂ ਘਰਾਂ ਨੂੰ ਜਾਣਾ ਚਾਹੁੰਦੇ ਹੋ? ਥੋੜੇ ਜਿਹਾ ਤਾਂ ਤਿਆਰ ਹੋ ਗਿਆ ਸਤਿਗੁਰੂ ਨਾਲ ਜਾਣ ਲਈ, ਪਰ ਬਹੁਤੇ ਬੰਦੇ ਹੁਣ ਜਿਨ੍ਹਾਂ ਨੂੰ 2,80,000 ਮਿਲਿਆ ਹੋਵੇ 3 ਮਹੀਨਿਆਂ ਬਾਅਦ, ਬੰਦਾ ਕਹਿੰਦਾ ਬਥੇਰਾ ਕੰਮ ਕਰ ਲਿਆ, ਹੁਣ 10 ਦਿਨ ਆਰਾਮ ਕਰਦੇ। ਉਹ ਕਹਿੰਦੇ ਜੀ ਘਰ ਨੂੰ ਜਾਣਾ ਚਾਹੁੰਦੇ। ਮਹਾਰਾਜ ਕਹਿੰਦੇ ਜਾਓ ਆਪਣੇ ਘਰਾਂ ਨੂੰ। ਸਤਿਗੁਰੂ ਜੀ ਅੱਗੇ ਤੁਰ ਗਏ ਤੇ ਇਹ ਜਿਹੜੇ ਤਨਖਾਹਾਂ ਲੈ ਕੇ ਘਰਾਂ ਨੂੰ ਚੱਲੇ ਨਾ, ਇਹ ਰੁਕ ਗਏ। ਰੁਕ ਕੇ ਕਹਿੰਦੇ ਸੱਜਣੋ, ਆਪਣੇ ਸਾਹਮਣੇ ਰੁਪਈਏ ਮਹਾਰਾਜ ਨੇ ਦੱਬੇ ਆ। ਪਤਾ ਹੀ ਆਪਾਂ ਨੂੰ ਸਤਿਗੁਰੂ ਦੇ ਕੋਲ ਕਿੰਨਾ ਕੁ ਟਾਈਮ ਹੁੰਦਾ, ਆਪਾਂ 3 ਮਹੀਨੇ ਨਾਲ ਰਹੇ ਆ। ਆਪਾਂ ਟੋਆ ਪੁੱਟ ਕੇ ਰੁਪਈਏ ਕੱਢੀਏ, ਕਈ ਪੁਸ਼ਤਾਂ ਅੱਗ ਲਾਇਆ ਰੁਪਈਏ ਨਹੀਂ ਮੁੱਕਣੇ, ਆਪਾਂ ਰੁਪਈਏ ਲੈ ਆਈਏ। ਇੱਕ ਸਿਆਣਾ ਬੰਦਾ ਕਹਿੰਦਾ ਪਿੰਡ ਵਾਲੇ ਪੁੱਛਣਗੇ ਵੀ ਤੁਸੀਂ ਕਿੱਦਾਂ? ਕਹਿੰਦਾ ਆਖ ਦਿਆਂਗੇ ਕਿ ਸਤਿਗੁਰਾਂ ਨੇ ਸਾਨੂੰ ਘੱਲਿਆ, ਫਿਰ ਰੁਪਈਏ ਪੁੱਟ ਕੇ ਲਾ ਕੇ ਆਓ। ਜਦੋਂ ਇਹ ਦੁਬਾਰਾ ਆਏ, ਇਹਨਾਂ ਨੇ ਟੋਆ ਪੁੱਟਿਆ, ਮਿੱਟੀ ਛਾਣ ਮਾਰੀ, ਖੋਟੀ ਕੌਡੀ ਵੀ ਨਾ ਲੱਭੀ ਉੱਥੋਂ। ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਗੁਪਤਸਰ ਸਾਹਿਬ ਪਾਤਸ਼ਾਹੀ 10ਵੀਂ, ਪਿੰਡ ਛੱਤੇਆਣਾ। ਗੁਰਦੁਆਰਾ ਗੁਪਤਸਰ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਕਰਦੀ ਉਸ ਗੁਰੂ ਘਰ ਦੀ। ਖਾਲਸਾ ਜੀ, ਇਹ ਰੁਪਈਏ ਤਾਂ ਹਜੂਰ ਪਾਤਸ਼ਾਹ ਨੇ ਆਪਣੀ ਗੈਬੀ ਸ਼ਕਤੀ ਨਾਲ ਮੰਗਵਾਏ ਸਨ ਤੇ ਇੱਥੇ ਹੀ ਅਲੋਪ ਹੋ ਗਏ। ਹੁਣ ਇਹ ਮਿੱਟੀ ਛਾਣ ਹਟੇ, ਥੱਕ ਗਏ, ਪਰ ਖੋਟੀ ਕੌਡੀ ਨਾ ਮਿਲੀ। ਇੱਥੇ ਮੈਂ ਇਤਿਹਾਸ ਨੂੰ ਮੋੜਾ ਦੇਣ ਲੱਗਾ। 2 ਤਰ੍ਹਾਂ ਦੇ ਬਰਾੜ ਹੋ ਗਏ, ਇੱਕ ਸਿੱਖੀ ਮੰਗਣ ਵਾਲੇ, ਇੱਕ ਮਿੱਟੀ ਛਾਣਨ ਵਾਲੇ। ਹੁਣ ਆਪਾਂ ਵੇਖਣਾ ਆਪਾਂ ਕਿਹਨਾਂ ਦੇ ਫਾਲੋਵਰ ਬਣਨਾ ਹੈ, ਮਿੱਟੀ ਛਾਣਨ ਵਾਲਿਆਂ ਦੇ ਕਿ ਸਿੱਖੀ ਮੰਗਣ ਵਾਲਿਆਂ ਦੇ। ਮਿੱਟੀ ਛਾਣਨ ਵਾਲੇ ਬਰਾੜ, ਉਹਨਾਂ ਦੀ ਅੰਸ਼ ਬੰਸ ਅੱਗੇ ਵੱਧਦੀ ਗਈ। 1947 ਦੇ ਵਿੱਚ ਉਹਨਾਂ ਦੇ ਘਰ ਇੱਕ ਪੁੱਤ ਜੰਮਿਆ। ਲਾਹੌਰ ਦੀ ਧਰਤੀ ਤੇ ਉਸ ਬੱਚੇ ਦਾ ਜਨਮ ਹੋਇਆ। ਉਹ ਆਪਣੇ ਨਾਨਕੇ ਦੱਸਦਾ ਕਿ ਲਾਹੌਰ ਮੇਰੇ ਨਾਨਕੇ ਆ। ਉਸ ਦਾ ਨਾਮ ਹੈ ਕੁਲਦੀਪ ਸਿੰਘ ਬਰਾੜ। ਤੁਹਾਨੂੰ ਪਤਾ ਹੋਣਾ 1984 ਵਿੱਚ ਜਦੋਂ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਚੜ੍ਹ ਕੇ ਆਈਆਂ ਤਾਂ 3 ਲੈਫਟੀਨੈਂਟ ਜਨਰਲ ਸਨ ਨਾ ਉਹਨਾਂ ਦੇ ਵਿੱਚ। ਇੱਕ ਦਾ ਨਾਂ ਸੀ ਕੇ ਸੁੰਦਰ ਜੀ, ਇੱਕ ਦਾ ਨਾਂ ਰਣਜੀਤ ਦਿਆਲ ਤੇ ਤੀਜੇ ਦਾ ਨਾਂ ਸੀ ਕੁਲਦੀਪ ਬਰਾੜ। ਇਹ ਆਹੀ ਕੁਲਦੀਪ ਬਰਾੜ ਹੈ ਜਿਹੜਾ ਮਿੱਟੀ ਛਾਣਨ ਵਾਲੇ ਬਰਾੜਾਂ ਦੇ ਘਰ ਜੰਮਿਆ। ਇਹ ਆਪਣਾ ਪਿੰਡ ਦੱਸਦਾ ਪੱਤੋ ਹੀਰਾ ਸਿੰਘ, ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ। ਬਹੁਤ ਇਤਿਹਾਸਕ ਪਿੰਡ ਹੈ। 4 ਗੁਰੂ ਸਾਹਿਬ ਦੇ ਚਰਨ ਪਏ ਆ, ਪਹਿਲੇ ਪਾਤਸ਼ਾਹ, 6ਵੇਂ ਪਾਤਸ਼ਾਹ, 9ਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਦਾ। ਇਹ ਪੱਤੋ ਹੀਰਾ ਸਿੰਘ ਪਿੰਡ ਬੜਾ ਕਰਮਾ ਵਾਲਾ ਪਿੰਡ ਹੈ। ਮੈਂ ਇਸ ਪਿੰਡ ਦੀ ਵੀ ਯਾਤਰਾ ਕਰਨ ਵਾਸਤੇ ਆਪ ਜੀ ਨੂੰ ਅਪੀਲ ਕਰਾਂਗਾ।
ਇਸ ਪਿੰਡ ਦੇ ਵਿੱਚ ਇੱਕ ਖਾਸੀਅਤ ਹੈ, ਬੜਾ ਦਰਸ਼ਨ ਕਰਨ ਯੋਗ ਅਸਥਾਨ ਹੈ। ਇੱਥੇ ਇੱਕ ਬਾਗ ਲਾਇਆ ਇਹਨਾਂ ਨੇ, ਬਾਗ। ਉਹ ਬਾਗ ਦਾ ਨਾਮ ਹੈ ਗੁਰੂ ਗ੍ਰੰਥ ਸਾਹਿਬ ਬਾਗ। ਗੁਰੂ ਗ੍ਰੰਥ ਸਾਹਿਬ ਬਾਗ ਦੇ ਵਿੱਚ ਉਹ ਦਰਖਤ ਹੈ ਜਿਨ੍ਹਾਂ ਦਰਖਤਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਉਸ ਬਾਗ ਵਿੱਚ ਉਹ ਫੁੱਲਾਂ ਦੇ ਬੂਟੇ ਹੈ ਜਿਹੜੇ ਫੁੱਲਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਉਸ ਬਾਗ ਵਿੱਚ ਉਹ ਫਲ ਹਨ ਜਿਹੜੇ ਫਲਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਜਿਵੇਂ ਮਹਿੰਦੀ ਦਾ ਬੂਟਾ ਲਾਇਆ ਤੇ ਨਾਲ ਉਹਨੇ ਬੋਰਡ ਲਿਖ ਕੇ ਲਾਇਆ, ਕਬੀਰ ਮਹਿੰਦੀ ਕਰ ਘਾਲਿਆ ਆਪ ਪੀਸਾਏ ਪੀਸਾਏ। ਬੇਰੀ ਦਾ ਬੂਟਾ ਲਾਇਆ, ਨਾਲ ਕੇਲਿਆਂ ਦਾ ਬੂਟਾ ਲਾਇਆ, ਉੱਥੇ ਲਿਖ ਕੇ ਲਾਇਆ ਕਬੀਰ ਮਾਰੀ ਮਰੋ ਕੋ ਸੰਗ ਕੀ ਕੇਲੇ ਨਿਕਟ ਜੋ ਬੇਰ। ਉੱਥੇ ਨਾਲ ਪੰਕਤੀਆਂ ਲਿਖੀਆਂ, ਤੁਹਾਨੂੰ ਪਤਾ ਲੱਗੇਗਾ ਕਿਹੜੇ ਦਰਖਤ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੇ, ਕਿਹੜੇ ਫਲ ਨੇ, ਕਿਹੜੇ ਫੁੱਲ ਨੇ। ਉਹ ਸਾਰਾ ਬਾਗ ਗੁਰੂ ਗ੍ਰੰਥ ਸਾਹਿਬ ਬਾਗ ਹੈ। ਕਿਤੇ ਵਕਤ ਲੱਗੇ ਤਾਂ ਦਰਸ਼ਨ ਕਰਕੇ ਆਇਓ। ਮੋਗਾ ਜ਼ਿਲ੍ਹੇ ਦੇ ਵਿੱਚ ਪਿੰਡ ਹੈ, ਪਿੰਡ ਦਾ ਨਾਮ ਹੈ ਪੱਤੋ ਹੀਰਾ ਸਿੰਘ। ਇਹ ਕੁਲਦੀਪ ਬਰਾੜ ਆਪਣਾ ਪਿੰਡ ਪੱਤੋ ਹੀਰਾ ਸਿੰਘ ਦੱਸਦਾ ਹੈ, ਪਰ ਪੱਤੋ ਹੀਰਾ ਸਿੰਘ ਪਿੰਡ ਵਾਲੇ ਕਹਿੰਦੇ ਇਹ ਜਲੇਦ ਸਾਡੇ ਪਿੰਡ ਦੀ ਨਹੀਂ ਹੈਗੀ। ਕਹਿੰਦੇ ਸਾਡੇ ਪਿੰਡ ਨਾ ਇਹਦੀ ਵੋਟ ਹੈ, ਨਾ ਇਹਦਾ ਆਧਾਰ ਕਾਰਡ ਹੈ, ਨਾ ਇਹਦਾ ਘਰ ਹੈ। ਪਰ ਉਹ ਆਪਣੀਆਂ ਕਿਤਾਬਾਂ 'ਚ ਆਪ ਲਿਖਦਾ, ਕਹਿੰਦਾ ਮੇਰਾ ਪਿੰਡ ਪੱਤੋ ਹੀਰਾ ਸਿੰਘ ਹੈ, ਮਿੱਟੀ ਛੰਨਣ ਵਾਲੇ ਬਰਾੜਾਂ ਦੇ ਘਰ ਜੰਮਿਆ। ਦੂਜੇ ਪਾਸੇ ਸਿੱਖੀ ਮੰਗਣ ਵਾਲੇ ਬਰਾੜ, ਸਿੱਖੀ ਮੰਗਣ ਵਾਲੇ ਬਰਾੜ, ਉਹਨਾਂ ਦੀ ਵੀ ਅੰਸ਼ ਬੰਸ ਅੱਗੇ ਵੱਧਦੀ ਗਈ। ਮੋਗੇ ਹੀ ਜ਼ਿਲ੍ਹੇ ਦਾ ਪਿੰਡ ਹੈ, ਪਿੰਡ ਦਾ ਨਾਮ ਹੈ ਰੋਡੇ। ਰੋਡੇ ਪਿੰਡ ਦੇ ਵਿੱਚ ਬਾਪੂ ਜੋਗਿੰਦਰ ਸਿੰਘ ਬਰਾੜ ਤੇ ਬੀਬੀ ਨਿਹਾਲ ਕੌਰ ਬਰਾੜ ਰਹਿੰਦੇ ਆ। ਉਹਨਾਂ ਦੇ ਘਰ 7 ਪੁੱਤ ਪੈਦਾ ਹੋਏ। 7 ਵਿੱਚੋਂ ਜਿਹੜਾ ਸਭ ਤੋਂ ਨਿੱਕਾ ਹੈ ਉਹਦਾ ਨਾਮ ਹੈ ਜਰਨੈਲ ਸਿੰਘ ਬਰਾੜ। ਜਦੋਂ ਸਕੂਲੇ ਪੜ੍ਹਨਾ ਪਾਇਆ, ਰਜਿਸਟਰ ਦੇ ਉੱਤੇ ਵਿਦਿਆਰਥੀ ਦਾ ਨਾਮ ਲਿਖਿਆ ਜਰਨੈਲ ਸਿੰਘ ਬਰਾੜ। ਉਹ ਜਰਨੈਲ ਸਿੰਘ ਬਰਾੜ ਨੂੰ ਅੱਜ ਪੂਰੀ ਦੁਨੀਆ ਕਹਿੰਦੀ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਆਇਆ ਸਿੱਖੀ ਮੰਗਣ ਵਾਲੇ ਬਰਾੜ ਤੇ ਮਿੱਟੀ ਛਾਨਣ ਵਾਲੇ ਬਰਾੜ, ਦੋਨਾਂ ਦਾ ਅੰਤ ਕੀ ਕੈਸਾ ਨਿਕਲਦਾ ਹੈ, ਅੱਜ ਫੈਸਲਾ ਕਰਕੇ ਜਾਇਓ। ਗੁਰੂ ਦੇ ਕੋਲੋਂ ਦੁਨਿਆਵੀ ਦਾਤਾਂ ਮੰਗਣੀਆਂ ਕਿ ਕਿਤੇ ਸਿੱਖੀ ਵੀ ਮੰਗਣੀ ਹੈ। ਆਪਾਂ ਉਹੀ ਅਰਦਾਸਾਂ ਕਰੀ ਜਾਂਦੇ ਆ, ਬਾਬਾ ਰੁਪਈਏ ਦੇ ਦੇ, ਕਾਰੋਬਾਰ ਦੇ ਦੇ, ਕੰਮਕਾਰ ਚਲਾ ਦੇ। ਇਹ ਤਾਂ ਯਾਰ ਕਈਆਂ ਦੇ ਚੱਲੇ, ਕਈਆਂ ਦੇ ਬੰਦ ਹੋਏ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਮਹਾਂਪੁਰਖਾਂ ਨੂੰ, ਮੈਂ ਉਹਨਾਂ ਨੂੰ ਬੜਾ ਨੇੜਿਓਂ ਮਾਣਿਆ। ਭਗਤ ਜੀ ਹੁਣਾਂ ਨੂੰ ਭਾਵੇਂ ਕੋਈ ਲੱਖ ਰੁਪਈਆ ਪਿੰਗਲਵਾੜੇ ਲਈ ਦੇ ਦੇਵੇ, ਉਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ, ਗੁਰੂ ਰਾਮਦਾਸ ਕਿਰਪਾ ਕਰਨ ਤੇਰਾ ਨਿਤਨੇਮ ਪੱਕਾ ਹੋਵੇ। ਉਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਸਨ, ਗੁਰੂ ਗ੍ਰੰਥ ਸਾਹਿਬ ਮੇਰਾ ਦਾ ਮੀਂਹ ਪਾਵਨ ਤੈਨੂੰ ਜਪਜੀ ਸਾਹਿਬ ਯਾਦ ਹੋ ਜਾਵੇ। ਉਹ ਕਦੇ ਨਹੀਂ ਸੀ ਕਹਿੰਦੇ ਤੇਰਾ ਕਾਰੋਬਾਰ ਵਧੇ, ਕਦੇ ਨਹੀਂ ਸੀ ਕਹਿੰਦੇ ਤੈਨੂੰ ਕੰਮ 'ਚ ਤਰੱਕੀ ਮਿਲੇ। ਜਿਹਦਾ ਨਿਤਨੇਮ ਪੱਕਾ ਹੋ ਗਿਆ ਉਹ ਮਿੱਟੀ ਨੂੰ ਹੱਥ ਪਾਵੇ ਸੋਨਾ ਬਣਨਾ ਸ਼ੁਰੂ ਹੋ ਜਾਂਦਾ। ਜਿਹਨੂੰ ਜਪਜੀ ਸਾਹਿਬ ਭੁੱਲ ਗਿਆ, ਬੁਰਾ ਨਾ ਮਨਾਇਓ, ਕੋਈ ਸ਼ਰਾਫ ਨਹੀਂ ਦੇਣ ਲੱਗਾ, ਗੁਰਮਤਿ ਦੀ ਗੱਲ ਕਹਿਣ ਲੱਗਾ। ਜਿਹੜਾ ਗੁਰੂ ਤੋਂ ਟੁੱਟ ਗਿਆ ਉਹ ਸੋਨੇ ਨੂੰ ਹੱਥ ਪਾਵੇ ਤਾਂ ਸੁਆਹ ਵੀ ਬਣਨੀ ਸ਼ੁਰੂ ਹੋ ਜਾਂਦੀ, ਸੋਨੇ ਨੂੰ ਵੀ ਹੱਥ ਪਾਵੇ ਤਾਂ ਸੁਆਹ ਬਣਨੀ ਸ਼ੁਰੂ ਹੋ ਜਾਂਦੀ ਹੈ। ਸਿੱਖੀ ਮੰਗੋ, ਜਿਨ੍ਹਾਂ ਨੇ ਸਿੱਖੀ ਮੰਗੀ ਉਹਨਾਂ ਦੇ ਘਰ ਕੌਣ ਪੈਦਾ ਹੋਇਆ, ਜਿਨ੍ਹਾਂ ਮਿੱਟੀ ਛਾਣੀ ਉਹਨਾਂ ਦੇ ਘਰ ਕੌਣ ਪੈਦਾ ਹੋਇਆ। ਇਹ ਸਾਰਾ ਨਕਸ਼ਾ ਆਖਰੀ ਕਵਿਤਾ ਵਿੱਚ ਤੁਹਾਡੀ ਸੇਵਾ ਵਿੱਚ ਗਿਆਨੀ ਸਰੂਪ ਸਿੰਘ ਕੜਿਆਣਾ ਦਾ ਢਾਡੀ ਜੱਥਾ, ਢਾਡੀ ਜਸਪਾਲ ਸਿੰਘ ਰਸੀਆ, ਢਾਡੀ ਰਣਜੀਤ ਸਿੰਘ ਰਾਣਾ ਤੇ ਸਰੰਗੀ ਮਾਸਟਰ ਹਰਪਾਲ ਸਿੰਘ ਜੋਸਨ ਇਉਂ ਪੇਸ਼ ਕਰਦੇ ਹਨ।
ਸੱਚੀਆਂ ਗੁਰੂ ਦਸਵੇਂ ਦੇ ਕਾਤਕ ਨਿਆਰੇ ਉਹਨਾਂ ਨੂੰ ਨਾ ਡੋਬ ਸਕੇ ਕੋਈ ਜਿਹੜੇ ਸੱਚਿਆਂ ਗੁਰਾਂ ਨੇ ਤਾਰੇ ਹਰੇ ਭਰੇ ਬਾਗ ਅੱਜ ਤਾਈ ਹਰੇ ਭਰੇ ਬਾਗ ਅੱਜ ਤਾਈ ਜਿਹੜੇ ਬੀਜ ਗੁਰਾਂ ਹੱਥੀ ਆਪ ਬੋਏ ਸੰਤ ਜਰਨੈਲ ਸਿੰਘ ਜੀ ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ ਜਿਹੜੀ ਕੁੱਲ ਗੁਰੂ ਸਾਹਿਬ ਨੇ ਆਪ ਰਹਿਮਤਾਂ ਦੇ ਨਾਲ ਵਡਿਆਈ ਵਡਦਾ ਨਾ ਕਦੇ ਰੁਤਬਾ ਮਿਲੇ ਗੁਰਮਤਿ ਵਾਲੀ ਰੁਸ਼ਨਾਈ ਉਹ ਤੋਂ ਸਰਕਾਰ ਕੰਬਦੀ ਉਹ ਤੋਂ ਸਰਕਾਰ ਕੰਬਦੀ ਗੀਤ ਵੱਲ ਗੁਰੂ ਰਹਿਮਤ ਖਲੋਏ ਸੰਤ ਜਰਨੈਲ ਸਿੰਘ ਜੀ ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ ਰੋਡੇ ਪਿੰਡ ਆ ਕੇ ਵਸਦੀ ਦਾਨ ਸਿੰਘ ਜੀ ਦੀ ਸੋਹਣੀ ਫੁੱਲਵਾੜੀ ਧਰਮ ਦੀ ਪਾਲ ਜਿਨ੍ਹਾਂ ਨੂੰ ਆਪ ਦਸਵੇਂ ਗੁਰਾਂ ਦੇ ਜਾੜੀ ਜਿਸ ਨੂੰ ਹਸਾਵੇ ਪਾਤਸ਼ਾਹ ਜਿਸ ਨੂੰ ਹਸਾਵੇ ਪਾਤਸ਼ਾਹ ਉਹ ਜ਼ਿੰਦਗੀ ਚ ਕਦੇ ਵੀ ਨਾ ਰੋਏ ਸੰਤ ਜਰਨੈਲ ਸਿੰਘ ਜੀ ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ ਸਰੂਪ ਕੱਢਿਆ ਨਾ ਆਖਦਾ ਸੰਤ ਪਿੰਡਰਾ ਵਾਲੇ ਤਰੂ ਤਾਰੇ ਲਾੜੇ ਅੱਗੇ ਰਸੀਏ ਨੂੰ ਸਦਾ ਉਸ ਦੇ ਹਿਸਾਬੇ ਨੇ ਸਹਾਰੇ ਅਣਖ ਦੀ ਮੂਰਤੀ ਦੀ ਅਣਖ ਦੀ ਮੂਰਤੀ ਦੀ ਯਾਦ ਬੱਚਾ ਬੱਚਾ ਦਿਲ ਚ ਸਮੋਏ ਸੰਤ ਜਰਨੈਲ ਸਿੰਘ ਜੀ ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ ਦਾਨ ਸਿੰਘ ਜੀ ਦੀ ਕੁੱਲ ਵਿੱਚ ਹੋਏ ਸੰਤ ਜਰਨੈਲ ਸਿੰਘ ਜੀ ਖਾਲਸਾ ਜੀ ਸਮਾਂ ਪੂਰਾ ਨਹੀਂ ਹੋਇਆ 1.5 ਮਿੰਟ ਜ਼ਿਆਦਾ ਲੱਗ ਗਿਆ ਇਸ ਗੱਲ ਦੀ ਮੁਆਫੀ ਦੇ ਦਿਓ ਸਾਰੀ ਸੰਗਤ ਸਾਡੀਆਂ ਭੁੱਲਾਂ ਨਾ ਚਤਾਰਦੇ ਹੋਏ ਗੱਜ ਵੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਢਾਡੀ ਸਰੂਪ ਸਿੰਘ ਜੀ ਕਡਿਆਣਾ ਤੇ ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗੁਰੂ ਇਤਿਹਾਸ ਆਪ ਸੰਗਤ ਨਾਲ ਸਾਂਝਾ ਕੀਤਾ
ਸੋ ਕੱਲ੍ਹ ਨੂੰ ਢਾਡੀ ਜਥਾ ਉਹਨਾਂ ਦਾ ਟਾਈਮ ਹੋਵੇਗਾ ਸ਼ਾਮੀ 6 ਵਜੇ। ਸੋ ਕੱਲ੍ਹ ਦੇ ਇਤਿਹਾਸ ਦੇ ਵਿੱਚ ਸਾਡੇ ਪੰਥ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ ਤੇ ਨਾਲ ਉਹਨਾਂ ਦੇ ਸਤਵੰਤ ਸਿੰਘ ਜੀ, ਭਾਈ ਕੇਹਰ ਸਿੰਘ ਜੀ ਦਾ ਇਤਿਹਾਸ, ਇੰਦਰਾ ਗਾਂਧੀ ਨੂੰ ਸੋਧੇ ਦਾ ਇਤਿਹਾਸ ਭਾਈ ਹੁਣੀ ਸਾਹਿਬ ਨੂੰ ਕਰਾਉਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਾਮੀ 4:30 ਦੇ ਸੋਧਰਾ ਸਾਹਿਬ ਦੀ ਬਾਣੀ ਦੇ ਨਾਲ ਸ਼ਾਮ ਦਾ ਦੀਵਾਨ ਆਰੰਭ ਹੋ ਜਾਵੇਗਾ। ਸੋ ਆਪਣੇ ਪਰਿਵਾਰ ਕੱਲ੍ਹ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਆਓ ਅਰਦਾਸ ਦੇ ਵਿੱਚ ਜੁੜਦੇ ਹਾਂ। ਉਸ ਪ੍ਰਤ ਹੁਕਮਨਾਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सगल समगरी तुम रह सूतर तारी, तुम ते होए सो आज्ञाकारी। तुमरी गात मित तुम ही जानी, नानक दास सदा कुर्बानी। बोलो जी वाहिगुरु वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही 10वीं। प्रथम भगवती सिमर का गुरु नानक लई ते आए। फिर अंगद गुर ते अमरदास रामदासे होए सहाय। अर्जन हर गोबिंद नु सिमरो श्री हराय। श्री हर कृष्ण ते आइया जे डिठा सब दुख जाए। तेक बहादुर सिमरै करना निधि आवे धाए। सब थाई होए सहाय। 10वें पातशाह गुरु गोबिंद सिंह साहिब जी सब थाई होए सहाय। 10 पातशाहियां दी जोत श्री गुरु ग्रंथ साहिब जी दे पाठ दीदार का ध्यान धर के बोलो जी। 5 प्यारियां 4 साहिबजादियां 40 मुक्तियां हटियां जपियां तपियां। जिन्ना नाम जपिया वंड के छकिया। देग चलाई तेग वाही देख के अंडट कीता। तिन्हां प्यारियां सचियारियां दी कमाई दा ध्यान धर के खालसा जी बोलो जी। जिन्हां ਸਿੰਘਾਂ ਸਿੰਘਣੀਆਂ ਧਰਮ ਹੇਤ ਸੀਹ ਦਿੱਤੇ। ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। 5 ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। प्रथम है सरबत खालसा जी की अरदास है जी। सरबत खालसा जी को वाहिगुरु वाहिगुरु वाहिगुरु। चित आवे चित आवन का सदका सर्ब सुख होवे। जहाँ जहाँ खालसा जी साहिब तहाँ तहाँ रछिया रियायत। देग तेग फतेह बिरद की पैंज पंथ की जी। श्री साहिब जी सहाय। खालसा जी के बोल बाले बोलो जी। सिखां नूं सिखी दान। केस दान रहत दान। विवेक दान वसाहा दान। भरोसा दान। दाना सिर दान नाम दान। श्री अमृतसर जी दे इशनान। चौंकियां झंडे बुंगे जुगो जुगिया टल। धर्म का जयकार बोलो जी। सिखां दा मानीवा मत उची मत पादे राखे आप अकाल पुरख वाहिगुरु। अपने पंथ दे सदा सहाई दतार पिता जीओ। श्री ननकाना साहिब ते होर गुरद्वारियां गुरधामां तो जिन्हां तो खालसा पंथ नूं छोड़िया गया जी। खुले दर्शन ददार ते सेवा संभाल दा दान खालसा जी नूं बख्शो। हे नमाणियां दे मान निताणियां दे तान निओटियां दी ओट सतगुरु जीओ। आप जी दे चरण कमलां अंदर अरदास बेनती है जी। शामां दे टाइम आप जी दे हजूर सोदार रहरा साहिब जी दे पाठ उपरंत दीवान सजाए गए। सजे दीवाना विच रब्बी बाणी दे कीर्तन होए। कथा विचारां होईयां। ढाडी वारां गाईयां गईयां। पातशाह जी बाणी पढ़दियां सेवा करदियां आप जी दे चरण परसदियां
ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ 'ਤੇ ਪ੍ਰਵਾਨ ਕਰਨੀਆਂ। ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ 'ਤੇ ਪ੍ਰਵਾਨ ਕਰਨੀ। ਸਰਬੱਤ ਸੰਗਤ ਨੂੰ ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰਨਾ। ਕਰੋ ਕਿਰਪਾ ਇਲਾਹੀ ਅਤੇ ਦਰਗਾਹੀ ਫਰਮਾਨ। ਹੁਕਮਨਾਮੇ ਬਖਸ਼ਿਸ਼ ਕਰੋ ਅਤੇ ਹੁਕਮਨਾਮੇ 'ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰੇ ਉਤਾਰਨ। ਖੰਡਾ ਜਾ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਖਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। शरण तुम्हारी आयो, नानक के प्रभु साथ। सो कहो टल गुर सेविया, अहनिस सहज सुभाए। दर्शन पटसया गुरु का, जन्म मरण दुख जाए। सतनाम श्री वाहिगुरू साहिब जी। सूही महला पंजवा। दर्शन देख जीवा गुर तेरा, पूरन कर्म होए प्रभु मेरा। दर्शन देख जीवा गुर तेरा, पूरन कर्म होए प्रभु मेरा। एह बिनती सुन प्रभु मेरे, देह नाम कर अपने चेरे। रहाओ अपनी शरण राख प्रभु दाते, गुर प्रसाद किनै विरलै जाते। सुनहो बिनो प्रभु मेरे मीता,
चरण कमल वसह मेरा चिता। नानक एक करे अरदास विसर नाहि पूरन गुणतास। नानक एक करे अरदास विसर नाहि पूरन गुणतास। वाहिगुरु जी का खालसा वाहिगुरु जी की फतेह। सतनाम श्री वाहिगुरु साहिब जी। सोहला राग गौड़ी दीप की महला पहला। एक ओंकार सतगुर प्रसाद। जय कहर की रता खीय करते का होए विचारो तित कर गावो। सोहला सिवरो सिरजनहारो तुम गावो मेरे निरपौ का सोहला। हम वारी सोहला सदा सुख होए रहाओ। नित नित जीअड़े समाले देखेगा देवनहार। तेरे दाने कीमत न पवै तिस दाते करुण सुमार। संबत साहा लिखिया मिलकर पाओ तेल। देहो सज्जन सीसड़िया जो हो ऐसा विसो मेल। कहर कर एहो पहुँचा सदड़े नित पवन। सदनहारा सिमरिया नानक से दे आवन। राग आसा महला पहला। शे कहार शे गुरु छे उपदेश। गुर गुर एको वेस अनेक बाबा। जय कर करते कीरत होए। सो कर राख उडाई तो रहाओ। विश्वे चसिया कढ़िया पैरा थिति वारी माओ। हो आसुर देखो रुत अनेक। नानक करते के केते वेश। राग तना श्री महला पहला। गगन में थाल रव चंद दीपक बने। तार का मंडल जनक मोती। धूप मल आन लो पावन चवरो करे। सगल बन राय फूलंत ज्योति। कैसी आरती होए भाव खंडना तेरी आरती। अनहता सोद वाजंत पेरी रहाओ। सहस तव नैन नन नैन है तो एकाओ। सहस मूर्त नना एक तो ही। सहस पद विमल नन एक पद गंध बिनु। सहस तव गंध चलत मोही। सब में जोत जोत है सोए। तिस दे चानण सब में चानण होए। गुर साखी जोत प्रगट होए। जो तिस पावै सो आरती होए। हर चरण कमल मकरन लोभित मनो। अंदिनो मोहे आहे प्यासा। कृपा जल दे नानक सारंका। होए जाते तेरे नाय वासा। राग गौड़ी पूर्वी महला चौथा। काम करोद नगर बो परिया। मिल साधु खंडल खंडा है। पूर्व लिखत लिखे गुर पाया। मन हरली मंडल मंडा है। कर साधु अंजलि पुन वड्डा है। कर डंडाओत पुन वड्डा है रहाओ। साकत हर साधना जाणिया। तिनंतर हों मैं कंडा है। ज्यों ज्यों चलह चुवह दुख पावह। जम काल सह सिर डंडा है। हर जन हर हर नाम समाणे। दुख जन्म मरण पाव खंडा है। अविनाशी पुरख पाया परमेश्वर बहु सो। खंड ब्रह्मंडा है। हम गरीब मस्कीन प्रभ तेरे। हर राख राख बड़ वड्डा है। जन नानक नाम आधार टेक है। हर नाम में ही सुख मंडा है। राग गौड़ी पूर्वी महला पंजवा। करो बेनंती सुनो मेरे मीता। संत टहल की बेला। इहाँ का खाट चलो हर लाहा। आगे वसन सुहेला। औद कहट दिन सुरैना रे। मन गुर मिल का सवारे रहाओ। एहो संसार विकार संशे मैं तरियो। ब्रह्म ज्ञानी जिसह जगाए पी आवे। एहो रस कथ कथा तिन जानी। जाको आए सोई बिहाज हो। हर गुर ते मन है उसेरा। निज कहार महल पाव हो सुख सहजे। बहुर ना होए गो फेरा। अंतर जामी
पुरख विधाते श्रद्धा मन की पूरे नानक दास यह सुख मांगै मोक कर संतन की तूरे अंतर जामी पुरख विधाते श्रद्धा मन की पूरे नानक दास यह सुख मांगै मोको कर संतन की तूरे। वाहिगुरु जी का खालसा वाहिगुरु जी की फतेह। तुद आगे अरदास हमारी जियो पिंड सब तेरा कहो नानक सब तेरी वडियाई कोई नाम ना जाने मेरा। बोलो जी वाहिगुरु वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही 10वीं प्रथम भगवती सिमर कै गुरु नानक लई ते आए। फिर अंगद गुर ते अमरदास रामदासे होए सहाय। अर्जन हर गोबिंद नूं सिमरो श्री हराय। श्री हर कृष्ण ध्याइया जे डिठा सब दुख जाए। तेग बहादुर सिमरै करना निधि आवे धाए सब थाई होए सहाय। 10वें पातशाह गुरु गोबिंद सिंह साहिब जी सब थाई होए सहाय। 10 पातशाहियां दी जोत श्री गुरु ग्रंथ साहिब जी दे पाठ दीदार का ध्यान करके बोलो जी वाहिगुरु। हे नमाणियां दे मान निताणियां दे तान निओटियां दी ओट सतगुरु जी आप जी दे चरण कमलां अंदर अरदास बेनती है जी। आप जी दे हजूर 16 साहब दी बाणी दे पाठ कीते गए। आप जी दी टहल सेवा की गई। बाणी पढ़दियाँ सेवा करदियाँ होइयां भुल्लां गलतियां दी खिमा करनी। आप जी दे सुख आसन तैयार हैं। सुख आसनां ते विराजमान होवो जी। संगतां नूं खुशियां बख्शिश करो। अमृत वेले फिर दर्शन ददारे दे के निहाल करना। सही प्यारे मेल जिन्ना मिलिया तेरा नाम चित आवे। नानक नाम चढ़दी कला तेरे भाणे सरबत दा भला। वाहिगुरु जी का खालसा वाहिगुरु जी की फतेह। बोले सो निहाल सत श्री अकाल। जिथे जाए वह मेरा सतगुरु सो थान सुहावा। राम राजे सो थान वालिया ले तुरमुख लावा। तुरमुख लावा गुर सिखां की काल थाए। जिन हर नाम ते आवा नाम ते आवा। जिन नानक सतगुर पूजिया तिन हर पूज कहलावा। पूज करावा विसर नाही दातार विसर नाही दातार। अपना नाम दे हो अपना नाम दे हो। गुण गावा दिन रात गुण गावा दिन रात। नानक चाओए हो नानक चाओए हो। वाहिगुरु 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 वाहिगुरु। बोले सो निहाल सत श्री अकाल। वाहिगुरु जी का खालसा वाहिगुरु जी की फतेह। आसा महला पंजवा।
ਅੰਮ੍ਰਿਤ ਨਾਮ ਤੁਮਾਰਾ ਠਾਕੁਰ, ਇਹੋ ਮਹਾਰਸ ਜਨਹਿ ਪੀਓ। ਜਨਮ ਜਨਮ ਚੂਕੇ ਭੈ ਭਾਰੇ, ਦੁਰਤ ਬਿਨਾਸਿਓ ਭਰਮ ਬੀਓ। ਦਰਸ਼ਨ ਪੇਖਤ ਮੈਂ ਜੀਉ, ਸੁਨ ਕਰ ਬਚਨ ਤੁਮਾਰੇ ਸਤਿਗੁਰ। ਮਨ ਤਨ ਮੇਰਾ ਠਾਰ ਥੀਓ ਰਹਾਉ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹੋ ਕਾਜ ਤੁਮ ਆਪ ਕੀਓ। ਦਿੜ ਕਰ ਚਾਰਣ ਗਹੇ ਪ੍ਰਭ ਤੁਮਰੇ, ਸਹਜੇ ਬਿਖਿਆ ਭਈ ਖੀਓ। ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹੋ ਅਬਨਾਸੀ ਮੰਤਰ ਲੀਓ। ਕਰ ਕਿਰਪਾ ਮਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗੀਓ। ਧਨ ਸੋ ਮਾਨਸ ਦੇਹੀ ਪਾਈ, ਜਿਤ ਪ੍ਰਭ ਆਪਣੇ ਮੇਲ ਲਿਆ। ਧਨ ਸੋ ਕਲ ਜੁਗ ਸਾਧ ਸੰਗ ਕੀਰਤਨ ਗਾਈਐ, ਨਾਨਕ ਨਾਮ ਆਧਾਰ ਹੀਓ। ਆਸਾ ਮਹੱਲਾ ਪੰਜਵਾ। ਆਗੈ ਹੀ ਤੇ ਸਭ ਕਿਛ ਹੂਆ, ਅਵਰ ਕੇ ਜਾਣੈ ਗਿਆਨਾ। ਭੂਲ ਚੂਕ ਆਪਣਾ ਬਾਰਕ ਬਖਸਿਆ, ਪਾਰ ਬ੍ਰਹਮ ਭਗਵਾਨਾ। ਸਤਿਗੁਰ ਮੇਰਾ ਸਦਾ ਦਇਆਲਾ, ਮੋਹਿ ਦੀਨ ਕੋ ਰਾਖ ਲੀਆ। ਕਾਟਿਆ ਰੋਗ ਮਹਾ ਸੁਖ ਪਾਇਆ, ਹਰਿ ਅੰਮ੍ਰਿਤ ਮੁਖ ਨਾਮ ਦੀਆ ਰਹਾਉ। ਅਨਕ ਪਾਪ ਮੇਰੇ ਪਰ ਹਰਿਆ, ਬੰਧਨ ਕਾਟੇ ਮੁਕਤ ਭਏ। ਅੰਧਕੂਪ ਮਹਾ ਘੋਰ ਤੇ, ਬਾਹਾ ਪਕਰ ਗੁਰ ਕਾਢ ਲੀਏ। ਨਿਰਭਉ ਭਏ ਸਗਲ ਭਉ ਮਿਟਿਆ, ਰਾਖੇ ਰਾਖਨ ਹਾਰੇ। ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ। ਗੁਣ ਨਿਧਾਨ ਸਾਹਿਬ ਮਨ ਮੇਲਾ, ਸਰਨ ਪਿਆ ਨਾਨਕ ਸੋਹੇਲਾ। ਆਸਾ ਮਹੱਲਾ ਪੰਜਵਾ। ਤੂੰ ਵਿਸਰਹਿ ਤਾਂ ਸਭ ਕੋ ਲਾਗੂ, ਚੀਤ ਆਵਹਿ ਤਾਂ ਸੇਵਾ। ਅਵਰ ਨ ਕੋ ਦੂਜਾ ਸੂਝੈ, ਸਾਚੇ ਅਲਖ ਆਪੇਵਾ। ਚੀਤ ਆਵੈ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕਹੋ ਕਿਸਨੋ ਕਹੀਐ, ਸਗਲੇ ਜੀਅ ਤੁਮਾਰੇ ਰਹਾਉ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰੱਖ ਹੈ। ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਭਾਖੈ। ਓਹਾ ਸੁਖ ਓਹਾ ਵਡਿਆਈ, ਜੋ ਪ੍ਰਭ ਜੀਵਨ ਪਾਣੀ। ਤੂੰ ਦਾਨਾ ਤੂੰ ਸਦ ਮਿਹਰਵਾਨਾ, ਨਾਮ ਮਿਲੈ ਰੰਗ ਮਾਣੀ। ਤੁਧ ਆਗੈ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਆਸਾ ਮਹੱਲਾ ਪੰਜਵਾ। ਕਰ ਕਿਰਪਾ ਪ੍ਰਭ ਅੰਤਰ ਜਾਮੀ, ਸਾਧ ਸੰਗ ਹਰ ਪਾਈਐ। ਖੋਲ ਕਵਾਰ ਦਿਖਾਲੇ ਦਰਸ਼ਨ, ਪੁਨਰਪ ਜਨਮ ਨਾ ਆਈਐ। ਮਿਲੋ ਪ੍ਰੀਤਮ ਸੁਆਮੀ ਆਪਣੇ, ਸਗਲੇ ਦੁਖ ਹਰੋ ਰੇ। ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ, ਤਾਕੈ ਸੰਗ ਤਰੋ ਰੇ ਰਹਾਉ। ਮਹਾ ਉਦਿਆਨ ਪਾਵਕ ਸਾਗਰ ਭਏ, ਹਰਕ ਸੋਗ ਮਹਿ ਬਸਨਾ। ਸਤਿਗੁਰ ਭੇਟ ਭਇਆ ਮਨ ਨਿਰਮਲ, ਜਪ ਅੰਮ੍ਰਿਤ ਹਰ ਰਸਨਾ। ਤਨ ਧਨ ਥਾਪ ਕੀਓ ਸਭ ਆਪਣਾ, ਕੋਮਲ ਬੰਧਨ ਬਾਂਧਿਆ। ਗੁਰ ਪ੍ਰਸਾਦ ਭਏ ਜਨ ਮੁਕਤੇ, ਹਰ ਹਰ ਨਾਮ ਆਰਾਧਿਆ। ਰਾਖ ਲੀਏ ਪ੍ਰਭ ਰਾਖਨ ਹਾਰੈ, ਜੋ ਪ੍ਰਭ ਆਪਣੇ ਭਾਣੇ। ਜਿਉ ਪਿੰਡ ਸਭ ਤੁਮਰਾ ਦਾਤੇ, ਨਾਨਕ ਸਦ ਕੁਰਬਾਣੇ। ਆਸਾ ਮਹੱਲਾ ਪੰਜਵਾ। ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗ੍ਰਹ ਭਇਓਰੀ। ਮਹਾ ਮੋਹਨੀ ਤੁਧ ਨਾ ਵਿਆਪੈ, ਤੇਰਾ ਆਲਸ ਕਹਾ ਗਇਓ ਰੀ ਰਹਾਉ। ਕਾਮ ਕ੍ਰੋਧ ਅਹੰਕਾਰ ਗਾਖਰੋ, ਸੰਜਮ ਕੌਣ ਛੁਟਿਓ ਰੀ। ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਸਗਲੋ ਭਵਨ ਲੁਟਿਓ ਰੀ। ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੀ।
ਐਸੋ ਸਮਰੱਥ ਵਰਨ ਨਾ ਸਾਕਉ, ਤਾਕੀ ਉਪਮਾ ਜਾਤ ਨਾ ਕਹਿਓਰੀ। ਕਾਜਰ ਕੋਠ ਮਹਿ ਭਈ ਨਕਾਰੀ, ਨਿਰਮਲ ਬਰਨ ਬਨਿਓ ਰੀ। ਮਹਾ ਮੰਤਰ ਗੁਰ ਹਿਰਦੈ ਬਸਿਓ, ਆਚਰਜਿਤ ਨਾਮ ਸੁਨਿਓ ਰੀ। ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣਾ ਚਰਨ ਲਗਾਈ। ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਸਤਵਾਂ, ਮਹੱਲਾ ਪੰਜਵਾ। ਲਾਲ ਚੋਲਨਾ ਤੈ ਤਨ ਸੋਹਿਆ, ਸੁਰਜਨ ਭਾਨੀ ਤਾਂ ਮਨ ਮੋਹਿਆ। ਕਵਨ ਬਨੀਰੀ ਤੇਰੀ ਲਾਲੀ, ਕਮਨ ਰੰਗ ਤੂੰ ਭਈ ਗੁਲਾਲੀ। ਰਹਾਉ ਤੁਮ ਹੀ ਸੁੰਦਰ ਤੁਮ ਹੈ ਸੁਹਾਗ, ਤੁਮ ਕਰ ਲਾਲਨ ਤੁਮ ਕਰ ਭਾਗ। ਤੂੰ ਸਤਵੰਤੀ ਤੂੰ ਪ੍ਰਧਾਨ, ਤੂੰ ਪ੍ਰੀਤਮ ਭਾਨੀ ਤੁਹੀ ਸੁਰ ਗਿਆਨ। ਪ੍ਰੀਤਮ ਭਾਨੀ ਤਾਂ ਰੰਗ ਗੁਲਾਲ, ਕਹੋ ਨਾਨਕ ਸੁਭ ਦ੍ਰਿਸ਼ਟ ਨਿਹਾਲ। ਸੁਨਰੀ ਸਖੀ ਇਹ ਹਮਰੀ ਕਾਲ, ਪ੍ਰਭ ਆਪ ਸੀਗਾਰ ਸਵਾਰਨਹਾਰ। ਰਹਾਉ ਦੂਜਾ ਆਸਾ ਮਹੱਲਾ ਪੰਜਵਾ। दुख कनो जब होते दूर, अब मसलत मोह मिली हदूर।